पंजाब 600 AM ते निका हार्दिक स्वागत है। मैं तुहाडा मेजबान हरजीत सिंह गिल, हरजीत सिंह गिल शो लैके तुहाडी सेवा दे विच हाजिर हाँ। 10:15 होए ने, 28 जुलाई है, वरा 2022 का वीरवार है। 1300 नानक श्री समत 554 अहलन व सहलन चलांगे पंजाब नूं, देश पंजाब दे चरोखे चो सरार नवकिरण सिंह पत्ती नाल गलबात करांगे। उस तो बाद अज एक वीरवार वाले दिन भाईचारे की गल करते हैं। परमात्मा दा, रब दा, गॉड दा, अल्लाह दा, भगवान दा शुक्र असी किवें नहीं करते कि उन्हें सानू बख्शिया। अज उसनू मैं लाइन च करके तुहानू दवांगा भी सानू की बख्शिया उन्होंने। फिर अपने अपने खाके च बैठ के वेखियो भी ओहो हो हो ये तो अपने कोल हैगा। फिर शुकराना करोगे, शुक्र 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 शब्द बहुत वधिया मित्रों। इस ते गलबात होएगी 11 to 12 तक, 12:10 ते तरसेम जसड़ अज सामने बैठूगा ते मुछ नू ठोला लावांगे। पहली बार गायक है जिहड़ा कोई नाल आके बैठूगा ते दस्तार ते मुछ भी अपने अर्गी। गल्लां करांगे नौजवान मुंडे नाल, जसड़ा तो अमलोह दा सफ़र की आ, गाउण दी गल की आ, दस्तार ते कपड़ा पहनना, फिल्मां दी गल, सरदार मुहम्मद ते गलवकड़ी दे विच सरदार दे पुत दी एक जिहड़ी पैंट है उहदी गलबात, ते वधिया गीत ते वधिया सुभा सलीके नाल रहना, सत्कार देना, इज्जत करनी। इस दे नाल भी तुसीं चढ़दी कला च हो सकदे हो। सभ्याचार धर्म दी सारीआं गल्लां जिहड़ीआं तरसेम जसड़ दे गीतां च ने, ते शामिल होवेगा तरसेम जसड़। कलू क्वीन एलिजाबैथ भरना चाहिए, जिन्हें टिकटां नहीं लईआं अज टिकटां लै लो। उसकी जानकारी अगे चल के दिना, 604-204-0600 ऑन एयर नंबर है, 604-204-0600, ते 604-729-1224 व्हाट्सएप ते टैक्सट नंबर है, 604-729-1224 ये मेरा सैल नंबर है जिथे तुसीं सुनेहा अपना भेज सकते हो, 604-729-1224। चाहे बाले हथियार नहीं पंजाब दे विच, थोड़े ही ने वैपन, हुण तां रिवॉल्वर पिस्टल मिलन लग गए, पर 12 बोर की जिहड़ी पैंट है ते 12 बोर की जिहड़ी टौर है, 12 बोर हुण उत्थे भी ओवर अंडर जिहड़ी मिलदी है, बराबर दीआं दो नालियां ने जिहड़ियां, ओह ते इक थल्ले ते उपर नाली है। इत्थे जिहड़ी हंटिंग दे लई तितरां तुतरां दे लई बड़ा कम करदी है, ओह इत्थे भी मिलदी है, उत्थे भी मिलदी है। ਉਹਦਾ ਇਹ ਗੀਤ ਆ, ਮਹਿਕਾਂ ਦੇ ਕੁੱਖੋਂ ਜਨਮੀ ਇਤਰਾਂ ਦੀ ਜਾਈ ਹੈ, ਯੂਸਫ ਦੇ ਸ਼ਹਿਰੋਂ ਜਾਂ ਫਿਰ ਹਮਸਾਈ ਹੈ। ਮਹਿਕਾਂ ਦੇ ਕੁੱਖੋਂ ਜਨਮੀ ਇਤਰਾਂ ਦੀ ਜਾਈ ਹੈ, ਯੂਸਫ ਦੇ ਸ਼ਹਿਰੋਂ ਹੈ ਜਾਂ ਫਿਰ ਹਮਸਾਈ ਹੈ। ਤੱਕਣੀ ਵਿੱਚ ਨੂਰ ਇਲਾਹੀ ਰੂਹਾਂ ਵਿੱਚ ਵੜਦੀ ਹੈ, ਸਾਹਾਂ ਨਾਲ ਕਰੇ ਤਲਾਵਤ ਆਇਤਾਂ ਨੂੰ ਪੜ੍ਹਦੀ ਹੈ। ਆਸ਼ਿਕ ਦਹਲੀਜ਼ ਉਹਦੀ ਅਤੇ ਜਾਚਕ ਬਣਾਉਂਦੇ ਨੇ, ਨਦੀਆਂ ਅਤੇ ਝਰਨੇ ਉਹਦੀ ਉਸਤਤ ਨੂੰ ਗਾਉਂਦੇ ਨੇ। ਪੀਰਾਂ ਦੀ ਤਸਵੀਰ ਵਰਗੀ ਹੀਰਾਂ ਦੀ ਚੂਰੀ ਹੈ, ਮੁਖੜੇ ਅਤੇ ਪਰਤ ਹਿਆ ਦੀ ਨੈਣੀ ਕਸਤੂਰੀ ਹੈ। ਚੰਦਨ ਦੀ ਖੁਸ਼ਬੂ ਏ ਜਾਂ ਕਲਮੇ ਦਾ ਰੂਪ ਕੋਈ, ਬੰਦਗੀ ਦੇ ਵਰਗੀ ਦਾ ਏ ਵੱਖਰਾ ਸਰੂਪ ਕੋਈ। ਵਾਸ਼ਨਾ ਖਿੰਡੇ ਚਫੇਰੇ ਖੋਲੇ ਜਦ ਕੇਸਾਂ ਨੂੰ, ਤੱਕ ਕੇ ਉਹਦੇ ਕੌਤਕ ਭੁੱਲੇ ਬੰਦਗੀ ਦਰਵੇਸ਼ਾਂ ਨੂੰ। ਫਜ਼ਰ ਦੀ ਰੰਗਤ ਹੈ ਜਾਂ ਢਲਦੀ ਸ਼ਾਮ ਜਿਹੀ, ਅਰਸ਼ਾਂ ਤੋਂ ਨਾਜ਼ਲ ਹੋਏ ਰੱਬੀ ਪੈਗਾਮ ਜਿਹੀ। ਫਜ਼ਰ ਦੀ ਰੰਗਤ ਹੈ ਜਾਂ ਢਲਦੀ ਸ਼ਾਮ ਜਿਹੀ, ਅਰਸ਼ਾਂ ਤੋਂ ਨਾਜ਼ਲ ਹੋਏ ਰੱਬੀ ਪੈਗਾਮ ਜੋਈ। ਇਤਰਾਂ ਦੀ ਜਾਈ ਨਵਾਬ ਖਾਨ ਨੇ ਅਕੀਦਤ ਕਿਤਾਬ ਦੇ ਵਿੱਚ ਲਿਖਿਆ। ਸਰ ਨਵਕਿਰਨ ਸਿੰਘ ਪੱਤੀ ਜੀ ਸਵਾਗਤ ਹੈ, ਸਤਿ ਸ੍ਰੀ ਅਕਾਲ। ਸ਼ੁਕਰੀਆ ਜੀ ਗਿੱਲ ਸਾਹਿਬ। ਸਭ ਤੋਂ ਪਹਿਲਾਂ ਤੁਹਾਨੂੰ ਅਤੇ ਸ਼ੇਰੇ ਪੰਜਾਬ ਰੇਡੀਓ ਸੁਣ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ, ਪ੍ਰੇਮ ਸਿੰਘ ਚੰਦੂ ਮਾਜਰੇ ਕਾ ਬਾਠਲ ਲੱਗ ਗਿਆ ਕਿਤੇ, ਜਥੇਬੰਦਕ ਢਾਂਚਾ ਹੀ ਭੰਗ ਕਰਤਾ ਸ਼੍ਰੋਮਣੀ ਅਕਾਲੀ ਦਲ ਦਾ, ਹੋਇਆ ਕੀ ਹੈ? ਜੀ ਜੀ ਸਾਹਿਬ, ਦੇਖੋ ਸ਼੍ਰੋਮਣੀ ਅਕਾਲੀ ਦਲ ਇਸ ਵਕਤ ਇੱਕ ਬਹੁਤ ਵੱਡੇ ਸਿਆਸੀ ਸੰਕਟ ਦਾ ਸਾਹਮਣਾ ਕਰ ਰਿਹਾ ਹੈ। ਪੰਜਾਬ ਦੀ ਸਭ ਤੋਂ ਵੱਡੀ ਤੇ ਸਭ ਤੋਂ ਪੁਰਾਣੀ ਖੇਤਰੀ ਪਾਰਟੀ 100 ਸਾਲ ਪਹਿਲਾਂ ਜਿਹਦੀ ਹੋਂਦ ਬਣ ਗਈ ਸੀ, ਅੱਜ ਉਹ ਪਾਰਟੀ ਇੱਕ ਇਸ ਸੰਕਟ ਦਾ ਸਾਹਮਣਾ ਕਰ ਰਹੀ ਹੈ ਕਿ ਉਸ ਪਾਰਟੀ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਲੀਡਰਸ਼ਿਪ ਨਿਰਾਸ਼ ਨਜ਼ਰ ਆ ਰਹੀ ਹੈ। ਉਸ ਪਾਰਟੀ ਦਾ ਕਾਡਰ ਟੁੱਟ ਕੇ ਹੋਰ ਪਾਰਟੀਆਂ ਵਾਲੇ ਪਾਸੇ ਨੂੰ ਜਾ ਰਿਹਾ ਹੈ। 100 ਸਾਲਾਂ ਦੇ ਵਿੱਚ ਇਸ ਪਾਰਟੀ ਦੀ ਹਾਲਤ ਇਹ ਬਣ ਗਈ ਹੈ ਕਿ ਪੰਜਾਬ ਸੂਬੇ ਦੇ ਵਿੱਚ 3 ਸੀਟਾਂ ਤੱਕ ਇਹ ਪਾਰਟੀ ਸਿਮਟ ਕੇ ਰਹਿ ਗਈ ਆ। ਹੁਣ ਗਿੱਲ ਸਾਹਿਬ, ਸਥਿਤੀ ਇਹ ਹੈ ਕਿ ਇਸ ਪਾਰਟੀ ਦੇ ਵਿੱਚ ਬਗਾਵਤ ਤਿੱਖੀ ਹੋ ਰਹੀ ਆ।
जिस दिन राष्ट्रपति की चोण थी उस दिन मनप्रीत सिंह याली वालों की बगावत ते कल जो कोर कमेटी की मीटिंग हुई ना उस कोर कमेटी की मीटिंग दे विच प्रोफेसर प्रेम सिंह चंदू माजरा पहुंचे ही नहीं। अच्छा हुण सुखबीर बादल की भी पहला वाली गलत है नहीं, पहला जदों गिल साहब ढींडसा रुस के पासे होया सी बहुत सारे लोग कहिंदे सी जे वड्डा बादल जां छोटा बादल उहनूं मनाउण वगे जे शायद मन जी, जदों रणजीत सिंह ब्रह्मपुरा पासे होया सी उदों भी नहीं गए इह उहनूं मनाउण, आ बाद च तां जाके पै गोडियां थलाते सुखबीर ने, लेकिन पहला नहीं गए क्योंकि उदों गलत सी रखदे। पर प्रेम सिंह चंदू माजरा जदों हुण कोर कमेटी की मीटिंग च कल नहीं पहुंचे, अज ही सुखबीर दीआं गड्डियां दा काफला पटियाले चंदू माजरे दे घरे जा वड़िया, अज ही जाके चंदू माजरे नूं सुखबीर बादल ने पुछया कि चंदू माजरा साहब दसो माजरा की है, तो चंदू माजरा होरां ने स्पष्ट कहता, चंदू माजरा होरां ने कहा कि जेड़ी हैलो फोन कटिया गया जी, गल करते हैं फोन मिला रहे हैं दोबारा ते प्रोग्राम तुहाडे तक पहुँचाउंदे ने पिंड तों कनेडा दा जिहड़ा टूअर तरसेम जसर ने कल नूं क्वीन एलिजाबेथ थिएटर दे विच तुहाडे लई गाउणा जुलाई 29 नूं vtix.com ते टिकटां जिहड़ियां ने तुसीं खरीद सकदे हो जां 604-377-2650 ते 604-782-6462 दत्ता जी दा नंबर है, पिंड तों कनेडा टूर रह गए जे ते टिकटां हाथ हेठ करो, वधिया जिहड़ा शो तरसेम जसर दा होना। नवकिरण जी उत्थों ही तोरी है गल, की कहिंदा फिर चंदू माजरा? नवकिरण हैलो फिर कोशिश करते हैं जी, कनैक्शन जिहड़ा है वह पूरा मिल नहीं रहा, कोई गड़बड़ है, दोबारा फिर ट्राई करते हैं। जब तक दसा प्रोग्राम दे स्पोंसर हैं एक्मे ट्रांसपोर्ट, गुरदीप सिंह कैले बुचकर पिंड है बई का, तो ट्रांसपोर्ट का नवा एक्मे ट्रांसपोर्ट ओनर ऑपरेटर चाहिए ने $225 मील दे, ते कैलिफोर्निया ईस्ट कोस्ट नूं जांदे है, 70 सेंट माइल दे सिंगल जिहड़ा कल्ला ड्राइवर जांदा उहनूं 604-593-5409। हैवी ड्यूटी मकैनिक भी चाहिए ने ट्रकां दे ते ऑफिस वर्कर ते वेयरहाउस वर्कर भी चाहिए ने, 604-593-5409 जिहड़ा नंबर है एक्मे ट्रांसपोर्ट का। माफ़ी चाहते हैं जी, कोशिश कर रहे हैं, लाइन नहीं साड़ी थ्रू हो रही, कोई ना कोई इशू है। BC टायर्स ते क्रॉम्पटन आटो केयर उन्होंने जिहड़ी लोकेशन खोली है एल्डर ग्रोव 3131-276 स्ट्रीट 604-856-4541, स्पेशल ऑफर है, चार टायर खरीदते हो तो फ्री ऑयल चेंज, नवकिरण आवाज सुन रही है जी? जी गिल हाँ जी। अच्छा जी, माजरे उन्हां दी गल तो रहे हो जी? जी गिल साहब, सर चंदू माजरा होरां नूं जदों सुखबीर बादल होरी मिले उस तो बाद सुखबीर बादल होरां ने ऐलान कर दिता गा कि पार्टी का जथेबंद ढांचा गा जिहड़ा ओह भंग, हुण श्रोमणी अकाली दल बादल दे कोई जनरल सकत्तर नहीं, कोई कोर कमेटी नहीं, कोई सहायक सकत्तर नहीं, सारे दे सारी लीडरशिप समेत जिला प्रधानां ने भंग करती। पर गिल साहब मसला उत्थे दा उत्थे फेर फसिया होया, कहिंदे प्रधान उही रहू, अच्छा बाकी सारा कुछ भंग सवाए प्रधान दे, तां काठी साहब दी भूरी ते सी, रौला तां जिहड़ा गा उह प्रधान दा ही है, रौला तां बादल परिवार दा ही है, रौला तां उसे लीडरशिप दा जिहड़ी लीडरशिप किसे जमहूरी तरीके दी बजाए परिवारवाद वाले पासे नूं चलदी आ, तां उह प्रधान जदों तक ओवें ही रहू उदों तक जनरल सकत्तर चाहे भूंदड़ साहब नूं ला देण, चाहे चंदू माजरा जी नूं ला देण, चाहे दलजीत चीमा नूं ला देण, चाहे जिहनूं मर्जी ला देण, उदों बाद बाकी ढांचे दा भंग करन दा कोई मतलब नहीं रह जांदा।
लेकिन जिहड़ी झूंडा कमेटी है ना उन्होंने असल दे विच बहुत सारिया गल्लां इदां दीआं लिया के सामने खड़ियां करतीआं जिहड़ीआं सुखबीर बादल नूं चुकलाउणीआं औखीआं ने और उदू बाद पार्टी दे विच कई वड्डे लीडर ने जिहड़े ਉਹ ਬਗਾਵਤੀ ਸੁਰ ਅਖਤਿਆਰ ਕਰਦੇ ਨਜ਼ਰ ਆ ਰਹੇ ਨੇ। ਝੁੰਡਾ ਕਮੇਟੀ ਨੇ ਸਿਫਾਰਿਸ਼ ਕੀਤੀ ਹੈ ਕਿ ਪਾਰਟੀ ਦਾ ਸਾਰਾ ਜਥੇਬੰਦਕ ਢਾਂਚਾ ਭੰਗ ਕਰਕੇ ਨਵੇਂ ਸਿਰੇ ਤੋਂ ਬਣਾਇਆ ਜਾਵੇ। ਉਹਨਾਂ ਨੇ ਕਿਹਾ ਕਿ ਪਾਰਟੀ ਨੂੰ ਪੰਥਕ ਪੰਜਾਬੀ ਹਿੱਤਾਂ ਤੇ ਕਦਰਾਂ ਕੀਮਤਾਂ ਅਨੁਸਾਰ ਨਵੀਂ ਰੂਹ ਭਰ ਕੇ ਲਿਆਂਦਾ ਜਾਵੇ। ਉਹਨਾਂ ਨੇ ਕਿਹਾ ਕਿ ਝੁੰਡਾ ਕਮੇਟੀ ਨੇ ਹੇਠਲੇ ਪੱਧਰ ਦੇ ਵਰਕਰਾਂ ਕੇਡਰ ਤੇ ਲੀਡਰਸ਼ਿਪ ਦੀਆਂ ਭਾਵਨਾਵਾਂ ਦਾ ਖਿਆਲ ਰੱਖਿਆ ਜਾਵੇ। ਝੁੰਡਾ ਕਮੇਟੀ ਦਾ ਕਹਿਣਾ ਇਹ ਆ ਕਿ ਪਾਰਟੀ ਪ੍ਰਧਾਨ ਜਥੇਬੰਦਕ ਢਾਂਚੇ ਦੇ ਪੁਨਰਗਠਨ ਲਈ ਸੀਨੀਅਰ ਸਾਥੀਆਂ ਦੇ ਨਾਲ ਵਰਕਰਾਂ ਤੇ ਕੇਡਰ ਨਾਲ ਰਾਏ ਮਸ਼ਵਰਾ ਕਰੇ। ਸੋ ਇਹ ਜਿਹੜੀਆਂ ਗੱਲਾਂ ਉਹਨਾਂ ਨੇ ਕਹੀਆਂ ਨੇ ਉਹ ਗੱਲਾਂ ਤੋਂ ਬਾਅਦ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਸਾਰਾ ਜਥੇਬੰਦਕ ਢਾਂਚਾ ਭੰਗ ਕੀਤਾ। ਖੈਰ ਇਹ ਵੀ ਪਾਰਟੀ ਦੇ ਵਿੱਚ ਚਾਹੇ ਉਹ ਪ੍ਰੇਮ ਸਿੰਘ ਚੰਦੂਮਾਜਰਾ ਚਾਹੇ ਮਨਪ੍ਰੀਤ ਅਯਾਲੀ ਹੈ ਚਾਹੇ ਹੋਰ ਲੀਡਰ ਨੇ ਉਹਨਾਂ ਸਾਰਿਆਂ ਦੇ ਵੱਲੋਂ ਜਿਹੜਾ ਬਾਗੀ ਰੁੱਖ ਅਖਤਿਆਰ ਕੀਤਾ ਉਹਦਾ ਨਤੀਜਾ ਗਾ। ਸੋ ਆਉਣ ਵਾਲੇ ਦਿਨ ਵੀ ਸੁਖਬੀਰ ਬਾਦਲ ਹੋਰਾਂ ਦੇ ਲਈ ਕੋਈ ਬਹੁਤੇ ਸਾਜ਼ਗਾਰ ਨਹੀਂ ਹੈਗੇ। ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਬਗਾਵਤਾਂ ਪਾਰਟੀ 'ਚ ਉੱਠ ਸਕਦੀਆਂ ਨੇ ਜੀ। ਨਵਕਿਰਨ ਖਿਡਾਰੀ ਕੌਣ ਆ ਇਹਦੇ ਸਾਰੇ ਪੈਂਤੜੇ ਦੇ ਪਿੱਛੇ? ਬਾਦਲ ਪਰਿਵਾਰ ਦੀ ਪਕੜ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ 'ਤੇ ਬਹੁਤ ਸੀ, ਪਕੜ ਢਿੱਲੀ ਕਿਵੇਂ ਹੋ ਰਹੀ ਹੈ ਅਤੇ ਖਿਡਾਰੀ ਕੌਣ ਆ ਇਹਦੇ ਪਿੱਛੇ? ਚੰਦੂ ਮਾਜਰਾ ਇਆਲੀ ਤੋਂ ਵੱਡਾ ਵੀ ਖਿਡਾਰੀ ਆ ਕੋਈ ਹੋਰ? ਗਿੱਲ ਸਾਹਿਬ, ਜਗਮੀਤ ਬਰਾੜ ਬੈਠਾ ਪਾਰਟੀ ਦੇ ਵਿੱਚ, ਪਾਰਟੀ ਦੇ ਵਿੱਚ ਹੋਰ ਬਹੁਤ ਸਾਰੇ ਬੰਦੇ ਅਜਿਹੇ ਬੈਠੇ ਨੇ ਜਿਹੜੇ ਇਸ ਪਾਰਟੀ ਦੇ ਵਿੱਚ ਵੱਡੇ ਖਿਡਾਰੀ ਨੇ। ਬਾਕੀ ਸਭ ਤੋਂ ਵੱਡੇ ਖਿਡਾਰੀ ਤਾਂ ਜਿਹੜੇ ਉਹ ਜੇਪੀ ਨੱਡਾ ਹੁਰੀ ਨੇ, ਭਾਰਤੀ ਜਨਤਾ ਪਾਰਟੀ ਵਾਲੇ ਨੇ ਜਿਨ੍ਹਾਂ ਨੇ ਢੀਂਡਸਾ ਹੋਰਾਂ ਨੂੰ ਥਾਪੜਾ ਦਿੱਤਾ। ਦੂਜਾ ਇਹ ਕਿ ਮਨਜਿੰਦਰ ਸਿਰਸਾ ਇਸ ਪਾਰਟੀ ਦੀਆਂ ਸਾਰੀਆਂ ਬਰੀਕੀਆਂ ਜਾਣਦਾ ਔਰ ਬੀਜੇਪੀ ਹੁਣ ਇਹ ਚਾਹੁੰਦੀ ਆ, ਉਹਨਾਂ ਨੇ ਦੇਖ ਲਿਆ ਬੀਜੇਪੀ ਜਿਹੜੇ ਸਿੱਟੇ ਦੇ ਉੱਤੇ ਪਹੁੰਚ ਗਈ, ਉਹਨਾਂ ਨੇ ਦੇਖ ਲਿਆ ਕਿ ਬਹੁਤ ਸਮਾਂ ਅਸੀਂ ਬਾਦਲ ਪਰਿਵਾਰ ਨੂੰ ਮੂਹਰੇ ਲਾ ਕੇ ਇਹਨਾਂ ਨਾਲ ਅਲਾਇੰਸ ਕਰਕੇ ਪੰਜਾਬ ਦੇ ਵਿੱਚ ਸੱਤਾ ਦਾ ਆਨੰਦ ਭੋਗ ਲਿਆ। ਹੁਣ ਉਹਨਾਂ ਨੂੰ ਲੱਗਦਾ ਗਾ ਕਿ ਬਾਦਲ ਪਰਿਵਾਰ ਉਹਨਾਂ ਦੇ ਲਈ ਕੋਈ ਬਹੁਤਾ ਵੱਡਾ ਮਾਰਕਾ ਨਹੀਂ ਮਾਰ ਸਕਦਾ। ਇਸ ਕਰਕੇ ਬੀਜੇਪੀ ਚਾਹੁੰਦੀ ਹੈ ਕਿ ਇਹਨਾਂ ਨੂੰ ਪਾਸੇ ਕਰਕੇ ਸਿੱਧਾ ਕਾਬਜ਼ ਹੋਇਆ ਜਾਵੇ। ਉਹਦੇ 'ਚ ਹੁਣ ਮਨਜਿੰਦਰ ਸਿਰਸਾ ਹੋ ਗਿਆ, ਜਗਮੀਤ ਬਰਾੜ ਹੋ ਗਿਆ, ਤਾਂ ਪਿਛਲੇ ਦਿਨਾਂ ਦੇ ਵਿੱਚ ਧੂਮਾ ਜੀ ਵੀ ਚਾਵੜੇ ਦਿੱਲੀ, ਹੋਰ ਸਾਰੇ ਇਹ ਅਸਲ ਦੇ ਵਿੱਚ ਸੰਗਠਿਤ ਹੋ ਰਹੇ ਨੇ। ਉਧਰੋਂ ਢੀਂਡਸਾ ਹੋਰੀ ਥਾਪੀ ਮਾਰ ਦਿੰਦੇ ਨੇ, ਤਾਂ ਮੇਨਲੀ ਤਾਂ ਬੀਜੇਪੀ ਡੋਮੀਨੇਟ ਕਰ ਰਹੀ ਹੈ ਜੀ। ਔਰ ਸੁਖਬੀਰ ਬਾਦਲ ਇਹ ਸਾਰੀ ਕਹਾਣੀ ਦੇ ਵਿੱਚੋਂ ਜਿਹੜਾ ਗਾ ਉਹ ਲੀਡਰਸ਼ਿਪ ਵਾਲਾ ਰੋਲ ਅਖਤਿਆਰ ਕਰਨ ਦੇ ਵਿੱਚ ਉਵੇਂ ਨਜ਼ਰ ਨਹੀਂ ਆ ਰਹੇ। ਅਸਲ ਦੇ ਵਿੱਚ ਜਿਹੜੇ ਚਾਂਦੀ ਦੇ ਚਮਚਿਆਂ ਦੇ ਨਾਲ ਗਿੱਲ ਸਾਹਿਬ ਜਿਨ੍ਹਾਂ ਦਾ ਪਰਵਰਿਸ਼ ਹੋਈ ਹੈ, ਚਾਹੇ ਉਹ ਰਾਹੁਲ ਗਾਂਧੀ ਹੈ, ਚਾਹੇ ਉਹ ਸੁਖਬੀਰ ਬਾਦਲ ਹੈ, ਜਾਂ ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਦਾ ਮੁੰਡਾ ਹੈ, ਇਹ ਸਾਰੇ ਅਸਲ ਦੇ ਵਿੱਚ ਈਵਨ ਆ ਸ਼ਿਵ ਸੈਨਾ ਵਾਲਾ ਵੀ ਜਿਹੜਾ ਰੇੜਕਾ ਚੱਲਿਆ ਬਾਲਾ ਸਾਹਿਬ ਠਾਕਰੇ ਤੋਂ ਬਾਅਦ, ਉਧਵ ਠਾਕਰੇ ਪਾਰਟੀ ਦੀ ਕਮਾਂਡ ਨਹੀਂ ਸਾਂਭ ਸਕਿਆ। ਅਸਲ 'ਚ ਇਹ ਸਾਰੀ ਕਹਾਣੀ ਉੱਥੇ ਹੈ। ਇੱਕ ਪੀੜ੍ਹੀ ਨੇ ਪਹਿਲਾਂ ਸੱਤਾ ਦਾ ਆਨੰਦ ਭੋਗਿਆ, ਉਦੋਂ ਬਾਅਦ ਉਹਨਾਂ ਦੀ ਅਗਲੀ ਪੀੜ੍ਹੀ ਹੈ ਜਿਹੜੀ ਉਹ ਪਾਰਟੀ ਨੂੰ ਪਰਿਵਾਰਵਾਦ ਨਾਲ ਉਹਨਾਂ ਨੇ ਸੰਭਾਲਤਾ ਦਿੱਤੀ। ਚਾਹੀਦਾ ਪਏ ਸੀ ਕਿ ਪਰਿਵਾਰਵਾਦ ਦੀ ਥਾਂ ਦੇ ਉੱਤੇ ਯੋਗ ਆਗੂਆਂ ਨੂੰ ਮੂਹਰੇ ਲਿਆਉਂਦੇ, ਪਾਰਟੀਆਂ ਅੱਜ ਮੂਹਰੇ ਖੜੀਆਂ ਹੁੰਦੀਆਂ। ਹੁਣ ਜੇ ਪ੍ਰਕਾਸ਼ ਸਿੰਘ ਬਾਦਲ ਨੇ ਕੋਈ ਯੋਗ ਬੰਦਾ ਪਾਰਟੀ ਦਾ ਲੀਡਰ ਬਣਾਇਆ ਹੁੰਦਾ, ਉਭਾਰਿਆ ਹੁੰਦਾ, ਤਾਂ ਸ਼ਾਇਦ ਅੱਜ ਸ਼੍ਰੋਮਣੀ ਅਕਾਲੀ ਦਲ ਤਿੰਨ ਵਿਧਾਇਕਾਂ ਤੱਕ ਨਾ ਸਹਿਮਤਦੀ। ਜੀ ਗੱਲ ਸਾਹਿਬ, ਘਾ ਕੀ ਹੋਣਾ ਹੈ, ਤਿੜ ਵੀ ਨਹੀਂ ਹੋਣ ਦਿੱਤੀ ਘਾ ਦੀ ਬਾਦਲ ਉਹਨਾਂ ਨੇ, ਸਮਾਂ ਫਿਰ ਸਮਰੱਥ ਹੈ, 12 ਵਾਲੀਆਂ ਸੂਈਆਂ 6 'ਤੇ ਆਉਂਦੀਆਂ ਨੇ। ਮੈਨੂੰ ਵੱਡੀ ਕਹਾਣੀ ਨਹੀਂ ਲੱਗਦੀ ਕਿ 27 ਦੀਆਂ ਇਲੈਕਸ਼ਨਾਂ 'ਚ ਇੱਕ ਅਕਾਲੀ ਦਲ ਇਹੋ ਜਿਹਾ ਹੋਵੇ ਜਿਹਦਾ CM ਦਾ ਚਿਹਰਾ ਕਿਤੇ ਸਿਰਸਾ ਹੋਵੇ। ਕੁਛ ਨਹੀਂ ਪਤਾ ਕਿੱਧਰੋਂ ਕਿੱਧਰ ਨੂੰ ਗੱਲ ਜਾਣੀ ਹੈ, ਰੱਬੇ ਜਾਣਦਾ। ਅੱਛਾ, ਭਗਵੰਤ ਮਾਨ ਉਹ ਨਹੀਂ ਕਹਿੰਦੇ ਸਾਡੀ ਪਾਰਟੀ 'ਚ ਸਾਰਾ ਠੀਕ ਹੈ, ਕਿਸੇ ਨੇ ਕਿਹਾ ਵੀ ਠੀਕ ਨਹੀਂ? ਜੀ ਜੀ, ਜੇ ਭਗਵੰਤ ਮਾਨ ਨੂੰ ਖੁਦ ਨੂੰ ਗਿੱਲ ਸਾਹਿਬ ਇਹ ਕਹਿਣਾ ਪੈ ਰਿਹਾ ਵੀ ਸਾਡੀ ਪਾਰਟੀ 'ਚ ਸਾਰਾ ਕੁਛ ਠੀਕ ਠਾਕ ਹੈ, ਅਸੀਂ ਇਕਜੁੱਟ ਹਾਂ, ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਗੱਲ ਹੈਗੀ ਆ, ਨਹੀਂ ਤਾਂ ਭਗਵੰਤ ਮਾਨ ਨੂੰ ਇਹ ਕਹਿਣ ਦੀ ਕੀ ਨੌਬਤ ਆ ਗਈ ਸੀ? ਦਰਅਸਲ ਗਿੱਲ ਸਾਹਿਬ, ਪਿਛਲੇ ਦਿਨਾਂ ਤੋਂ ਚਰਚਾ ਇਹ ਚੱਲ ਰਹੀ ਆ ਕਿ ਪੰਜਾਬ ਦੇ ਜਿਹੜੇ ਐਡਵੋਕੇਟ ਜਨਰਲ ਸੀ ਅਨਮੋਲ ਰਤਨ ਸਿੱਧੂ, ਉਹਨਾਂ ਦੇ ਅਸਤੀਫੇ ਦਾ ਮੇਨ ਕਾਰਨ ਹੈਗਾ ਜਿਹੜਾ ਉਹ ਦਿੱਲੀ ਤੇ ਭਗਵੰਤ ਮਾਨ ਦਾ ਰੇੜਕਾ ਕੁਛ ਲੋਕ ਕਿਆਸ ਰਾਹੀਂ ਲਾ ਰਹੇ ਨੇ, ਕਿਉਂਕਿ 19 ਜੁਲਾਈ ਨੂੰ ਰਿਜ਼ਾਈਨ ਕਰਦੇ ਨੇ ਭਗਵੰਤ ਮਾਨ, ਉਹਨਾਂ ਦੇ ਰਿਜ਼ਾਈਨ ਨੂੰ ਜਿਹੜਾ ਗਾ 27 ਜੁਲਾਈ ਤੱਕ ਆਪਣੇ ਕੋਲ ਰੱਖਦੇ ਨੇ ਔਰ 19 ਜੁਲਾਈ ਤੋਂ 8 ਦਿਨ ਉਹਨੂੰ ਮਨਾਉਣ ਦੀ ਕੋਸ਼ਿਸ਼ ਕਰਦੇ ਨੇ। ਉਦੋਂ ਬਾਅਦ ਜਿਹੜਾ ਵਿਨੋਦ ਘਈ ਨੂੰ ਪੰਜਾਬ ਦਾ ਐਡਵੋਕੇਟ ਜਨਰਲ ਲਾਇਆ ਜਾਂਦਾ, ਉਹ ਵਿਨੋਦ ਘਈ ਉਹ ਬੰਦਾ ਗਾ ਜਿਹੜਾ ਡੇਰੇ ਦੇ ਕੇਸ ਲੜਦਾ,
ਜਿਹੜਾ ਕਾਂਗਰਸੀਆਂ ਦੇ ਕੇਸਾਂ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਭੁਗਤਦਾ, ਜਿਹੜਾ ਲਗਾਤਾਰ ਸਰਕਾਰ ਦੇ ਖਿਲਾਫ ਮਹੱਤਵਪੂਰਨ ਕੇਸਾਂ ਦੇ ਵਿੱਚ ਬਤੌਰ ਵਕੀਲ ਆਉਂਦਾ, ਹਾਲਾਂਕਿ ਉਹਦਾ ਪੇਸ਼ਾ ਹੈਗਾ, ਪੇਸ਼ੇ ਦੇ ਤੌਰ ਦੇ ਉੱਤੇ ਉਹ ਇਹ ਸਭ ਕਰ ਸਕਦਾ ਹੈਗਾ, ਲੇਕਿਨ ਕੀ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਲੀਡਰਸ਼ਿਪ ਨੂੰ ਕੋਈ ਅਜਿਹਾ ਚਿਹਰਾ ਨੀ ਟੱਕਰਿਆ ਜਿਹੜਾ ਉਹਨਾਂ ਦੇ ਪਾਰਟੀ ਦੇ ਨਾਲ ਕੰਮ ਕਰਦਾ ਹੋਵੇ? ਕੀ ਕੋਈ ਅਜਿਹਾ ਸੀਨੀਅਰ ਵਕੀਲ ਉਹਨਾਂ ਨੂੰ ਨੀ ਟੱਕਰਿਆ ਕਿ ਉਹਨਾਂ ਨੂੰ ਵਿਨੋਦ ਕਈ ਲਿਆਉਣਾ ਪਿਆ? ਇਹ ਦਰਅਸਲ ਇਹਨਾਂ ਦਾ ਜਿਹੜਾ ਰੇੜਕਾ ਨਾ, ਇਹ ਰੇੜਕਾ ਗੱਲ ਸਾਹਿਬ ਇਹ ਹੈ ਕਿ ਭਗਵੰਤ ਮਾਨ ਨੇ ਅੱਜ ਵੀ ਅਰਵਿੰਦ ਕੇਜਰੀਵਾਲ ਦੇ ਘਰੋਂ ਆ ਕੇ ਕੈਬਨਿਟ ਦੀ ਮੀਟਿੰਗ ਕੀਤੀ ਆ, ਕੱਲ ਦਿੱਲੀ ਦੇ ਵਿੱਚ ਹੀ ਭਗਵੰਤ ਮਾਨ, ਔਰ ਅਰਵਿੰਦ ਕੇਜਰੀਵਾਲ ਦੇ ਨਾਲ ਕਹਿੰਦੇ ਜਦੋਂ ਭਗਵੰਤ ਮਾਨ ਮੁਲਾਕਾਤ ਕਰਨ ਗਿਆ ਉਧਰ ਰਾਘਵ ਚੱਡਾ ਆ ਗਿਆ ਦੂਜੇ ਗੇਟ ਰਾਹੀਂ। ਸੋ ਇਹ ਜਿਹੜਾ ਭਗਵੰਤ ਮਾਨ ਦੇ ਉੱਤੇ ਰਾਘਵ ਚੱਡਾ ਨੂੰ ਲਿਆ ਕੇ ਬਿਠਾ ਦਿੱਤਾ ਅਰਵਿੰਦ ਕੇਜਰੀਵਾਲ ਨੇ, ਔਰ ਭਗਵੰਤ ਮਾਨ ਦੀ ਥਾਂ ਦੇ ਉੱਤੇ ਜਿਹੜੇ ਅਫਸਰ ਸ਼ਾਹੀ ਉਹਦੇ ਨਾਲ ਮੀਟਿੰਗਾਂ, ਚਾਹੇ ਉਹ ਚੀਫ ਸੈਕਟਰੀ ਹੋਵੇ, ਚਾਹੇ ਉਹ ਏਜੀ ਹੋਵੇ, ਚਾਹੇ ਉਹ ਡੀਜੀਪੀ ਹੋਵੇ, ਉਹਦੇ ਨਾਲ ਜ਼ਿਆਦਾਤਰ ਜਿਹੜਾ ਇੰਟਚ ਆ ਉਹ ਰਾਘਵ ਚੱਡਾ ਦੱਸਿਆ ਜਾਣ। ਸੋ ਇਹ ਰੇੜਕਾ ਪਾਰਟੀ ਦੇ ਵਿੱਚ ਹੈਗਾ ਹੈਗਾ। ਇਹਨਾਂ ਦੇ ਬਹੁਤ ਸਾਰੇ ਵਿਧਾਇਕ, ਬਹੁਤ ਸਾਰੇ ਮੰਤਰੀ ਇਸ ਗੱਲੋਂ ਚਿੰਤਿਤ ਨੇ ਕਿ ਕੱਲ੍ਹ ਲੋਕਾਂ ਜਾ ਕੇ ਕੀ ਨੂੰ ਮੂੰਹ ਦਿਖਾਵਾਂਗੇ, ਔਰ ਬਹੁਤ ਸਾਰੇ ਵਿਧਾਇਕ ਔਰ ਮੰਤਰੀ ਇਸ ਗੱਲੋਂ ਵੀ ਚਿੰਤਿਤ ਨੇ ਕਿ ਨਾ ਆਪਾਂ ਰੁਜ਼ਗਾਰ ਉਸ ਰੂਪ ਚ ਦਿੱਤਾ, ਨਾ ਨਸ਼ੇ ਖਤਮ ਹੋਏ, ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀ ਫੜੇ, ਨਾ ਬਹਿਬਲ ਕਲਾਂ ਕੋਟਕਪੂਰਾ ਗੋਲੀਕਾਂਡ ਵਾਲੇ ਮਸਲੇ ਚ ਕੁਛ ਕੀਤਾ, ਜਿਹੜਾ ਇਹ ਕਹਿੰਦੇ ਸੀ ਵੀ ਇਹਨੂੰ ਅੰਦਰ ਕਰ ਦੇਂਗੇ ਉਹਨੂੰ ਅੰਦਰ ਕਰ ਦੇਂਗੇ, ਉਹਨਾਂ ਦੀਆਂ ਬੱਸਾਂ ਤਾਂ ਉਵੇਂ ਸ਼ੂਕਰੀਆਂ ਫਿਰਦੀਆਂ ਨੇ, ਤਾਂ ਇਹ ਗੱਲਾਂ ਹੈਗੀਆਂ ਨੇ, ਇਹਦੇ ਚੋਂ ਰੇੜਕਾ ਖੜਾ ਹੈਗਾ ਜੀ। ਇਹ ਪਿੰਡ ਭਗਤੂਪੁਰਾ ਭਲਾ ਕਿੱਥੇ ਗਾ ਜਿਹਦੇ ਜ਼ਮੀਨ ਦਾ ਰੌਲਾ ਪਿਆ, ਕਾਂਗਰਸੀ ਨੂੰ ਲਪੇਟਣਗੇ ਕਿਸੇ ਨੂੰ ਮੰਤਰੀ ਨੂੰ? ਗੁਰ ਸਾਹਿਬ ਇਹ ਮਸਲਾ ਬਹੁਤ ਭਖਿਆ ਪਿਆ। ਇਹ ਜਿਹੜਾ ਭਗਤੂਪੁਰਾ ਪਿੰਡ ਹੈਗਾ ਇਹ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਹੈਗਾ, ਔਰ ਇਸ ਪਿੰਡ ਦਾ ਰੇੜਕਾ ਹੈਗਾ ਜਿਹੜਾ ਉਹ ਬਹੁਤ ਭਖਿਆ ਹੋਇਆ ਹੈਗਾ, ਕਿਉਂਕਿ ਪਿਛਲੀ ਕਾਂਗਰਸ ਸਰਕਾਰ ਦੇ ਸਮੇਂ ਜਦੋਂ ਪੰਚਾਇਤ ਵਿਭਾਗ ਦੇ ਵੱਲੋਂ ਕਈ ਵੱਡੇ ਕੁੱਡਰ ਫੈਸਲੇ ਨੇ ਜਿਹੜੇ ਉਹ ਲੈ ਗਏ, ਦਰਅਸਲ ਭਗਤੂਪੁਰਾ ਪਿੰਡ ਦੀ ਬਹੁਤ ਮਹਿੰਗੀ ਪੰਚਾਇਤੀ ਜ਼ਮੀਨ ਅਲਫਾ ਇੰਟਰਨੈਸ਼ਨਲ ਸਿਟੀ ਨੂੰ ਵੇਚੀ ਗਈ। ਅਲਫਾ ਇੰਟਰਨੈਸ਼ਨਲ ਸਿਟੀ ਗਿੱਲ ਸਾਹਿਬ ਇੱਕ ਪ੍ਰਾਈਵੇਟ ਕੰਪਨੀ ਆ ਜਿਨ੍ਹਾਂ ਦੀ ਕਲੋਨੀ ਲੱਗਦੀ ਸੀ ਇਹ ਜ਼ਮੀਨ ਨਾਲ, ਔਰ ਉਹਨਾਂ ਨੇ ਇਹ ਜ਼ਮੀਨ ਆ ਜਿਹੜੀ ਉਹ ਆਪ ਲੈ ਲਈ। ਦਰਅਸਲ ਹੋਇਆ ਇਹ ਕਿ ਪੰਚਾਇਤ ਵੱਲੋਂ 25 ਮਈ 2015 ਨੂੰ 41 ਕਨਾਲ 10 ਮਰਲੇ ਵੇਚਣ ਦਾ ਮਤਾ ਪਾਸ ਕਰਾਇਆ ਗਿਆ, ਜੁਲਾਈ 2018 ਦੇ ਵਿੱਚ ਪੰਚਾਇਤਾਂ ਭੰਗ ਕਰਤੀਆਂ, ਔਰ ਜੁਲਾਈ ਚ ਪੰਚਾਇਤ ਭੰਗ ਹੋਣ ਤੋਂ ਬਾਅਦ 9 ਨਵੰਬਰ 2018 ਨੂੰ ਪੰਚਾਇਤ ਦੀ ਥਾਂ ਦੇ ਉੱਤੇ ਜਿਹੜਾ ਪ੍ਰਬੰਧਕ ਲਾਇਆ ਗਿਆ ਉਹ ਤੋਂ ਮਤਾ ਪਵਾ ਦਿੱਤਾ ਗਿਆ ਦੁਬਾਰੇ, ਫਿਰ ਉਦੋਂ ਬਾਅਦ ਗਿੱਲ ਸਾਹਿਬ ਇੱਥੇ ਇਤਰਾਜ਼ ਲਾਤਾ ਅਡੀਸ਼ਨਲ ਚੀਫ ਸੈਕਟਰੀ ਨੇ, ਉਹ ਕਹਿੰਦਾ ਮਤਾ ਨਵੀਂ ਪੰਚਾਇਤ ਤੋਂ ਪਵਾਓ, ਨਵੀਂ ਪੰਚਾਇਤ ਤੋਂ ਮਤਾ ਪਵਾਉਣ ਦੀ ਬਜਾਏ ਪ੍ਰਬੰਧਕ ਦਾ ਮਤਾ ਰੱਦ ਹੋਣ ਦੀ ਗੱਲ ਦੇ ਬਾਵਜੂਦ ਪੁਰਾਣੀ ਪੰਚਾਇਤ ਵਾਲਾ ਮਤਾ ਚੱਕ ਕੇ ਜਿਹੜਾ ਜ਼ਮੀਨ ਹੈਗੀ ਉਹ ਕੰਪਨੀ ਨੂੰ ਦੇਤੀ, ਔਰ ਇਹਦੇ ਚ ਰੇਟ ਦੇ ਵਿੱਚ ਵੀ ਬਹੁਤ ਫਰਕ ਹੈ ਜਿਹੜਾ ਜ਼ਮੀਨ ਦੇ ਵਿੱਚ ਨਜ਼ਰ ਆਇਆ, ਕਿਉਂਕਿ 2022 ਦੇ ਵਿੱਚ ਅੰਮ੍ਰਿਤਸਰ ਪ੍ਰਸ਼ਾਸਨ ਨੇ ਜ਼ਮੀਨ ਦਾ ਰੇਟ 47,60,000 ਰੁਪਏ ਪ੍ਰਤੀ ਏਕੜ ਦੱਸਿਆ ਹੈਗਾ, ਔਰ ਇਸੇ 11 ਮਾਰਚ ਨੂੰ 2020 ਨੂੰ 43 ਲੱਖ ਦੱਸਿਆ ਸੀ ਉਸੇ ਜ਼ਮੀਨ ਦਾ ਭਾਅ, ਔਰ ਗਿੱਲ ਸਾਹਿਬ ਇਸੇ ਜ਼ਮੀਨ ਦਾ ਭਾਅ ਜਿਹੜਾ ਅੰਮ੍ਰਿਤਸਰ ਪ੍ਰਸ਼ਾਸਨ ਨੇ 18 ਮਈ 2016 ਨੂੰ 53 ਲੱਖ ਰੁਪਇਆ ਪ੍ਰਤੀ ਏਕੜ ਦੱਸਿਆ ਸੀ, ਤਾਂ ਇਹ ਜਿਹੜਾ ਇੰਨਾ ਫਰਕ, ਔਰ 18 ਚ ਆ ਕੇ 29 ਲੱਖ ਰੁਪਇਆ ਪ੍ਰਤੀ ਏਕੜ ਨਿਸ਼ਚਿਤ ਕੀਤਾ, ਇਹ ਸਾਰੇ ਕੱਥ ਦੇ ਵਿੱਚ ਇੱਕ ਬਹੁਤ ਵੱਡਾ ਘਪਲਾ ਹੋਇਆ। 1 ਕਿੱਲੇ ਤੋਂ ਵੱਧ ਜ਼ਮੀਨ ਆ ਜਿਹੜੀ ਉਹ ਗਿਫਟ ਹੀ ਕਰਤੀ, ਕਹਿੰਦੇ ਰਾਹ ਪਈਆਂ ਇਹ ਅਸੀਂ ਗਿਫਟ ਕੀਤੀਆਂ ਉਸ ਕੰਪਨੀ ਨੂੰ, ਤਾਂ ਉਦੋਂ ਦੇ ਮੰਤਰੀ ਦੇ ਉੱਤੇ ਜਿਹੜੇ ਕਾਂਗਰਸ ਪਾਰਟੀ ਦੇ ਸੀਗੇ ਤ੍ਰਿਪਤ ਰਜਿੰਦਰ ਬਾਜਵਾ ਹੋਈ ਸੀ, ਰਾਜ ਡਿੱਗ ਸਕਦੀ ਆ। ਇਸ ਵਿਸ਼ੇ ਦੇ ਉੱਤੇ ਇੱਕ ਸਪੈਸ਼ਲ ਟੀਮ ਦੇ ਵੱਲੋਂ ਇਨਵੈਸਟੀਗੇਸ਼ਨ ਕੀਤੀ ਗਈ, ਪੰਚਾਇਤ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਅੱਜ ਫਾਈਲ ਆ ਜਿਹੜੀ ਉਹ ਭਗਵੰਤ ਮਾਨ ਦੇ ਸਪੁਰਦ ਕਰਤੀ, ਭਗਵੰਤ ਮਾਨ ਹੋਰਾਂ ਦੇ ਕੋਲੇ ਹੁਣ ਇਹ ਫਾਈਲ ਚਲੀ ਗਈ, ਸਾਰੀ ਜਾਂਚ ਹੋ ਗਈ, ਸਾਰਾ ਕੁਝ ਸਾਹਮਣੇ ਆ ਗਿਆ, ਜੋ ਜੋ ਊਣਤਾਈਆਂ ਰਹੀਆਂ ਉਹ ਸਾਹਮਣੇ ਆ ਗਈਆਂ। ਹੁਣ ਇਹ ਭਗਵੰਤ ਮਾਨ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਨਿਰਭਰ ਕਰਦਾ ਗਾ ਕਿ ਉਹ ਇਸ ਵਿਸ਼ੇ ਚ ਕੀ ਫੈਸਲਾ ਲੈਂਦੇ ਨੇ। ਜਿਹੜਾ ਆਪਾਂ ਪਿਛਲੇ ਦਿਨਾਂ ਚ ਗਿੱਲ ਸਾਹਿਬ ਜ਼ਿਕਰ ਕੀਤਾ ਸੀਗਾ ਕਿ ਪੰਚਾਇਤ ਵਿਭਾਗ ਨੇ ਟਾਸਕ ਫੋਰਸ ਦੇ ਵਿੱਚ ਉਹ ਬੰਦੇ ਨੂੰ ਲਿਆ ਕੇ ਲਾ ਦਿੱਤਾ ਹੈਗਾ ਜਿਹੜੇ ਦੇ ਉੱਤੇ ਬਹੁਤ ਸਾਰੇ ਸਵਾਲ ਉੱਠਦੇ ਨੇ ਕਰਪਸ਼ਨ ਦੇ ਮਸਲਿਆਂ ਦੇ, ਹੁਣ ਉਹਨੂੰ ਹਟਾ ਦਿੱਤਾ ਗਿਆ ਹੈਗਾ ਉਸ ਅਹੁਦੇ ਤੋਂ। ਜੀ ਗਿੱਲ ਸਾਹਿਬ, ਲੁੱਟਣ ਵਾਲੀਆਂ ਤਹਿਾਂ ਤੋੜਤੀਆਂ ਪਿਛਲੇ 97 ਤੋਂ ਲੈ ਕੇ 22 ਤੱਕ 27 ਵਰ੍ਹਿਆਂ 'ਚ, ਛੱਡਿਆ ਹੀ ਕੱਖ ਨਹੀਂ, ਇੱਕ ਸੂਬਾ ਪੂਰਾ ਹੀ ਖਾ ਗਏ।
इन्हां दे ढिड्डां च है, दाता करे इन्हां दे ढिड्डां चों निकले कोई भी जिहड़ा पोलिटिकल लीडर है। अच्छा जी, खबरां 5-6 ने ते समां अपने कोल 7 मिनट है, ये दस्सिओ भई किहड़े कांग्रसी झुड्डू सांसद ने राष्ट्रपत्नी कहता राष्ट्रपति नूं? जी जी गिल साहब, ये भी अज बहुत चर्चा का विषय पूरा दिन बनिया रहा, क्योंकि राष्ट्रपति आम तौर दे उत्ते कहा जाता है, हुंदा भी राष्ट्रपति भी अंग्रेजी च प्रेजिडेंट, और इहदा ट्रांसलेशन है असल दे विच जिहड़ी गल कीती जांदी है। कांग्रेस पार्टी का मैंबर पार्लीमेंट आ पश्चिम बंगाल तो अधीर रंजन चौधरी, अधीर रंजन चौधरी ने भारत की नवी चुनी राष्ट्रपति द्रौपदी मुर्मू नूं राष्ट्रपत्नी कहता। इन्ना कहण दी देर सी भाजपा वाले ने मुद्दा चक लिया। विरोधी धिर गिल साहब एकजुट है, घेर घेरदी तां सरकार हुंदी आ, लेकिन इत्थे कहानी उल्ट है, सरकार ने विरोधी धिर घेरी हुई है। कदे ईडी दे मसले दे उत्ते, कदे सोनिया गांधी राहुल गांधी दे मसले दे उत्ते, कदे पश्चिमी बंगाल दे इक मंत्री दे मसले दे उत्ते, और अज दी रंजन चौधरी दे वल्लों राष्ट्रपति नूं राष्ट्रपत्नी कहण तों बाद लोक सभा दे विच स्मृति ईरानी जिस तरीके नाल बोली, उंगलां खड़ियां कड़कर गिल साहब स्मृति ईरानी ने बहुत हमले कीते और कहा कि माफी मंगे, कांग्रेस इस विषय दे उत्ते माफी मंगे। हालांकि अधीर रंजन चौधरी ने कहा कि मेरी जुबान ने टपला खाधा है और भाजपा क्यों मुद्दा बना रही है, वो कहिंदे मैं राष्ट्रपति तो माफी मंग लूं, पर जिहड़ी भारतीय जनता पार्टी और सरकार वो कहिंदी तुसीं नहीं, सोनिया गांधी माफी मंगे। ਤਾਂ ਇਹ ਮਸਲਾ ਹੁਣ ਬਹੁਤ ਭਖਿਆ ਹੋਇਆ ਗਿੱਲ ਸਾਹਿਬ ਜੀ। ਅੱਛਾ ਜੀ, ਇਹ ਅਗਲਾ ਦੱਸਿਓ ਵੀ ਬਿਸ਼ਨੋਈ ਦੀ ਕੀ ਖਬਰ ਆ, ਲਾਰੈਂਸ ਦੀ ਕਿੱਧਰ ਹੈ ਅੱਜ ਕੱਲ? ਕਹਿੰਦਾ ਬਿਸ਼ਨੋਈ ਦੁਬਾਰੇ ਫੇਰ ਪੁਲਿਸ ਰਿਮਾਂਡ ਦੇ ਉੱਤੇ ਜਿਹੜਾ 4 ਦਿਨ ਦੇ ਲਈ ਉਹ ਲੈ ਲਿਆ ਗਿਆ। ਲਾਰੈਂਸ ਬਿਸ਼ਨੋਈ ਨੂੰ ਹੁਣ ਮਲੋਟ ਪੁਲਿਸ ਆ ਜਿਹੜੀ ਉਹ ਰਿੜਕ ਰਹੀ ਆ, ਔਰ ਮਲੋਟ ਪੁਲਿਸ ਦੇ ਕੋਲੇ ਉਹ ਰਿਮਾਂਡ ਦੇ ਉੱਤੇ ਚੱਲ ਰਿਹਾ ਹੈਗਾ। ਲਾਰੈਂਸ ਬਿਸ਼ਨੋਈ ਨੂੰ ਲੈ ਕੇ ਬਹੁਤ ਕੁਛ ਸਾਹਮਣੇ ਜਿਹੜਾ ਉਹ ਆ ਰਿਹਾ। ਹੁਣ ਇਹ ਵੀ ਪਤਾ ਲੱਗਿਆ ਗਾ ਕਿ ਜਿਹੜਾ ਪਿਛਲੇ ਦਿਨੀ ਮੋਹਾਲੀ ਦੇ ਵਿੱਚ ਪੁਲਿਸ ਹੈੱਡਕੁਆਟਰ ਦੇ ਉੱਤੇ ਹਮਲਾ ਹੋਇਆ ਸੀਗਾ, ਉੱਥੇ ਬੰਬ ਚੱਲਿਆ ਸੀਗਾ, ਉਸ ਵਿਸ਼ੇ ਦੇ ਵਿੱਚ ਵੀ ਬਿਸ਼ਨੋਈ ਗੈਂਗ ਦਾ ਹੱਥ ਹੈ। ਔਰ ਇਹ ਪਤਾ ਲੱਗਿਆ ਕਿ ਬਿਸ਼ਨੋਈ ਗੈਂਗ ਦਾ ਇੱਕ ਗੁਰਗਾ ਜਿਹੜਾ ਇਹਨਾਂ ਦਾ ਉਹਦੇ ਵਿੱਚ ਇਨਵੋਲਵ ਸੀਗਾ, ਔਰ ਉਹਨੇ ਹੀ ਇਸ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਗਾ। ਹੋਰ ਵੀ ਬੜਾ ਕੁਛ ਜਿਹੜਾ ਇਹ ਸਾਹਮਣੇ ਆ ਰਿਹਾ ਹੈਗਾ, ਜਿਹੜੇ ਦੂਜੇ ਦੋ ਸ਼ੂਟਰ ਫੜੇ ਸੀ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਜੀ ਅੱਜ। ਜੀ ਗਿੱਲ ਸਾਹਿਬ। ਅੱਛਾ ਜੀ, ਅੱਗੇ ਦੱਸਿਓ ਕਿ ਭਾਣਜਾ ਫਿਰ ਸਿੰਗਲੇ ਦਾ ਛੱਡਤਾ ਆਪਣੇ ਦਾ, ਵਿਜੇ ਸਿੰਗਲਾ ਦਾ, ਮਾਨਸੇ ਵਾਲੇ ਦਾ? ਜੀ ਜੀ ਗਿੱਲ ਸਾਹਿਬ, ਵਿਜੇ ਸਿੰਗਲਾ ਦਾ ਭਾਣਜਾ ਗਾ ਜਿਹੜਾ ਉਹਨੂੰ ਅੱਜ ਜ਼ਮਾਨਤ ਆ ਜਿਹੜੀ ਅਦਾਲਤ ਦੇ ਵੱਲੋਂ ਮਿਲ ਗਈ ਹੈ। ਦਰਅਸਲ ਗਿੱਲ ਸਾਹਿਬ, ਇਸ ਵਿਸ਼ੇ ਦੇ ਵਿੱਚ ਇਹ ਹੈ ਕਿ ਭਗਵੰਤ ਮਾਨ ਹੋਰਾਂ ਨੇ ਉਸ ਦਿਨ ਨੰਬਰ ਤਾਂ ਬਣਾ ਲਏ, ਬਹੁਤ ਲੋਕਾਂ ਦੇ ਸਾਹਮਣੇ ਕਹਿਤਾ ਵੀ ਦੇਖੋ ਅਸੀਂ ਆਪਦੇ ਮੰਤਰੀ ਨੂੰ ਫੜ ਰਹੇ ਹਾਂ, ਔਰ ਉਹਦਾ OSD ਜਿਹੜਾ ਭਾਣਜਾ ਗਾ ਪ੍ਰਦੀਪ ਕੁਮਾਰ ਬਾਂਸਲ ਉਹਨੂੰ ਵੀ ਫੜ ਲਿਆ। ਲੇਕਿਨ ਹੁਣ ਜਿਹੜਾ ਚਲਾਨ ਪੇਸ਼ ਹੋਇਆ ਨਾ, ਚਲਾਨ ਪੇਸ਼ ਹੋ ਗਿਆ, ਚਲਾਨ ਪੇਸ਼ ਹੋਣ ਤੋਂ ਬਾਅਦ ਹੀ ਉਹਨੂੰ ਜ਼ਮਾਨਤ ਮਿਲੀ ਆ, ਉਹਦੇ 'ਚ ਤਾਂ ਇਹ ਸਾਹਮਣੇ ਆਇਆ ਵੀ ਵਿਜੀਲੈਂਸ ਨੇ ਸਿਰਫ 2400 ਰੁਪਇਆ ਬਰਾਮਦ ਕੀਤਾ ਮੰਤਰੀ ਤੋਂ, ਔਰ ਦੋ ਮੋਬਾਈਲ ਫੋਨ ਬਰਾਮਦ ਕੀਤੇ ਆ। ਉਹ ਜਿਹੜਾ ਭਾਣਜਾ ਗਾ ਜਿਹੜਾ OSD ਲਾਇਆ ਸੀ ਪ੍ਰਦੀਪ ਕੁਮਾਰ, ਉਹ ਤੋਂ ਸਿਰਫ 1300 ਰੁਪਇਆ ਤੇ ਇੱਕ ਫੋਨ ਬਰਾਮਦ ਹੋਇਆ ਗਾ। ਇਦੋਂ ਬਿਨਾਂ ਚਲਾਨ ਦੇ ਵਿੱਚ ਕੁਛ ਨਹੀਂ ਹੈ ਵੀ ਅਸੀਂ ਇਹ ਤੋਂ ਆਹ ਬਰਾਮਦਗੀ ਕੀਤੀ, ਅਸੀਂ ਇਹ ਤੋਂ ਆਹ ਫੜਿਆ ਜਾਂ ਸਬੂਤ ਨੇ। ਇਹਦਾ ਹੁਣ ਕਹਾਣੀ ਇਹ ਸਾਹਮਣੇ ਆ ਰਹੀ ਹੈ ਕਿ ਭਗਵੰਤ ਮਾਨ ਨੇ ਉਦੋਂ ਤੱਕ ਕਹਿਤਾ ਕਿ ਦੇਖੋ ਅਸੀਂ ਆਪਦਾ ਮੰਤਰੀ ਜਿਹੜਾ ਕਰਪਸ਼ਨ ਦੇ ਦੋਸ਼ਾਂ ਦੇ ਵਿੱਚ 1% ਲੈਂਦਾ ਸੀ, ਅਸੀਂ ਉਹ ਫੜ ਲਿਆ, ਸਾਡੇ ਕੋਲੇ ਆਡੀਓ ਵੀ ਆ। ਉਹ ਆਡੀਓ ਜਿਹੜੀ ਉਹ ਅੱਜ ਤੱਕ ਨਹੀਂ ਦਿਖਾਈ ਵੀ ਕਿੱਥੇ ਮੰਨਦੇ ਨੇ ਮੰਤਰੀ ਸਾਹਿਬ ਵੀ ਭਾਈ ਮੈਂ ਕਰਪਸ਼ਨ ਕਰਦਾ। ਉਹ ਤਾਂ ਫਿਰ ਸੁੱਚਾ ਸਿੰਘ ਛੋਟੇਪੁਰ ਵਾਲੀ ਆਡੀਓ ਵਾਲਾ ਕੰਮ ਹੀ ਹੋ ਗਿਆ, ਤੇ ਨਾ ਕੋਈ ਚਲਾਣ ਦੇ ਵਿੱਚ ਹੋਰ ਬਰਾਮਦਗੀ ਵਾਲੀ ਗੱਲ ਹੈ। ਸੋ ਇਸ ਕਰਕੇ ਇਹ ਮਸਲਾ ਗਾ ਜਿਹੜਾ ਉਹ ਐਂ ਲੱਗਦਾ ਗਾ ਕਿ ਜਿਵੇਂ ਇਸ ਮਸਲੇ ਨੂੰ ਪ੍ਰਾਪਤੀ ਦੇ ਤੌਰ ਦੇ ਉੱਤੇ ਦੱਸ ਕੇ ਹੀ ਸੰਗਰੂਰ ਲੋਕ ਸਭਾ ਸੀਟ 'ਚ ਲਾਹਾ ਲੈਣ ਦਾ ਯਤਨ ਹੁੰਦਾ ਹੈ। ਹੋਰ ਤਾਂ ਇਹਦੇ ਵਿੱਚ ਬਹੁਤਾ ਕੁਛ ਸਾਹਮਣੇ ਆਇਆ, ਬਾਕੀ ਵਿਜੇ ਸਿੰਗਲਾ ਉਵੇਂ ਪਾਰਟੀ 'ਚ ਤੁਰਿਆ ਫਿਰਦਾ, ਵਿਜੇ ਸਿੰਗਲਾ ਉਵੇਂ ਜਿਵੇਂ ਆਮ ਆਦਮੀ ਪਾਰਟੀ ਦਾ ਮਾਨਸਾ ਦਾ ਲੀਡਰ ਬਣਿਆ ਫਿਰਦਾ। ਕੀ ਗੱਲ ਸਾਹਿਬ, DP ਬੜੇ ਮਸ਼ਹੂਰ ਮੋਗੇ ਜਗਰਾਉਂ ਦੇ ਰਹੇ ਨੇ, ਇੱਕ ਟੀਕੇ ਵਾਲਾ DP ਸੀ ਕਬੱਡੀ ਵਾਲਾ, ਤੇ ਆਹ DP ਕਿਹੜਾ ਕੁੱਟ ਕੇ ਮਾਰਤਾ ਜੀ? ਜੀ ਜੀ ਗਿੱਲ ਸਾਹਿਬ, ਇਹ ਮੋਗਾ ਜ਼ਿਲ੍ਹੇ ਦੇ ਵਿੱਚ ਘਟਨਾਕ੍ਰਮ ਵਾਪਰਿਆ। ਇਹ ਪਹਿਲਾਂ ਆਰਮੀ ਦੇ ਵਿੱਚ ਸੀਗਾ ਵਿਅਕਤੀ, ਆਰਮੀ ਤੋਂ ਬਾਅਦ ਇਹ ਗਿੱਲ ਸਾਹਿਬ ਬੁੱਧ ਸਿੰਘ ਵਾਲਾ ਦੇ ਨੇੜੇ ਇੱਕ ਸਕੂਲ ਦੇ ਵਿੱਚ ਪੜ੍ਹਾਉਂਦਾ ਸੀਗਾ, ਔਰ ਬੂਟਾ ਸਿੰਘ ਵਾਪੀ ਚੜਿੱਕ ਇਹ ਹੈਗਾ ਗਾ, ਔਰ ਇਹਦੀ ਜਿਹੜੀ ਕੁੱਟਮਾਰ ਕਰਕੇ ਉਹ ਕਤਲ ਹੋ ਗਿਆ ਗਾ, ਔਰ ਇਹਦੇ ਕਤਲ ਦਾ ਅਜੇ ਤੱਕ ਪਤਾ ਨਹੀਂ ਲੱਗਿਆ ਕਿ ਮਸਲਾ ਕੀ ਆ। ਉਂਝ ਜਾਣਕਾਰੀ ਇਹ ਮਿਲੀ ਹੈ ਕਿ ਇਹਦਾ ਆਪਦੀ ਪਤਨੀ ਨਾਲ ਝਗੜਾ ਚੱਲਦਾ ਸੀ, ਦੋਨੇ ਅਲੱਗ ਅਲੱਗ ਰਹਿੰਦੇ ਸੀ। ਇਹਦਾ ਮੁੰਡਾ ਗਾ ਜਿਹੜਾ ਉਹ ਨਸ਼ੇ ਵਗੈਰਾ ਕਰਨ ਦਾ ਆਦੀ ਸੀ,
और वह इनू पैसों के लिए परेशान करता से। हम मसला कुछ घरेलू आ जा कोई होर है ये गल अजे तक सामने नहीं आई, लेकिन अज इस स्कूल के डीपी की जी है वह बेतहाशा कुटमार करने बाद हस्पताल ले जाते हैं, रस्ते दे विच ही मौत हो गई जी। अगली खबर दस्यो जी, बई किहड़े बॉक्सिंग दे खिडारी दी नशे दे कारण मौत हो गई जी। ਗਿੱਲ ਸਾਹਿਬ ਇਹ ਬੜੀ ਮੰਦਭਾਗੀ ਘਟਨਾ ਹੈਗੀ ਜਿਹੜੀ ਅੱਜ ਵਾਪਰੀ ਹੈ ਔਰ ਪੰਜਾਬ ਦੇ ਵਿੱਚ ਇੱਦਾਂ ਦੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ। ਇਹ ਮੁੰਡਾ ਗਾ ਜਿਹੜਾ ਇੱਕ ਕੌਮੀ ਪੱਧਰ ਦਾ ਬਾਕਸਿੰਗ ਦਾ ਖਿਡਾਰੀ ਹੈ ਔਰ ਇਹਦੀ ਮੌਤ ਹੈਗੀ ਜਿਹੜੀ ਨਸ਼ੇ ਦੀ ਓਵਰਡੋਜ਼ ਕਰਕੇ ਹੋਈ ਹੈ। ਅੱਜ ਇਹਦੇ ਪਰਿਵਾਰ ਦੇ ਵੱਲੋਂ ਧਰਨਾ ਵੀ ਲਾਇਆ ਗਿਆ ਔਰ ਕਿਹਾ ਗਿਆ ਕਿ ਅਸੀਂ ਅੰਤਮ ਸੰਸਕਾਰ ਉਦੋਂ ਕਰਾਂਗੇ ਜਦੋਂ ਦੋਸ਼ੀਆਂ ਨੂੰ ਫੜੋਂਗੇ, ਕਿਉਂਕਿ ਜਦੋਂ ਇਸ ਨੌਜਵਾਨ ਮੁੰਡੇ ਦੀ ਗਿੱਲ ਸਾਹਿਬ ਲਾਸ਼ ਮਿਲੀ ਤਾਂ ਇਹਦੇ ਇੱਕ ਹੱਥ ਦੇ ਵਿੱਚ ਸਰਿੰਜ ਸੀ ਔਰ ਦੂਜੇ ਪਾਸੇ ਇਹਦੀ ਬਾਂਹ ਦੇ ਉੱਤੇ ਨਿਸ਼ਾਨ ਸੀਗੇ। 19 ਸਾਲ ਦੀ ਇਸ ਮੁੰਡੇ ਦੀ ਉਮਰ ਹੈ। ਨੈਸ਼ਨਲ ਲੈਵਲ ਦੇ ਉੱਤੇ 5 ਵਾਰ ਮੈਡਲ ਇਸ ਮੁੰਡੇ ਨੇ ਜਿੱਤੇ ਨੇ, ਜਿਹਦੇ ਚੋਂ 2 ਵਾਰ ਤਾਂ ਸੋਨੇ ਦਾ ਮੈਡਲ ਜਿੱਤੇ ਨੇ ਇਹਨੇ ਔਰ 19 ਸਾਲਾਂ ਦਾ ਇਹ ਬਾਕਸਿੰਗ ਦਾ ਖਿਡਾਰੀ ਕੁਲਦੀਪ ਸਿੰਘ ਨਸ਼ੇ ਲੱਗ ਗਿਆ ਸੀਗਾ। ਉਂਝ ਗਿੱਲ ਸਾਹਿਬ ਇਹ ਕਾਲਜ ਦੇ ਵਿੱਚ ਪੜ੍ਹਦਾ ਸੀਗਾ ਔਰ ਤਲਵੰਡੀ ਸਾਬੋ ਏਰੀਏ ਨੂੰ ਇਹ ਬਿਲੋਂਗ ਕਰਦਾ ਔਰ ਉੱਥੇ ਕਾਲਜ ਦੇ ਵਿੱਚੋਂ ਹੀ ਇੱਕ ਮੁੰਡੇ ਦੇ ਨਾਲ ਮੋਟਰਸਾਈਕਲ ਦੇ ਉੱਤੇ ਗਿਆ ਸੀਗਾ ਤੇ ਉਸ ਤੋਂ ਬਾਅਦ ਇਹਦੀ ਡੈਡ ਬਾਡੀ ਆ ਜਿਹੜੀ ਉਹ ਬਰਾਮਦ ਹੋਈ ਆ। ਅੱਜ ਜਦੋਂ ਪਰਿਵਾਰ ਨੇ ਧਰਨਾ ਲਾਇਆ ਉਸ ਤੋਂ ਬਾਅਦ ਇਸ ਮ੍ਰਿਤਕ ਖਿਡਾਰੀ ਕੁਲਦੀਪ ਸਿੰਘ ਦੇ ਪਿਤਾ ਦੇ ਬਿਆਨਾਂ, ਪ੍ਰੀਤਮ ਸਿੰਘ ਇਹਦੇ ਫਾਦਰ ਸਾਹਿਬ ਨੇ, ਉਹਨਾਂ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਤਲਵੰਡੀ ਸਾਬੋ ਦੇ ਹੀ ਵਿਅਕਤੀ ਜਿਹੜਾ ਇਹਦੇ ਨਾਲ ਇਹ ਮੋਟਰਸਾਈਕਲ ਦੇ ਉੱਤੇ ਗਿਆ ਸੀ ਕਾਲਜ ਦੇ ਵਿੱਚ ਹੀ ਪੜ੍ਹਦਾ, ਉਹਦੇ ਖਿਲਾਫ਼ ਕੇਸ ਦਰਜ ਕਰ ਲਿਆ ਗਿਆ ਜੀ। ਗਿੱਲ ਸਾਹਿਬ ਆਖਰੀ ਖ਼ਬਰ ਲੈਂਦੇ ਪੰਜਾਬ ਦੇ ਮੁੱਖ ਮੰਤਰੀ ਪਰਵੇਜ਼ ਇਲਾਹੀ ਦੀ, ਕੀ ਖ਼ਬਰ ਚੱਲ ਰਹੀ ਹੈ ਜੀ ਉਹਨਾਂ ਦੀ? ਜੀ ਜੀ ਗਿੱਲ ਸਾਹਿਬ ਇਹ ਪਾਕਿਸਤਾਨ ਵਾਲੇ ਪੰਜਾਬ ਦੇ ਚੀਫ ਮਿਨਿਸਟਰ ਬਣ ਗਏ ਨੇ ਜੀ ਔਰ ਇਹਨਾਂ ਦਾ ਗਿੱਲ ਸਾਹਿਬ ਪਾਕਿਸਤਾਨ ਵਾਲੇ ਪੰਜਾਬ ਦੇ ਚੀਫ ਮਿਨਿਸਟਰ ਬਣਨ ਤੋਂ ਬਾਅਦ ਪਰਵੇਜ਼ ਇਲਾਹੀ ਹੋਰਾਂ ਦੀ ਚਰਚਾ ਜਿਹੜੀ ਬਹੁਤ ਚੱਲੀ ਹੋਈ ਆ ਭਾਰਤ ਦੇ ਵਿੱਚ, ਕਿਉਂਕਿ ਇਹ ਪਹਿਲਾਂ ਵੀ ਭਾਰਤ ਆਏ ਸੀਗੇ, ਇਹ ਦੂਜੀ ਵਾਰ ਚੀਫ ਮਿਨਿਸਟਰ ਬਣੇ ਨੇ, ਪਹਿਲਾਂ ਆਪਦੀ ਪਾਰਟੀ ਦੇ ਵੱਲੋਂ ਚੀਫ ਮਿਨਿਸਟਰ ਬਣੇ ਸੀਗੇ, ਹੁਣ ਇਮਰਾਨ ਖਾਨ ਹੋਰਾਂ ਦੀ ਮਦਦ ਦੇ ਨਾਲ ਇਹ ਮੁੱਖ ਮੰਤਰੀ ਬਣੇ ਨੇ। ਇਹਨਾਂ ਦਾ ਇਹ ਹੈ ਗਿੱਲ ਸਾਹਿਬ ਕਿ ਹਰਿਆਣਾ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਓਮ ਪ੍ਰਕਾਸ਼ ਚੌਟਾਲਾ ਉਹਨਾਂ ਦੇ ਭਗਵਤ ਭਰਾ ਨੇ ਔਰ ਦੋਨੇ ਪਰਿਵਾਰਾਂ ਦਾ ਰਿਸ਼ਤਾ ਬੜਾ ਗਹਿਰਾ ਗਾ। ਪਾਕਿਸਤਾਨ ਦੇ ਵਿੱਚ ਇਹਨਾਂ ਨੇ ਜਦੋਂ ਵਿਆਹ ਸਮਾਗਮ ਕੀਤੇ ਨੇ ਉੱਥੇ ਵੀ ਚੌਟਾਲਾ ਪਰਿਵਾਰ ਨੂੰ ਸੱਦਿਆ ਔਰ ਚੌਟਾਲਾ ਪਰਿਵਾਰ ਬਕਾਇਦਾ ਮਨਜ਼ੂਰੀ ਲੈ ਕੇ ਵਿਆਹ ਸਮਾਗਮਾਂ 'ਚ ਸ਼ਾਮਿਲ ਹੁੰਦਾ ਰਿਹਾ। ਇਹ ਵੀ ਇੱਥੇ ਚੌਟਾਲਿਆਂ ਦੇ ਸਮਾਗਮਾਂ ਦੇ ਵਿੱਚ ਜਿਹੜਾ ਸ਼ਾਮਿਲ ਹੈ ਉਹ ਹੁੰਦੇ ਰਹੇ ਨੇ। ਇੱਕ ਵਾਰ ਇਹ ਜਦੋਂ ਚੌਟਾਲਾ ਪਰਿਵਾਰ ਦੇ ਘਰ ਆਏ ਸੀ ਤਾਂ ਚੌਟਾਲਾ ਪਰਿਵਾਰ ਨੇ ਇਹਨਾਂ ਨੂੰ ਗਿੱਲ ਸਾਹਿਬ ਇੱਕ ਮੋਹਰਾ ਨਸਲ ਦੀ ਮੱਝ, ਇੱਕ ਮੋਟਰਸਾਈਕਲ, ਇੱਕ ਟਰੈਕਟਰ ਤੋਹਫੇ ਵਜੋਂ ਦਿੱਤਾ ਸੀ। ਹਾਲਾਂਕਿ ਬਾਅਦ ਦੇ ਵਿੱਚ ਇਜਾਜ਼ਤ ਨਹੀਂ ਸੀ ਮਿਲੀ ਲਿਜਾਣ ਦੀ, ਪਰ ਚਰਚਾ ਉਦੋਂ ਵੀ ਬਹੁਤ ਹੋਈ ਸੀਗੀ। ਉਧਰੋਂ ਕੈਪਟਨ ਅਮਰਿੰਦਰ ਸਿੰਘ ਵੀ ਜਦੋਂ ਗਿੱਲ ਸਾਹਿਬ ਵਰਲਡ ਪੰਜਾਬੀ ਕਾਨਫਰੰਸ ਦੇ ਵਿੱਚ ਹਿੱਸਾ ਲੈਣ ਪਾਕਿਸਤਾਨ ਗਏ ਸੀ ਤਾਂ ਪਰਵੇਜ਼ ਇਲਾਹੀ ਦੇ ਵੱਲੋਂ ਬਾਰਡਰ ਤੇ ਢੋਲ ਵਜਾ ਕੇ ਫੁੱਲ ਭੇਂਟ ਕਰਕੇ ਕੈਪਟਨ ਅਮਰਿੰਦਰ ਦਾ ਹੀ ਬਹੁਤ ਸਵਾਗਤ ਕੀਤਾ ਗਿਆ ਸੀ। ਸੋ ਇਸ ਕਰਕੇ ਇਹਦੀ ਚਰਚਾ ਇੱਧਰਲੇ ਪੰਜਾਬ ਦੇ ਵਿੱਚ ਵੀ ਔਰ ਹਰਿਆਣੇ ਦੇ ਵਿੱਚ ਵੀ, ਖਾਸ ਕਰਕੇ ਚੌਟਾਲਿਆਂ ਦੇ ਨਾਲ ਜੁੜੇ ਹੋਏ ਸਰਕਲ ਦੇ ਵਿੱਚ ਵੀ ਬਹੁਤ ਵੱਡੀ ਪੱਧਰ ਤੇ ਹੋ ਰਹੀ ਆ ਜੀ। ਗੱਲ ਸਾਹਿਬ ਧੰਨਵਾਦ ਜੀ ਤੇ ਕੱਲ ਨੂੰ ਸਵੇਰੇ ਫੇਰ ਆਪਾਂ ਗੱਲਬਾਤ ਕਰਾਂਗੇ 10:20 ਤੇ। ਆਪਣਾ ਖਿਆਲ ਰੱਖੋ, ਧੰਨਵਾਦ ਬਹੁਤ ਬਹੁਤ। ਸਰਾਰ ਨਵਕਿਰਨ ਸਿੰਘ ਪੱਤੀ ਸੇਖਵਾਂ ਬਰਨਾਲਿਓਂ ਗੱਲਬਾਤ ਕਰ ਰਹੇ ਸੀ। ਇਸ ਵੀਕਐਂਡ 'ਤੇ ਨਗਰ ਕੀਰਤਨ ਮੀਰੀ ਪੀਰੀ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਯਾਦ ਦੇ ਵਿੱਚ ਉਹਨਾਂ ਨੂੰ ਉਹਨਾਂ ਦੇ ਇਸ ਬਹੁਤ ਵੱਡੇ ਸੰਕਲਪ ਮੀਰੀ ਅਤੇ ਪੀਰੀ ਦੇ ਭਗਤੀ ਅਤੇ ਸ਼ਕਤੀ ਦੇ ਵੱਡੇ ਸਮਾਗਮ 'ਤੇ 31 ਜੁਲਾਈ ਨੂੰ ਨਗਰ ਕੀਰਤਨ ਹੋ ਰਿਹਾ ਸ੍ਰੀ ਗੁਰਦੁਆਰਾ ਸਾਹਿਬ ਦੇ ਵਿੱਚ ਅਤੇ 30 ਤਰੀਕ ਨੂੰ ਜਿਹੜਾ ਰੈਸਲਿੰਗ ਦਾ ਬਹੁਤ ਵੱਡਾ ਕੰਪੀਟੀਸ਼ਨ ਜਿਹੜਾ ਹੋ ਰਿਹਾ, ਜਿਸ ਦਾ ਸੈਕਿੰਡ ਕਨੇਡਾ ਮੱਲ ਸਮਰਾਟ ਇਹ ਖਾਲਸਾ ਰੈਸਲਿੰਗ ਕਲੱਬ ਵੱਲੋਂ ਸ਼੍ਰੀ ਭਲਵਾਨ ਦੇ ਕਲੱਬ ਵੱਲੋਂ ਹੋ ਰਿਹਾ। ਨਗਰ ਕੀਰਤਨ ਬਾਰੇ ਬੇਨਤੀ ਕਰਨ ਲਈ ਮੁੱਖ ਸੇਵਾਦਾਰ ਗੁਰਦੁਆਰਾ ਸਾਹਿਬ ਦੇ ਸਰਾਰ ਹਰਦੀਪ ਸਿੰਘ ਨਿੱਜਰ ਮੇਰੇ ਨਾਲ ਨੇ। ਨਿੱਜਰ ਸਾਹਿਬ ਸਵਾਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਜੀ, ਆਪ ਜੀ ਤੇ ਆਪ ਜੀ ਦੇ ਸਰੋਤਿਆਂ ਨੂੰ। ਤਿਆਰੀ ਜੀ ਫਿਰ ਪੂਰੀ ਨਗਰ ਕੀਰਤਨ ਦੀ, ਤੇ ਨਗਰ ਕੀਰਤਨ ਦਾ ਰੂਟ ਇਸ ਵਾਰ ਵੱਡਾ ਹੋ ਗਿਆ ਜੀ, ਤੇ ਸਾਰਾ ਸਮਝਾਓ ਜੀ ਇਹ ਸਮਾਗਮਾਂ ਬਾਰੇ। ਇਹ ਜੀ ਤਿਆਰੀ ਪੂਰੀ ਆ ਜੀ, ਇਹ ਨਗਰ ਕੀਰਤਨ ਆਪਣੇ 31 ਜੁਲਾਈ ਦਿਨ ਐਤਵਾਰ ਨੂੰ 9 ਵਜੇ ਆਰੰਭਤਾ ਹੋ ਜਾਣੀ ਆ, ਜਿਹੜਾ 122 ਸਟੇਟ ਤੋਂ
जाके 70 एवन्यू तो जाके ते स्कॉट रोड ते जाके 68 एवन्यू तो लैफ्ट करनी है ते 124 तो राइट करनी है जी ते फिर 66 एवन्यू तो फिर राइट ते मुड़ के फिर स्कॉट रोड तो राइट करके गुरुद्वारे की बैक साइड ते 122 स्ट्रीट थानी 2 बजे अपने पटाल साजने हैं जी ग्राउंड दे विच ते उत्थे अपने रागी ढाडी कथावाचक प्रचारक अपने गुरबाणी कीर्तन संगत निहाल करनगे। हाँ जी अच्छा एक दस्यो के स्कॉट रोड फिर सारी बंद करनी है या एक पासा ये जी सरी वाल दा पासा बंद करना दूजे पासे जिहड़ा डिवाइडर है उत्थे फेंस लाउणी पैणी है ऑलरेडी ट्रैफिक कंपनी दे नाल गल हो चुकी है ते उन्हां ने ते अपने वलंटियर ने ओ फेंस ला देनी भी डेल्टा वाली साइड वाला ओपन रहना सरी वाला अपने वास्ते नगर कीर्तन वास्ते रहना। अच्छा जी ते एक दिन पहला मीरी पीरी दे मालक आप क्योंकि पहले पातशाह तो सेहत दीयां गल्लां ते दूजे पातशाह ते तीसरे पातशाह ने मल्लां दे अखाड़े बनाए ते कुश्ती दा बहुत वड्डा जिहड़ा मल सम्राट दा एक कंपीटीशन हो रहा जी 30 तरीक नूं होणा। हाँ जी जदों आपां 2019 दे विच प्रबंध दे विच आए सीगे जी जी श्री पहलवान हुणी आपणे नाल गल्लबात कीती ते आपां वी कहा वी जदों आपां नगर कीर्तन करदे आ ते साडे पातशाह छेवें पातशाह जी ने सानू मल अखाड़े खोले ते घोड़ सवारी जिथे सारा कुछ सिखाया ते आपां क्यों ना सारे रल मिल के गल करिए ਉਹਦੇ ਸੰਬੰਧ ਵਿੱਚ ਕਿਉਂਕਿ 2 ਸਾਲ ਨਗਰ ਕੀਰਤਨ ਨਹੀਂ ਹੋਇਆ ਤੇ ਐਕਤੀ ਕੁਸ਼ਤੀਆਂ ਵੀ ਹੋਣਗੀਆਂ ਦੈਨ ਐਤਵਾਰ ਨੂੰ 30 ਤਰੀਕ ਨੂੰ ਸਵੇਰੇ 9 ਵਜੇ ਸਟਾਰਟ ਹੋ ਜਾਣਾ ਹੈ ਵੀ ਪ੍ਰੋਗਰਾਮ ਜੀ ਤੇ ਉਹਦੇ ਵਿੱਚ ਵੀ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਵੀ ਆਪਣੀ ਵੱਧ ਤੋਂ ਵੱਧ ਹਾਜ਼ਰੀ ਭਰੋ ਤੇ ਸ਼ਾਮ ਨੂੰ 3 ਵਜੇ ਢਾਡੀ ਦਰਬਾਰ ਸ਼ੁਰੂ ਹੋ ਜਾਣਾ ਬਾਹਰ ਗਰਾਊਂਡ 'ਚ ਜਿਹੜੀ ਆਪਣੀ ਸਟੇਜ ਹੁੰਦੀ ਹੈ ਰਹਿ ਰਾਸ ਸਾਹਿਬ ਜੀ ਦਾ ਪਾਠ ਕਰਕੇ ਤੇ ਉੱਥੇ ਆਤਮ ਰਸ ਕੀਰਤਨ ਤੇ ਕਥਾ ਵਿਚਾਰ ਹੋਵੇਗੀ 8 ਵਜੇ ਸਮਾਪਤੀ ਹੋਵੇਗੀ ਉੱਥੇ। ਅੱਛਾ ਜੀ ਪਾਰਕਿੰਗ ਦਾ ਬਹੁਤ ਵੱਡਾ ਇਸ਼ੂ ਆਉਣਾ ਹੁਣ ਇਸ ਵਾਰ ਆਪਾਂ ਕਿਉਂਕਿ ਨਗਰ ਕੀਰਤਨ ਜਿਹੜਾ ਸਕੋਟ ਰੋਡ ਵਾਲੇ ਪਾਸੇ ਆਉਣਾ ਤੇ ਪਾਰਕਿੰਗ ਬਾਰੇ ਕੀ ਬੇਨਤੀ ਹੈ ਜੀ? ਇਹ ਜੀ ਸੰਗਤਾਂ ਦੇ ਚਰਨਾਂ ਵਿੱਚ ਇਹ ਬੇਨਤੀ ਹੈ ਜੀ ਦਸ਼ਮੇਸ਼ ਦਰਬਾਰ ਗੁਰਦੁਆਰਾ ਸਾਹਿਬ ਤੋਂ ਬੱਸਾਂ ਚੱਲਣਗੀਆਂ ਸਵੇਰੇ 8 ਵਜੇ ਤੋਂ ਬੱਸਾਂ ਸਟਾਰਟ ਹੋ ਜਾਣਗੀਆਂ ਤੇ ਇਸੇ ਤਰ੍ਹਾਂ ਗੁਰਦੁਆਰਾ ਅੰਮ੍ਰਿਤ ਪ੍ਰਕਾਸ਼ ਜਿਹੜਾ 80 ਤੇ 124 ਤੇ ਉੱਥੋਂ ਵੀ ਬੱਸਾਂ ਚੱਲਣਗੀਆਂ ਤੇ ਸੰਗਤਾਂ ਨੂੰ 121 ਤੇ ਤਾਂ ਗੁਰੂ ਘਰ ਦੇ ਜਿਹੜਾ ਟਾਊਨ ਹਾਊਸਾਂ ਦੇ ਵਿੱਚ ਦੀ ਰਾਹ ਆ 72 ਥਾਣੀ 121 ਸਟਰੀਟ ਦੇ ਉੱਥੇ ਕਾਲਟੀ ਸਰਕਲ ਦੇ ਵਿੱਚ ਬੱਸਾਂ ਲਾ ਕੇ ਉਤਾਰ ਕੇ ਫਿਰ ਦੁਬਾਰਾ ਗੁਰਦੁਆਰਾ ਸਾਹਿਬਾਨਾਂ ਦੇ ਵਿੱਚੋਂ ਲੈਣ ਜਾਇਆ ਕਰਨਗੀਆਂ ਤੇ ਜਿਹੜੀਆਂ ਸੰਗਤਾਂ ਉੱਥੇ ਪਾਰਕ ਲਾ ਕੇ ਫਿਰ ਜਾਣਾ ਚਾਹੁਣਗੀਆਂ ਤੇ ਉਹਨਾਂ ਨੂੰ ਛੱਡਿਆ ਵੀ ਜਾਵੇਗਾ। ਇੱਕ ਜੀ ਕਾਰ ਸੇਵਾ ਸਮਾਗਮ ਜਿਹੜੇ ਕਾਰ ਸੇਵਾ ਦੇ ਵੱਡੇ ਪ੍ਰੋਜੈਕਟ ਚੱਲ ਰਹੇ ਨੇ ਹੁਣ ਲੇਟਲੀ ਕੀ ਸ਼ੁਰੂ ਕੀਤਾ ਜੀ ਗੁਰਦੁਆਰਾ ਸਾਹਿਬ 'ਚ? ਇਹਦੇ ਵਿੱਚ ਜੀ ਇੱਕ ਤਾਂ ਡੇ ਕੇਅਰ ਪ੍ਰੀ ਸਕੂਲ ਆਪਣਾ ਸਤੰਬਰ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਤੇ ਉਹ ਆਲਰੇਡੀ ਸਾਰਾ ਫਰਨੀਚਰ ਆ ਗਿਆ ਰੈਡੀ ਹੋ ਗਿਆ ਰਜਿਸਟ੍ਰੇਸ਼ਨ ਆਪਣੇ ਅਗਸਤ ਦੀ 1 ਵੀਕ ਸ਼ੁਰੂ ਹੋ ਜਾਣੀ ਆ ਤੇ ਨਾਲ ਨਾਲ ਜਿਹੜਾ ਵਿਆਹਾਂ ਦੀ ਬੜੀ ਦਿੱਕਤ ਸੀਗੀ ਆਪਣੀ ਕਮਿਊਨਿਟੀ ਦੇ ਵਿੱਚ ਤੇ ਟੈਂਟ ਲਾਏ ਜਾਂਦੇ ਸੀਗੇ ਟੈਂਟਾਂ ਦੇ ਵਿੱਚ ਜਦੋਂ ਮੀਂਹ ਆ ਜਾਂਦਾ ਸੀਗਾ ਪ੍ਰੋਬਲਮ ਹੁੰਦੀ ਸੀਗੀ ਤੇ ਬਿਲਡਿੰਗ ਅਬਾਊਟ ਇਹ 12,000 ਸਕੁਅਰ ਫੁੱਟ ਬਿਲਡਿੰਗ ਬਣ ਜਾ ਰਹੀ ਹੈ 2 ਸਟੋਰੀ ਇਹਦੇ ਵਿੱਚ ਹੁਣ ਤੁਸੀਂ ਸੰਗਤਾਂ ਵੀ ਦੇਖ ਸਕਦੀਆਂ ਫਰੇਮ ਸਟਾਰਟ ਹੋ ਗਿਆ ਇੱਕ ਫਲੋਰ ਰੈਡੀ ਹੋ ਚੁੱਕੀ ਆ ਫਰੇਮਿੰਗ ਦੀ ਤੇ ਦੂਜੀ ਫਲੋਰ ਰੈਡੀ ਹੋ ਜਾਣੀ ਨੈਕਸਟ ਵੀਕ ਅਗਸਤ ਦੇ ਵਿੱਚ ਬਿਲਡਿੰਗ ਬਣ ਜੂਗੀ ਉੱਪਰਲੇ ਪਾਸੇ ਸਕੂਲ ਖੋਲਿਆ ਜਾਣਾ ਡੇ ਕੇਅਰ ਪ੍ਰੀ ਸਕੂਲ ਤੇ ਆਉਣ ਵਾਲੀ ਜਨਵਰੀ ਦੇ ਵਿੱਚ ਹਾਂਜੀ ਉੱਥੇ ਕਲਾਸਾਂ ਸ਼ੁਰੂ ਹੋ ਜਾਣਗੀਆਂ ਤੇ ਸੰਗਤਾਂ ਆਪ ਦੇਖਦੀਆਂ ਵੀ ਮੂਹਰਲੇ ਪਾਸੇ ਕਿੰਨੀ ਸੋਹਣੀ ਪਾਰਕ ਬਣੀ ਉਹ ਸਾਡੇ ਬੱਚਿਆਂ ਦੇ ਵਿਆਹਾਂ ਵਾਸਤੇ ਫੋਟੋ ਖਿੱਚਣ ਵਾਸਤੇ ਗੁਰੂ ਕੇ ਲੰਗਰ ਤੇ ਨਾਲ ਹੁਣ ਇਹ ਵੀ ਜਿਹੜੀ ਬਿਲਡਿੰਗ ਬਣੀ ਇਹਦੇ ਵੀ ਆਲੇ ਦੁਆਲੇ ਫੁੱਲ ਬੂਟੇ ਸੋਹਣੇ ਲਾ ਕੇ ਸਾਡੇ ਜਿਹੜੇ ਬੱਚੇ ਬੱਚੀਆਂ ਦੇ ਆਨੰਦ ਕਾਰਜ ਹੁੰਦੇ ਆ ਉਹਨਾਂ ਦੇ ਵਾਸਤੇ ਵਧੀਆ ਤਰੀਕੇ ਦੇ ਨਾਲ ਏਸੀ ਹੋਊਗੀ ਹੀਟਡ ਹੋਊਗੀ ਇਹ ਬਿਲਡਿੰਗ ਤੇ ਇਹਦੇ 'ਚ ਲੈਫਟ ਵੀ ਹੋਵੇਗੀ ਬੱਚਿਆਂ ਨੂੰ ਉੱਤੇ ਜਾਣ ਵਾਸਤੇ ਪਰਿਵਾਰਾਂ ਨੂੰ ਜਾਣ ਵਾਸਤੇ ਜੀ ਇਹ ਬਿਲਡਿੰਗ ਆਪਣੇ ਰੈਡੀ ਹੋ ਚੁੱਕੀ ਜਲਦੀ। ਅਖੀਰ ਦੇ ਵਿੱਚ ਸੇਵਾਦਾਰ ਬਹੁਤ ਹੋਣਗੇ ਸਟਾਲਾਂ ਵਾਲੇ ਬਹੁਤ ਹੋਣਗੇ ਤੇ ਅਖੀਰ ਦੇ ਵਿੱਚ ਕੋਈ ਹੋਰ ਗੱਲਬਾਤ ਜੇ ਬੇਨਤੀ ਕਰਨੀ ਹੋਵੇ ਉਹਦੇ ਬਾਰੇ ਵੀ ਦੱਸ ਦਿਓ ਕਿ ਕਿੱਥੇ ਉਹ ਸੰਪਰਕ ਕਰਨ ਜਿਹਨਾਂ ਨੇ ਸੇਵਾ ਦੇ ਵਿੱਚ ਹਿੱਸਾ ਪਾਉਣਾ। ਇਹ ਜੀ ਸਮੂਹ ਸਾਧ ਸੰਗਤ ਦੇ ਚਰਨਾਂ ਵਿੱਚ ਵਲੰਟੀਅਰ ਭੈਣਾਂ ਭਰਾਵਾਂ ਦੇ ਚਰਨਾਂ ਦੇ ਵਿੱਚ ਬੇਨਤੀ ਆ
ਵੀ ਆਪਣੇ ਸਟਾਲ ਜਿਹੜੇ ਆ ਉਹ ਨਾਲ ਲੱਗਦੀ ਗਰਾਊਂਡ ਦੇ ਵਿੱਚ ਲੱਗਣੇ ਆ ਫੂਡ ਦੇ। ਜੇ ਕਿਸੇ ਮਾਈ ਭਾਈ ਨੇ ਫੂਡ ਦਾ ਸਟਾਲ ਲਾਉਣਾ ਹੋਵੇ ਉਹ ਗੁਰਦੁਆਰਾ ਸਾਹਿਬ ਦੇ ਫੋਨ ਨੰਬਰ 'ਤੇ ਸੰਪਰਕ ਕਰ ਸਕਦਾ 604-598-1300 'ਤੇ, ਜਾਂ ਸਾਡੇ ਨਾਲ ਦਾਸ ਦੇ ਨਾਲ ਵੀ ਸੰਪਰਕ ਕਰ ਸਕਦੇ ਆ 604-725-1525 'ਤੇ। ਨਾਲ ਨਾਲ ਸਾਨੂੰ ਵਲੰਟੀਅਰ ਦੀ ਬੜੀ ਜ਼ਰੂਰਤ ਆ ਅਤੇ ਆਪਾਂ ਉੱਥੇ ਜਿਹੜਾ ਗਰਬਜ ਹੋਣਾ ਆ ਉਹਨੂੰ ਰੀਸਰਕੂਲੇਸ਼ਨ ਜਿਹਾ ਕਰਨਾ, ਜਿੱਦਾਂ ਬੋਤਲਾਂ ਵੱਖਰੀਆਂ ਹੋਣ ਗਰਬਜ ਵੱਖਰਾ ਹੋਵੇ। ਗ੍ਰੀਨ ਟੀਮ ਆਪਾਂ ਕੋਲ ਪਹੁੰਚ ਰਹੀ ਆ ਅਤੇ ਉਹਦੇ ਨਾਲ ਸਾਨੂੰ ਉੱਥੇ ਕਾਫ਼ੀ 100 ਵਲੰਟੀਅਰ ਦੀ ਜ਼ਰੂਰਤ ਹੈ ਜੀ। ਉਹ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਵੀ ਭੈਣ ਭਾਈ ਸੁਣ ਰਹੇ ਆ ਸੋ ਇਸ ਵਿੱਚ ਹਿੱਸਾ ਪਾਉਣ, ਕਿਉਂਕਿ ਆਪਾਂ ਗ੍ਰੀਨ ਟੀਮ ਦੇ ਨਾਲ ਹਿੱਸਾ ਪਟਾਈਏ ਅਤੇ ਆਪਣੇ ਕੰਟੇਨਰਾਂ ਦੇ ਵਿੱਚ ਜਿਹਨਾਂ 'ਚ ਗਰਬਜ ਜਾਣਾ ਗਰਬਜ ਪਾਈਏ ਅਤੇ ਜਿਹਨਾਂ ਦੇ ਵਿੱਚ ਬੋਤਲਾਂ ਜਾਂ ਹੋਰ ਆ ਸਮਾਨ ਉਹ ਪਾਈਏ। ਉਹ ਆਪਾਂ ਨੂੰ ਐਕਸਪਲੇਨ ਵੀ ਕਰਨਗੇ ਜੇ ਆਪਾਂ ਇੱਕ ਨਵੀਂ ਸ਼ੁਰੂਆਤ ਕਰਨ ਲੱਗੇ ਹਾਂ ਵੀ ਗ੍ਰੀਨ ਟੀਮ ਦੇ ਨਾਲ ਵੀ ਆਪਾਂ ਕੁਛ ਵਧੀਆ ਕਰ ਸਕੀਏ ਅਤੇ ਨਾਲ ਨਾਲ 68 Avenue 66 ਤੇ 124 ਤੇ ਵੀ ਸਟਾਲ ਵਗੈਰਾ ਲਾ ਸਕਦੇ ਨੇ ਲੋਕ ਆਪਣੇ ਘਰਾਂ ਦੇ ਬਾਹਰ। ਹਾਂਜੀ, ਆਲਰੇਡੀ ਲੱਗ ਵੀ ਰਹੇ ਆ ਅਤੇ ਆਪਣੇ ਘਰਾਂ ਦੇ ਮੂਹਰੇ ਸਟਾਲ ਲਾ ਸਕਦੇ ਟੈਂਟ ਲਾ ਕੇ ਅਤੇ ਗੁਰੂ ਕੀ ਸੰਗਤਾਂ ਵਾਸਤੇ ਲੰਗਰ ਵਾਸਤੇ ਪਾਣੀ ਵਾਸਤੇ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਵੀ ਗਰਮੀ ਬਹੁਤ ਹੋਣੀ ਆ ਜੀ, ਪਾਣੀ ਦਾ ਇੰਤਜ਼ਾਮ ਪੱਕਾ ਕੀਤਾ ਜਾਵੇ ਜੀ। ਅਤੇ ਨਾਲ ਨਾਲ 2 ਵਜੇ ਮਹਾਰਾਜ ਦੇ ਸਰੂਪ ਆ ਜਾਣੇ ਆ ਗਰਾਊਂਡ ਦੇ ਵਿੱਚ ਅਤੇ ਉੱਥੇ ਖੁੱਲ੍ਹੇ ਪੰਡਾਲ ਸਜਣੇ ਆ। ਆਪਾਂ ਸਾਰੇ ਟ੍ਰੈਫਿਕ ਦੇ ਵਿੱਚ ਜਾਂ ਜਿੱਥੇ ਵੀ ਆਪਾਂ ਸੇਵਾਵਾਂ ਕਰ ਸਕਦੇ ਹੋਏ ਗੁਰੂ ਕੀਆਂ ਸੰਗਤਾਂ ਦੇ ਜੋੜੇ ਝਾੜਨ ਵਾਸਤੇ ਜਿੱਥੇ ਵੀ ਆਪਣੀ ਡਿਊਟੀ ਲੱਗੇ ਆਪਾਂ ਸਾਰਿਆਂ ਨੇ ਆਪਣਾ ਹੀ ਨਗਰ ਕੀਰਤਨ ਸਮਝਣਾ। ਇਕੱਲੇ ਪ੍ਰਬੰਧਕਾਂ ਦਾ ਨਹੀਂ, ਨਾ ਪ੍ਰਬੰਧਕ ਇਕੱਲੇ ਹੋ ਸਕਦੇ ਆ ਕੁਛ ਕਰਨ ਯੋਗ। ਗੁਰੂ ਕੀ ਸੰਗਤ, ਗੁਰੂ ਕੇ ਜਿਹੜੇ ਪੁੱਤਰ ਪੁੱਤਰੀਆਂ ਉਹੀ ਹੀ ਸਾਰੇ ਇਹ ਕਾਰਜ ਉਹਨਾਂ ਦੇ ਸਹਾਰੇ ਚੱਲਦੇ ਆ ਅਤੇ ਚੱਲਣੇ ਵੀ ਹਨ ਅਤੇ ਸਾਰੀਆਂ ਸੰਗਤਾਂ ਨੂੰ ਅਸੀਂ ਉਡੀਕ ਰਹੇ ਹਾਂ। 31 July ਨੂੰ ਸਵੇਰੇ 9 ਵਜੇ ਰਮਤਾ ਹੋ ਜਾਣੀ ਆ ਜੀ, ਤੇ ਤੁਸੀਂ ਆਪ ਵੀ ਗੱਲ ਸਾਹਿਬ ਆਉਣਾ ਜੀ, ਤੇ ਸਾਰੀ ਸੰਗਤ ਦੇ ਚਰਨਾਂ ਵਿੱਚ ਦੋਵੇਂ ਹੱਥ ਜੋੜ ਕੇ ਬੇਨਤੀ ਹੈ ਵੀ ਹੁੰਮ ਹੁਮਾ ਕੇ ਪਹੁੰਚੋ ਤੇ ਕਾਰ ਸਵਾਵਾਂ ਵਿੱਚ ਵੀ ਵੱਧ ਤੋਂ ਵੱਧ ਆਪਣਾ ਹਿੱਸਾ ਪਾਓ। ਬਿਲਕੁਲ ਜੀ, ਸਿੱਖ ਰਾਈਡਰਸ ਆਫ ਕੈਨੇਡਾ ਮੋਟਰਸਾਈਕਲਾਂ ਦੇ ਨਾਲ ਸਾਰੇ ਅਸੀਂ ਸੇਵਾ 'ਚ ਉੱਥੇ ਸਾਰੇ ਹਾਜ਼ਰ ਹੋਵਾਂਗੇ। ਵੱਡੇ ਸਮਾਗਮ ਨੇ ਗੁਰਭਾਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੇ, ਅਤੇ ਧੰਨਵਾਦ ਬਹੁਤ ਬਹੁਤ ਨਿੱਜਰ ਸਾਹਿਬ ਸ਼ਾਮਿਲ ਹੋਣ ਲਈ ਅਤੇ ਆਪਣੀ ਇਹ ਜਾਣਕਾਰੀ ਦੇਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਖਾਲਸਾ ਵਾਹਿਗੁਰੂ, ਵਾਹਿਗੁਰੂ ਜੀ ਕੀ ਫਤਿਹ। ਹਰਦੀਪ ਸਿੰਘ ਨਿੱਜਰ, ਮੁੱਖ ਸੇਵਾਦਾਰ, ਗੁਰੂ ਨਾਨਕ ਸਾਹਿਬ ਗੁਰਦੁਆਰਾ ਸਾਹਿਬ ਸਰੀ ਡੈਲਟਾ ਤੋਂ ਬੇਨਤੀ ਕਰਨ ਆਏ ਸੀ। ਨਗਰ ਕੀਰਤਨ 31 ਨੂੰ ਹੈ, 9 ਵਜੇ ਸ਼ੁਰੂਆਤ ਹੋਣੀ ਹੈ ਇਸ ਵਾਰ ਸਕੋਟ ਰੋਡ ਦੇ ਰਾਹੀਂ ਅਤੇ ਸਕੋਟ ਰੋਡ ਰਾਹੀਂ ਵਾਪਸੀ, ਅਤੇ 30 ਤਰੀਕ ਨੂੰ ਕੈਨੇਡਾ ਮੱਲ ਸਮਰਾਟ ਦੇ ਜਿਹੜੇ ਵੱਡੇ ਮੁਕਾਬਲੇ ਜਿਹੜੇ ਭਲਵਾਨਾਂ ਦੇ, ਉਹ ਖਾਲਸਾ ਰੈਸਲਿੰਗ ਕਲੱਬ ਸ਼੍ਰੀ ਭਲਵਾਨ ਉਹਨਾਂ ਦਾ ਜਿਹੜਾ ਇਹ ਕਲੱਬ ਹੈ, ਬੀਸਲੇ ਉਣੀ ਮੁੰਡੇ ਰਲ ਕੇ ਇਹ ਔਰਗੇਨਾਈਜ਼ ਕਰਦੇ ਨੇ। ਸਾਡੇ ਨਿਊਜ਼ ਡਾਇਰੈਕਟਰ ਸਮੀਰ ਕੌਸ਼ਲ ਜੀ ਬ੍ਰੇਕਿੰਗ ਨਿਊਜ਼ ਲੈ ਕੇ ਆਏ ਨੇ, ਸੁਣਦੇ ਹਾਂ ਕਿ ਕੀ ਕਹਿਣਾ ਚਾਹੁੰਦੇ ਨੇ। ਕੌਸ਼ਲ ਜੀ ਸਵਾਗਤ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਗਿੱਲ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਗਿੱਲ ਸਾਹਿਬ, ਹੁਣੇ ਹੁਣੇ ਇੱਕ ਜਾਣਕਾਰੀ ਮਿਲੀ ਹੈ ਕਿ ਅੱਜ ਸਵੇਰੇ ਤੜਕੇ ਸਰੀ ਦੇ ਵਿੱਚ ਫਿਰ ਗੋਲੀ ਚੱਲੀ ਹੈ। ਅੱਛਾ। ਔਰ ਇਹ ਜਿਹੜੀਆਂ ਗੋਲੀਆਂ ਚੱਲੀਆਂ, ਇੱਕ ਘਰ 'ਤੇ ਨਿਸ਼ਾਨਾ ਬਣਾ ਕੇ ਚਲਾਈਆਂ ਗਈਆਂ। ਔਰ ਇਹ ਘਰ ਜਿਹੜਾ, ਇਹ 3:15 ਦੀ ਗੱਲ ਆ ਅੱਜ ਸਵੇਰੇ, ਜਦੋਂ ਸਰੀ RCMP ਨੂੰ ਇਹਦੀ ਜਾਣਕਾਰੀ ਮਿਲ ਜਾਣਕਾਰੀ ਮਿਲਦੀ ਹੈ। 142 ਏ ਸਟਰੀਟ ਦਾ 8300 ਬਲੋਕ ਹੈ ਜਿੱਥੇ ਇਹ ਘਰ ਸਥਿਤ ਹੈ, ਜਿਹਨੂੰ ਨਿਸ਼ਾਨਾ ਬਣਾ ਕੇ ਗੋਲੀਆਂ ਚਲਾਈਆਂ ਗਈਆਂ। ਕਿੰਨੀਆਂ ਗੋਲੀਆਂ ਚੱਲੀਆਂ ਇਹਦੇ ਬਾਰੇ ਜਾਣਕਾਰੀ ਨਹੀਂ ਆਈ। ਪੁਲਿਸ ਆਮ ਲੋਕਾਂ ਨੂੰ ਕਹਿ ਰਹੀ ਹੈ ਕਿ ਇਹਦੇ ਬਾਰੇ ਜੇ ਕਿਸੇ ਕੋਲ ਕੋਈ ਜਾਣਕਾਰੀ ਹੈ ਤਾਂ ਸਾਨੂੰ ਵੀ ਦਿਓ। ਔਰ ਦੱਸਿਆ ਜਾ ਰਿਹਾ ਕਿ ਘਰ ਦੇ ਬਾਹਰ ਜਿਹੜਾ ਹੋਮ ਓਨਰ ਹੈ ਉਹਨੇ ਦੇਖਿਆ ਕਿ ਗੋਲੀਆਂ ਦੇ ਨਿਸ਼ਾਨ ਜਿਹੜੇ ਆ ਉਹ ਪਏ ਹੋਏ ਆ, ਇਸ ਕੋਈ ਇੰਜਰਡ ਨਹੀਂ ਹੋਇਆ, ਇਹ ਵੀ ਜਾਣਕਾਰੀ ਆ ਰਹੀ ਹੈ। ਪਰ ਸਰੀ RCMP ਦੀ ਜਨਰਲ ਇਨਵੈਸਟੀਗੇਸ਼ਨ ਟੀਮ ਜਾਂਚ ਕਰ ਰਹੀ ਹੈ। ਮੋਟਿਵ ਬਾਰੇ ਅਜੇ ਵੀ ਕੋਈ ਪਤਾ ਨਹੀਂ ਲੱਗਾ, ਬਹੁਤ ਅਰਲੀ ਸਟੇਜ ਹੈ। ਔਰ ਹੁਣ ਇਲਾਕੇ ਦੀ CCTV ਫੁਟੇਜ ਜਿਹੜੀ ਹੈ ਉਹਦੀ ਛਾਣਬੀਨ ਹੁਣ ਕੀਤੀ ਜਾ ਰਹੀ ਹੈ ਸਰੀ RCMP ਵੱਲੋਂ। ਪਰ ਇੱਕ ਵਾਰ ਫਿਰ ਸਰੀ ਦੇ ਵਿੱਚ ਗੋਲੀ ਜਿਹੜੀ ਆ ਉਹ ਚੱਲੀ ਹੈ। ਲਗਭਗ ਹਰ ਰੋਜ਼ ਦਾ ਹੀ ਕੰਮ ਹੋ ਗਿਆ, ਹੁਣ ਸਰੀ ਦੇ ਵਿੱਚ ਗੋਲੀ ਚੱਲਣਾ ਇੱਕ ਬੜੀ ਆਮ ਜੀ ਖਬਰ ਲੱਗਦੀ ਹੈ। ਕਮਾਲ ਹੋ ਗਈ ਜੀ, ਅਤੇ ਸ਼ਹਿਰ ਦੀ ਸਰਦਾਰੀ ਲਈ ਧਿਰਾਂ ਲੜ ਰਹੀਆਂ ਨੇ। ਜਿਹੜੇ ਸ਼ਹਿਰ 'ਚ ਹਰ ਰੋਜ਼ ਗੋਲੀ ਚੱਲ ਰਹੀ ਹੈ ਉਹਦੇ 'ਤੇ ਕਿਸੇ ਦਾ ਵੀ ਕਿਸੇ ਦੇ ਮਨ 'ਚ ਨਹੀਂ ਕਿ ਇਹ ਯਾਰ ਕਿਵੇਂ ਠੀਕ ਆ, ਕਿਹੜੀ ਪੁਲਿਸ ਰੱਖਣੀ ਹੈ, ਇਹਦਾ ਰੌਲਾ ਪੈ ਰਿਹਾ। ਤੁਸੀਂ ਇਹ ਦੇਖੋ ਗਿੱਲ ਸਾਹਿਬ, ਕਿ ਜਦੋਂ ਗੈਸ ਦੇ ਪ੍ਰਾਈਜ਼ $1 ਤੋਂ ਘੱਟ ਸੀ ਇੱਥੇ ਹੀ
कुछ साल पहला और जो गैस के प्राइस वधने शुरू हुए $1.20 तक पहुंचे तो एक दिन अजिहा आया सी गैस का प्राइस $1.50 तक पहुंच गया। उदो गैस के एक्सपर्ट कहते हैं कि न्यू नॉर्मल है कि हूँ तो इदा ही देखना पैना। सो यह न्यू नॉर्मल है, मैं लगता कि क्राइम और लॉ एंड ऑर्डर के हिसाब न कि सरी RCMP बहुत बुरी तरह फेल साबित हुई है, जिस तरीके असं पिछले दिनों के भी देखा। बेशक कल इन्होंने जानकारी दी है कि 13 दिन बाद रिपुदमन सिंह मलिक के जिहड़े जिन्होंने गोलियां मारिया, पुलिस का दावा है कि उही लड़के है जिहड़े फड़े गए हैं और इन्वेस्टिगेशन अजे जारी है, ओपन इन्वेस्टिगेशन है, होर कोई नाम पाए जा सकते हैं, हो भी सकता नहीं भी हो सकता, लेकिन कुल मिला के जवाब पुलिस के कोई नहीं है, चाहे वह आई हिट दे मिस्टर मूकर ने, चाहे वह सरी RCMP के डिटैचमेंट के असिस्टेंट कमिश्नर इन्हों मिस्टर ब्रायन एडवर्ड्स ने, इन्हों को किसी को सवालों के जवाब नहीं है। और इनफैक्ट हर रोज़ हो रही घटनावान डेटरेंस कितने है कि रोकन दी जी एक पुलिस का डर भै पुलिस की प्रेजेंस, पता ही लग रहा कई थावान कि पुलिस भी बहुत प्रैशर के है क्योंकि उन्नी नफरी नहीं है, बहुत घट पुलिस की नफरी है। सो एक तुसी देखियो, बेशक असी सरी RCMP की गल करिए, सरी पुलिस सर्विस की गल करिए, हालात यह लगता है कि सरी दे आन वाले नवे नॉर्मल यही ने लॉ एंड ऑर्डर लैके। स्कॉट रोड टपते ही एक शहरा नाल 120 हुई है बस, जा तो 19 ते गोली चला के भज के दिखा तू, तेन दसन फिर डेल्टा पुलिस वाले की होंगे। देखो मतलब एक शहर दो शहर एक सड़क, एक सड़क टपदी सारा अगला कहता भी ताए उन्होंने घर आ गया इतने, बस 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 परले बने कहना चाचे का घर आ गया इतने ललकरा मार दे जो मर्जी कर। देखो सिस्टम की है, जिथे पुलिस का नौ है बेजा कोई लैंडर दे वेच टवासन च नौ डेल्टा च सुने जी तुसी, मैनू 13 वरे हो गए, एक दो कतल होए मिसटेकन, वह भी बॉर्डर से बिल्कुल रंधावे का मुंडे का होया जो मिसटेकन आइडेंटिटी का कह रहे नहीं वो कर नहीं देंगे जी कर जड़िया एक दो उत्तर वारदात होंगे कोई क्लैनस्टाइन लैब फड़ ली, कोई नशे की लैब फड़ ली, या जे साउथ सर साउथ डेल्टा की गल करिए उत्थे वारदात होंदियाँ पर बड़िया पैट जी किस्म दारदात छोटिया कि ब्रेक इन एंट्रियां हो गई, सम कारा चो समान चोरी कर लिया, अजिंह वारदातों तो होंगे पर जे जिस तरीके की गोली चलती है तुम देखो सरी के जे इंसीडेंट कढ़ने शुरू कर लो असी यह नहीं गल करते कि किन्ने लोग मर गए गोली लगन करके, गोली चलन की वारदात जी है दिन दहाड़े गोली चलन दारदात मार्केट्स के हुई हैं, दिन दहाड़े शाम का वेला कोई दोपहर का वेला गोली चलती है भज जाते हैं, पुलिस उन्होंने पकड़ती है और पकड़ के भी कोई इन्फॉर्मेशन नहीं बहर कड़ती, कोई धुआं नहीं बहर कड़ती, वो पिछले अपने इन दे जिहड़े दावे है कि असी जैपरडाइज नहीं करना चाहते, किदां जैपरडाइज होंदी है दुनिया भर दी पुलिस एजेंसीज जिहड़ियां वो जानकारियां दे दिंदियां, एक कल्ली एक ऐसी एजेंसी है जिहड़ी जिन्हां दी जानकारी जिहड़ी आ इन्हां दे एविडेंस टेंटड हो जाते हैं या इन्हां दे एविडेंस जिहड़े जैपरडाइज हो जाते हैं, पर दुनिया भर के जिहड़ियां पुलिस एजेंसीज है वो नाल दे नाल जानकारी, ट्रांसपेरेंसी की बहुत कमी है जी, पता नहीं लुको के कि किन्ना कि इन्हां कोल खुफिया जानकारी जिहड़ी लुको के रखनी चाहते हैं जिहड़ी शायद कभी बाहर नहीं निकलूगी। पर चाहे असी जसकरन भंडल की गल करिए, चाहे जसकरन झुट्टी की गल करिए, हाँ। मौतों से एक बार सरी हिलिया पर उस तो बाद मेरे ख्याल नाल अज तक सरी नूं भी आदत पै गई है कि यह न्यू नॉर्मल है। बिल्कुल जी 2018 की गल है, 4 साल हो गए, वह भी कतल हले तक सुलझे नहीं जी, मेरे याद है भी आ गैंग जिहड़ी रिफ्ट है ये दो ड्राइवर शूटिंग हुई सी डेल्टा दे विच, उन्होंने लिया के जी ट्रक होएस्ट करके अपने टैंपरेरी ट्रक्स से होएस्ट करके कैमरे वीडियो सर्विलेंस कैमरे लाते, मुड़ के गोली नहीं चलने दी, हर कॉर्नर से एक ट्रक खड़ा था, बोले हुण तुसी मार के गोलियां भज्जो फिर तुहानूं असी दसांगे किवें, ते मुड़ के नहीं है कोई कोई बदनाम बंदा मूव हो जाए वो दरा मूहरे गड्डी लैके बह जाते हैं, 4 दिन बाद दोबारा फिर मूव हो जाता क्या इतने असं मैं तो मेरा तो कम ही नहीं चलना इतने। और नंबर दो जो बंदे कोई फड़ भी ले है बेशक आई हिट ने सरी RCMP ने स्पैशली, मैं इस करके सरी RCMP असं कोई टारगेट नहीं कर रहे पर क्योंकि हम गल सरी की हो रही है, सरी के गोलियां दोबारा चलिया न्यूटन के इलाके, बेशक कोई परसनल ही गल हो, बेशक कोई किसी की परसनल रंजिश हो, घरेलू कोई हिंसा जुड़िया मामला हो या कोई होर टारगेटेड मामला हो, लेकिन कुल मिला के लोगों के मन चों खौफ जिहड़ा पुलिस का या डर जिहड़ा पुलिस का, इज्जत जिहड़ी है बाकी लोगों की सिक्योरिटी की, वह कितना कितने खत्म होंगी जापती है। और मेरे ख्याल के नाल जे जिनी वार भी पुलिस के ऑफिसर्स वड्डे अधिकारी सद्दे है इन्हों के कोलों जो कन्विक्शन रेट पुछिए कि तुम किन्ने लोग हैं जिन्होंने कन्विक्ट करा चुके हो, तो कन्विक्शन रेट जिहड़ा इन्हां दा वह बहुत नीवा आंदा जी। कल बहुत बार सवाल तुम रिबटल किया कोई पेड़ पल्ले नहीं पाया हथ नाल, उस जे तुम उ चीज़ दसनी भी दो फड़े ने आपां दे बारे सोशल मीडिया से गल कर गल कर दें जी। बहुत बहुत शुक्रिया जी समीर कौशल साढ़े न्यूज़ डायरेक्टर ब्रेकिंग न्यूज़ देखे गए हैं जी। व्यापारक संदेशों तो बाद आके
खास अज मैं गलबात करनी है रादर हुणे शुरू करदा कि शुकराना की है, शुक्र किवें कीता जा सकता है, शुक्र जिहड़ा शब्द है वह तुहानूं आराम की दिंदा है, तुहानूं किस तरह तुसीं अपनी जिंदगी दे विच ये सोच सकते हो कि ना भाई बहुत कुछ है। मैं थोड़े जे तुहानूं अंकड़े इहदे बारे देने चाहुंदा। वो ये है भाई इस समय दुनिया की पॉपुलेशन लगभग 8 अरब के करीब है, तो 8 अरब नू जे आपां 100 दे विच लै आईए, 100 बंदियां च 8 अरब नू 100 च लै आईए, अंकड़े इहदे च फिट होणगे नहीं तो 8 अरब नू बंडदिआं बहुत औखा लगना सी। उन्हां 100 दे विच्चों 11 जने यूरोप च रहिंदे आ, 5 जने नॉर्थ अमरीका च रहिंदे आ, 9 जने साउथ अमरीका च रहिंदे आ, 15 रहिंदे आ अफरीका च, ते 60 रहिंदे आ एशिया च। हुण तुसीं कंसीडर करना है भी तुसीं कित्थे बैठे हो। 100 नूं वंड लिया आपां, 8 अरब जिहड़ी पॉपूलेशन उहनूं 100 च लै आए, जिहदे चों 11 यूरोप च ने, ते उहदे चों 5 नॉर्थ अमेरिका च ने। उहदे च जिहड़े तुसीं बैठे हो इत्थे उह सुण रहे हो तुसीं, जिहड़े 9 साउथ अमरीका च ने, 15 जिहड़े अफरीका च ने, 60 एशिया च ने। 100 दे विच्चों 49 जिहड़े रहिंदे ने ਉਹ ਪਿੰਡਾਂ 'ਚ ਰਹਿੰਦੇ ਨੇ, ਕੰਟਰੀਸਾਈਡ 'ਚ ਰਹਿੰਦੇ ਨੇ, ਅਤੇ 51 ਰਹਿੰਦੇ ਨੇ ਸ਼ਹਿਰਾਂ ਅਤੇ ਕਸਬਿਆਂ 'ਚ। ਆਪਣੇ ਆਪ ਨੂੰ ਵੇਖਿਓ ਕਿੱਥੇ ਹੋ। 100 ਦੇ ਵਿੱਚੋਂ 77 ਦੇ ਕੋਲ ਆਪਣਾ ਘਰ ਹੈ, 23 ਦੇ ਕੋਲ ਕੋਈ ਵੀ ਜਗ੍ਹਾ ਨਹੀਂ ਰਹਿਣ ਨੂੰ। 77 ਘਰ ਨੂੰ ਓਨ ਕਰਦੇ ਆ, 23 ਨੇ ਜਿਹੜੇ ਉਹਨਾਂ ਕੋਲ ਜਗ੍ਹਾ ਹੀ ਨਹੀਂ ਰਹਿਣ। ਅਗਲੇ 100 ਦੇ ਵਿੱਚ 21 ਉਹ ਨੇ ਜਿਹੜੇ ਜਿਨ੍ਹਾਂ ਦੀਆਂ ਕੁੱਖਾਂ ਨਿਕਲੀਆਂ ਹੋਈਆਂ ਨੇ, ਛੱਕ ਛੱਕ ਕੇ ਗੋਗੜ ਲਮਕਦੀ ਹੈ ਅਤੇ ਖਾ ਖਾ ਕੇ ਬਿਮਾਰੀਆਂ ਨੇ। 63 ਉਹ ਨੇ ਜਿਹੜੇ ਪੇਟ ਭਰ ਖਾਂਦੇ ਨੇ, 15 ਉਹ ਨੇ ਜਿਹੜੇ ਭੁੱਖਮਰੀ ਦਾ ਸ਼ਿਕਾਰ ਨੇ, ਅਤੇ 1 ਉਹ ਨੇ ਜਿਹੜੇ ਇੱਕ ਖਾਣਾ ਖਾ ਕੇ ਦੂਜੇ ਖਾਣੇ ਦੀ ਉਹਨਾਂ ਨੂੰ ਆਸ ਨਹੀਂ ਹੁੰਦੀ ਕਿ ਉਹਨਾਂ ਨੂੰ ਮਿਲ ਜੂ। ਅਗਲੇ 100 ਦੇ ਵਿੱਚੋਂ 48 ਉਹ ਨੇ ਜਿਨ੍ਹਾਂ ਦੀ ਹਰ ਰੋਜ਼ $2 ਤੋਂ ਘੱਟ ਜ਼ਿੰਦਗੀ ਜਿਉਣ 'ਤੇ ਖਰਚਾ ਆਉਂਦਾ, ਟੋਟਲ $2। ਅਗਲੇ 100 ਦੇ ਵਿੱਚੋਂ 87 ਉਹ ਨੇ ਜਿਨ੍ਹਾਂ ਕੋਲ ਸਾਫ਼ ਆ ਪਾਣੀ ਪੀਣ ਵਾਲਾ, 13 ਉਹ ਨੇ ਜਿਨ੍ਹਾਂ ਕੋਲ ਗੰਧਲਾ ਪਾਣੀ ਪੀਣ ਦਾ, ਜਾਂ ਪਾਣੀ ਪੀਣ ਨੂੰ ਸੋਰਸ ਏ ਹੈ ਨਹੀਂ, ਜਾਂ ਜਿਹੜਾ ਹੈ ਉਹ ਜਮਾਂ ਹੀ ਪੋਲਿਊਟਡ ਹੈ। 100 ਦੇ ਵਿੱਚੋਂ 75 ਉਹ ਨੇ ਜਿਨ੍ਹਾਂ ਕੋਲ ਮੋਬਾਈਲ ਫੋਨ ਨੇ, ਸੈੱਲ ਫੋਨ ਨੇ, 25 ਕੋਲ ਹੈ ਨਹੀਂ। 100 'ਚੋਂ 75 ਕੋਲ ਹੈ, 25 ਕੋਲ ਹੈ ਨਹੀਂ। 100 ਅਗਲਿਆਂ 'ਚ 30 ਦੇ ਕੋਲ ਇੰਟਰਨੈੱਟ ਹੈ, 17 ਦੇ ਕੋਲ ਉਹ ਕੰਡੀਸ਼ਨ ਨਹੀਂ ਹੈ ਕਿ ਉਹ ਔਨਲਾਈਨ ਚਲੇ ਜਾਣ। ਅਗਲੇ 100 ਦੇ ਵਿੱਚੋਂ 7 ਨੂੰ ਸਿਰਫ ਯੂਨੀਵਰਸਿਟੀ ਦੀ ਪੜ੍ਹਾਈ ਮਿਲੀ ਹੈ, 93 ਉਹ ਨੇ ਜਿਹੜੇ ਕਾਲਜ ਨਹੀਂ ਗਏ। ਅਗਲੇ 100 ਚੋਂ 83 ਉਹ ਨੇ ਜਿਹੜੇ ਪੜ੍ਹ ਸਕਦੇ ਆ, 17 ਅਨਪੜ੍ਹ ਨੇ। ਹੁਣ ਸੋਚੀ ਚੱਲੋ ਤੁਸੀਂ ਕਿੱਥੇ ਬਹਿੰਦੇ ਹੋ। ਅਗਲੇ 100 ਦੇ ਵਿੱਚੋਂ 33 ਕ੍ਰਿਸਚੀਅਨ ਨੇ, 22 ਮੁਸਲਿਮ ਨੇ, 14 ਹਿੰਦੂ ਨੇ, 7 ਬੁੱਧਿਸਟ ਨੇ, 12 ਜਿਨ੍ਹਾਂ ਨੇ ਉਹ ਨੇ ਜਿਨ੍ਹਾਂ ਦਾ ਧਰਮ ਕੋਈ ਨਹੀਂ, 12 ਉਹ ਨੇ ਜਿਹੜੇ ਇਸ ਧਰਮ ਦੇ ਵਿੱਚ ਬਲੀਵ ਵਿਸ਼ਵਾਸ ਨਹੀਂ ਕਰਦੇ, ਨਾਸਤਕ ਨੇ। ਅਗਲੇ 100 ਚੋਂ ਆਹ ਸੁਣਨ ਵਾਲੀ ਹੈ, ਇਹ ਖਿਆਲ ਨਾਲ ਸੁਣਿਓ, ਅਤੇ ਤੁਰੇ ਜਾਂਦੇ ਹੁਣ ਸਟੇਅਰਿੰਗ ਤੋਂ ਹੱਥ ਚੱਕ ਕੇ ਜਾਂ ਮੇਖਾਂ ਠੋਕਦੇ ਜਾਂ ਕੁਛ ਕਰਦੇ ਹੱਥੇ ਜੁੜਨੇ ਨੇ। ਅਗਲੇ 100 ਦੇ ਵਿੱਚੋਂ 26 ਉਹ ਨੇ ਜਿਹੜੇ 14 ਸਾਲ ਤੋਂ ਘੱਟ ਉਮਰ 'ਚ ਮਰ ਜਾਂਦੇ ਆ। 100 ਦੇ ਵਿੱਚੋਂ 26, ਮਤਲਬ 8 ਅਰਬ ਦੇ ਵਿੱਚੋਂ 26, ਅਬਾਊਟ 2 ਅਰਬ ਦੀ ਗੱਲ ਜੇ ਆਪਾਂ ਕਰੀਏ, 26% ਦੇ ਕਰੀਬ ਉਹ ਨੇ ਜਿਹੜੇ
14 साल तो घट जीते ने 66 वो ने जेड़े 15 तो 64 साल की उम्र के जीते ने ते 8 वो ने जेड़े 65 साल की उम्र के उपर जाते हैं सिर्फ 8% ने जेड़े 65 प्लस जीते ने हुण देखियो जेड़े 65 उपर ने तुसी सिर्फ 8% चाहुंदे हो ते शुकर ए शुकर मूँह दे विचों निकलना चाहिए 100 बंदियां दे विचों वर्ल्ड दे विचों सिर्फ 8 ने जेड़े 65 साल की उम्र के जाते हैं सो जे तुहाडे कोल अपना घर है ते तिन्ने वक्त का खाना खाण नूं है साफ पानी पीण नूं है सैलफोन बोझे च है इंटरनेट ते जा सकते हो कॉलेज गए हुए हो तां तुसी 7% की कैटेगरी चाहते हो तुसी 100 दे विचों 7 जने हो जिहड़े दरेग करदे हो मेरे कोल पैसा है नहीं हो किसे कोल आ सिर्फ जे तुसी अपना घर है तुहाडे कोल 3 टाइम का खाना है साफ पानी पीण नूं है सैलफोन बोझे है तो इंटरनेट वेख जा सकते हो ऑनलाइन जा सकते हो तो कॉलेज तक पढ़ाई की तुसी 7% हो जिहड़े हुण 65 साल दे उम्र तो उपर वाले ने उह इंजॉय करो ते 64 साल तो थले थले 92% ने जेडे 64 साल की उम्र दे तक पूरे हो जाते हैं 100 चो 92 8 जेडे 65 टपते ये कुछ अंकड़े दिते सी मैं 8 अरब नू 100 दे विच लिया के हुण अपने आप नू इत्थे वेखियो भी तुसी कित्थे खड़े हो ते फिर शुक्र करियो ते 604-204-0600 ते फोन करके ये शुकराना मेरे नाल भी साझा करो शुकर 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 ये कह के अज मैनू दस्यो भी तुसी केड़ी कैटेगरी चाहुंदे हो लो वे हुण शुकर वाले आओ जिहड़े 65 टप गए पहला तो वह गल करो औलख साहब चरण सिंह औलख जी लाइन नंबर 1 हेलो जी जी परमात्मा दा मैं कोई मेरी हुण इच्छा नहीं इहो जी ना मैं कोई ऐड सुनदा ना मैनूं चंगे ही लगदे आ क्योंकि मैं भज के उहनां ऐडां दे मगर लग जावा जे मेरी इच्छा होवे ती बिलकुल तो जिन्ने भी अखबार दे विच सन पेपर दे विच आउंदे आ कोई भी ऐड आउंदा मैं कोई बिलकुल नहीं पढ़दा सफ़ेयां दे सफ़ेयां मैं उहदां ले ध्यान ही नहीं दिंदा सवाए थोड़े जे किते ग्रोसरी स्टोर दे होण ते मैं थोड़ा जिहा वेख लैंदा वां नहीं ते नहीं मैं 65 वालिआं ते उहनां दे विच जिहड़े 8% लोक आ थैंक यू वैरी मच धन्नवाद जी इही अज मैं सुनना चाहुंदा वी शुकर करो ਕਲਵੀਰ ਲੇਲ ਜੀ ਲਾਈਨ ਨੰਬਰ 2 ਹਾਂਜੀ ਸਤਿ ਸ਼੍ਰੀ ਅਕਾਲ ਜੀ ਸਿੰਘ ਜੀ ਸਤਿ ਸ਼੍ਰੀ ਅਕਾਲ ਬਾਈ ਜੀ ਆਪਾਂ ਤਾਂ 50 ਹੈ ਜਾ ਗਏ ਤੇ ਆਪਾਂ ਦਾ ਪਹਿਲਾਂ ਤੋਂ ਸ਼ੁਰੂ ਤੋਂ ਜਨਮ ਤੋਂ ਲੈ ਕੇ ਹੁਣ ਤੱਕ ਇਹੀ ਸੋਚਿਆ ਵੀ ਆਪਣੀ ਰੋਜੀ ਰੋਟੀ ਵਧੀਆ ਚੱਲੀ ਹੈ ਤਾਂ ਉਹਦੇ ਵਿੱਚ ਸਬਰ ਸ਼ੁਕਰ ਆ ਨਾ ਹੁਣ ਇੱਥੇ ਵੀ ਆਪਾਂ ਇੱਦਾਂ ਹੀ ਆਪਾਂ ਜਿੰਨੀ ਵੀ ਸੈਂਪਲ ਜ਼ਿੰਦਗੀ ਜੀਤੀ ਆ ਜੀ ਆ ਕੋਈ ਮੰਨ ਲਓ ਵੀ ਮੇਰੇ ਕੋਲ ਪੁਰਾਣੀ ਗੱਡੀ ਹੈ ਤੇ ਮੈਂ ਪੁਰਾਣੀ ਗੱਡੀ ਜੀ ਆਪਣਾ ਸੰਤੋਸ਼ ਕਰ ਮੈਨੂੰ ਇਹ ਸਪੋਰਟਸ ਨਾਲ ਦੀ ਆ ਮੇਰੀ ਇਹ ਪੁਰਾਣੀ ਗੱਡੀ ਵੀ ਹੈ ਨਾ ਮੈਨੂੰ ਇਹ ਕੰਮ ਦਿੰਦੀ ਹੈ ਨਾ ਤੇ ਜਦੋਂ ਆਪਾਂ ਉੱਚੇ ਉੱਚੇ ਪਹਾੜਾਂ ਵੱਲ ਦੇਖਦੇ ਹਾਂ ਨਾ ਤਾਂ ਉਦੋਂ ਸਾਡਾ ਫਿਰ ਦਿਲ ਡੋਲ ਜਾਂਦਾ ਨਾ ਉਹਦੇ ਵੱਲ ਦੇਖਣਾ ਘੱਟ ਬੰਦ ਕਰੋ ਇਹਦੇ ਵਿੱਚ ਆਪਣਾ ਜਿੰਨਾ ਕੁ ਆਪਣੇ ਕੋਲ ਹੈਗਾ ਰਹਿਣ ਯੋਗ ਆ ਮੈਨੂੰ ਰੋਟੀ ਮਿਲਦੀ ਹੈ ਮੈਨੂੰ ਖਾਣਾ ਮਿਲਦਾ ਮੈਨੂੰ ਮੇਰੇ ਕੋਲ ਘਰ ਹੈਗਾ ਮੇਰੇ ਕੋਲ ਰੂਮ ਹੈਗਾ ਮੇਰੇ ਕੋਲ ਇੰਟਰਨੈਟ ਆ ਚਲੋ ਪੜ੍ਹਾਈ ਤਾਂ ਆਪਣੇ ਕੋਲ ਨਹੀਂ ਜਿੰਨੀ ਹੋ ਸਕੀ ਉੰਨੀ ਬਾਕੀ ਚੀਜ਼ਾਂ ਮੇਰੇ ਕੋਲ ਹੈਗੀਆਂ ਮੇਰੇ ਕੋਲ ਹੈਲਥ ਹੈਗੀ ਆ ਸਭ ਤੋਂ ਵੱਡੀ ਗੱਲ ਹੈਗੀ ਤੇ ਮੈਂ ਹੈਲਥ ਦੇ ਨਾਲ ਆਪਣੇ ਬਹੁਤ ਸੰਤੋਸ਼ ਆ ਵੀ ਮੈਂ ਤੰਦਰੁਸਤ ਰਹਾਂ ਕੰਮ ਕਾਰ ਕਰੀ ਜਾਵਾਂ ਤੇ ਆਪਣਾ ਕਮਾ ਕੇ ਖਾਈ ਜਾਵਾਂ ਪੈਸਾ ਜਿੰਨਾ ਕਮਾਉਣਾ ਉਹ ਤਾਂ ਮਿਲੀ ਜਾਣਾ ਉਸ ਨੇ ਤੁਹਾਡੇ ਕਰਮ ਜੋ ਡਿੱਗਿਆ ਹੈਗਾ ਤੁਸੀਂ ਮਿਹਨਤ ਕਰੀ ਜਾਂਦੇ ਜਿੱਥੇ ਮਿਲਦੀ ਹੈ ਵਾਹ ਥੈਂਕ ਯੂ ਲੇਲ ਸਾਹਿਬ ਕਲਵੀਰ ਸਿੰਘ ਸੋਤਾ ਡਾਂਸੀਵਾਲ ਲਿਖਦੇ ਆ ਬਹੁਤ ਦਿਨ ਦਾ ਮੈਂ ਗੱਲ ਸੁਣਾਉਣੀ ਚਾਹੁੰਦਾ ਸਬੱਬ ਨਹੀਂ ਬਣਿਆ ਨਿੱਤ ਦੀ ਦੌੜ ਭੱਜ ਫਿਕਰਾਂ ਤਲਖੀਆਂ ਜ਼ਿੰਮੇਵਾਰੀਆਂ ਰਿਸ਼ਤੇਦਾਰੀਆਂ ਦਾਅਵੇਦਾਰੀਆਂ ਖੱਜਲ ਖੁਆਰੀਆਂ ਫਿਊਚਰ ਪਲੈਨਾਂ ਦੇ ਚੁੰਗਲ 'ਚੋਂ ਨਿਕਲ ਕੇ ਸਾਗਰ ਕਿਨਾਰੇ ਕੁਦਰਤ ਦੀ ਗੋਦ 'ਚ ਬੈਠ ਜਦ ਇੱਕ ਦੂਜੇ ਨਾਲ ਗੱਲਾਂ ਕਰਨ ਦਾ ਵਕਤ ਮਿਲਿਆ ਤਾਂ ਪਤਾ ਲੱਗਾ 22 ਸਾਲ ਗੁਜ਼ਰ ਗਏ ਹਨ ਢਲਦੇ ਸੂਰਜ ਦੀ ਟਿੱਕੀ ਦੂਰ ਉੜਦੀ ਮਿੱਟੀ
शांत हो रहे सागर की लहर थके टुटे पैर बीच का सन्नाटा मिठा मिठा लहरां का खड़ाका घर नूं मुड़दे परिंदियां दी डार दूर दिसदी किश्ती दे बल्लब दी चलकार मेरे हत्थां च खेलदियां उहदियां उंगलां बग्गे हो रहे वालां दियां गुंझलां सानूं पुछ रहे सन जिंदगी कदों जीउणी है साडे दोहां कोल सोमवार दी आ रही सवेर अते कम दे फिकरां च डुब्बिया ते गुआचियां कोल कोई जवाब नहीं सी। इह समुंदर दे कंढे बह के डांसीवाल ने कुलवीर सहोता ते किरण सहोता ने बैठ के ये गल्लां लिखियां। निर्मल सिंह पुरेवाल जी लाइन नंबर वन। हैलो, हाँ जी सत श्री अकाल जी। जी सत श्री अकाल पुरेवाल साहब। हाँ जी, मैं जी 75 साल का हो गया जी। वाह, फिर तो डंडा डुक लिया। हाँ जी, 2019 मेरा हार्ट का बाईपास ऑपरेशन होया सीगा ते मैंने शुगर चलदी मैं किडनी फेल हो गया 3 जुलाई मेरी किडनी पै गई 8% चो। रिकमेंड कर दे जी लोकां नूं आ जरूर वेखियो इंटरनेट ते मैं तुहानूं रिक्वेस्ट करदा वां भी एक मैं चीज वेखी है इंटरनेट ते जिहड़ी तुहाडे लफ्ज़ां दे विच भी जिहड़े तुसीं आ लू कंडे लफ्ज बोले ही तो लू कंडे हो जाएंगे तो खबर सुन के जे दस रहे जे 64 साल दे विच जिस तरह ते उस तरह ये खबर इंटरनेट ते आ रही है। पोप नू एक ओरिजिनल पीपल ने सवाल किया वा भी जो डॉक्टर डॉक्टराइन ऑफ डिस्कवरी आ तुसीं उहदे बारे उहनू कंडम करके उहनू अपने अपने धर्म दे विच उहनू खारज करो। पोप मम कोई जवाब नहीं दिता उहदे ਤੁਸੀਂ ਡਾਕਟਰ ਆਫ ਡਾਕਟਰਾਈਨ ਆਫ ਡਿਸਕਵਰੀ ਇਹ ਕੱਢ ਕੇ ਦੇਖੋ ਤੁਹਾਡੇ ਲੂੰ ਖੰਡੇ ਹੋ ਜਾਣਗੇ ਜੋ ਇਹਨਾਂ ਲੋਕਾਂ ਦੇ ਲੋਕਾਂ ਨਾਲ ਆਪਣੇ ਦੇ ਉਸ ਵੇਲੇ ਦੇ ਆਪਣੇ ਟਾਈਮ ਦੇ ਪੋਪ ਨੇ ਕੀਤਾ ਵਾ। ਪੋਪ ਪੰਜਵਾਂ ਹੋਇਆ ਵਾ 1460 ਦੇ ਵਿੱਚ ਉਹਨੇ ਇਹ ਡਾਕਟਰ ਆਫ ਡਿਸਕਵਰੀ ਲਿਖਿਆ ਸੀ ਵੀ ਤੁਸੀਂ ਲੋਕਾਂ ਦੇ ਜ਼ੁਲਮ ਕਿਸ ਤਰ੍ਹਾਂ ਢਾਉਣੇ ਆ ਤੇ ਉਹ ਜ਼ੁਲਮ ਜਿਹੜੇ ਆ ਇਹਨਾਂ ਓਰਿਜਨਲ ਪੀਪਲ ਦੇ ਇੱਥੇ ਜਾਰੀ ਰਹੇ ਆ ਔਰ ਪੋਪ ਮਾਮਿਆਂ ਉਹ ਮੰਨਣ ਨੂੰ ਤਿਆਰ ਨਹੀਂ। ਚਰਚ ਦਾ ਉਹਨੇ ਨਾਂ ਨਹੀਂ ਲਿਆ, ਚਰਚਾਂ ਦੇ ਵਿੱਚ ਹੀ ਹੋਈ ਹੈ ਸਾਰੀ ਦੇ ਕੇ ਸਕੂਲਾਂ ਦੇ ਵਿੱਚ। ਜੇ ਇੱਕ ਓਰਿਜਨਲ ਪੀਪਲ ਨੇ ਪੁੱਛਿਆ ਵੀ ਤੁਸੀਂ ਚਰਚ ਦਾ ਉਹਦੇ ਬਾਰੇ ਪੁੱਛਿਆ ਵੀ ਸਭ ਕੁਛ ਹੋ ਰਿਹਾ ਅਤੇ ਪੋਪ ਫਿਰ ਉੱਥੇ ਮਾਮੇ ਉਹਨੇ ਜਵਾਬ ਨੱਪ ਗਿਆ ਵਾ ਉਹਨੇ ਚਰਚ ਦਾ ਨਾਂ ਨਹੀਂ ਲਿਆ ਅਤੇ ਹੋਇਆ ਸਭ ਕੁਛ ਚਰਚਾਂ ਦੇ ਵਿੱਚ ਹੀ ਆ। ਥੈਂਕ ਯੂ ਜੀ। ਡਾਕਟਰੀਨ ਦੀ ਉਹ ਰਿਸੈਂਟ ਦੀ ਗੱਲ ਕਰ ਰਹੇ ਨੇ ਵੀ ਇਹਨੂੰ ਖਾਰਜ ਕਰੋ, ਮੰਨ ਨਹੀਂ ਰਿਹਾ ਜੀ ਇਹ ਤਾਂ ਉੱਪਰਲਾ ਹੀ ਗੇੜਾ ਹੈ, ਕਿੱਥੇ ਉਹਨਾਂ ਨੇ ਮੰਨਣਾ, ਕਿਹਨੇ ਮੰਨਣਾ? ਜਿਹੜੇ ਘੁਰ ਅਗਰੇ ਦੇ ਘਰੇ ਜਾ ਕੇ ਗਲਤੀ ਮਨਾਉਣ ਗਏ ਨੇ ਵੀ ਗਲਤੀ ਮੰਨ ਮੇਤੋਂ, ਉਹਨਾਂ ਨੇ ਕੀ ਗਲਤੀ ਮੰਨਣੀ ਹੈ। ਬਾਲ ਰੰਧਾਵਾ ਜੀ ਲਾਈਨ ਨੰਬਰ 4। ਹਾਂਜੀ ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ। ਹਾਂਜੀ ਆਪਾਂ ਵੀ ਜੀ 17 ਦੇ ਹੋ ਗਏ ਆ, ਚੱਕਤਾ ਕੰਮ। ਹਾਂਜੀ ਇੱਧਰ ਤਾਂ ਆ ਗਿਆ, ਦੂਜੀ ਪਤਾ ਤੁਸੀਂ ਲਓਗੇ ਕਿ ਨਹੀਂ, ਮੈਂ ਕਾਲਜ ਤਾਂ ਨਹੀਂ ਗਿਆ ਪਰ ਮੇਰੇ ਕੋਲ ਇੱਥੇ ਦੀਆਂ ਟਿਕਟਾਂ ਹੈਗੀਆਂ, BC ਦੀਆਂ ਲੰਬਰ ਗ੍ਰੇਡਰ ਦੀਆਂ, ਮਾਸਟਰ ਡਿਗਰੀ ਵੀ ਹੈਗੀ ਆ ਤੇ ਮੈਂ ਆਪਣਾ ਆਨਲਾਈਨ ਸਾਰਾ ਬਿਜ਼ਨਸ ਤੇ ਮੇਰਾ ਵੇਖਿਆ ਹੀ ਆ। ਹਾਂਜੀ ਉਹ ਚ ਪਤਾ ਨੀ ਤੁਸੀਂ ਮੈਨੂੰ ਸਾਬਤ ਕਰੋਗੇ ਨਹੀਂ, ਪਰ ਓਦਾਂ ਮੈਂ ਕਾਲਜ ਨਹੀਂ ਗਿਆ। ਤੁਸੀਂ ਸਭ ਤੋਂ ਵੱਡੀ ਇਨਸਾਨੀਅਤ ਪੁਰਾਣੇ ਸਮਿਆਂ ਦੇ ਵਿੱਚ ਪ੍ਰਿੰਸ ਜੌਰਜ ਤੋਂ ਸਰੀ ਦਾ ਸਫ਼ਰ ਅਤੇ ਹਰ ਵਕਤ ਹੱਸਣਾ ਖੇਡਣਾ ਖੁਸ਼ ਰਹਿਣਾ ਇਦੋਂ ਵੱਡਾ ਕੁਛ ਨਹੀਂ ਹੈ। ਹਾਂਜੀ ਥੈਂਕ ਯੂ ਜੀ। ਵੀ ਆਪਣਾ ਕੰਮ ਚੱਲੀ ਜਾਂਦਾ, ਬਿਲਕੁਲ ਚੱਲੇਗਾ, ਇਸ ਤਰ੍ਹਾਂ ਹੀ ਚੱਲੇਗਾ। ਪਾਲ ਰੰਧਾਵਾ ਜੀ ਚੌਂਕ ਮਹਿਤੇ ਤੋਂ ਨੇ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਰਾ ਕੁਲਦੀਪ ਸਿੰਘ ਜੀ ਲਾਈਨ ਨੰਬਰ 1। ਜੀ ਕੁਲਦੀਪ ਸਿੰਘ ਜੀ। ਹਾਂਜੀ ਛੋਟੇ ਭਾਈ ਦਰਜੀਤ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਮੇਰਾ 48 ਦਾ ਜਨਮ ਹੈ ਜੀ, ਆਪਾਂ ਤਾਂ ਪਰਮਾਤਮਾ ਮੋੜੇ ਸ਼ੁਕਰਿਆ ਉਹਦਾ, ਇਹ ਚਾਹੁੰਦੇ ਬਾਕੀ ਆਪਾਂ ਸਭ ਕੁਛ ਘੁੰਮ ਲਿਆ, ਇੰਡੀਆ ਦਾ ਕੋਨਾ ਕੋਨਾ ਘੁੰਮਿਆ ਤੇ ਹੁਣ ਇੱਥੇ ਆ ਗਿਆ, 14 ਸਾਲ ਇੱਥੇ ਹੋ ਗਿਆ। ਹੁਣ ਮੇਰੀ ਜਿਹੜੀ ਥੋੜੀ ਜਿਹੀ ਆਈ ਸਾਈਡ ਆ, ਪਰ ਫੇਰ ਵੀ ਮੈਂ ਜਿਗਰਾ ਕਰਕੇ ਚੱਲ ਜਾਂਦਾ। ਕਾਇਮ ਰਹੋ, ਕਾਇਮ ਪੂਰੇ ਕਾਇਮ। ਹਾਂਜੀ ਹਾਂਜੀ ਧੰਨਵਾਦ ਬਹੁਤ ਬਹੁਤ ਵੱਡੇ ਭਾਈ ਸਾਹਿਬ। ਅਮਰੀਕ ਥਿੰਦ ਜੀ ਲਾਈਨ ਨੰਬਰ 2। ਹੈਲੋ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਈ ਜੀ। ਹਾਂਜੀ ਹਾਂਜੀ ਥਿੰਦ ਸਾਹਿਬ
ਹਾਂਜੀ ਹਾਂਜੀ ਭਾਜੀ, ਮੈਂ ਤੁਹਾਡੀਆਂ ਗੱਲਾਂ ਸੁਣ ਰਿਹਾ ਸੀਗਾ। ਤੁਸੀਂ ਅੱਜ ਜਿਹੜੀ ਸਟੱਡੀ ਸੁਣਾਈ ਆ ਸਾਨੂੰ ਬਹੁਤ ਵਧੀਆ ਆ, ਥੈਂਕਫੁਲ ਹੋਣਾ ਚਾਹੀਦਾ ਆ। ਅਸੀਂ ਇੱਦਾਂ ਦੀ ਕੰਟਰੀ 'ਚ ਬੈਠੇ ਹਾਂ ਤੇ ਮਤਲਬ ਰੋਟੀ ਇੱਕ ਡੰਗ ਦੀ ਤਾਂ ਗਈ, ਅਸੀਂ ਤਾਂ ਦਸ ਦਸ ਸਾਲਾਂ ਦੀ ਰੋਟੀ ਜੋੜੀ ਬੈਠੇ ਹਾਂ ਨਾ ਇੰਨੀ ਵਧੀਆ ਕੰਟਰੀ 'ਚ। ਪਰ ਗੱਲ ਇਹ ਆ ਜੀ, ਸਬਰ ਦੀ ਗੱਲ ਆ ਨਾ, ਸਬਰ ਨੀ ਆਉਣਾ ਜਦ ਤੱਕ ਉਹ ਤੁਹਾਡੇ ਕਹਿਣ ਵਾਂਗੂ ਦੋ ਤਿੰਨ ਉਤਾਰ ਨੀ ਲਏ ਹੋ ਰਿਹਾ ਨਾ, ਉਹ ਤੱਕ ਨੀ ਸਬਰ ਆਉਂਦਾ। ਮਤਲਬ ਅਗਲਾ ਮੋਹਰੇ ਪੁੱਛ ਵੀ ਲੈਂਦਾ ਉਮਰ ਕਿੰਨੀ ਹੋਣੀ ਚਾਹੀਦੀ ਆ। ਮੈਂ ਵੀ ਉੱਥੋਂ ਫੋਨ ਕਾਲ ਕਰਤੀ ਜੀ, ਮੈਂ ਕਿਹਾ ਵੀ ਅਸੀਂ ਕੌਣ ਆ ਨਾ ਇਹ ਡਿਸਾਈਡ ਕਰਨ ਵਾਲੇ ਵੀ ਉਮਰ ਕਿੰਨੀ ਹੋਣੀ ਚਾਹੀਦੀ ਆ। ਇਹ ਪਰਮਾਤਮਾ ਦਾ, ਪ੍ਰਕਿਰਤੀ ਦਾ, ਨੇਚਰ ਦਾ ਰੂਲ ਆ ਨਾ। ਤੇ ਬਾਕੀ ਜੇ ਤੁਸੀਂ ਕਹੋ ਭਾਈ, ਕਈ ਕਹਿ ਰਹੇ ਸੀਗੇ ਉੱਥੇ ਤੇ ਪੈਨਸ਼ਨ ਇੰਜੋਏ ਕਰਨੀ ਚਾਹੀਦੀ ਆ, ਭਾਈ 70-80 ਸਾਲ ਤਾਂ ਉਮਰ ਹੋਣੀ ਚਾਹੀਦੀ ਆ। ਮੈਂ ਕਿਹਾ ਵੀ ਜੇ ਅਸੀਂ ਇਹ ਡਿਸਾਈਡ ਕਰ ਰਹੇ ਹਾਂ ਤੇ ਪੈਨਸ਼ਨ ਇੰਜੋਏ ਕਰਨੀ ਚਾਹੀਦੀ ਆ, ਪਰ ਪੈਨਸ਼ਨ ਜਦੋਂ ਸਾਡੇ ਲੱਗ ਜਾਂਦੀ ਆ ਅਸੀਂ ਉਦੋਂ ਟਿਕ ਕੇ ਬਹਿ ਜਾਂਦੇ ਹਾਂ। ਅਸੀਂ ਪਰਮਾਤਮਾ ਨੂੰ, ਰਿਟਾਇਰਮੈਂਟ ਦਾ ਤਾਂ ਨਾਂ ਹੀ ਨਹੀਂ ਹੈ। ਕੋਈ ਕੌਣ ਹੈ ਜਿਹੜਾ 65 ਤੋਂ ਬਾਅਦ, ਬਹੁਤ ਘੱਟ ਨੇ ਜਿਹੜੇ ਕਹਿੰਦੇ ਨੇ ਵੀ ਮੈਂ ਹੁਣ ਕੰਮ ਨਹੀਂ ਕਰਨਾ, ਜ਼ਿੰਦਗੀ ਆਨੰਦ ਕਰਨ। ਹਾਂਜੀ, ਤੇ ਅਸੀਂ ਪਰਮਾਤਮਾ ਲਈ ਰੂਲ ਬਣਾਈ ਜਾਂਦੇ ਹਾਂ, ਅਸੀਂ ਜਿਹੜੀ ਗੌਰਮੈਂਟ ਨੇ ਰੂਲ ਬਣਾਏ ਉਹਨਾਂ ਨੂੰ ਨੀ ਫੋਲੋ ਕਰਨਾ। ਅਸੀਂ ਪੈਨਸ਼ਨ ਚ ਕੈਸ਼ ਤੇ ਕੰਮ ਕਰਨ ਲੱਗ ਪੈਣਾ, ਪਰ ਟਿਕ ਕੇ ਨੀ ਬੈਠਣਾ। ਬਸ ਇਹੀ ਗੱਲ ਹੈ ਜੀ, ਜਿੰਨਾ ਕੁਛ ਤੁਹਾਡੇ ਕੋਲ ਹੈਗਾ ਉਹਦਾ ਸ਼ੁਕਰੀਆ ਅਦਾ ਕਰੋ, ਪਰਮਾਤਮਾ ਦਾ ਧੰਨਵਾਦ ਕਰੋ, ਬਹੁਤ ਵਧੀਆ ਲਾਈਫ ਆ ਇੱਥੇ। ਧੰਨਵਾਦ ਜੀ, ਥੈਂਕ ਯੂ। ਇੱਥੇ ਦੱਸਾਂ ਜੀ, ਮੈਂ ਅੱਜ ਅਗਲਾ ਮੇਰੇ ਤੋਂ ਬਾਅਦ ਸ਼ੋਅ ਨਵਜੋਤ ਢਿੱਲੋਂ ਉਹਨਾਂ ਦਾ ਹੁੰਦਾ ਦਾ ਨਵਜੋਤ ਢਿੱਲੋਂ ਸ਼ੋਅ, ਉਹ ਕਿਸੇ ਕਾਰਨ ਕਰਕੇ ਜਾ ਨਹੀਂ ਰਹੇ। ਮੈਂ ਤੁਹਾਡੀ ਸੇਵਾ ਵਿੱਚ 2 ਵਜੇ ਤੱਕ ਅੱਜ ਹਾਜ਼ਰ ਆਵਾਂਗਾ, 1 ਘੰਟਾ ਹੋਰ ਹੁਕਮ ਹੋਇਆ ਮੈਨੇਜਮੈਂਟ ਦਾ ਵੀ, 1 ਘੰਟਾ ਹੋਰ ਤੁਹਾਨੂੰ ਮੈਂ ਕਰਨਾ। ਅਤੇ ਸੋ ਹੁਣ 2 ਵਜੇ ਤੱਕ ਤੁਹਾਡੀ ਮੇਰੇ ਨਾਲ ਸਾਂਝ ਰਹੇਗੀ। ਨਵਜੋਤ ਢਿੱਲੋਂ ਜੀ ਕਿਸੇ ਰੁਝੇਵਿਆਂ ਕਰਕੇ ਅੱਜ ਆ ਨਹੀਂ ਰਹੇ। ਮਾਨ ਸਾਹਿਬ ਲਾਈਨ ਨੰਬਰ 3। ਹਾਂਜੀ ਗਿੱਲ ਸਾਹਿਬ, ਛੋਟੇ ਭਰਾ, ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਗਿੱਲ ਸਾਹਿਬ, 70ਵਾਂ ਚੱਲ ਰਿਹਾ ਤੇ ਹਲੇ ਫੁੱਲ ਟਾਈਮ ਜੋਬ ਕਰ ਰਹੇ ਹਾਂ, ਕੋਈ ਇਹ ਨੀ ਵੀ ਪੈਨਸ਼ਨ ਲੈ ਕੇ ਰਿਟਾਇਰਮੈਂਟ ਤੇ, ਕੈਸ਼ ਫੁੱਲ ਟਾਈਮ ਜੋਬ ਕਰ ਰਹੇ ਹਾਂ। ਵੈਰੀ ਗੁੱਡ, ਤੇ ਇੰਜੋਏ ਕਰ ਰਹੇ ਹਾਂ। ਅੱਜ ਤੱਕ ਘੋੜੇ ਵਰਗੇ ਕੱਲ ਦਾ ਪਤਾ ਨਹੀਂ। ਫਿਰ ਇਹ ਸੇਵਾ ਮੁਕਤੀ ਕਦ ਕਰਨੀ ਹੈ? ਜੋਬ ਸੌਖੀ ਹੈ ਜੀ, ਜੀ ਨਹੀਂ ਕਰਦਾ, ਜੀ ਲੱਗਦਾ ਉੱਥੇ, ਮੈਂ ਤੰਦਰੁਸਤ ਰਹਿਣਾ ਜੋਬ 'ਤੇ। ਵੈਰੀ ਗੁੱਡ, ਇਹ ਵੀ ਕੋਈ ਗੱਲ ਨਹੀਂ, ਜੇ ਤੁਸੀਂ ਇੰਜੋਏ ਕਰਦੇ ਹੋ ਫਿਰ ਠੀਕ ਹੈ। ਐਕਟਿਵ ਰਹਿੰਦਾ ਜੀ, ਬੋਡੀ ਐਕਟਿਵ ਰਹਿੰਦੀ ਹੈ, ਸਕੈਜੂਲ ਹੈ, ਖਾਣ ਦਾ ਪੀਣ ਦਾ ਵਧੀਆ, ਹੁਣ ਘਰੇ ਬੈਠੇ ਦਾ ਕਦੇ ਉਹ ਪਾ ਲਿਆ ਮੂੰਹ 'ਚ, ਕਦੇ ਇਹ ਵਧੀਆ, ਟਾਈਮ ਨਾਲ ਉੱਠੀ ਦਾ, ਟਾਈਮ ਨਾਲ ਜਾਈਦਾ, ਟਾਈਮ ਨਾਲ ਖਾਈਦਾ। ਵੈਰੀ ਗੁੱਡ, ਸਿਹਤਮੰਦ ਹੈ ਜੀ, ਇੰਜੋਏ ਕਰੋ ਮਾਨ ਸਾਹਿਬ। ਹਾਂਜੀ, ਬਾਕੀ ਗਿੱਲ ਸਾਹਿਬ, ਇੱਕ ਤੁਹਾਨੂੰ ਹੋਰ ਬੇਨਤੀ ਕਰਨੀ ਹੈ ਮੈਂ ਜੀ, ਇੱਕ ਨਾ 8-10 ਵਾਲਾ ਪ੍ਰੋਗਰਾਮ ਜ਼ਰੂਰ ਚਲਾਓ। ਮੈਂ ਆਪਣੀ ਲੜਕੀ ਪੱਲਵੀ ਨੂੰ 1-2 ਵਾਰੀ ਕਿਹਾ, ਉਹ ਪ੍ਰੋਗਰਾਮ ਨੂੰ ਅਸੀਂ ਬਹੁਤ ਮਿਸ ਕਰ ਰਹੇ ਹਾਂ। 8-10 ਕਿਹੜਾ ਜੀ? ਉਹ ਜਿਹੜਾ ਰੰਧਾਵਾ ਸਾਹਿਬ ਵਾਲਾ ਪ੍ਰੋਗਰਾਮ। ਅੱਛਾ ਜੀ, ਅੱਛਾ, ਮੈਂ ਅੱਜ ਗੱਲ ਕਰਦਾ ਜੀ, ਮੈਨੇਜਮੈਂਟ ਨੂੰ ਨਾ ਪਲੀਜ਼ ਤੁਸੀਂ ਜ਼ੋਰ ਦੇ ਕੇ ਜ਼ਰੂਰ ਚਲਾਓ, ਉਹ ਪ੍ਰੋਗਰਾਮ ਨੂੰ ਅਸੀਂ ਬਹੁਤ ਮਿਸ ਕਰਦੇ। ਮੈਂ ਜੀ ਗੱਲ ਕਰਦਾ, ਅੱਜ ਗੱਲ ਕਰਦਾ ਜੀ। ਹਾਂਜੀ, ਥੈਂਕ ਯੂ ਜੀ, ਥੈਂਕ ਯੂ, ਥੈਂਕ ਯੂ। ਇੱਕ ਰਿਪੀਟ ਵਾਲਾ ਵੀ ਸਾਰੇ ਕਹਿ ਰਹੇ ਨੇ ਰਾਤ ਨੂੰ, ਸਿਕਿਉਰਿਟੀ ਵਾਲੇ ਵੀ ਪ੍ਰੋਗਰਾਮ ਰਿਪੀਟ ਜਿਹੜੇ ਰਾਤ ਨੂੰ ਚੱਲਦੇ ਸੀ ਉਹ ਚੱਲਣੇ ਚਾਹੀਦੇ। ਬਰਾੜ ਸਾਹਿਬ ਲਾਈਨ ਨੰਬਰ 4। ਹਾਂਜੀ ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਰਾੜ ਸਾਹਿਬ। ਦੇਖੋ ਜੀ, ਜੇ ਦਾਤਾਂ ਦੀ ਗਿਣਤੀ ਕਰੀਏ ਤਾਂ ਉਹ ਗੱਲ ਵੱਖਰੀ ਆ, ਪਰ ਜਿਹੜੀਆਂ ਮੌਜਾਂ ਮਾਨਣਾ ਮੰਨਣੀਆਂ ਨਾ, ਸੋਚਣਾ ਹੀ ਆਪਾਂ ਕਰ ਸਕਦੇ ਹਾਂ ਵਧੀਆ। ਸ਼ੁਕਰ ਜਿਵੇਂ ਹੈਗਾ, ਭੀਖ ਮੰਗਾਏ ਤਾਂ ਘੱਟ ਜਾਈ, ਤਖ਼ਤ ਬਿਠਾਏ ਤਾਂ ਵੱਕਿਆ ਵੱਧ ਜਾਈ, ਇਸ ਤਰ੍ਹਾਂ ਤੋਕਾ ਉਹ। ਬਸ ਮੰਨਣਾ ਹੀ ਮੌਜ ਹੈ ਜੀ, ਬਸ ਇਹਨੂੰ ਸਮਝਣ ਦੀ ਲੋੜ ਹੈ। ਭੀਖ ਮੰਗਣ ਵਾਲਾ ਤੇ ਰਾਜ ਤੇ ਗੱਦੀ, ਉਹਦੇ ਚ ਫਰਕ ਹੀ ਨੀ ਸਮਝਣਾ ਚਾਹੀਦਾ ਆਪਦੇ ਆਪ ਨੂੰ। ਬਸ ਜਿੱਥੇ ਰੱਖਿਆ ਠੀਕ ਹੈ, ਬਸ ਗੁੱਡ। ਬਹੁਤ ਵਧੀਆ ਧਾਰਨਾ ਬਰਾੜ ਸਾਹਿਬ, ਬਹੁਤ ਵਧੀਆ ਧਾਰਨਾ, ਸ਼ੁਕਰ, ਇਹ ਸਭ ਤੋਂ ਵੱਡਾ ਸ਼ੁਕਰ। ਸਤਿ ਸ਼੍ਰੀ ਅਕਾਲ ਜੀ। ਸਬਲਜੀਤ ਸਿੰਘ ਔਲਖ ਜੀ ਲਾਈਨ ਨੰਬਰ 5। ਸਤਿ ਸ਼੍ਰੀ ਅਕਾਲ ਬਾਈ ਜੀ। ਜੀ ਸਤਿ ਸ਼੍ਰੀ ਅਕਾਲ ਔਲਖ ਸਾਹਿਬ। ਬਾਈ ਜੀ, ਮੈਂ ਤੁਸੀਂ ਬਹੁਤ ਹੀ ਵਧੀਆ ਛਾਨਣੀ ਲਾ ਕੇ ਅੰਕੜੇ ਦੱਸੇ ਆ, ਬੜੀ ਵਧੀਆ ਗੱਲ ਹੈ। ਪਰ ਮੈਂ ਇੱਕ ਜੇ ਦੂਜੇ ਦ੍ਰਿਸ਼ਟੀਕੋਣ ਤੋਂ ਆਪਾਂ ਸੋਚੀਏ ਵੀ ਆਪਣੇ ਪੂਰੇ ਪਰਮਾਤਮਾ ਨੇ ਹੱਥ ਪੈਰ ਦਿੱਤੇ ਆ, ਰਿਸ਼ਤ ਪੁੱਛਣਾ, ਸਾਰੀਆਂ ਅੱਖਾਂ ਦਿੱਤੀਆਂ, ਕੰਨ ਸੁਣਨ ਨੂੰ ਦਿੱਤੇ ਆ, ਹਵਾ ਲੈਣ ਨੂੰ ਕੀ ਕੁਛ ਦਿੱਤਾ, ਬਾਕੀ ਏਡੀ ਵਧੀਆ ਧਰਤੀ ਦਿੱਤੀ ਹੈ। ਸ਼ੁਕਰ ਤਾਂ ਸ਼ੁਕਰ ਤੇ ਸ਼ੁਕਰ ਤੁਹਾਡੀ ਆਸ ਜਿੰਨਾ ਮਨਾ ਲਈਏ ਥੋੜਾ ਜੀ, ਉਹਦੇ ਵਰਗੀ ਤਾਂ ਰੀਸ ਹੀ ਨੀ। ਪਰ ਮੈਂ ਉਹ ਜਿਹੜੇ ਫਰੀਦੀ ਦਾ ਸਲੋਕ ਹੈ ਨਾ ਵੀ
ਜਿਹੜੀ ਰੁੱਖੀ ਮਿੱਸੀ ਖਾ ਕੇ ਠੰਡਾ ਪਾਣੀ ਪੀ, ਠੰਡਾ ਪਾਣੀ ਪੀ, ਚੁੱਪੜੀ ਤੇ ਨਾ ਤਰਸਾਇਓ ਜੀ। ਉਹ ਥਿਊਰੀ ਸਭ ਤੋਂ ਵਧੀਆ ਵੀ ਨਜ਼ਾਰੇ ਲਓ ਆ, ਤੇ ਜਿਹੜਾ ਕੁਝ ਦੇਤਾ ਪਰਮਾਤਮਾ ਨੇ ਉਹਦਾ ਸ਼ੁਕਰ ਮਨਾਓ ਵੀ ਹੈਗਾ ਆਪਣੇ ਕੋਲੇ, ਰੋਟੀ ਦਾ ਫਿਕਰ ਹੈ ਉਹਦੀ, ਅੱਜ ਵੀ ਰੋਟੀ ਮਿਲੂ ਸ਼ਾਮ ਦੀ ਕਿ ਨਹੀਂ ਮਿਲੂ, ਬਿਲਕੁਲ ਠੀਕ ਹੈ। ਆਪਾਂ ਟੁੱਕ ਨੂੰ ਚੁੱਚ ਦੱਸਦੇ ਹਾਂ ਇੱਥੇ, ਤੇ ਨਜ਼ਾਰੇ ਲੈਣੇ ਚਾਹੀਦੇ ਆ ਰੱਬ ਦਾ, ਪਰਮਾਤਮਾ ਦਾ ਲੱਖਾਂ ਲੱਖਾਂ ਕਰੋੜਾਂ ਕਰੋੜਾਂ ਸ਼ੁਕਰ ਮਨਾਉਣਾ ਚਾਹੀਦਾ। ਸਵਾਦ ਲਿਆ ਤਾਂ ਔਲਖ ਸਾਹਿਬ ਗੱਲ ਕਰਕੇ, ਧੰਨਵਾਦ। ਮਿੱਟੀ ਦੇ ਭਾਂਡੇ ਘਰ 'ਚ ਲਿਆਓ, ਥੋੜ੍ਹਾ ਜਿਹਾ ਪੈਰ ਧਰਤੀ 'ਤੇ ਰਹੇ, ਚਾਟੀਆਂ ਕੁੱਜੀਆਂ ਕੁੱਜੇ ਪਤੀਲੇ ਘੜੇ ਗਲਾਸ ਕਢਾਉਂਜੀਆਂ ਅਤੇ ਜੱਗ ਚੁੱਲ੍ਹੇ ਅਤੇ ਤੰਦੂਰ। ਕੁੱਕ ਵਿਦ ਕਲੇ ਕੰਪਨੀ ਹਰ ਸਾਲ ਕੰਟੇਨਰ ਭਰ ਕੇ ਲਿਆਉਂਦੀ ਆ ਗਰਮੀ ਦੇ ਦਿਨਾਂ 'ਚ, ਫੇਰ ਆ ਗਿਆ 118-86-99A 'ਤੇ ਵਿੱਕੀ ਜਾਂ ਮੀਨੂ ਦੇ ਨਾਲ 604-906-2529 'ਤੇ ਤੁਸੀਂ ਗੱਲਬਾਤ ਕਰਨੀ ਹੈ। 604-906-2529। ਪਰਮ ਧਾਲੀਵਾਲ ਜੀ ਲਾਈਨ ਨੰਬਰ 1। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਪਰਮ। ਹਾਂਜੀ, ਮੈਂ ਤਾਂ ਇੱਕ ਖਬਰ ਦੇਣੀ ਸੀ, ਸੁਚੇਤ ਕਰਨਾ ਸੀ ਲੋਕਾਂ ਨੂੰ। ਐਬਸਪੋਰਟ ਦੇ ਵਿੱਚ ਇੱਕ ਬੰਦਾ ਆ, ਉਹ ਲੱਗਦਾ ਜਿੱਦਾਂ ਦੁਬਈ ਤੋਂ ਆਇਆ ਹੁੰਦਾ ਆ, ਤੇ ਉੱਚਾ ਲੰਮਾ ਗੋਰਾ ਚਿੱਟਾ ਬੰਦਾ ਆ, ਤੇ ਨਾਲ ਉਹਦੀ ਵਾਈਫ ਵੀ ਹੁੰਦੀ ਆ, ਤੇ ਨਾਲ ਦੋ ਨਿਆਣੇ ਹੁੰਦੇ ਆ। ਉਹ ਅਗਲੇ ਨੂੰ ਰੋਕ ਕੇ ਪਾਰਕਿੰਗ ਲਾਟ 'ਚ ਕਹਿੰਦਾ ਵੀ ਮੈਨੂੰ ਪੈਸਿਆਂ ਦੀ ਲੋੜ ਆ, ਮੈਂ ਟੋਰਾਂਟੋ ਨੂੰ ਟਰੈਵਲ ਕਰਨਾ ਵੀ, ਫਿਰ ਆਪਦੇ ਨਾ ਵੀ ਆ ਮੇਰੇ ਕੋਲ ਸੋਨਾ ਗਲ 'ਚ, ਆਪਦੇ ਫੇਕ ਪਾਇਆ ਹੁੰਦਾ ਉਹਨਾਂ ਦੇ ਫੇਕ ਹੀ ਘੜੀਆਂ, ਉਹ ਲਾ ਲਾ ਕੇ ਲੋਕਾਂ ਨੂੰ ਦੇਈ ਜਾਂਦਾ ਤੇ ਲੋਕਾਂ ਤੋਂ ਪੈਸੇ ਲਈ ਜਾਂਦਾ, ਤੇ ਕਈਆਂ ਨਾਲ ਆਲਰੇਡੀ ਠੱਗੀ ਵੱਜ ਚੁੱਕੀ ਆ, ਤੇ ਉਹਦੇ ਤੋਂ ਸੁਚੇਤ ਕਰਨਾ ਸੀ। ਬਾਕੀ ਸ਼ੁਕਰਾਨਾ ਤਾਂ ਹਰ ਰੋਜ਼ ਹੀ ਕਰਨਾ ਚਾਹੀਦਾ, ਸਵੇਰੇ ਸ਼ਾਮ ਉੱਠ ਕੇ ਪਰਮਾਤਮਾ ਦਾ, ਤੇ ਸ਼ੁਕਰਾਨਾ ਉਹਨਾਂ ਦਾ ਵੀ ਕਰਨਾ ਚਾਹੀਦਾ ਜਿਹੜੇ ਤੁਹਾਨੂੰ ਥੱਲਿਓਂ ਲੈ ਕੇ ਪੌੜੀ ਦੇ ਉੱਪਰ ਜਿਹਨਾਂ ਨੇ ਬਿਠਾਇਆ। ਬਿਲਕੁਲ ਠੀਕ, ਥੈਂਕ ਯੂ, ਧੰਨਵਾਦ ਜੀ। ਇੱਕ ਅੱਜ ਸਵੇਰੇ ਬਰਾੜ ਸਾਹਿਬ ਨੇ ਜਿਹੜੇ ਆਪਣੇ ਸੀਨੀਅਰ ਅਫੀਸਰ ਨੇ ਬਾਈ ਲਾਅ ਦੇ ਵਿੱਚ, ਉਹਨਾਂ ਨੇ ਇੱਕ ਆਪਣੇ ਵਿਦਿਆਰਥੀ ਦੀ ਹੋਮਲੈਸ ਵਾਲੇ ਦੀ ਫੋਟੋ ਭੇਜੀ, ਮੇਰਾ ਦੇਖ ਕੇ ਅੰਦਰ ਹਿੱਲ ਗਿਆ। ਬੱਗੀ ਦੇ ਸਮਾਨ ਰੱਖਿਆ, ਇੰਟਰਨੈਸ਼ਨਲ ਵਿਦਿਆਰਥੀ ਆ, ਕੁਛ ਮਾਨਸਿਕ ਜਿਹੜਾ ਇਸ਼ੂ ਹੈ। ਸਵਰਨਜੀਤ ਸਿੰਘ ਕੈਲਾ ਜੀ ਲਾਈਨ ਨੰਬਰ 2। ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ ਗੱਲ ਸਾਹਿਬ, ਅਸੀਂ ਵੀ 55 ਕ੍ਰੋਸ ਕਰ ਗਏ ਹਾਂ। ਹਾਂ, ਫਿਰ ਹਾਣੀ ਆਪਾਂ ਤੇ ਹਾਣੀ ਆ ਜੀ ਆਪਾਂ ਤੇ, ਪਰ ਮੈਂ ਫੋਨ ਇਸ ਕਰਕੇ ਕੀਤਾ ਵੀ ਤੁਹਾਡਾ ਸ਼ੋਅ ਮੇਰੇ ਡੈਡੀ ਜੀ ਜਿੱਦਾਂ ਸੁਣਦੇ ਹੁੰਦੇ ਹਰ ਰੋਜ਼, ਉਹਨਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਵੀ ਮੇਰਾ ਵੀ ਵਿੱਚ ਵੇਰਵਾ ਪਾ, ਤੇ ਉਹ 86 ਕ੍ਰੋਸ ਕਰ ਗਏ ਆ। ਵਾਹ ਜੀ ਵਾਹ। ਤੇ ਇੰਡੀਆ ਦਾ ਮੰਜਾ ਸੰਡ ਤੇ ਡਾ ਕੇ ਤੇ ਕੋਲਾ ਰੇਡੀਓ ਰੱਖਿਆ, ਤੁਹਾਡਾ ਸ਼ੋਅ ਸੁਣੀ ਜਾਂਦੇ ਆ, ਤੇ ਟੇਬਲ ਦੇ ਉੱਤੇ ਕੋਲੇ ਪੱਖਾ ਲੱਗਾ ਤੇ ਆਰਾਮ ਨਾਲ ਇੰਜੋਏ ਕਰ ਰਹੇ, ਜਿੱਦਾਂ ਤੇ ਉਹ ਕਹਿੰਦੇ ਮੇਰਾ ਵੀ ਜਦੋਂ ਸ਼ਾਮਿਲ ਕਰ ਦਿਓ ਨਾ। ਧੰਨਵਾਦ ਕਾਲੇ ਸਾਹਿਬ, ਬਹੁਤ ਕੁਛ ਮਿਲਦਾ ਆਪਣੇ। ਮੇਰੇ ਪਿਤਾ ਜੀ ਦੀ ਵੀ ਇੰਨੀ ਉਮਰ ਆ, 86 ਵਰਿਆਂ ਦੇ ਉਹ ਨੇ, ਬੱਲੇ ਬੱਲੇ ਹੋਈ ਪਈ ਹੈ। ਪਵਿੱਤਰ ਸਿੰਘ ਦਸਾਂਝ ਜੀ, ਦਸਾਂਝ ਸਾਹਿਬ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਚਲੋ ਆਪਾਂ ਜਿੱਥੇ ਪਹਿਲਾਂ ਕੰਮ ਕਰਦੇ, ਤੁਹਾਨੂੰ ਵੀ ਪਤਾ ਕਰਦੇ ਰਹੇ ਹਾਂ, ਤੇ ਦੇਖੋ ਇੱਥੇ ਆਪਣੇ ਹੁਣ ਏਅਰਪੋਰਟ ਦੇ ਉੱਤੇ ਬੰਦੇ ਜਿਹੜੇ ਕੰਮ ਕਰਦੇ, ਵਾਕ ਕਰਦੇ, ਐਕਸਰਸਾਈਜ਼ ਕਰਦੇ ਆ, ਖੁਸ਼ ਰਹਿੰਦੇ। ਕਈ ਬੰਦੇ ਜਿਹੜੇ ਖੁਸ਼ ਰਹਿੰਦੇ, ਕਈ ਬੰਦੇ ਵਿੱਚੋਂ ਕੰਮ ਛੱਡ ਦਿੱਤਾ, ਪਰ ਉਹ ਹੁਣ ਦੁਨੀਆ ਤੋਂ ਜਾਂਦੇ ਲੱਗੇ, ਬਿਮਾਰ ਹੋ ਗਏ, ਤੇ ਬਿਮਾਰ ਹੋ ਗਿਆ। ਪਰ ਕੰਮ ਓਨਾ ਕੁ ਕਰੋ ਜਿੰਨਾ ਕੁ ਮਤਲਬ ਤੁਹਾਨੂੰ ਤਕਲੀਫ਼ ਨਾ ਹੋਵੇ ਜੀ, ਤੇ ਪਰ ਕੰਮ ਕਰਨਾ ਭਾਵਾਂ ਤੁਸੀਂ ਰਿਟਾਇਰਮੈਂਟ, ਘਰ ਬਹਿਣਾ ਵੀ ਬਹੁਤ ਔਖਾ ਇੱਥੇ, ਤੇ ਕੰਮ ਜੇ ਤੁਹਾਡੀ ਸਿਹਤ ਲਾਓ ਕਰਦੀ, ਕਰੋ ਇੰਜੋਏ ਕਰੋ, ਪਰ ਕੰਮ ਦੇ ਨਾਲ ਇੰਜੋਏ ਕਰੋ। ਤੇ ਜੇ ਕੰਮ ਦੁਖੀ ਹੋ ਕੇ ਕਰਦੇ ਆ, ਘਰੋਂ ਪਾਉਣ ਲੱਗੇ ਹਾਏ ਹਾਏ ਕਰਦੇ, ਉਹਦਾ ਕੋਈ ਸਵਾਲ ਨੀ। ਬਿਲਕੁਲ ਦਸਾਂਝ ਸਾਹਿਬ। ਅੱਛਾ, ਫਿਰ ਹੁਣ ਫੀਲਡ ਵਾਲਾ ਟਰੈਕ ਚੱਲਦਾ ਜੀ ਪੂਰਾ ਹਲੇ ਵੀ? ਟਰੈਕ ਜੀ ਮੈਂ ਡੰਡ ਡੁੰਡ ਮਾਰ ਲੈਣਾ ਹਲੇ ਵੀ 100-50, ਬਾਕੀ ਆਪਣੇ ਜਿਮ ਚ ਚੱਲ ਜਾਈਦਾ, ਸਨਗੌਰ ਚ ਉਹ ਵੀ ਕਰੀਦਾ। ਵੈਰੀ ਗੁੱਡ। ਤੇ ਬਾਕੀ ਟਰੈਕ ਆਪਾਂ ਹੁਣ ਬਣਾ ਕੇ ਦੇਤਾ, ਹੁਣ ਲੀਡਰ ਆਪਣਾ ਹੁਣ ਤਿਆਰ ਹੋ ਰਿਹਾ ਜੀ। ਆਪਾਂ ਆਪਾਂ ਸ਼ੁਰੂਆਤ ਕਰਤੀ ਸੀ ਕਲੱਬ ਦੀ ਉਦੋਂ ਪਹਿਲਾਂ, ਮੇਰੀ ਮੈਂ ਹੀ ਕੀਤੀ ਹੋਆ। ਹਾਂਜੀ ਹਾਂਜੀ, ਬਿਲਕੁਲ ਠੀਕ, ਬਿਲਕੁਲ ਹਾਂਜੀ। ਤੇ ਹੁਣ ਗਾਹਾਂ ਆਪਾਂ ਇੱਦਾਂ ਆ ਵੀ ਮੇਰੇ ਸੋਚ ਇੱਦਾਂ ਦੀ ਆ ਵੀ ਜੇ ਕਰਨਾ ਤਾਂ ਚੰਗੀ ਤਰ੍ਹਾਂ ਕਰੋ, ਨਹੀਂ ਤਾਂ ਮੈਂ ਐਵੇਂ ਮਾੜਾ ਮੋਟਾ ਕਰਨਾ ਨੀਗਾ, ਕਿਉਂਕਿ ਇੱਥੇ ਥੋੜੇ ਜਿਹੇ ਬੱਚੇ ਆ ਨਾ, ਮਤਲਬ ਸੋਫਟ ਜਿਹਾ ਬਹੁਤ ਆ,
ਤੇ ਮਿਹਨਤ ਉਦਾਂ ਨਹੀਂ ਕਰਦੇ ਜਿੱਦਾਂ ਮਤਲਬ ਹੁੰਦਾ ਟਾਰਗੇਟ ਵੀ ਹਾਂ ਵੀ ਆਪਾਂ ਇਸ ਲੈਵਲ ਤੇ ਜਾਣਾ ਜੀ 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 ਸੋ ਪਰ ਫੇਰ ਵੀ ਜਿੰਨਾ ਕਰਦੇ ਆ ਬਹੁਤ ਵਧੀਆ ਆ ਬਹੁਤ ਮੁੰਡੇ ਆਪਣੇ ਕਲੱਬ ਚੋ ਡਾਕਟਰ ਇੰਜੀਨੀਅਰ ਬਹੁਤ ਵਧੀਆ ਐਥਲੀਟ ਨੇ ਜੱਸੀ ਦਸਾਂਝ ਹੋਣੀ। ਇਸ ਵਾਰ ਪਹਿਲਾਂ ਉਹ ਸਕੂਲ ਬੋਰਡ ਦੇ ਵਿੱਚ ਸੀ ਅਤੇ ਸਕੂਲ ਬੋਰਡ ਇਸ ਵਾਰ ਉਹ ਕੌਂਸਲਰ ਦੀ ਚੋਣ ਲੜ ਰਹੇ ਨੇ ਡੈਲਟ ਵਾਲੇ ਪਾਸੇ ਅਤੇ ਹਾਲੇ ਤੱਕ ਤਾਂ ਕੋਈ ਸਲੇਟ ਉਹਨਾਂ ਦੇ ਸਾਹਮਣੇ ਨਹੀਂ ਆਈ। ਸਾਡੇ ਨਿੰਮੀ ਡੌਲਾ ਜੀ ਉਸੇ ਮੇਅਰ ਹਾਰਵੀ ਦੀ ਸਲੇਟ ਦੇ ਵਿੱਚੋਂ ਲੜ ਰਹੇ ਨੇ ਸਕੂਲ ਟਰੱਸਟੀ ਲਈ। ਜੱਸੀ ਦਸਾਂਝ ਉਹਨਾਂ ਨੇ ਦਸਾਂਝ ਭਰਾਵਾਂ ਨੇ ਯੂਨੀਵਰਸਲ ਐਥਲੈਟਿਕ ਕਲੱਬ ਸ਼ੁਰੂ ਕੀਤਾ ਸੀ, ਜ਼ਿੰਦਗੀ ਲਾਈ ਹੋਈ ਹੈ, ਆਪ ਵੀ ਐਥਲੈਟਿਕਸ ਕੀਤੀ ਠੋਕ ਕੇ, ਹੁਣ ਗਾਂਹ ਅਗਲੀ ਪੀੜ੍ਹੀ ਨੂੰ ਵੀ ਦੇ ਰਹੇ ਨੇ। ਜਗਦੀਪ ਸਿੰਘ ਬਰਾੜ ਬਿਨੀਪੈਗ ਤੋਂ ਲਾਈਨ ਨੰਬਰ 4। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਰਾੜ ਸਾਹਿਬ। ਹਾਂਜੀ ਬਾਈ ਜੀ, ਪਹਿਲੀ ਗੱਲ ਤਾਂ ਵੀ ਤੁਸੀਂ ਇੱਕ ਵਾਰੀ ਅੱਗੇ ਵੀ ਇਹ ਲਿਆਂਦਾ ਸੀ ਅੰਕੜੇ, ਕਹਿੰਦੇ ਆਪਾਂ ਤਾਂ ਉਦੋਂ ਵੀ ਕਿਹਾ ਸੀ ਤੇ ਅੱਜ ਵੀ ਪਹਿਲਾਂ ਜੀ ਆਉਣੇ ਆ, ਵਾਹਿਗੁਰੂ ਦਾ ਸ਼ੁਕਰ ਕਰੀਦਾ ਆਲਵੇਜ਼। ਤੇ ਬਾਕੀ ਮਾਪਿਆਂ ਨੇ ਬਹੁਤ ਵਧੀਆ ਸਿਖਾਇਆ ਸਾਰਾ ਕੁਛ ਜਿਹੜਾ, ਤੇ ਬਾਕੀ ਜਿਹੜੀ ਰਹਿੰਦੀ ਖੁੰਹਦੀ ਕਸਰ ਸੀ ਜਦੋਂ ਦੇ 5 ਸਾਲ ਹੋ ਗਏ ਤੁਹਾਡੇ ਸੰਪਰਕ ਚ ਆਏ ਆ, ਤੁਹਾਨੂੰ ਸੁਣ ਕੇ ਨਿਕਲ ਗਈ। ਤੇ ਕੁਛ ਨੀ ਮੰਗੀ ਦਾ, ਸਭ ਕੁਛ ਦਿੱਤਾ, ਸਭ ਕੁਛ ਬਥੇਰਾ, ਤੇ ਤੰਦਰੁਸਤੀ ਮੰਗੀ ਦੀ ਹੈ, ਅੱਜ ਤੱਕ ਤਾਂ ਪੱਬਾਂ ਤੇ ਹੀ ਹੈ ਤੇ ਕੱਲ ਦਾ ਪਤਾ ਨੀ, ਤੇ ਵਾਹਿਗੁਰੂ ਦੀ ਕਿਰਪਾ ਰਹੇ, ਬਸ ਤੰਦਰੁਸਤੀ ਮੰਗੀ ਦੀ ਹੈ, ਹੋਰ ਕੁਛ ਨੀ। ਤੇ ਬਾਕੀ ਤੁਹਾਨੂੰ ਵੇਖ ਵੇਖ ਕੇ ਸੁਣ ਕੇ ਇਨਸਾਨਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਇੱਕ ਜਿਹੜੀ ਨਸਲ ਜਿਹੜੀ ਹੈ ਨਾ, ਜਿਹੜੀ ਪਿੱਠ 'ਤੇ ਬੋਲਣ ਵਾਲੀ ਹੈ, ਉਹ ਕਿਸੇ ਦੇ ਇਕੱਠ 'ਚ ਹੈ ਨਾ, ਉਹਨੂੰ ਬਾਹਰ ਕੱਢੋ। ਉਹਨਾਂ ਨੂੰ ਉਹ ਬਹੁਤ ਟੌਕਸਿਕ ਮਾਹੌਲ ਪੈਦਾ ਕਰਦੀ ਆ, ਤੁਹਾਡੀ ਜ਼ਿੰਦਗੀ ਖਰਾਬ ਕਰਦੀ ਹੈ, ਗਾਂ ਕਿਸੇ ਦੋਸਤ ਦੀ ਹੋਰ ਕਿਸੇ ਨੂੰ ਲੜਾ ਕੇ ਉੱਥੇ ਖਰਾਬ ਕਰੂ, ਉਹਨਾਂ ਨੂੰ ਮਨਫੀ ਕਰੋ। ਜਦ ਕੋਈ ਇਹੋ ਜਿਹੀ, ਮੈਂ ਕੱਲ੍ਹ ਵੀ ਗੱਲ ਇਹ ਕੀਤੀ ਸੀ, ਪਰਸੋਂ ਵੀ ਕੀਤੀ ਸੀ, ਜਦ ਕੋਈ ਉਹ ਇਹੋ ਜਿਹੀ ਕੋਈ ਗੱਲ ਕਰਦਾ ਹੋਊਗਾ, ਯਾਰ ਸਾਡੇ ਨਾਲ ਨਾ ਕਰ, ਬਸ ਲਿਆਉਂਦੇ ਆ ਬੰਦਾ ਉਹਦੇ ਮੂੰਹ 'ਤੇ ਕਰੀ, ਜੇ ਜੁਰਕਾ ਤੇਰੇ 'ਚ, ਜਾਂ ਫੋਨ ਮਿਲਾਉਂਦੇ ਆ ਉਹਦੇ ਮੂੰਹ 'ਤੇ ਕਰ। ਇਹ ਬਹੁਤ ਜ਼ਿਆਦਾ ਮਾਹੌਲ ਖਰਾਬ ਹੁੰਦਾ ਇਹਦੇ 'ਚ। ਜ਼ਿੰਦਗੀ ਮਾਨਣ ਦਾ ਦਿਨ ਹੈ ਹਰ ਰੋਜ਼। ਹੁਣੇ ਆ ਕੇ ਗੁਰਚਰਨ ਬਾਲਾ ਜੀ ਹੁਣੇ ਗੱਲ ਕਰਦੇ, ਇਹ ਨੇ ਜਿਨ੍ਹਾਂ ਨੇ ਸ਼ੁਕਰ ਕੀਤਾ ਬਈ ਅਸੀਂ ਤਾਂ 5 ਚ ਆਉਂਦੇ ਹਾਂ, ਕੋਈ 7 ਚ ਆਉਂਦਾ। ਗੁਰਚਰਨ ਬਾਲਾ ਜੀ ਲਾਈਨ ਨੰਬਰ 1। ਗਿੱਲ ਸਾਹਿਬ ਸਤਿ ਸ਼੍ਰੀ ਅਕਾਲ, ਬੜਾ ਵਧੀਆ ਟੌਪਿਕ ਜੀ, ਬੜਾ ਇੰਜੋਏ ਕਰ ਰਿਹਾ। ਧੰਨਵਾਦ। ਮੈਂ ਆਪਣਾ ਵੀ ਦੱਸਣਾ ਸੀ ਗਿੱਲ ਸਾਹਿਬ, ਆਈ ਐਮ ਪਲੱਸ 70 ਐਂਡ ਸਟਿਲ ਵਰਕਿੰਗ, ਪੂਰਾ ਇੰਜੋਏ ਕਰ ਰਿਹਾ ਮੈਂ। ਇਹ ਗਿੱਲ ਸਾਹਿਬ ਇੱਕ ਹੋਰ ਬਹੁਤ ਵੱਡੀ ਚੀਜ਼ ਆ, ਤੁਹਾਡਾ ਟਾਈਪ ਆਫ ਵਰਕ ਕਿੱਦਾਂ ਦਾ ਹੈਗਾ, ਅਗਰ ਉਹ ਈਜ਼ੀ ਵਰਕ ਹੈ, ਮਤਲਬ ਬਹੁਤਾ ਤੁਹਾਨੂੰ ਇੰਨਾ ਉਹ ਨਹੀਂ ਬੋਦਰ ਕਰਦਾ, ਤੇ ਸਿਹਤਾਂ ਤੁਹਾਡੀਆਂ ਠੀਕ ਨੇ, ਆਈ ਥਿੰਕ ਕੰਮ ਕਰਨ 'ਚ ਕੋਈ ਹਰਜ ਨਹੀਂ ਹੈਗਾ। ਇਹਦੇ ਨਾਲ ਜਿਹੜਾ ਹਿਡਨ ਨੂੰ ਮੈਂ ਜਿਹੜਾ ਮਹਿਸੂਸ ਕੀਤਾ ਹੈਗਾ, ਮੇਰੀ ਸਿਹਤ, ਆਈ ਐਮ ਫੀਲਿੰਗ ਵੈਰੀ ਗੁੱਡ, ਮੈਂ ਆਪਣੀ ਸਿਹਤ ਦਾ ਤੇ ਵੀ ਕਾਫੀ ਮਤਲਬ ਧਿਆਨ ਰੱਖਦਾ ਹੈਗਾ, ਐਵਰੀ ਡੇ ਆਈ ਗੋ ਟੂ ਜਿਮ, ਔਰ ਬਹੁਤ ਹੀ ਗੁੱਡ ਫੀਲ ਕਰਦਾ ਜੀ। ਮਤਲਬ ਮੈਂ ਤਾਂ ਇਹੀ ਕਹਾਂਗਾ, ਜਿੱਦਾਂ ਹੁਣ ਜਿਹੜੇ ਰਿਟਾਇਰ ਚਲੋ ਹੋ ਗਏ ਜਾਂ ਜਿੱਦਾਂ ਵੀ ਬਹਿ ਗਏ ਜਾਂ ਪੈਨਸ਼ਨ ਤੇ ਮਤਲਬ ਆਪਣੇ ਵੇਟ ਕਰ ਰਹੇ ਨੇ, ਉਹ ਉਹਨਾਂ ਦਾ ਉਹਨਾਂ ਨੂੰ ਇੱਕ ਚੀਜ਼ ਮੈਂ ਬਿਲਕੁਲ 101% ਹੈ, ਉਹਨਾਂ ਦੀ ਸਿਹਤ ਜਿੱਦਾਂ ਉਹ ਕੰਮ ਕਰਦੇ ਸੀ ਤੇ ਰਿਟਾਇਰਮੈਂਟ, ਜਦੋਂ ਉਹ ਤੁਹਾਡੀ ਬੋਡੀ ਜਦੋਂ ਮੂਵਮੈਂਟ ਤੁਸੀਂ ਨਹੀਂ ਕਰਦੇ ਨਾ, ਉਹ ਡਾਊਨ ਤੁਹਾਡੀ ਹੋਣੀ ਹੀ ਹੋਣੀ ਹੈ। ਮੈਂ ਇਹਦੇ ਵਿੱਚ ਜਿਹੜਾ ਮੇਰਾ ਸਭ ਤੋਂ ਵੱਡਾ ਹੈਗਾ, ਮੈਂ ਆਪਣੀ ਹੈਲਥ ਨੂੰ ਠੀਕ ਰੱਖਣ ਵਾਸਤੇ ਜੋਬ ਕਰਦਾ, ਇਹਦੇ ਨਾਲ ਚਲੋ ਮਨੀ ਵਾਈਜ਼ ਵੀ ਠੀਕ ਆ, ਪਰ ਇੱਕ ਚੀਜ਼ ਗਿੱਲ ਸਾਹਿਬ ਮੈਂ ਹੋਰ ਐਡ ਕਰਨਾ ਚਾਹਾਂਗਾ, ਇੱਕ ਨਾ ਲੋਕ ਕੀ ਕਹਿਣਗੇ, ਮੈਂ ਉਹ ਵਰਕਾ ਵੀ ਪਾੜ ਚੁੱਕਿਆ, ਮੈਂ ਕੋਈ ਪਰਵਾਹ ਨਹੀਂ ਕਰਦਾ, ਕਹਿੰਦੇ ਉਹ ਕਿੱਥੇ ਲੈ ਕੇ ਜਾਏਗਾ ਪੈਸਾ, ਤੂੰ ਹੁਣੇ ਹੁਣ ਤੱਕ ਕੰਮ ਕਰੀ ਜਾਂਦਾ ਜੇ ਵੋ, ਮੈਂ ਉਹ ਚੀਜ਼ਾਂ ਦੀ ਬਿਲਕੁਲ ਮੈਂ ਕੋਈ ਪਰਵਾਹ ਨਹੀਂ ਕਰਦਾ, ਤੇ ਮੇਰੀ ਸਿਹਤ ਠੀਕ ਹੈ, ਆਈ ਇੰਜੋਏ ਮਾਈ ਵਰਕਿੰਗ, ਮੈਂ ਵਰਕ ਤੇ ਵੀ ਬਹੁਤ ਪੂਰਾ ਇੰਜੋਏ ਕਰਦਾ, ਔਰ ਹਾਂਜੀ ਥੈਂਕ ਯੂ ਸੋ ਮਚ ਫਾਰ ਟੇਕਿੰਗ ਮਾਈ ਕਾਲ। ਥੈਂਕ ਯੂ ਬਾਲਾ ਸਾਹਿਬ, ਥੈਂਕ ਯੂ। ਸਵਾ ਹਰਚਰਨ ਸਿੰਘ ਬਰਾੜ ਜੀ ਲਾਈਨ ਨੰਬਰ 2। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਰਾੜ ਸਾਹਿਬ।
ਭਾਈ ਜੀ ਪਹਿਲਾਂ ਤਾਂ ਤੁਹਾਨੂੰ ਵਧਾਈਆਂ, ਤੁਸੀਂ ਮੇਰੇ ਪਿੰਡਾਂ ਜਾਏ, ਰਾਜੇ ਦੇ ਪਿੰਡ ਜਾਏ, ਮੇਰਾ ਪਿੰਡ ਵੀ ਉੱਥੇ ਹੀ ਆ। ਵਾਹ ਵਾਹ ਵਾਹ, ਮੋਗੇ ਨਾਲ ਮੇਰਾ ਸੰਬੰਧ ਬਹੁਤ ਹੈ, ਮੋਗੇ ਨਾਲ ਬਣਦੀ ਬਹੁਤ ਹੈ ਮੇਰੀ। ਮੇਰਾ ਪਿੰਡ ਵੀ ਚੰਦ ਪੁਰਾਣਾ, ਸੁਰਿੰਦਰ ਦਾ ਨਾਮ ਚੰਦ ਆ, ਰਾਜੇ ਦਾ ਬੁੱਕਣਾ ਵਾ। ਮੈਂ ਤਾਂ ਉਦੋਂ ਸਮਝਿਆ ਵੀ ਰਾਜਾ ਵੀ ਤੁਹਾਡੇ ਨਾਲ ਗਿਆ। ਬਾਕੀ ਤੁਸੀਂ ਰਾਜੇ ਦੇ ਫਰੈਂਡ ਆ, ਰਾਜੇ ਕੋਲ ਮੇਰੇ ਬਾਰੇ ਪਤਾ, ਪਰ ਮੈਂ 82 ਚ ਲੱਗ ਗਿਆ, 5 ਸਾਲ ਹੋ ਗਏ, ਪਰ ਮੈਨੂੰ ਬਿਮਾਰੀ ਚ ਪੈ ਨੂੰ ਬਿਮਾਰ ਰਹਿੰਦਾ। ਮੈਂ ਫਿਕਰੇ ਕੋਈ ਨੀ, ਫਿਕਰੇ ਕੋਈ ਨੀ। ਜੱਸੇ ਦਾ ਗਾਣਾ ਤੁਸੀਂ ਨਵਾਂ ਲਾਇਆ, ਉਹ ਸੁਣ ਲਈਦਾ। ਜਦ ਤੁਸੀਂ ਹੁਣ ਗੱਲਬਾਤ ਕਰਦੇ ਹੋ ਮੇਰੇ ਨਾਲ, ਬਿਮਾਰ ਕਿਉਂ? ਤੁਸੀਂ ਕਾਇਮ ਹੋ ਪੂਰੇ? ਨਹੀਂ, ਮੈਂ ਕਾਇਮ ਹਾਂ, ਪਰ ਮੈਨੂੰ ਦੱਸਣਾ ਪੈਂਦਾ ਵੀ ਮੈਂ ਕਿਤੇ ਆ ਜਾ ਨਹੀਂ ਸਕਦਾ। ਗੱਲੇ ਕੋਈ ਨੀ, ਕਾਇਮ ਰਹਿਣਾ ਪੂਰੇ। ਤੁਹਾਨੂੰ ਮੈਂ ਕਿਹਾ ਸੀ ਮੈਨੂੰ ਮਿਲ ਕੇ ਜਾਏ, ਪਰ ਮੈਂ ਮਿਲੂੰਗਾ, ਮੈਂ ਰਾਜੇ ਕੋਲ ਜਿਸ ਦਿਨ ਆਇਆ ਮੈਂ ਆਊਂਗਾ ਮਿਲ। ਰਾਜੇ ਨੂੰ ਪਤਾ, ਰਾਜੇ ਦੇ ਨਾਲ ਉਹਨੂੰ ਮੈਂ ਕਿਹਾ ਸੀ, ਉਹਦਾ ਹੁਣ ਤੁਹਾਨੂੰ ਪਤਾ ਸੀਜ਼ਨ ਲੱਗਾ ਉਹਦਾ। ਤੇ ਮੈਂ ਦੋ ਗੱਲਾਂ ਕਰਦਾ ਵੀ, ਇੱਕ ਕੱਚਾ ਵੇਖ ਕੇ ਪੱਕਾ ਨਾ ਢਾਓ, ਇੱਕ ਨਸ਼ੇ ਦੀ ਗੱਲ ਦੱਸਦਾ ਵੀ ਮੈਂ ਆਪਣੇ ਮੋਗੇ ਠੇਕੇ ਹੁੰਦੇ ਸੀ ਉਦੋਂ ਸ਼ਰਾਬ ਦੇ ਤੇ ਫੀਮ ਦੇ, ਤੇ ਬਜ਼ੁਰਗ ਖਾਂਦੇ ਦੀ ਫੀਮ, ਮੈਨੂੰ ਆਹਦੇ 5 ਰੁਪਏ ਦੀ ਫੀਮ ਲੈ ਤੋਲਾ ਆਉਂਦੀ ਸੀ। ਅੱਛਾ ਜੀ, ਉਹਨੇ ਜੀ ਮੈਨੂੰ ਉਦੋਂ ਇੱਥੋਂ ਦਾ ਰੂਲ ਸੀ, ਠੇਕੇਦਾਰ ਨੇ ਮੈਨੂੰ ਮੋਰਤਾ ਤੇਰੀ ਉਮਰ ਛੋਟੀ ਆ। ਅੱਛਾ ਜੀ, ਇੱਕ ਭਾਈ ਆਇਆ ਉਹਦਾ ਜੀ, ਮੈਨੂੰ ਦੇ ਦਿਓ 12 ਤੋਲੇ। ਉਹਦੇ ਮਗਰ ਇੱਕ ਮੇਰੇ ਨਾਲ ਹੀ ਹੋਰ ਖੜਿਆ, ਉਹਦਾ ਮੈਨੂੰ ਦੇ ਪੌੜੀ ਭਰ। ਅੱਛਾ, 12 ਤੋਲਿਆਂ ਵਾਲਾ ਪੌੜੀ ਭਾਰ ਵਾਲੇ ਨੂੰ ਮੋਢਾ ਫੜ ਕੇ ਕਹਿੰਦਾ, ਭਰਾਵਾ ਕਿੰਨੀ ਕੁ ਖਾਨਾ, ਉਹ ਆਂਦਾ ਕੰਡਾ ਕੁ, ਉਹ ਆਂਦਾ ਫਿਰ ਕੰਡਾ ਦਾ ਨਿਕਲ ਜੂ, ਤਾਂ ਮੋਢਾ ਫਸਿਆ ਪਿਆ ਨੀ ਨਿਕਲਦਾ, ਭਰਾਵਾ ਮੁੜ ਜਾ, ਕੰਡਾ ਲੈ ਕੇ ਇੱਥੋਂ ਮੁੜ ਜਾ। ਤੇ ਉਹ ਗੱਲ ਵੀ ਯਾਦ ਰੱਖੀ, ਇਹ ਆ ਵੀ ਵਧੀਆ ਰਾਜੇ ਨੂੰ ਪਤਾ, ਇੰਜੋਏ ਕਰਦੇ ਆ ਬੱਚੇ, ਇੰਜੋਏ ਕਰਦੇ, ਪਰ ਫਾਰਮ ਇੱਕ ਜ਼ਰੂਰ ਰੱਖਿਆ, ਵੱਧ ਲਿਆ ਨੀ। ਬਰਾੜ ਸਾਹਿਬ ਚੜ੍ਹਦੀ ਕਲਾ ਚ ਰਹਿਣਾ। ਸਾਹਿਬ ਗੁਰਨੇਕ ਸਿੰਘ ਜੀ ਲਾਈਨ ਨੰਬਰ 3। ਗਿੱਲ ਸਾਹਿਬ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਬਾਈ ਜੀ, ਮੇਰਾ ਦਿਲ ਕੀਤਾ ਕਿ ਤੁਹਾਡੇ ਪ੍ਰੋਗਰਾਮ 'ਚ ਮੈਂ ਵੀ ਕਾਲ ਕਰਕੇ ਥੋੜਾ ਜਿਹਾ ਹਿੱਸਾ ਪਾਵਾਂ। ਜ਼ਰੂਰ ਜ਼ਰੂਰ ਮਾਨ ਸਾਹਿਬ। ਗਿੱਲ ਸਾਹਿਬ ਹੁਣ ਤਾਂ 7-0 ਲੱਗ ਗਿਆ ਆ, ਪਰ ਮੈਂ ਇਹ ਕਹਿੰਦਾ ਵੀ ਜੇ ਤੁਸੀਂ ਤੰਦਰੁਸਤ ਹੋ ਤਾਂ ਸਰੀਰ ਤੋਂ ਫਿਰ ਕਰਾਉਣਾ ਵੀ ਕੀ ਆ। ਮੈਂ ਬਿਲਕੁਲ ਗੱਲ ਮੰਨਦਾ, ਤੁਹਾਡੇ ਨਾਲ ਸਾਡੀਆਂ ਗੱਲਾਂ ਹੁੰਦੀਆਂ ਨੇ ਵੀ ਸੇਵਾ ਮੁਕਤੀ, ਤੁਸੀਂ ਕਹਿੰਦੇ ਸੇਵਾ ਮੁਕਤੀ ਕਿਉਂ ਕਰਨੀ ਆ, ਹੱਥ ਮਿਲਾ ਕੇ ਦੇਖੋ ਪਹਿਲਾਂ ਮੇਰੇ ਨਾਲ। ਹਾਂ ਹਾਂ, ਮੈਂ ਤਾਂ ਗਿੱਲ ਸਾਹਿਬ ਇਹੀ ਗੱਲ ਕਹਿੰਦਾ ਵੀ ਤੰਦਰੁਸਤੀ ਦੇ ਜ਼ਿਆਦਾ ਰਾਜ ਨਹੀਂ ਹੈ, ਰਾਜ ਤਾਂ ਇੱਕੋ ਹੀ ਆ ਵੀ ਸਵੇਰ ਨੂੰ ਸਵਖਤ ਅੰਮ੍ਰਿਤ ਵੇਲੇ ਉੱਠ ਕੇ ਸ਼ਹਿਦ ਦਾ ਅਦਰਕ ਦਾ ਰਸ ਪਾ ਕੇ ਤਾਂ 1.5 ਲੀਟਰ ਪੀਓ ਗਰਮ ਪਾਣੀ ਨਿਰਣੇ ਕਾਲ ਜੇ, ਤੇ ਘਰ ਦਾ ਰਸੋਈ ਦਾ ਆਪਣਾ ਸਵਾਣੀ ਦੇ ਜਾਂ ਕਿਸੇ ਪਰਿਵਾਰ ਦੇ ਮੈਂਬਰ ਦਾ ਬਣਿਆ ਖਾਣਾ ਖਾਓ, ਤੁਸੀਂ ਬਿਮਾਰ ਹੋ ਹੀ ਨਹੀਂ ਸਕਦੇ। ਰਾਇਲ ਕੋਲੰਬੀਆ ਤੇ ਸਰੀ ਮੈਮੋਰੀਅਲ ਜਾਣ ਦੀ ਕੋਈ ਲੋੜ ਹੀ ਨਹੀਂ ਹੈ ਗਿੱਲ ਸਾਹਿਬ। ਤਾਂ ਤੰਦਰੁਸਤੀ ਨਿਆਮਤ ਵਾ, ਲੌਂਗ ਹੌਲ ਚੱਲਦਾ ਇਸ ਵੇਲੇ, ਮੈਂ ਸੈਂਡੀਆਗੋ ਤੋਂ ਬੋਲ ਰਿਹਾ, ਲੋਡ ਲੱਦਦਾ ਤੁਹਾਡਾ ਪ੍ਰੋਗਰਾਮ ਸੁਣਦਾ, ਤੇ ਨਵਾਂ ਟਰੱਕ ਆ ਮੇਰੇ ਕੋਲ, 17 ਤੋਂ ਲੈ ਕੇ ਅੱਜ ਤੱਕ ਛੁੱਟੀ ਨਹੀਂ ਕੋਈ ਵੀ ਕੀਤੀ, ਘੋੜੇ ਵਾਂਗੂ ਚੱਲਦੇ ਆ। ਗਿੱਲ ਸਾਹਿਬ ਸਤਿ ਸ੍ਰੀ ਅਕਾਲ, ਥੈਂਕ ਯੂ। ਮਾਨ ਸਾਹਿਬ ਦਾ ਪਿੰਡ ਟੂਟੋ ਮਜ਼ਾਰਾ ਹੈ, ਅਤੇ ਉੱਥੇ ਜਲੰਧਰ ਪੰਜਾਬ ਰੋਡ ਵਿੱਚ ਬੱਸ ਚਲਾਈ ਇਹਨਾਂ ਨੇ, ਮਨੀਕਰਨ ਸਾਹਿਬ ਨੂੰ ਆ ਕੇ ਇੱਥੇ ਮਿਹਨਤ ਕੀਤੀ, ਘਰ ਬਾਰ ਬਣਾਏ, ਬੱਚੇ ਸੈੱਟ ਕੀਤੇ, ਅਤੇ ਹੁਣ ਵੀ ਅਸੀਂ ਹੱਸਦੇ ਹੁੰਦੇ ਹਾਂ ਸਰਬੱਤ ਦੇ ਭਲੇ 'ਚ ਸਾਡੇ ਨਾਲ ਸੇਵਾ ਕਰਦੇ ਆ। ਬਈ ਮਾਨ ਸਾਹਿਬ ਤੁਸੀਂ ਛੁੱਟੀ, ਉਹ ਕਹਿੰਦਾ ਉਹਨਾਂ ਨੇ ਛੁੱਟੀ ਦੇ ਕੀ ਮਤਲਬ, ਬਿਮਾਰ ਹੋ ਜੂ ਮੈਂ, ਮੈਂ ਤਾਂ ਪਿਆ ਡਾਂਗ ਅਰਗਾ, ਬਈ ਢਿੱਲੇ ਹੋਣ ਦੀ ਗੱਲੇ ਕੋਈ ਨਹੀਂ। ਸੋ ਇਹ ਜਿਹੜੀ ਹੈ ਕਹਾਣੀ ਜ਼ਿੰਦਗੀ ਦੀ ਇਹੀ ਹੈ, ਜਿੱਥੇ ਤੱਕ ਤੁਸੀਂ ਖੁਸ਼ ਹੋ ਖੁਸ਼ ਰਹੋ। ਜਿੰਨੇ ਵੀ ਗਾਇਕ ਆਉਂਦੇ ਨੇ ਨਾ, ਉਹਨਾਂ ਨੂੰ ਸਟੂਡੀਓ 'ਚ ਲੇਟ ਜਿਹੜਾ ਲਿਆਉਣ ਦਾ ਕੰਮ ਹੈ ਉਹ ਪ੍ਰਮੋਟਰਾਂ ਦਾ, ਕਿਉਂਕਿ ਉਹਨਾਂ ਦਾ ਤਾਂ ਹੈ ਨਹੀਂ, ਉਹਨਾਂ ਦਾ ਗੱਡੀਆਂ 'ਚ ਆਉਣਾ। ਦਿੱਤਾ ਜੀ ਪ੍ਰਮੋਟਰ ਨੇ, ਕਹਿੰਦੇ ਸੀ 11:40 'ਤੇ ਸਟੂਡੀਓ 'ਚ ਆ ਜਾਂਗੇ, ਅਤੇ 12:15 ਹੋ ਗਏ, 35 ਮਿੰਟ ਲੇਟ ਨੇ। ਬਹਾਨਾ ਹੁਣ ਪਤਾ ਕੀ ਲਿਖ ਕੇ ਭੇਜਿਆ, ਐਲੈਕਸ ਫਰੇਜ਼ਰ 'ਤੇ ਟ੍ਰੈਫਿਕ ਹੈ। ਇਹ ਕੋਈ ਨਵੀਂ ਗੱਲ ਹੈ? ਐਲੈਕਸ ਫਰੇਜ਼ਰ ਤਾਂ ਸਦਾ ਹੀ ਟ੍ਰੈਫਿਕ ਰਹਿੰਦੀ ਹੈ, ਐਲੈਕਸ ਫਰੇਜ਼ਰ ਦੀ ਟ੍ਰੈਫਿਕ ਨੂੰ ਕੰਸਿਡਰ ਕਰਕੇ ਘਰੋਂ ਤੁਰਨਾ ਸੀ। ਸੋ ਸਮਾਂ ਜਿਹੜਾ ਹੁੰਦਾ ਹੈ, ਸਮੇਂ 'ਤੇ ਜਦ ਬੰਦਾ ਨਹੀਂ ਨਾ ਪਹੁੰਚਦਾ ਫਿਰ ਬੇਸਵਾਦੀ ਹੁੰਦੀ ਹੈ। ਇਹ 'ਚ ਹੁਣ ਗਾਇਕ ਦੇ ਕੋਈ ਕਸੂਰ ਨਹੀਂ, ਜਿਹੜਾ ਅਮਲਾ ਫੈਲਾ ਨਾਲ ਨਾ ਉਹਨਾਂ ਦਾ ਇਹ ਉਹਨਾਂ ਹੀ ਸਮਾਂ ਘੱਟ ਹੈ। ਹੁਣ ਜਿਹੜਾ ਮੈਂ ਸਮਾਂ ਰੱਖਿਆ ਹੋਇਆ, ਜਦੋਂ ਉਸ ਸਮੇਂ 'ਚ ਆਉਂਦੇ ਨਹੀਂ, ਹੁਣ ਸਮਾਂ ਤਾਂ ਮੈਂ ਵਧਾ ਨਹੀਂ ਸਕਦਾ ਨਾ, ਇੱਕ ਦਾ ਮਤਲਬ ਇੱਕ ਹੈ।
जिन्ना लेट आना है उन्ना ही वह गायक नूं फिर ये तंगियां ने लोगों के सन्मुख होना हुंदा है। ये लाना जिहड़ा उन्हां नूं लई फिरदा हुंदा है वह टाइम ते नहीं पहुँचते, कदे इधर कदे उधर कदे उधर, फिर ट्रैफिक का चक्कर जब तुसीं पाउंदे हो ट्रैफिक नूं कंसिडर करके तुरो। तुहानूं पता है भी रेडियो ने समय ने थोड़ी थोड़ा अड़ीकड़ा, साडा समां मुक गया तो साडा समां मुक गया। ये साड़ी सारयां दी पंजाबियां दी ये वड्डी मुश्किल है कि असी समय नू समा नहीं समझते, समय दे उपर नहीं जाते, समय जिहड़ा नीयत कीता उहदे ते नहीं पहुँचते। तो सब तो वड्डा साडा एक्सक्यूज़ की हुंदा है, जां तां गड्डी दा टायर पेंचर करदे आं असी, टायर फ्लैट हो गया उहदे लई वड्डा, जां फिर ट्रैफिक। ट्रैफिक तां सरी दीआं सड़कां ते जां तुसीं 91-99 जाणा जां पटोलो टप्पणा पोर्टमैन टप्पणा, ट्रैफिक तो कितें भी हो सकता, 20 मिनट का टाइम लैके तुरना चाहिए कितें भी तुसीं जाने हो। इन जनरल मैं गल करदा समय तो कदे भी लेट नहीं होना चाहिए, पर डेडिकेटेड समय तरसेम जसड़ दा जब तक नहीं पहुँचते स्टूडियो उन्हों का गीत सुनाने आप अपनी ड्यूटी पूरी करनी। अज के युग के जिथे रीयल टाइम ट्रैफिक दिखता है अद्धा घंटा पहला तो अद्धा घंटा बाद, उस समय मैनू लगता है ये भी हुण अपना एक्सक्यूज आ जिहड़ा फेल हो गया कि साडा ट्रैफिक है। कितें भी तुसीं ये चीज़ नूं ना कहो जाके एलेक्स फ्रेजर ते पिछले 25 मिनट तो कोई ट्रैफिक नहीं एट ऑल, 10 मैसेज आए ने जिहड़े क्रॉस होए ने, गुरबाज गिल होणी टैक्सी चलाउंदे ने एयरपोर्ट ते पहुँचे ने, सारिआं ने दस्सिआ कहिंदे कोई ट्रैफिक नहीं है एट ऑल। बहुत औखा है ना ये काम ना, हुण 12-13 साल हो गए आपां नूं करदिआं नूं, ये विचारे गायकां नूं ये जिहड़े नाल लाणा जिहड़ा लैके फिरदा ना ये नहीं किसे पासे लगण दिंदे, समें ते नहीं उहनूं लैके पहुँचदे, बे फिर वो आनंद टुट जाता, बस होर नहीं गल है। ते नहीं तुसी एक वधिया माहौल दे विच गल करनी चाहुंदे हुंदे हो ते जिस तरह तुहानू सारिआं नू मैं दस रिहा सी पिंड तो कनेडा दा टूअर एक जिहड़ा लग रिहा जिहदे विच तरसेम जसड़ नौजवान मुंडा साडा जिहनू बहुत पसंद तुसी करदे हो। गाउणा एक कला है, जिंदगी च विचरना सोहो जा जिहड़ी वो कुछ घर दीआं चीज़ां जिहड़ीआं खानदान च मिलदीआं, विचरना तहम्मल नीमा रहना प्यार करना लोकां दा प्यार झोली च पाउणा। तरसेम जसड़ उहनां ने जिन्ना तुसीं वेखदे हो फिल्मां दे विच जां उहनां दीआं गीतां दीआं वीडियोज़ दे विच, ते गीतां दी चोण ते उहनां दी एक्टिंग आ जिहड़ी उसनूं तुसीं बहुत प्यार दे। एक गल पंजाबियां दे मन दे विच है वी सिखरां हर एक छू लैंदा, चढ़ के सिखरां नूं सांभणा बहुत औखा है, ते फिर अपनी अपना रुतबा बरकरार रखना, मालक वलों मिली वो शोहरत नूं, मालक वलों मिली वो रोज़ी नूं झोली च पवा के प्यार लोकां दा लैणा वो बहुत जरूरी है। तरसेम जसड़ उहनां नाल पहली बार स्टूडियो च गल हो रही है, कल नूं उहनां दा शो आ क्वीन एलिजाबैथ दे विच, जे टिकटां हाले तक मेरे ख्याल तां लै लईआं होणगीआं, जे नहीं लईआं तां vtix.com ते तुसीं टिकट्स जिहड़ीआं लै सकदे हो 604-377-2650 604-782-6462 ये प्रमोटर जिहड़े ने उहनां दा नंबर है, तुसीं इस नंबर ते भी गल्लबात कर सकदे हो। तरसेम जसड़ उहनां नूं जी आयां कहिंदे आ स्वागत जी, बाई जी तुहाडा सत श्री अकाल, तुसी छोटे हो पर साडा अपना बोली बाई जी वाली है, सो धन्यवाद बहुत बहुत। शुक्रिया जी, शुक्रिया, सत श्री अकाल। सत श्री अकाल सारे स्रोतियां नू, सारे चाहण वालियां नू, सारे प्यार करन वालियां नू। सारे लाइव शेरे पंजाब ते वेख सकदे हो, मैं भी शेयर करदा ते तुसी जिथे भी बैठे हो गलबात हुण उहनां नाल मैं शुरू करदा। जिंदगी दा पता है जिन्ना क तुहाडे पिंड दे बड़े मित्र ने, आपां गलबात कर रहे सी बचपन तुहाडा जसड़ां दा ते फिर अमलोह पिता जी तुहाडे काम करदे सी। गायकी दा सफर कद शुरू हुंदा, कॉलेज वेले जां कद? असल च बई असीं मैं उदों 6th दे विच सीगा, 6th 7th 8th मतलब 3 साल लगातार असीं पंजाब फर्स्ट आउंदे रहे क्विशरी च,
ਅੱਛਾ ਹਾਂਜੀ ਸ਼ੁਰੂ ਇੱਥੋਂ ਕੀ ਸਕੂਲ ਟਾਈਮ ਅਸੀਂ ਕਵਿਸ਼ਰੀ ਤੋਂ ਸ਼ੁਰੂ ਕੀਤਾ ਵਾਹ ਕਵਿਸ਼ਰੀ ਤੇ ਵਾਰਾਂ ਸਾਡੀਆਂ ਹੁੰਦੀਆਂ ਸੀਗੀਆਂ ਜੀ ਤੇ 3 ਸਾਲ ਅਸੀਂ ਫਸਟ ਆਉਂਦੇ ਰਹੇ ਹਾਂ ਉਹ ਤੋਂ ਬਾਅਦ ਵੀ ਪਾਰਟੀਸਪੇਸ਼ਨ ਸਾਡੀ ਚੱਲਦੀ ਰਹੀ 10th 'ਚ ਜਾ ਕੇ ਮੈਂ ਮਤਲਬ ਇਹ ਹਟਿਆ ਸੀਗਾ ਸਾਡੇ ਜਿਹੜੇ ਸਰ ਸੀ ਉਹਨਾਂ ਦੀ ਟ੍ਰਾਂਸਫਰ ਹੋ ਗਈ ਸੀ ਸਕੂਲ ਤੋਂ ਉਹਨਾਂ ਨਾਲ ਸਾਡਾ ਬੜਾ ਪਿਆਰ ਸੀ ਜਿਹਨਾਂ ਨੇ ਸਾਨੂੰ ਤਿਆਰੀ ਕਰਾਈ ਸੀ ਕਵਿਸ਼ਰੀ ਦੀ ਵੈਰੀ ਗੁੱਡ ਉਹ ਤੋਂ ਬਾਅਦ ਫਿਰ ਕਾਲਜ ਟਾਈਮ ਜਾ ਕੇ ਮੈਂ ਕਦੇ ਉੱਥੇ ਪਰਫੋਰਮ ਨਹੀਂ ਕੀਤਾ ਜਿਹੜਾ ਗਾਉਣ ਦਾ ਸੀਗਾ ਲਿਖਣ ਦਾ ਲਿਖਦਾ ਮਤਲਬ ਜਦੋਂ ਦੀ ਸੁਰਤ ਜਿਹੀ ਆਈ ਹੈ ਬਾਈ ਜੀ ਉਦੋਂ ਦਾ ਲਿਖਦਾ ਅਤੇ ਉਹ ਤੋਂ ਬਾਅਦ ਗਾਉਣ ਦਾ ਜਾਣੀ ਮੈਂ ਛੱਡਤਾ ਸੀ ਲਿਖਣਾ ਕਦੇ ਵੀ ਨਹੀਂ ਛੱਡਿਆ ਕਾਲਜ ਜਾ ਕੇ ਮੈਂ ਮਤਲਬ ਪਰਫੋਰਮ ਕਰਨਾ ਜਾਂ ਸਟੇਜਾਂ 'ਤੇ ਜਾਣਾ ਉਹ ਨਹੀਂ ਕੀਤਾ ਕਿੱਥੇ ਪੜ੍ਹੇ ਦੋਸਤਾਂ 'ਚ ਬੈਠ ਕੇ ਗਾ ਲਈਦਾ ਪੜ੍ਹੇ ਕਿੱਥੇ ਮਾਤਾ ਗੁਜਰੀ ਕਾਲਜ ਫਤਿਹਗੜ੍ਹ ਅੱਛਾ ਫਤਿਹਗੜ੍ਹ ਸਾਹਿਬ ਹਾਂਜੀ ਹਾਂ ਮੇਰੀ ਗ੍ਰੈਜੂਏਸ਼ਨ ਅਤੇ ਪੋਸਟ ਗ੍ਰੈਜੂਏਸ਼ਨ ਫਤਿਹਗੜ੍ਹ ਸਾਹਿਬ ਦੀ ਹੈ ਜੀ ਵਾਹ ਪੋਸਟ ਗ੍ਰੈਜੂਏਸ਼ਨ ਮੇਰੀ 1 ਸਾਲ ਕਰਕੇ ਮੈਂ MSc ਮੇਰੀ ਵਿਚਾਲੇ ਰਹਿ ਗਈ ਸੀ ਮੇਰਾ ਵੀਜ਼ਾ ਆ ਗਿਆ ਸੀ UK ਦਾ ਅੱਛਾ 2009 'ਚ ਮੈਂ UK ਚਲੇ ਗਿਆ ਸੀ ਅੱਛਾ ਹਾਂਜੀ ਫਿਰ 10 ਦੇ ਵਿੱਚ ਮੈਂ ਵਾਪਸ ਆਇਆ ਫਿਰ ਰਹੇ ਨਹੀਂ ਉੱਥੇ ਨਹੀਂ ਉਹ ਮੈਨੂੰ ਪਹਿਲਾਂ ਹੀ ਕਹਿ ਕੇ ਭੇਜਿਆ ਸੀ ਘਰਦੇ ਨੇ ਮੁੜਨਾ ਅੱਛਾ ਮੇਰਾ ਇਹ ਸੀਗਾ ਬਾਈ ਮੈਂ ਬਾਹਰ ਜਾ ਕੇ ਦੇਖਣਾ ਚਾਹੁੰਦਾ ਸੀ ਬਾਹਰ ਦੀ ਲਾਈਫ ਬਾਹਰਲਾ ਐਕਸਪੀਰੀਅੰਸ ਵੀ ਕੀ ਆ ਐਕਸਪੋਜਰ ਤੁਹਾਨੂੰ ਐਕਸਪਲੋਰ ਕਰਨਾ ਚਾਹੀਦਾ ਹੈ ਨਾ ਐਕਸਪੋਜਰ ਤੁਹਾਡੇ ਕੋਲ ਹੋਣਾ ਚਾਹੀਦਾ ਬਾਹਰ ਗਿਆ ਤਾਂ ਬਾਹਰ ਜਾ ਕੇ ਸੱਚੀ ਕਈ ਚੀਜ਼ਾਂ ਜਿਹੜੀਆਂ ਹੁੰਦੀਆਂ ਤੁਹਾਨੂੰ ਬਾਹਰ ਆ ਕੇ ਹੀ ਅਹਿਸਾਸ ਹੁੰਦੀਆਂ ਉੱਧਰੋਂ ਆਪਾਂ ਜੇ ਤੁਸੀਂ ਸੌਖੇ ਹੋ ਉੱਧਰ ਤੁਹਾਡਾ ਠੀਕ ਠਾਕ ਵਧੀਆ ਤੁਹਾਡੀ ਕਾਲਜ ਲਾਈਫ ਜਿਹਦੀ ਵਧੀਆ ਹੋਵੇ ਹੁਣ ਜਿਵੇਂ ਆਪਾਂ ਸਾਰੇ ਉੱਧਰ ਕਾਲਜਾਂ ਜਿਹੜੇ ਪੜ੍ਹ ਕੇ ਆਏ ਹਾਂ ਤਾਂ ਜਿਹਦੇ ਉੱਧਰ ਜਾਗੋ ਅਤੇ ਜਦੋਂ ਯਾਰ ਦੋਸਤ ਕਿਤੇ ਇਕੱਠੇ ਹੁੰਦੇ ਜਿਹਦੇ ਉੱਥੇ ਹੀ 100 ਮੁੰਡਾ ਇਕੱਠਾ ਹੋ ਜਾਵੇ ਤਾਂ ਉਹਨਾਂ ਨੂੰ ਇੱਧਰ ਆ ਕੇ ਇਕੱਲੇ ਰਹਿਣਾ ਬੜਾ ਔਖਾ ਲੱਗਦਾ ਉੱਧਰ ਤਾਂ ਕਦੇ ਇਹ ਸੀਗਾ ਵੀ ਗੱਡੀ 'ਚ ਵੀ ਨਹੀਂ ਇਕੱਲੇ ਗਏ ਨਾਲ ਤੁਹਾਡੇ ਜੇ 4-5 ਬੰਦੇ ਹੈ ਨਹੀਂ ਗੇ ਤੁਹਾਡੇ ਦੋਸਤ ਹੈ ਨਹੀਂ ਸਵਾਦ ਤਾਂ ਘਰਦਿਆਂ ਨੇ ਜੇ ਕੰਮ ਕਿਹਾ ਵੀ ਉਹ ਵੀ ਇਹ ਕਹਿ ਦਿੱਤਾ ਵੀ ਕੱਲ੍ਹ ਨੂੰ ਕਰਾਂਗੇ ਅੱਜ ਹੈ ਨਹੀਂ ਟਾਈਮ ਨਹੀਂ ਹੈ ਚੱਲੇ ਵੀ ਉਹ ਮਾਹੌਲ 'ਚੋਂ ਆ ਕੇ ਜਦੋਂ ਬਾਹਰ ਰਹਿਣਾ ਤਾਂ ਫਿਰ ਇੱਕ ਵਾਰ ਬੜਾ ਔਖਾ ਲੱਗਦਾ ਜਦੋਂ ਬਾਹਰ ਰਹੇ ਤਾਂ ਫਿਰ ਉੱਥੇ ਰਿਐਲਿਟੀ ਪਤਾ ਲੱਗੀ ਰਿਐਲਿਟੀ ਚੈੱਕ ਹੋਇਆ ਵੀ ਜੇ ਤੁਹਾਡੇ ਪਿੱਛਿਓਂ ਤੁਹਾਡੇ ਜ਼ਮੀਨਾਂ ਅਤੇ ਤੁਹਾਡੇ ਫਾਦਰ ਦੀ ਸਪੋਰਟ ਉਹਨੂੰ ਜੇ ਮਾਈਨਸ ਕਰਦੀ ਹੈ ਫਿਰ ਤੁਸੀਂ ਕਿੱਥੇ ਸਟੈਂਡ ਕਰਦੇ ਫਿਰ ਜਦੋਂ ਉਹ ਇੱਕ ਵਾਰ ਆਪਾਂ ਚੀਜ਼ਾਂ ਨੂੰ ਪਰੇ ਕਰਕੇ ਸੋਚਦੇ ਹਾਂ ਫਿਰ ਪਤਾ ਲੱਗਦਾ ਵੀ ਰਿਐਲਿਟੀ ਚੈੱਕ ਦੇ ਵਿੱਚ ਤੁਸੀਂ ਆਪਣੇ ਆਪ ਆਪਣੇ ਬਲਬੂਤੇ 'ਤੇ ਜਾਂ ਆਪਣੀ ਸੋਚ ਦੇ ਮੁਤਾਬਕ ਤੁਸੀਂ ਕੀ ਕਰ ਸਕਦੇ ਹੋ ਤੁਸੀਂ ਕਿੰਨਾ ਕਮਾ ਸਕਦੇ ਹੋ ਤੁਸੀਂ ਕੀ ਸੁਸਾਇਟੀ ਨੂੰ ਦੇ ਸਕਦੇ ਹੋ ਕੀ ਵਿਦਵਤਾ ਫਿਰ ਉਦੋਂ ਮਤਲਬ ਪ੍ਰੋਪਰ ਮਤਲਬ ਜਿਹੜੀ ਲਿਖਣ ਦਾ ਤਰੀਕਾ ਲਿਖਣ ਦਾ ਸਲੀਕਾ ਅਤੇ ਉਹ ਚੀਜ਼ਾਂ ਦਿਮਾਗ 'ਚ ਆਈਆਂ ਫਿਰ ਗੰਭੀਰਤਾ ਨਾਲ ਲਿਖਣਾ ਅਤੇ ਉਹਨੂੰ ਕਰਨਾ ਸ਼ੁਰੂ ਕੀਤਾ ਉੱਥੇ ਵਲਾਇਤ 'ਚ ਉੱਥੇ ਪੜ੍ਹਾਈ ਵੀ ਕੀਤੀ ਨਾਲ ਹਾਂਜੀ ਪੜ੍ਹਾਈ ਨਹੀਂ ਉੱਥੇ ਮੇਰੀ ਪੜ੍ਹਾਈ ਨਹੀਂ ਸੀ ਮੇਰਾ ਵਰਕ ਵੀਜ਼ਾ ਸੀ ਅੱਛਾ ਅੱਛਾ ਮੇਰਾ ਵਰਕ ਵੀਜ਼ਾ ਸੀ 2 ਸਾਲ ਦਾ ਅੱਛਾ ਮੈਂ ਉੱਥੇ 1.5 ਸਾਲ ਰਿਹਾ 1.5 ਸਾਲ ਬਾਅਦ ਮੈਂ ਵਾਪਸ ਆ ਗਿਆ ਅਤੇ ਉੱਥੇ ਜਦੋਂ ਲਿਖਿਆ ਉੱਥੇ ਉਹ ਚੀਜ਼ਾਂ ਨੇੜਿਓਂ ਦੇਖੀਆਂ ਜਦੋਂ ਜਿਵੇਂ ਇੱਥੇ ਹੁਣ ਮੈਂ ਨਾ ਕੱਲ੍ਹ ਦੇਖੀ ਜਾਂਦਾ ਸੀ ਸਰੀ ਕਈ ਆਪਣੇ ਛੋਟੇ ਸਾਡੇ ਭਰਾ ਉਹ ਬੈਕਪੈਕ ਪਾਏ ਹੋਏ ਥੋੜ੍ਹੇ ਜਿਹੇ ਭੱਜੇ ਜਾਣ ਤੇਜ਼ ਅਤੇ ਉਹਨਾਂ ਦੀ ਤੋਰ 'ਚ ਤੇਜ਼ੀ ਸੀ ਮੈਂ ਕਿਹਾ ਵੀ ਇਹ ਬੱਸ ਲੰਘਣ ਕਰਕੇ ਤੇਜ਼ ਤੁਰ ਰਿਹਾ ਉਹ ਤੇਜ਼ੀ ਉਹ ਬੈਕਪੈਕ ਪਿੱਛੇ ਪਾਇਆ ਹੋਇਆ ਉਹ ਸਾਰੀਆਂ ਚੀਜ਼ਾਂ ਮੈਂ ਆਪ ਕੀਤੀਆਂ ਹੋਈਆਂ ਆਪਾਂ ਉਹ ਚੀਜ਼ਾਂ ਨੂੰ ਹੰਢਾਇਆ ਹੋਇਆ ਉਹ ਚੀਜ਼ਾਂ ਦੇਖੀਆਂ ਹੋਈਆਂ ਵੀ ਕੀ ਹੁੰਦਾ ਹੈ ਨਾ ਅਤੇ ਉਹ ਮੈਨੂੰ ਜਾਣੀ ਉੱਥੇ ਆ ਕੇ ਉਹ ਫੀਲ ਹੋਇਆ ਮੈਂ ਕਿਹਾ ਵੀ ਦੇਖ ਇਹ ਦੇਸ਼ ਇੱਦਾਂ ਦੇ ਆ ਜਿਹਦੇ ਅੱਜ ਪਿੱਠ 'ਤੇ ਬੈਕਪੈਕ ਆ ਅੱਜ ਤੋਂ 5 ਸਾਲ ਬਾਅਦ ਉਹਦੇ ਥੱਲੇ ਗੱਡੀ ਹੋਊ ਹਾਂ ਟਕਸੀਡੋ ਜਾਂ ਹੁਣ ਫਿਲਮਾਂ ਸ਼ੂਟ ਕੀਤੀਆਂ ਅਤੇ ਉਹ 3-piece ਪਾ ਕੇ ਉੱਥੇ ਹੀ ਗਏ ਮੁੜ ਕੇ ਉੱਥੇ ਹੀ ਵੀ ਇਹ ਪਰਮਾਤਮਾ ਨੇ ਇੱਥੇ ਮਤਲਬ ਮਿਹਨਤ 'ਚ ਬੜੀ ਬਰਕਤ ਆ ਇਹ ਦੇਸ਼ਾਂ ਦੀ ਬੜੀ ਖਾਸੀਅਤ ਆ ਵੀ ਇੱਥੇ ਮਿਹਨਤ ਦਾ ਇੰਨਾ ਮੁੱਲ ਆ ਇੱਧਰ ਟਰੱਕ ਡਰਾਈਵਰ ਨੇ ਉੱਧਰ ਵੀ ਟਰੱਕ ਡਰਾਈਵਰ ਨੇ ਦੇਖੋ ਹੈ ਨਾ ਇੱਧਰ ਵੀ ਕਾਰਪੈਂਟਰ ਨੇ ਉੱਧਰ ਵੀ ਨੇ ਉੱਧਰ ਵੀ ਇਹ ਮਤਲਬ ਇਹ ਦੇਸ਼ਾਂ ਦੀ ਚਲੋ ਇਹ ਖਾਸੀਅਤ ਉੱਥੇ ਜਾ ਕੇ ਵੀ ਮੈਂ ਇਹੀ ਫੀਲ ਕੀਤਾ ਮੈਂ ਕਿਹਾ ਮਿਹਨਤ ਦਾ ਕਿੰਨਾ ਮੁੱਲ ਦਿੰਦੇ ਫਿਰ ਉੱਥੇ ਕੁਲਵੀਰ ਦਾ ਸਾਡੇ ਦਾ ਭਰਾ ਦਾ ਬੜਾ ਸੁਪਨਾ ਸੀ ਕਾਲਜ ਟਾਈਮ ਤੋਂ ਵੀ ਉਹਨੇ ਗਾਉਣਾ ਉਹ ਸਟੇਜਾਂ 'ਤੇ ਵੀ ਗਾਉਂਦਾ ਰਿਹਾ ਉਹਨੇ ਸਾਰਾ ਕੁਛ ਕੀਤਾ ਉਹਨੂੰ ਵੀ ਇਹ ਨਹੀਂ ਸੀ ਪਤਾ ਵੀ ਮੈਂ ਲਿਖਦਾ ਮੈਂ ਕਿਉਂਕਿ ਕਿਸੇ ਨੂੰ ਦੱਸਿਆ ਨਹੀਂ ਮੈਂ ਸਾਡੇ ਕਾਲਜ ਟਾਈਮ ਦੇ ਵਿੱਚ ਵੀ ਕਿਸੇ ਨੂੰ ਵੀ ਸਾਡੇ ਖਾਸ ਸਰਕਲ ਦੇ ਵਿੱਚ ਵੀ ਕਦੇ ਨਹੀਂ ਦੱਸਿਆ ਵੀ ਮੈਂ ਲਿਖਦਾ ਮੈਂ ਉਦੋਂ ਉਹਨੂੰ ਉਹ ਗੀਤ ਸੁਣਾਇਆ ਕਾਲਜ ਦੀ ਫਿਰ ਯਾਦ ਆਈ ਮਤਲਬ ਮੈਂ ਸੁਣਾਉਂਦਾ ਵੀ ਰੋ ਪਿਆ ਉਹ ਸੁਣ ਕੇ ਵੀ ਰੋ ਪਿਆ ਕਿਉਂਕਿ ਸਾਡਾ ਮਤਲਬ ਆਪਸ ਵਿੱਚ ਹੀ ਸਰਕਲ ਦਾ ਪਿਆਰ ਜੰਮੇ ਹੀ ਆਡਾਂ ਭਰਾਏ ਹਾਂ ਅਤੇ ਅਸੀਂ ਉਹ ਕਹਿੰਦਾ ਵੀ ਆਪਾਂ ਇਹ ਗਾਣਾ ਯਾਰ ਯੂਟਿਊਬ 'ਤੇ ਪਾਵਾਂਗੇ ਮੈਂ ਬਾਈ ਜੀ 31 ਅਕਤੂਬਰ 2010 'ਚ ਵਾਪਸ ਗਿਆ ਫਿਰ ਜਾ ਕੇ ਅਸੀਂ ਨਾ ਗਾਣਾ ਉਹ ਰਿਕਾਰਡ ਕੀਤਾ ਸਾਨੂੰ ਪਤਾ ਨਹੀਂ ਸੀ ਕਿਵੇਂ ਰਿਕਾਰਡ ਹੋਣਾ ਕੀ ਨਹੀਂ ਹੋਣਾ ਅਸੀਂ ਉੱਥੇ ਸਾਨੂੰ ਸਟੂਡੀਓ ਪਤਾ ਲੱਗਿਆ ਅਸੀਂ ਸਟੂਡੀਓ ਗਏ ਉੱਥੇ ਅਸੀਂ ਰਿਕਾਰਡ ਕਰਾਇਆ ਉਦੋਂ ਇੱਕ ਪਹਿਰਾ ਜਿਹਾ ਰਿਕਾਰਡ ਹੋਇਆ ਅਸੀਂ ਗੱਡੀ 'ਚ ਸੁਣਿਆ ਜੋ ਉਹਦਾ ਸਵਾਦ ਸੀ ਸਾਨੂੰ ਮਤਲਬ ਆਪਦੀ ਆਵਾਜ਼ ਨੂੰ ਇੱਦਾਂ ਸੁਣ ਕੇ ਤਾਂ ਹੀ ਮੈਂ ਉਹਦਾ ਫਿਰ ਲਾਸਟ ਅੰਤਰਾ ਬਾਅਦ 'ਚ ਲਿਖਿਆ ਸੀ ਵੀ ਆਪੇ ਗੱਡੀਆਂ 'ਚ ਜਾਵਾਂਗੇ ਬਜਾਈ ਯਾਰ ਉਹ ਕਾਲਜ ਦੀ ਫਿਰ ਯਾਦ ਆਈ ਫਿਰ ਉਹ ਗਾਣਾ ਉੱਥੇ ਪਾਇਆ ਉੱਥੋਂ ਜਰਨੀ ਸਟਾਰਟ ਹੋਈ ਫਿਰ ਉਹ ਲੋਕਾਂ ਨੇ ਪਸੰਦ ਕੀਤਾ ਉਹ ਚੀਜ਼ ਫੀਲ ਹੋਈ ਸਾਰਿਆਂ ਨੂੰ
ਫਿਰ ਇਹ ਕਹਾਣੀ ਤੁਰਦੀ ਗਈ। ਪਰਮਾਤਮਾ ਨੇ ਇੰਨੀ ਕਿਰਪਾ ਕੀਤੀ, ਸਾਹਿਬਜ਼ਾਦਿਆਂ ਦੀ ਕਿਰਪਾ, ਉਹ ਧਰਤੀ 'ਤੇ ਜਾਂਦੇ ਆ, ਉੱਥੋਂ ਸਾਰਾ ਕੁਛ ਮਿਲਿਆ ਉਹਨਾਂ ਨੂੰ। ਸਭ ਤੋਂ ਵੱਡੀ ਗੱਲ ਜਿਹੜੀ ਤੁਹਾਡੇ 'ਚ, ਕਿਉਂਕਿ ਮੈਂ ਅਸੀਂ ਮਾਂ ਦੀਆਂ ਮਾਂ ਤੁਹਾਡੇ ਤੱਕ ਗੱਲ ਪਹੁੰਚਾਉਣੀ ਆ, ਜਦ ਇਕੱਠ 'ਚ ਕਿਤੇ ਬਹਿੰਦੇ ਹਾਂ, ਤੁਹਾਡਾ ਗੁਣਾ ਇੱਕ ਗੱਲ ਦਾ ਇੰਨਾ ਪੈਂਦਾ ਕਿ ਯਾਰ ਇੰਨਾ ਕੁਛ ਹੁੰਦਿਆਂ ਹੋਇਆਂ ਵੀ ਕਦੇ ਪੈਰ ਨਹੀਂ ਛੱਡੇ, ਧਰਾਤਲ ਤੋਂ ਪਰਾਂ ਨਹੀਂ ਹੋਏ, ਕੱਚੀ ਗੱਲ ਨਹੀਂ ਕੀਤੀ। ਇੱਕ ਸਰਦਾਰ ਜਿਵੇਂ ਗੱਲ ਕਰਨੀ ਚਾਹੁੰਦਾ ਜਿਹਦੇ ਸਿਰ 'ਤੇ ਤਾਜ ਦਿੱਤਾ ਹੈ, ਅਤੇ ਉਹ ਜਿਹੜੀ ਧਰਤ ਦੀ ਤੁਸੀਂ ਸਾਹਿਬਜ਼ਾਦਿਆਂ ਦੀ ਗੱਲ ਕਰਦੇ ਹੋ, ਉਸ ਧਰਤ ਦੀ ਜੇ ਖੁਸ਼ਬੋ ਇਨਸਾਨ 'ਚ ਨਹੀਂ, ਉਹ ਕਹਿ ਤਾਂ ਦਵੇ ਉੱਥੇ ਮੈਂ ਪੜ੍ਹਿਆ, ਮੈਂ ਪੋਸਟ ਗ੍ਰੈਜੂਏਸ਼ਨ ਕੀਤੀ ਹੈ, ਜੇ ਤੁਸੀਂ ਉਹ ਰੰਗ ਲੈ ਕੇ ਨਹੀਂ ਵਿਚਰਦੇ ਫਿਰ ਉਹ ਰੰਗ ਦਾ ਨਹੀਂ ਫਾਇਦਾ ਹੈ। ਇੱਕ ਤੁਹਾਡੀ ਜਿਹੜੀ ਮੂੰਹ 'ਤੇ ਸਿਫਤ ਕਰਨੀ ਅਤੇ ਸਿਫਤ ਉਹ ਸਾਂਭਣੀ ਬਹੁਤ ਔਖੀ ਲੱਗਦੀ ਹੁੰਦੀ ਹੈ ਕਿ ਆਮ ਇਕੱਠਾਂ 'ਚ ਇਹ ਗੱਲ ਹੁੰਦੀ ਹੈ ਵੀ ਯਾਰ ਤਰਸੇਮ ਨੇ ਉਹ ਸਰਦਾਰੀ ਸਾਂਭੀ ਹੋਈ ਹੈ, ਉਹਨੇ ਉਹ ਧਰਮ ਸੱਭਿਆਚਾਰ ਉਹ ਨਾਲ ਲੈ ਕੇ ਚੱਲਦਾ। ਅੱਛਾ, ਇਹ ਇਹ ਜਿਹੜਾ ਵਿਚਰਨਾ ਜਾਂ ਇਸ ਚੀਜ਼ ਨੂੰ ਨੋਰਮਲ ਲੈਣਾ, ਇਸ ਹੁਣ ਹਰ ਇੱਕ ਦੀਆਂ ਇੱਕ ਬੁਲੰਦੀਆਂ ਦਾ ਆਪਣਾ ਨਾਪਾ ਹੈ, ਬਈ ਉਹਨੇ ਕਿੰਨਾ ਕੁੱਡਣਾ ਅਤੇ ਉੱਥੇ ਖੁਸ਼ ਆ ਉਹ, ਜੇ ਉਹ 'ਚ ਸ਼ੁਕਰਾਨਾ ਅਤੇ ਉਹ ਬੁਲੰਦੀਆਂ ਦਾ ਨਾਪਾ ਹੈ ਨਹੀਂ, ਫਿਰ ਉਹ ਬੰਦਾ ਭੱਜ ਭੱਜ ਟੁੱਟ ਜੂ। ਅਤੇ ਜਿੱਥੇ ਵੀ ਹੁਣ ਤੁਸੀਂ ਚਾਹੁਣਾ ਚਾਹੁੰਦੇ ਸੀ, ਜਿੱਥੇ ਤੁਸੀਂ ਬੈਠੇ ਹੋ, ਉਸ ਜਗ੍ਹਾ 'ਤੇ ਜਾ ਕੇ ਆਪਣੇ ਆਪ ਨੂੰ ਫਿਰ ਆਮ ਲੋਕਾਂ ਦੇ ਵਿੱਚ ਰੱਖਣਾ ਅਤੇ ਉਹ ਯਾਰਾਂ ਦੀ ਯਾਰੀ 'ਚ ਰਹਿਣਾ ਜਿਨ੍ਹਾਂ ਦੇ ਨਾਲ ਵੱਡੇ ਹੋਏ, ਇਹ ਸਾਰਾ ਕੁਛ ਤੁਹਾਡੀ ਜ਼ਿੰਦਗੀ 'ਚ ਕਿੱਥੋਂ ਆਇਆ? ਪਰਿਵਾਰ 'ਚੋਂ ਆਇਆ, ਪਿਤਾ ਜੀ ਤੋਂ ਆਇਆ, ਜਾਂ ਆਮ ਇੱਕ ਪੰਜਾਬੀਅਤ ਸੁਭਾਅ? ਇਹ ਮੈਂ ਤਾਂ ਪਰਿਵਾਰ ਹੀ ਕਹੂੰਗਾ ਜੀ, ਪਿਤਾ ਜੀ, ਸਾਡੇ ਫਾਦਰ ਸਾਹਿਬ, ਸਾਡੀ ਮਾਂ, ਅਤੇ ਬਾਕੀ ਸਾਰਾ ਪਰਿਵਾਰ, ਲਾਣਾ, ਚਾਹੇ ਸਾਡਾ ਸਾਰਾ ਲਾਣਾ ਕਹਿ ਦਿਉ। ਮੈਂ ਤਾਂ ਵੈਸੇ ਵੀ ਅਸੀਂ ਹੱਸਦੇ ਨੂੰ ਜੱਸੜ ਜਜ਼ਬਾਤੀ ਉਹ ਹੁੰਦੇ ਆ, ਸਾਰੇ ਡਿਸੀਜ਼ ਹੁਣ ਥੋੜ੍ਹੇ ਸਾਡੇ ਇੱਦਾਂ ਦੇ ਹੀ ਹੁੰਦੇ ਆ। ਅਤੇ ਮੈਂ ਹੁਣ ਅਸੀਂ ਕੱਲ੍ਹ ਗੱਲ ਕਰਦੇ ਸੀ, ਮੈਂ ਸਾਡਾ ਵੀਰਾ ਜੌਲੀ ਇੱਥੇ ਰਹਿੰਦਾ, ਮੈਂ ਉਹਨੂੰ ਕਹਾਂ, ਮੈਂ ਕਿਹਾ ਯਾਰ ਵੀ ਪਤਾ ਨਹੀਂ ਵੀ ਮਤਲਬ ਇਹ ਆਪਾਂ ਨੂੰ ਟ੍ਰੇਨ ਇਹ ਇੰਨਾ ਕਰਤਾ ਘਰਦਿਆਂ ਨੇ, ਚੀਜ਼ਾਂ ਇੱਦਾਂ ਦੀਆਂ ਕਰਤੀਆਂ, ਇੱਦਾਂ ਸਿਖਾਤਾ ਵੀ ਜਿਹੜੇ ਬੰਦੇ ਨਾਲ ਤੁਸੀਂ ਬੈਠ ਉੱਠ ਲਏ ਉਹਦੇ ਨਾਲ ਲਾਇਬਿਲਟੀ ਉਹ ਬਹੁਤ ਫੀਲ ਹੁੰਦੀ ਆ, ਬਹੁਤ ਵੱਡੀ ਗੱਲ, ਮਤਲਬ ਬਹੁਤ ਲਾਇਬਿਲਟੀ ਫੀਲ ਹੁੰਦੀ। ਮੈਨੂੰ ਹਜੇ ਵੀ ਪਤਾ ਬਾਈ ਜੀ, ਜੇ ਕੋਈ ਸਾਡਾ ਦੋਸਤ, ਜਿਹੜਾ ਉਹਨਾਂ ਨੂੰ ਪਤਾ ਵੀ ਇਹਦੇ ਦੋਸਤ ਨੇ, ਵੀ ਆਹ 10 ਜਾਂ 12 ਮੁੰਡੇ ਦੇ ਦੋਸਤ ਨੇ, ਮੈਨੂੰ ਪਤਾ ਵੀ ਹਜੇ ਵੀ ਮੈਨੂੰ ਫਾਦਰ ਸਾਹਿਬ ਨੇ ਪੁੱਛ ਲੈਣਾ ਜੇ ਕੋਈ 6 ਮਹੀਨੇ ਆਇਆ ਨਹੀਂ ਨਾ ਘਰੇ, ਯਾਰ ਉਹ ਨਹੀਂ ਆਇਆ ਹੁਣ, ਮਤਲਬ ਉਹਨਾਂ ਦੇ ਪੁੱਛਣ ਦਾ ਕਾਰਨ ਇਹ ਹੁੰਦਾ ਸੀ ਵੀ ਕਿਤੇ ਇਹਨਾਂ ਦੀ ਆਪਸ ਵਿੱਚ ਕੋਈ ਗੱਲਬਾਤ ਤਾਂ ਨਹੀਂ ਹੋਈ। ਬਹੁਤ ਵੱਡੀ ਗੱਲ ਆ, ਮਤਲਬ ਇਹ ਲਾਇਬਿਲਟੀ ਸਿਖਾਈ ਗਈ ਹੈ ਜੀ ਸਾਨੂੰ, ਮਤਲਬ ਇਹ ਲਾਇਬਿਲਟੀ ਆਪਾਂ ਨੂੰ ਮਿਲਣ ਦਾ, ਇਹ ਲਾਇਬਿਲਟੀ ਹੁਣ ਮਿਸ ਹੋ ਰਹੀ ਹੈ, ਟੁੱਟ ਜਾਂਦੀ ਹੁਣ। ਇਹ ਹੋ ਰਿਹਾ ਵੀ ਜੇ ਆਪਾਂ ਕਿਸੇ ਨਾਲ ਬੈਠ ਕੇ ਰੋਟੀ ਪਾਣੀ ਖਾਧਾ ਤਾਂ ਕਈ ਵਾਰ ਇਹ ਹੁੰਦਾ ਉਹਨੂੰ ਆਪਾਂ ਮਾਰਨ ਥਾਈ ਜਾਂਦੇ ਹਾਂ, ਭੁੱਲ ਜਾਂਦੇ, ਜਾਂ ਤਾਂ ਇੰਨੀ ਨੇੜੇ ਨਾ ਜਾਓ, ਜੇ ਨੇੜੇ ਚਲੇ ਗਏ ਤਾਂ ਇੱਕ ਮਰਿਆਦਾ ਦੂਰ ਜਾਣ ਦੀ। ਇੱਕ ਸਭ ਤੋਂ ਵੱਡੀ ਗੱਲ ਆ ਫਿਰ ਜਿਹੜਾ ਛੱਜ 'ਚ ਪਾ ਕੇ ਛੱਟਦੇ ਹਾਂ, ਇਕੱਠੇ ਬਹਿ ਕੇ ਖਾਧਾ ਪੀਤਾ, ਉਹ ਬਹੁਤ ਵੱਡੀ ਮਾੜੀ ਗੱਲ ਆ, ਉਹ ਤਾਂ ਕਹਿਰ ਆ ਜਮ। ਬਿਲਕੁਲ, ਪਾਸੇ ਹੋ ਜਾਓ, ਪਾਸੇ ਹੋ ਜਾਓ, ਜੇ ਤੁਹਾਡੀ ਕਿਸੇ ਨਾਲ ਮਤਲਬ ਇੱਕ ਸਮਾਂ ਹੁੰਦਾ ਆਪਣਾ ਨਹੀਂ ਹੋਇਆ ਕਿਸੇ ਨਾਲ, ਪਾਸੇ ਹੋ ਜਾਓ, ਦੂਰੀ ਬਣਾ ਲਓ, ਪਰ ਸਮਾਂ ਇੱਕ ਫਿਰ ਆਊਗਾ ਤੁਸੀਂ ਫਿਰ ਇਕੱਠੇ ਹੋ ਜਾਓਗੇ, ਪਰ ਕਈ ਵਾਰ ਤੁਸੀਂ ਇੰਨੇ ਕੰਡੇ ਬੀਜ ਲੈਂਦੇ ਹੋ, ਐਡੀ ਵੱਡੀ ਦੀਵਾਰ ਖੜੀ ਕਰ ਲੈਂਦੇ ਹੋ, ਫਿਰ ਤੁਸੀਂ ਮੁੜ ਕੇ ਨਾ ਇਕੱਠੇ ਹੋਣ ਜੋਗੇ ਨਾ ਕੁਛ ਹੋਰ, ਵੀ ਉਹ ਚੀਜ਼ਾਂ ਨਹੀਂ। ਚਲੋ ਮਾਲਕ ਕਿਰਪਾ ਰੱਖੇ, ਜਿਵੇਂ ਤੁਸੀਂ ਕਿਹਾ ਜਿਹੜੀਆਂ ਗੱਲਾਂ ਕਹੀਆਂ ਬਾਈ ਜੀ, ਜੇ ਸਰਦਾਰੀ ਸਾਂਭਣੀ ਮੇਰੇ ਨਾ ਤਾਂ ਬਸਦਰ ਹੋਊਗਾ ਨਾ ਮੈਂ ਇੰਨੀ ਜੋਗਾ ਹੈਗਾ, ਇਹ ਤਾਂ ਸਾਹਿਬਜ਼ਾਦੇ ਮਾਲਕ ਕਿਰਪਾ ਰੱਖੇ ਵੀ ਉਹ ਅਕਲ ਦੇ ਕੇ ਰੱਖੇ ਉਹ ਚੀਜ਼ਾਂ ਨੂੰ, ਜਿਵੇਂ ਉਹਨੇ ਹੁਣ ਤੱਕ ਲਾਜ ਰੱਖੀ ਅੱਗੇ ਲਾਜ ਰੱਖ ਲਏ, ਬਸ ਇਹੀ ਹੈ। ਜਿਹੜਾ ਪਹਿਨਣਾ ਪਚਰਨਾ ਤੁਹਾਡਾ ਆਊਟਫਿਟਸ ਨੇ ਜਿਹੜੀਆਂ, ਦੇਖੋ ਹਾਰ ਹੁੰਦੀਆਂ ਸਾਡੀਆਂ ਵੀ ਸੀ, ਅਸੀਂ ਤੋਂ 20 ਸਾਲ ਪਹਿਲਾਂ ਜਵਾਨ ਹੋਏ, ਸਾਨੂੰ ਵੀ ਸੀ ਯਾਰ ਆਹ ਪਾਉਣਾ ਹੈ ਆਹ ਪਾਉਣਾ, ਗਿੱਲਾਂ ਵਾਲੇ ਕਾਲਜ ਪੜ੍ਹਦੇ ਹਾਂ, ਸਾਡੇ ਜੋ ਅੱਜ ਜਵਾਨ ਹੋਏ ਸਾਡੇ ਸੰਘਰਸ਼ ਮੌਰਾਂ 'ਤੇ ਚਲੇ ਗਿਆ, ਸਾਡੇ 'ਤੇ ਉਹ ਪੈਣ ਪਚਰ ਹੋਇਆ ਨਾ, ਸਾਨੂੰ ਵਕਤ ਨੇ ਇਹ ਕਹਿਤਾ ਵੀ ਨਹੀਂ ਉਹ ਤੁਸੀਂ ਨਹੀਂ ਕਰ ਸਕਦੇ, ਸਮੇਂ ਦੀ ਗੱਲ, ਤੁਹਾਨੂੰ ਸਮਾਂ ਮਿਲ ਗਿਆ। ਇਹ ਜਿਹੜਾ ਰੰਗ ਹੈ ਇਹ ਵੀ ਪਿਤਾ ਜੀ ਤੋਂ ਮਿਲਿਆ ਜਾਂ ਫਿਰ ਇੰਗਲੈਂਡ ਜਾ ਕੇ ਅਪਗ੍ਰੇਡ ਕੀਤਾ? ਯਾਰ ਇਹ ਐਂ ਜਿਹਾ ਪਾਉਂਦੇ ਨੇ ਘੜੀ ਜੀ, ਇੱਧਰ ਨੂੰ ਟੰਗਦੇ ਆ, ਲੰਮਾ ਕੋਟ ਪਾਉਂਦੇ ਆ, ਇਹ ਉੱਥੇ ਜਾ ਕੇ ਹੋਇਆ? ਨਹੀਂ, ਇਹ ਸ਼ੌਂਕ ਬਾਈ ਜੀ ਕਾਲਜ ਤੋਂ ਹੀ ਸੀਗਾ ਪਹਿਲਾਂ, ਸ਼ਕੀਨੀ ਪੂਰੀ ਸੀ ਕੱਪੜਿਆਂ ਦਾ ਜਾਂ ਇਹ ਚੀਜ਼ਾਂ ਦਾ ਕਹਿ ਲਓ, ਗੱਡੀਆਂ ਦਾ ਕਹਿ ਲਓ, ਇਹ ਸ਼ੌਂਕ ਪਹਿਲੇ ਦਿਨ ਤੋਂ ਹੀ ਸੀਗਾ। ਮਤਲਬ ਮੈਨੂੰ ਹਜੇ ਵੀ ਯਾਦ ਆ, ਸਾਈਕਲ ਤੋਂ ਸ਼ੁਰੂ ਕਰ ਲੈਂਦੇ ਹਾਂ ਗੱਲ ਆਪਾਂ, ਜੇ ਮਤਲਬ ਜਿਹੜੇ ਨਾ ਜਵਾਕਾਂ ਨੂੰ ਚਾਅ ਹੋਵੇ ਤਾਂ ਉਹਨਾਂ ਦਾ ਸਾਈਕਲ ਵੀ ਚਮਕਦਾ ਹੁੰਦਾ, ਤੇ ਜਿਹਨਾਂ ਨੂੰ ਨਾ ਚਾਹ ਹੋਵੇ ਤਾਂ ਕਈ ਵਾਰ ਉਹਨਾਂ ਦੀ ਮਰਸੜੀ ਵੀ ਗੰਦੀ ਖੜੀ ਗੰਦੀ ਖੜੀ। ਇਹ ਤਾਂ ਗੱਲ ਤਾਂ ਸ਼ੌਂਕ ਦੀ, ਤੁਹਾਨੂੰ ਜਿਹੜੀ ਚੀਜ਼ ਦਾ ਸ਼ੌਂਕ ਆ ਤੁਹਾਨੂੰ ਨਾ, ਇਹ ਮਤਲਬ ਮੈਂ ਜਿਹੜੀ ਨੇਚਰ ਆ ਇਹ ਨੇਚਰ ਦਾ ਲਾਅ ਆ, ਜਿਹੜੀ ਚੀਜ਼ ਨੂੰ ਤੁਸੀਂ ਸੋਚਦੇ ਹੋ ਤੁਹਾਨੂੰ ਅਟਰੈਕਟ ਕਰਦੀ, ਤੁਸੀਂ ਜੋ ਕਰਨਾ ਚਾਹੁੰਦੇ ਤੁਹਾਨੂੰ ਮਿੰਡੇ ਅਤੇ ਬ੍ਰਹਿਮੰਡੇ ਇਹੀ ਆ, ਜਿਹੜਾ ਕੁਛ ਤੁਸੀਂ ਸੋਚਦੇ ਹੋ ਉੱਥੇ ਇਹੀ ਆ, ਉਹੀ ਆ। ਜੇ ਆਪਾਂ ਵੀ ਨੈਗੇਟਿਵਿਟੀ ਤੋਂ, ਨੈਗੇਟਿਵ ਐਨਰਜੀ ਤੋਂ ਤਾਂ ਹੀ ਕਹਿੰਦੇ ਨੇ ਪਰੇ ਰਹਿਣਾ ਚਾਹੀਦਾ, ਕਿਉਂਕਿ ਜੇ ਤੁਸੀਂ ਉਹਦੇ ਨੇੜੇ ਜਾਣ ਲੱਗੇ ਤੁਹਾਨੂੰ ਨੈਗੇਟਿਵ ਚੀਜ਼ਾਂ ਨੇ ਅਟਰੈਕਟ ਕਰਨ ਲੱਗ ਜਾਣਾ, ਤੁਹਾਡੇ ਵੱਲ ਨੂੰ ਉਹਨਾਂ ਨੇ ਅਟਰੈਕਟ ਹੋਣ ਲੱਗ ਜਾਣਾ। ਵੀ ਮੈਂ
ਉੱਥੇ ਜਾ ਕੇ ਹੋਰ ਨਵੀਆਂ ਚੀਜ਼ਾਂ ਪਤਾ ਲੱਗੀਆਂ। ਉਹ ਮੈਨੂੰ ਮਤਲਬ ਇਹ ਚੀਜ਼ਾਂ ਦਾ ਮੈਂ ਇਹ ਨਹੀਂ ਵੀ ਕਿਸੇ ਬ੍ਰਾਂਡ ਦੀ ਮੈਂ ਪ੍ਰਮੋਸ਼ਨ ਨਹੀਂ ਕਰਨੀ ਚਾਹੁੰਦਾ, ਪਰ ਮੈਂ 2010 ਦੇ ਵਿੱਚ ਬਾਈ ਜੀ ਇਹ ਕਹਿਣਕ ਲਈ ਸੀ, ਮੈਂ ਉਹਦੀ ਕੰਪਨੀ ਦਾ ਹੁਣ ਨਾਂ ਤਾਂ ਕੀ ਲੈਣਾ, ਮਹਿੰਗੀ ਆ ਜਾਣੀ ਮੈਨੂੰ ਇੰਨਾ ਮੈਂ ਕਹਿ ਦਿੰਦਾ। ਠੀਕ ਹੈ, ਮੈਂ ਉਦੋਂ ਲਈ ਸੀ ਅਤੇ ਜਦੋਂ ਮੈਂ ਲੈ ਕੇ ਉੱਥੇ ਆਇਆ ਤਾਂ ਸਾਡੇ ਮਤਲਬ ਸਿੰਗਰ ਭਰਾ ਜਿਹੜੇ ਹੈਗੇ ਆ ਜਾਂ ਹੋਰ ਜਿਹੜੇ ਉਦੋਂ ਸਟੈਬਲਿਸ਼ ਵੀ ਸੀ, ਅੱਧਿਆਂ ਨੂੰ ਉਹ ਬ੍ਰਾਂਡ ਦਾ ਨਾਮ ਉਦੋਂ ਮੈਥੋਂ ਸੁਣ ਕੇ ਪਤਾ ਲੱਗਿਆ ਸੀ ਵੀ ਆਹ ਹੈਗਾ ਯਾਰ ਆਹ ਦਿਖਾ ਅਸੀਂ ਲੈਣੀ ਆ। ਮਤਲਬ ਗੱਲ ਸ਼ੌਂਕ ਦੀ ਆ, ਗੱਲ ਇਹ ਨਹੀਂ ਵੀ ਮੈਂ ਕੋਈ ਅਮੀਰ ਸੀ ਉਹਨਾਂ ਤੋਂ, ਗੱਲ ਇਹ ਸੀ ਮੈਂ ਹਫ਼ਤੇ ਦੀ ਦਿਹਾੜੀ ਲਾਈ ਦੀ ਤਨਖਾਹ ਵੀ ਉਹਤੇ ਲਾਤੀ, ਗੱਲ ਸ਼ੌਂਕ ਦੀ ਸੀ। ਚਲੋ ਪਿੱਛੇ ਸਰਦਾ ਸੀ, ਜੇ ਪਿੱਛੇ ਭੇਜਣੇ ਹੁੰਦੇ ਤਾਂ ਕਈ ਵਾਰ ਇਹ ਹੁੰਦਾ ਆਪਾਂ ਕੁਛ ਵੀ ਨਹੀਂ ਲੈ ਸਕਦੇ। ਬਿਲਕੁਲ ਵੀ ਉਹ ਮੈਂ ਤਾਂ ਹੀ ਇਹ ਗੱਲ ਨੂੰ ਗਲੋਰੀਫਾਈ ਨਹੀਂ ਕਰਨੀ ਚਾਹੁੰਦਾ, ਜਸਟ ਇੱਕ ਸ਼ੌਂਕ ਦੀ ਗੱਲ ਦੱਸ ਰਿਹਾ ਨਿੱਕੀ ਜੀ। ਕਈ ਵਾਰ ਤੁਹਾਨੂੰ ਸ਼ੌਂਕ ਹੁੰਦੇ ਆ, ਮਤਲਬ ਸ਼ੌਂਕ ਹੁੰਦਾ ਵੀ ਐਸੀ ਚੀਜ਼ ਆ ਬਾਈ ਜੀ, ਸ਼ੌਂਕ ਤਾਂ ਜਿਹੜੇ ਬੰਦੇ ਨੇ ਪੂਰੇ ਕਰਨੇ ਆ ਨਾ, ਉਹ ਆਪਦਾ ਹੋਰ ਖਰਚਾ ਰੋਕ ਲੂ, ਸ਼ੌਂਕ ਪੂਰਾ ਕਰ ਲੂ। ਸ਼ੌਂਕ ਇਹ ਚੀਜ਼ ਨਹੀਂ ਹੈਗੀ ਵੀ ਜਦੋਂ ਸਾਰੇ ਪਾਸੇ ਪੂਰੇ ਹੋ ਗਏ ਫਿਰ ਘੋੜੀ ਰੱਖ ਲਈ। ਸ਼ੌਂਕ ਇਹ ਆ ਵੀ ਜਿਹਦਾ ਹਜੇ ਬਾਲੇ ਨੇ ਤਾਂ ਵੀ ਘੋੜੀ ਰੱਖੀ ਬੈਠਾ, ਰੱਖੇ ਹੋਏ। ਇਹ ਹੁੰਦਾ ਸ਼ੌਂਕ, ਇਹੀ ਜ਼ਿੰਦਗੀ 'ਚ ਹੁਣ ਸਾਡਾ ਇੱਥੇ ਹੀ ਇਹ ਚੱਕਰ ਆ ਵੀ ਆਹ ਕਰ ਲਾਂਗੇ ਤੇ ਫਿਰ ਆਹ ਕਰਾਂਗੇ, ਆਹ ਕਰਾਂਗੇ। ਫਿਰ ਜਿਹੜੇ ਮੇਰੇ 30 ਸਾਲ ਦੇ ਸ਼ੌਕ ਨੇ ਉਹ 50 'ਚ ਰਹਿਣੇ ਨਹੀਂ, 20 ਸਾਲਾਂ ਬਾਅਦ ਤਾਂ ਪਰੇ ਹੋ ਜਾਣੇ ਬਾਈ ਜੀ। ਇਹ ਤਾਂ ਦੇਖੋ ਜਿਹੜਾ ਮੈਨੂੰ ਲੱਗਦਾ ਜਿਹੜੀ ਚੀਜ਼ ਤੁਹਾਨੂੰ ਮੋਟੀਵੇਟ ਕਰਦੀ ਹੈ, ਜਿਹੜੇ ਸ਼ੌਕ ਨੇ ਆਪਾਂ ਨੂੰ ਮੋਟੀਵੇਟ ਕਰਦੇ, ਜਿਹਨੂੰ ਜਿਹੜੀ ਚੀਜ਼ ਦਾ ਸ਼ੌਕ ਆ ਨਾ, ਮਤਲਬ ਬਸ਼ਰਤੇ ਸ਼ੌਕ ਤੁਹਾਨੂੰ ਖਰਾਬ ਕਰਨ ਵਾਲਾ ਨਹੀਂ ਹੋਣਾ ਚਾਹੀਦਾ, ਸ਼ੌਕ ਨਸ਼ੇ ਵਾਲਾ ਨਹੀਂ ਹੋਣਾ ਚਾਹੀਦਾ। ਸ਼ੌਕ ਸ਼ੌਂਕ ਕਰਕੇ ਸ਼ੌਂਕ ਹੋਣੀ ਚਾਹੀਦਾ, ਸਰਦਾਰੀ ਦਾ ਸ਼ੌਂਕ, ਤਿਆਰ ਹੋਣ ਦਾ ਸ਼ੌਂਕ, ਗੱਡੀ ਰੱਖਣ ਦਾ ਸ਼ੌਂਕ, ਵਧੀਆ ਘਰ ਲੈਣਾ, ਉਹਨੂੰ ਸਾਫ਼ ਰੱਖਣ ਦਾ ਸ਼ੌਂਕ, ਹੈ ਨਾ, ਕਿਸੇ ਨੂੰ ਕੁਛ ਲੈ ਕੇ ਦੇਣ ਦਾ ਸ਼ੌਂਕ, ਇਹ ਵੀ ਚਾਹ ਹੁੰਦਾ। ਤੁਸੀਂ ਇਹ ਦੇਖਿਓ ਆਪਣੇ ਬਜ਼ੁਰਗਾਂ ਦੇ ਵਿੱਚ ਆਮ ਚਾਹ ਹੁੰਦੇ ਨੇ, ਰੋਟੀ ਖਿਲਾਉਣ ਦੇ ਬੜੇ ਚਾਹ ਹੁੰਦੇ, ਬੀਬੀਆਂ ਨੂੰ ਆਖਦਾ ਵੀ ਸਾਡੇ ਆਓ ਭਾਈ, ਤੁਸੀਂ ਰੋਟੀ ਖਿਲਾਵਾਂਗੇ ਤੁਹਾਨੂੰ, ਤੁਸੀਂ ਆਓ, ਚਾਹ ਚੜ ਜਾਂਦਾ ਉਹਨਾਂ ਨੂੰ, ਇਹ ਸ਼ੌਂਕ ਨੇ ਉਹਨਾਂ ਦੇ। ਇੱਦਾਂ ਦੇ ਜਿਹੜੇ ਸ਼ੌਂਕ ਨੇ, ਜਿਵੇਂ ਹੁਣ ਕਈ ਸਟੂਡੈਂਟਸ ਨੇ ਸਾਡੇ ਇੱਥੇ ਭਰਾ, ਉਹਨਾਂ ਨੂੰ ਗੱਡੀਆਂ ਦੇ ਸ਼ੌਂਕ ਨੇ, ਕੋਈ ਮਾੜਾ ਸ਼ੌਂਕ ਨਹੀਂ। ਕਈ ਵਾਰ ਕਚੀਰਾ ਹੁੰਦਾ, ਮੈਂ ਉਹਨਾਂ ਦੇ ਨਾਲ ਖੜ ਜਾਂਦਾ, ਮੈਂ ਯਾਰ ਤੁਸੀਂ 50 ਸਾਲ ਦੇ ਹੋ ਕੇ 20 ਸਾਲ ਵਾਲਿਆਂ ਨੂੰ ਨੱਪਣ ਲੱਗੇ ਹੋਏ, 20 ਸਾਲ ਤੇ ਖੜ ਕੇ ਤਾਂ ਵੇਖੋ ਤੁਸੀਂ 20 ਸਾਲ ਦੇ ਕੀ ਕਰਦੇ ਸੀ, ਇਹ ਸਾਡਾ ਭਵਿੱਖ ਹੈ, ਇਹ ਸਾਡੇ ਧੀ ਪੁੱਤ ਨੇ 20 ਸਾਲਾਂ ਜਿਹੜੇ ਇਹਨਾਂ ਦੇ ਮਾਪਿਆਂ ਨੇ ਸਾਡੇ ਲਈ ਭੇਜੇ ਨੇ ਵੀ ਅਸੀਂ ਇੱਥੇ ਬੈਠੇ ਹਾਂ, ਅਤੇ ਇਹਨਾਂ ਨੇ ਜਿਹੜੇ 20 ਸਾਲ ਦੇ ਸ਼ੌਕ ਕਰਨੇ ਨੇ ਪੂਰੇ, ਉਹ ਇਹਨਾਂ ਨੇ 30 ਸਾਲਾਂ ਨੂੰ ਨਹੀਂ। ਨਾਲੇ ਬਾਈ ਜੀ ਜਿਹੜੀ ਆਹ ਚੀਜ਼ਾਂ ਦਾ ਸਵਾਦ ਆ, ਇਹ ਵੀ ਆਪਾਂ ਨੂੰ ਪਤਾ 40 ਤੱਕ ਆ, 35-40 ਤੋਂ ਬਾਅਦ ਤਾਂ ਤੁਹਾਨੂੰ ਵੈਸੇ ਹੀ ਜ਼ਿੰਦਗੀ ਦੇ ਝੰਡ 'ਚ ਮੇਲੇ ਇਹੋ ਜਿਹੇ ਹੁੰਦੇ, ਫਿਰ ਚਾਹੇ ਤੁਹਾਡੇ ਕੋਲ ਗੱਡੀ ਮਸਟੈਂਗ ਆ ਚਾਹੇ ਹੋਰ ਆ, ਤੁਹਾਨੂੰ ਫੀਲਿੰਗ ਹੀ ਨਹੀਂ ਆਉਂਦੀ, ਸਾਰੀਆਂ ਟੈਨਸ਼ਨਾਂ ਹੀ ਜ਼ਿਆਦਾ ਆਈ ਜਾਂਦੀ। ਇਹ ਮਤਲਬ ਇਹ ਜਿਹੜੀਆਂ ਚੀਜ਼ਾਂ ਨੇ ਸੋਹਦੀਆਂ ਵੀ ਉਮਰ ਨਾਲ ਨੇ, ਪਰ ਇਹ ਚੀਜ਼ਾਂ ਮੈਂ ਤਾਂ ਹੁਣ ਇੱਕ ਸ਼ੋਅ 'ਚ ਵੀ ਕਿਹਾ ਸੀ, ਕਹਿੰਦਾ ਮੈਂ ਕਿਹਾ ਵੀ ਮੈਨੂੰ ਅਕਸਰ ਇਹ ਬੰਦੇ ਕਹਿੰਦੇ ਬਾਈ ਸਟੂਡੈਂਟਾਂ ਨੂੰ ਸੁਨੇਹਾ ਲਾਓ ਵੀ ਗੱਡੀਆਂ ਵੱਡੀਆਂ ਰੱਖਦੇ ਆ ਰੱਖਦੇ, ਮੈਂ ਉਹਨਾਂ ਨੂੰ ਵੀ ਇਹੀ ਗੱਲ ਕਹਿੰਦਾ, ਮੈਂ ਕਿਹਾ ਵੱਡੀਆਂ ਗੱਡੀਆਂ ਰੱਖਦੇ ਆ ਕੋਈ ਮਾੜੀ ਗੱਲ ਨਹੀਂ, ਕੰਮ ਕਰਨ। ਬਿਲਕੁਲ, ਮੈਂ ਤਾਂ ਇਹੀ ਕਹਿਣਾ ਹੁੰਦਾ ਵੀ ਅੱਜ ਜਿਹੜੀ ਰੱਖ ਲਈ ਕੱਲ੍ਹ ਨੂੰ ਇਹ ਤੂੰ ਵੱਡੀ ਲੈਣੀ ਆ ਪਤੰਦਰੋਂ, ਛੋਟੀ ਨਹੀਂ ਲੈਣੀ, ਮਿਹਨਤ ਇੰਨੀ ਕਰੋ। ਅੱਜ ਜੇ ਤੁਸੀਂ ਜਿਹੜੀ $50,000 ਦੀ ਲਈ ਆ, ਬਾਬਾ ਤੁਹਾਨੂੰ 2-3 ਸਾਲ ਬਾਅਦ $1,00,000 ਵਾਲੀ ਤੱਕ ਪਹੁੰਚਾਵੇ, ਪਰ ਮਿਹਨਤ ਦਿਨ ਰਾਤ ਕਰਨੀ ਆ, ਪਿੱਠ ਨਹੀਂ ਲੱਗਣ ਦੇਣੀ ਆਪਦੀ ਕਮਿਊਨਿਟੀ ਦੀ, ਆਪਦੇ ਪੇਰੈਂਟਸ ਦੀ, ਜਿਹਨਾਂ ਨੇ ਤੁਹਾਨੂੰ ਚਾਹ ਨਾਲ ਮਾਣ ਨਾ ਭੇਜਿਆ, ਦਿਨ ਰਾਤ ਇੱਕ ਕਰੋ, ਮਿਹਨਤ ਕਰੋ, ਜਿਹੜੀ ਚੀਜ਼ ਤੁਹਾਨੂੰ ਮੋਟੀਵੇਟ ਕਰਦੀ ਹੈ ਕਰਨੀ ਚਾਹੀਦੀ। ਲਿਖਤ ਹੈ ਜਿਹੜੀ, ਲਿਖਣਾ ਅਤੇ ਗਾਉਣਾ ਬਹੁਤ ਘੱਟ ਗਾਇਕਾਂ ਦੇ ਹੱਥ ਆਇਆ, ਪੰਜਾਬੀ ਸੱਭਿਆਚਾਰ ਦੇ ਜਿੰਨੇ ਤੁਸੀਂ ਗਾਇਕ ਹੋ, ਕਈ ਜਿਨ੍ਹਾਂ ਦੀ ਤੂਤੀ ਚੱਲਦੀ ਹੈ ਉਹ ਕਿਸੇ ਦਾ ਲਿਖਿਆ ਵੀ ਆਪਣੇ ਨਾਂ ਥੱਲੇ ਗਾ ਦਿੰਦੇ ਆ। ਗਰੀਬ ਬੰਦਾ ਸਿੱਧੂ ਮੂਸੇਵਾਲੇ ਨਾਲ ਮੇਰੀ ਗੱਲ ਹੋਈ ਸੀ ਟੋਰਾਂਟੋ, ਮੇਰੇ ਦੋਸਤ ਕੋਲ ਠਹਿਰਿਆ ਹੋਇਆ ਸੀ ਕਾਲਜ ਦਾ, ਮੇਰੇ ਦਾ ਪੜ੍ਹਿਆ ਕਰਕੇ ਉਹਨੇ ਬਹੁਤ ਮਾਣ ਦਿੱਤਾ ਅਤੇ ਮੈਨੂੰ ਵੀ ਮਹਿਸੂਸ ਹੋਇਆ, ਮੈਂ ਕਿਹਾ ਯਾਰ ਤੈਨੂੰ ਰੜਖਿਸ ਕੀ ਹੈ? ਪਹਿਲਾਂ ਤਾਂ ਉਹ ਗੱਲ 'ਤੇ ਖੁਸ਼ ਹੋਇਆ ਬਹੁਤ, ਕਹਿੰਦਾ ਬਾਈ ਬਹੁਤ ਚਿਰਾਂ ਬਾਅਦ ਸ਼ਬਦ ਸੁਣਿਆ ਹੈ। ਮੈਨੂੰ ਕਹਿੰਦਾ ਬਾਈ ਜੀ ਮੈਂ ਵਿਕਟਮ ਹਾਂ, ਮੇਰੇ ਗੀਤ ਲੋਕਾਂ ਨੇ ਆਪਣੇ ਨਾਂ ਥੱਲੇ ਬਹੁਤ ਗਾਏ ਨੇ, ਮੈਨੂੰ ਰੋਲਿਆ। ਮੈਂ ਹੁਣ ਆਪਣੀ ਇੱਕ ਲਾਈਨ ਸਿੱਧੀ ਕਰ ਲਈ, ਮੈਂ ਤਾਂ ਹੁਣ ਇਹੀ ਲਾਈਨ 'ਤੇ ਚੱਲਣਾ, ਇੱਕ ਲੱਤ 'ਤੇ ਭੰਗੜਾ ਪਾਉਣਾ ਅਤੇ ਮੈਂ ਜਿੰਦਾ ਜਿਉਣਾ ਚਾਹੁੰਦਾ ਉਸ ਤਰ੍ਹਾਂ। ਲਿਖਣਾ ਅਤੇ ਗਾਉਣਾ ਜਿਹੜਾ ਹਰ ਇੱਕ ਦੇ ਪੱਲੇ ਨਹੀਂ ਆਉਂਦਾ, ਕਿਉਂਕਿ ਗਾਉਣਾ ਜਿਹੜਾ ਉਹ ਬਹੁਤ ਹਾਈ ਆ ਸਟੇਜ 'ਤੇ, ਤੁਸੀਂ ਪਰਫੋਰਮ ਕਰ ਰਹੇ ਹੋ ਆਪਣੇ ਉਹਨਾਂ ਨੂੰ ਜਿਹੜੇ ਉਹਦੇ 'ਤੇ 100 ਕਿਸਮ ਦੀ ਬੰਨਗੀ ਬੈਠੀ, ਉਹ 100ਾਂ ਨੂੰ ਖੁਸ਼ ਕਰਨਾ। ਬਿਲਕੁਲ, ਲਿਖਣ ਵੇਲੇ ਤੁਹਾਨੂੰ ਆਨੰਦ ਚਾਹੀਦਾ, ਟਿਕੇ ਹੋਏ ਸਹਿਜ ਚਾਹੀਦਾ, ਇਹ ਸਮਤਲ ਕਿਵੇਂ ਹੁੰਦਾ ਫਿਰ? ਬਾਈ ਲਿਖਣਾ ਮੈਨੂੰ ਲੱਗਦਾ ਕਦੇ ਸਿੱਖਿਆ ਨਹੀਂ ਜਾ ਸਕਦਾ, ਗਾਉਣਾ ਫਿਰ ਵੀ ਬੰਦਾ ਸਿੱਖ ਸਕਦਾ। ਗਾਉਣਾ ਤੁਸੀਂ 1-2-3 ਸਾਲ ਜੇ ਤੁਹਾਡੇ 'ਤੇ ਥੋੜ੍ਹੀ ਬਹੁਤੀ ਵੋਕਲ 'ਤੇ ਕਿਰਪਾ ਹੈਗੀ ਬਾਬਾ ਜੀ, ਤੁਸੀਂ ਸਿੱਖ ਲਉਂਗੇ। ਲਿਖਣਾ ਨਹੀਂ ਸਿੱਖਿਆ ਜਾ ਸਕਦਾ, ਲਿਖਣਾ ਕੁਦਰਤੀ ਆ, ਉਹਨੂੰ ਤੁਸੀਂ ਨਿਖਾਰ ਸਕਦੇ ਹੋ ਆਪਦੇ ਹੋਰ ਪੜ੍ਹ ਕੇ, ਹੋਰ ਉਹਨੂੰ ਨਿਖਾਰਨ ਲਈ ਮਤਲਬ ਜਿੰਨਾ ਪੜ੍ਹ ਲਉਂਗੇ, ਜਿੰਨਾ ਸਮਝ ਲਉਂਗੇ, ਜਿੰਨਾ ਆਪਣੇ ਆਪ ਨੂੰ ਗੱਲ ਉਹੀ ਵੀ ਸਹਿਜ ਰਹਿ ਲਉਂਗੇ,
ਦਿਲੋਂ ਲਿਖਦੇ ਹੋ ਤੇ ਉਹੀ ਅਸੀਂ ਆਪਣੀ ਕੰਪਨੀ ਵੀ ਤਾਂ ਹੀ ਲਾਈ ਸੀ ਵੀ ਜਿਹੜੇ ਗੀਤ ਵਧੀਆ ਲੱਗਣਗੇ ਬਾਈ ਜੀ ਰਿਲੀਜ਼ ਕਰਾਂਗੇ ਸਾਨੂੰ ਕਿਸੇ ਦੀ ਯੈਸ ਜਾਂ ਨੋ ਦੀ ਲੋੜ ਨਹੀਂ ਹੈਗੀ ਤੇ ਕਈ ਫਿਰ ਇਹੋ ਜਿਹੇ ਕੀਤੇ ਵੀ ਨੇ ਜਿਹੜੇ ਸ਼ਾਇਦ ਕਿਸੇ ਵੀ ਕੰਪਨੀ ਕੋਲ ਲੈ ਜਾਂਦੇ ਉਹਨਾਂ ਨੇ ਕਰਨੀ ਨਹੀਂ ਸੀ ਆਪੇ ਕੀਤੇ ਸੋ ਜਿਹੜੀ ਕੰਪਨੀ ਆਪਣੀਆਂ ਵਿਹਲੀ ਜਨਤਾ ਉਹ ਵਿਹਲੀ ਜਨਤਾ ਰਿਕਾਰਡ ਓਕੇ ਹਾਂਜੀ ਤੇ ਫਿਲਮ ਵਾਲੀ ਕੰਪਨੀ ਵੀ ਤਾਂ ਹੀ ਆਪ ਲਾਈ ਸੀ ਵਿਹਲੀ ਜਨਤਾ ਫਿਲਮ ਤੇ ਫਿਰ ਵਿਹਲੀ ਜਨਤਾ ਨੇ ਆਪੇ ਹਥਿਆਰ ਚੱਕੇ ਆਪੇ ਕਰਨਾ ਪਿਆ ਸਾਰਾ ਤੇ ਯਾਨੀ ਇਹ ਆ ਬਾਈ ਜੀ ਵੀ ਮੈਨੂੰ ਲੱਗਦਾ ਜੇ ਤੁਸੀਂ ਦਿਲੋਂ ਕੋਈ ਵੀ ਚੀਜ਼ ਕਰਦੇ ਹੋ ਨਾ ਜਦੋਂ ਪਰਫੋਰਮ ਕਰਨਾ ਆਪਾਂ ਹੁਣ ਤਾਂ ਪਰਫੋਰਮੈਂਸ ਤੇ ਵੀ ਚਾਹ ਚੜਦਾ ਕਿਉਂਕਿ ਤੁਹਾਨੂੰ ਸੁਣਨ ਲਈ ਤੁਹਾਨੂੰ ਦੇਖਣ ਲਈ ਚੱਲ ਕੇ ਆਏ ਇਹ ਦੇਸ਼ ਦੇ ਵਿੱਚ ਬਾਈ ਜੀ 5 ਮਿੰਟ ਨਹੀਂ ਕਿਸੇ ਕੋਲ ਤੁਹਾਡੇ ਲਈ ਪੈਸੇ ਖਰਚ ਕੇ ਇੰਨੀ ਦੂਰੋਂ ਗੱਡੀਆਂ ਚ ਆ ਕੇ ਕਿਸੇ ਨੇ ਗੱਡੀ ਅਰੇਂਜ ਕਰਕੇ ਕੋਈ ਕਿਸੇ ਨਾਲ ਬੈਠ ਕੇ ਕੋਈ ਬੱਸ ਤੇ ਕਿਵੇਂ ਆਏ ਨੇ ਉਹਨਾਂ ਮੂਹਰੇ ਫਿਰ ਵੈਸੇ ਹੀ ਦੇਖ ਕੇ ਹੀ ਚੜ ਜਾਂਦਾ ਵੀ ਉਹ ਤਾਂ ਇਹੀ ਬਹੁਤ ਖਾਸ ਆ ਇਹ ਪਰਮਾਤਮਾ ਦੀ ਐਡੀ ਵੱਡੀ ਬਲੈਸਿੰਗ ਤੁਹਾਨੂੰ ਮਿਲੀ ਆ ਤਾਂ ਫਿਰ ਉਹ 2-3 ਘੰਟੇ ਤਾਂ ਇਹ ਹੁੰਦਾ ਨਾ ਵੀ ਆਪਣਾ ਆਪ ਭੁੱਲ ਜਾਈਦਾ ਉਦੋਂ ਤਾਂ ਇਹ ਹੁੰਦਾ ਵੀ ਇਹਨਾਂ ਦੇ ਆ ਜਦ ਤੱਕ ਇਹਨਾਂ ਦੇ ਮੂੰਹ ਤੇ ਸਮਾਈਲ ਨਹੀਂ ਆਉਂਦੀ ਇਹ ਖੁਸ਼ ਹੋ ਕੇ ਵਾਹ ਵਾਹ ਕਰਕੇ ਨਹੀਂ ਜਾਣਗੇ ਤਾਂ ਉਦੋਂ ਤੱਕ ਸਾਡਾ ਇਹ ਪ੍ਰੋਫੈਸ਼ਨ 'ਚ ਆਇਆਂ ਦਾ ਤਾਂ ਫਿਰ ਫਾਇਦਾ ਨਹੀਂ ਨਾ ਹੈ ਫਿਲਮਾਂ ਦੇ ਜਿਹੜੇ ਰੋਲ ਨੇ ਉਹ ਮੈਨੂੰ ਲੱਗਦਾ ਕਿਉਂਕਿ ਖੁਦ ਦੀ ਪ੍ਰੋਡਕਸ਼ਨ ਸੀ ਉਹ ਰੋਲ ਕਹਾਣੀ ਮੇਰੇ ਖਿਆਲ ਆਪਣੇ ਹਿਸਾਬ ਨਾਲ ਇਹ ਲਿਖਾਈ ਆ ਵੀ ਯਾਰ ਮੈਂ ਤਾਂ ਇਸ ਤਰ੍ਹਾਂ ਹੀ ਰਹੂੰ ਇੱਕ ਤਾਂ ਮੈਂ 2 ਫਿਲਮਾਂ ਜਿਹੜੀਆਂ ਮੈਨੂੰ ਬਾਹਲੀਆਂ ਵਧੀਆ ਲੱਗੀਆਂ ਇੱਕ ਤਾਂ ਜਿਹ 'ਚ ਤੂੰ ਸਰਦਾਰ ਦਾ ਰੋਲ ਆਇਆ ਜਿੱਥੇ ਨਾਨਕੇ ਜਾਂਦੇ ਹੋ ਗਲਵਕੜੀ ਹੈ ਜਿਹ 'ਚ ਨਾਨਕੇ ਜਾਂਦੇ ਹੋ ਰੱਬ ਦਾ ਰੇਡੀਓ 2 ਗਲਵਕੜੀ ਆ ਜਿੱਥੇ ਸਫਾਈ ਪਸੰਦ ਆ ਬਹੁਤ ਬਮਕਾ ਗੱਬੀ ਨਾਲ ਇਹ ਦੋਨੇ ਫਿਲਮਾਂ ਦੇ ਵਿੱਚੋਂ ਜਦ ਤੁਸੀਂ ਉੱਥੇ ਕਰੈਕਟਰ ਕਰਦੇ ਹੋ ਉਹ ਬਿਲਕੁਲ ਹੀ ਨਹੀਂ ਜਿਵੇਂ ਮੇਰੇ ਨਾਲ ਤੁਸੀਂ ਇਹ ਬੈਠੇ ਹੋ ਕਿਤੇ ਉਹ ਲੱਗਿਆ ਨਹੀਂ ਵੀ ਤੁਸੀਂ ਐਕਟ ਕਰ ਰਹੇ ਹੋ ਵੀ ਐਜ਼ ਏ ਹੀਰੋ ਤੁਸੀਂ ਕੰਮ ਕਰ ਰਹੇ ਹੋ ਤੁਸੀਂ ਐਵੇਂ ਵੀ ਆਮ ਜ਼ਿੰਦਗੀ 'ਚ ਤਰਸੇਮ ਜੱਸੜ ਵਿਚਰ ਰਿਹਾ ਮੈਨੂੰ ਇਹ ਲੱਗਦਾ ਵੀ ਉਹ ਕਹਾਣੀਆਂ ਉਸ ਤਰ੍ਹਾਂ ਲਿਖਾਈਆਂ ਗਈਆਂ ਜਾਂ ਕਹਾਣੀਆਂ ਉਹ ਲਿਖਣ ਵਾਲਾ ਇਹ ਸੋਚਦਾ ਵੀ ਨਹੀਂ ਯਾਰ ਇਹਨੂੰ ਇੱਥੇ ਆਹ ਚੌਕਟ 'ਚ ਫਿੱਟ ਕਰਨਾ ਪੈ ਇੱਕ ਤਾਂ ਬਾਈ ਜੀ ਇਹ ਹੁੰਦਾ ਜਦੋਂ ਨਾ ਕੋਈ ਵੀ ਆਰਟਿਸਟ ਆ ਜਿਵੇਂ ਜਦੋਂ ਮੈਂ ਸਰਦਾਰ ਮੁਹੰਮਦ ਵੀ ਲਿਖੀ ਸੀ ਹਾਂ ਉਹ ਬਹੁਤ ਕਹਿਰ ਸੀ ਉਦੋਂ ਵਧੀਆ ਫਿਲਮ ਨਹੀਂ ਬਣਨੀ ਉਹਨੂੰ ਲੋਕ ਜਿਵੇਂ ਲੈਣ ਇਹ ਅਲੱਗ ਗੱਲ ਹੈ ਪਰ ਉਹ ਜਿਹੜੀ ਸਾਂਝ ਦੀ ਗੱਲ ਤੁਸੀਂ ਕੀਤੀ ਹੈ ਬਹੁਤ ਵਧੀਆ ਸੀ ਸਰਦਾਰ ਮੁਹੰਮਦ ਟਾਈਮ ਵੀ ਮੈਂ ਨਾ ਜਦੋਂ ਕੋਈ ਜਦੋਂ ਆਪਾਂ ਫਿਲਮ ਲਿਖਦੇ ਹਾਂ ਉਹ ਲਿਖੀ ਆਪ ਤੁਸੀਂ ਹਾਂਜੀ ਮੈਂ ਆਪ ਲਿਖੀ ਸਾਰੀ ਉਹਦੀ ਸਕਰੀਨ ਪਲੇ ਵੀ ਡਾਇਲੋਗ ਵੀ ਵਾਹ ਵਾਹ ਤੇ ਉਹ ਮੈਨੂੰ 6-7 ਮਹੀਨੇ ਉਹਨੇ ਕੁਛ ਕਰਨ ਨਹੀਂ ਦਿੱਤਾ ਹੋਰ ਮੈਂ ਬਾਈ ਜੀ ਨਾ ਕੋਈ ਸ਼ੋਅ ਲਾਇਆ ਨਾ ਕੋਈ ਹੋਰ ਕੰਮ ਫੜਿਆ ਕੁਛ ਵੀ ਨਹੀਂ ਕੀਤਾ ਮੈਂ 7 ਮਹੀਨੇ ਮੇਰਾ ਫੋਨ ਬੰਦ ਸੀ ਤੇ ਇੱਕੋ ਨਿੱਕਾ ਜਿਹਾ ਹੁੰਦਾ ਸੀ ਮੇਰੇ ਕੋਲ ਪਿੰਡੇ ਉੱਥੇ ਸੀ ਅਮਲੋਈ ਹਾਂਜੀ ਹਾਂ ਪਿੰਡ ਸੀ ਤੇ ਵਿੱਚ ਨੂੰ ਮੈਂ ਉੱਧਰ ਚਲਿਆ ਗਿਆ ਸੀਗਾ ਅਨੰਦਪੁਰ ਸਾਹਿਬ ਤੋਂ ਉੱਪਰ ਨਾ ਗੁਰਦੁਆਰਾ ਸਾਹਿਬ ਆ ਜਿੱਥੇ ਮਹਾਰਾਜ ਨੇ ਚੌਪੀ ਸਾਹਿਬ ਉਚਾਰਨ ਕੀਤੀ ਸੀ ਵੈਰੀ ਗੁੱਡ ਮੈਂ 4 ਕੁ ਦਿਨ ਮੈਨੂੰ ਲੱਗਦਾ ਉੱਥੇ ਲਾਏ ਸੀ ਅੱਛਾ ਤੇ ਉਹ ਬਾਈ ਸਮਾਂ ਵੀ ਬੜਾ ਆਨੰਦ ਦਾ ਸੀ ਮੈਂ ਤੁਹਾਨੂੰ ਸੱਚੀ ਦੱਸਾਂ ਉਹ ਮੈਂ ਉਹ ਜ਼ਿੰਦਗੀ ਅਸਲ 'ਚ ਮੈਨੂੰ ਮੇਰੀ ਫੇਵਰੇਟ ਲਾਈਫ ਉਹ ਆ ਵਾਹ ਜਿਹਦੇ ਵਿੱਚ ਤੁਹਾਨੂੰ ਮਤਲਬ ਫਾਲਤੂ ਭੱਜਣ ਨੱਠ ਮੈਂ ਇਸੇ ਗੱਲੋਂ ਮੈਂ ਸੋਸ਼ਲ ਮੀਡੀਆ 'ਤੇ ਵੀ ਹੁਣ ਜਿੰਨੀ ਕੁ ਲੋੜ ਆ ਉਨਾ ਕਿ ਹੁਣ ਵਾਧਾ ਹੋਣਾ ਪੈ ਰਿਹਾ ਸਮਾਂ ਇਹੋ ਜਿਹਾ ਹੋਊਗਾ ਅਦਰਵਾਈਜ਼ ਮੈਂ ਤਾਂ ਉਹ ਸੀ ਜਿਹੜਾ ਇੱਕ ਪੋਸਟ ਪਾ ਕੇ ਮਹੀਨਾ ਨਹੀਂ ਸੀ ਪਾਉਂਦਾ ਜੇ ਕੋਈ ਦੱਸਣਾ ਕੁਛ ਕਰਨਾ ਉਹ ਆ ਉਦੋਂ ਪਰਾਂ ਰਹਿਣਾ ਬਹੁਤ ਹਾਂਜੀ ਕਿਉਂਕਿ ਲਾਈਫ ਬਾਈ ਬਹੁਤ ਪ੍ਰੇਸ਼ੀਅਸ ਆ ਇਹ ਮਿਲਦੀ ਨਹੀਂ ਕਈ ਵਾਰ ਬੰਦਾ ਨਾ ਜਦੋਂ ਮੁੜ ਕੇ ਦੇਖੀਦਾ ਵੀ ਯਾਰ ਚਲੀ ਗਈ ਪਤਾ ਨਹੀਂ ਲੱਗਦਾ ਹੈ ਨਾ ਅਤੇ ਉਦੋਂ ਜਦੋਂ ਲਿਖਦੇ ਸੀ ਬਾਈ ਤਾਂ ਹਰੇਕ ਨਾ ਜਦੋਂ ਤੁਸੀਂ ਕਰੈਕਟਰ ਲਿਖਦੇ ਹੋ ਤੁਹਾਡੇ ਦਿਮਾਗ 'ਚੋਂ ਕਰੈਕਟਰ ਆ ਜਾਂਦਾ ਐਕਟਰ ਆ ਜਾਂਦਾ ਜਦੋਂ ਐਕਟਰ ਦਿਮਾਗ 'ਚ ਆਉਂਦਾ ਤਾਂ ਉਹਦੇ ਅਕੋਰਡਿੰਗਲੀ ਥੋੜੀਆਂ ਚੀਜ਼ਾਂ ਡਿਵੈਲਪ ਹੋਣ ਲੱਗ ਜਾਂਦੀਆਂ ਇੱਕ ਤਾਂ ਇਹ ਹੁੰਦਾ ਅਤੇ ਗਲਵੱਕੜੀ ਦੇ ਵਿੱਚ ਇਹ ਸੀਗਾ ਗਲਵੱਕੜੀ ਦਾ ਜਿਹੜਾ ਕਰੈਕਟਰ ਆ ਬੇਸਿਕਲੀ ਮੇਰੇ ਕਰੈਕਟਰ ਤੋਂ ਪਰੇ ਆ ਅੱਛਾ ਨਿੱਜੀ ਜ਼ਿੰਦਗੀ ਤੋਂ ਮੇਰੀ ਤੋਂ ਪਰਿਆ ਮੈਂ ਓਨਾ ਜ਼ਿਆਦਾ ਐਕਸਟ੍ਰੀਮ ਸਫਾਈ ਪਸੰਦ ਨਹੀਂ ਓਨਾ ਜ਼ਿਆਦਾ ਐਕਸਟ੍ਰੀਮ ਉਹ ਕਿਉਂਕਿ ਬੇਸਿਕਲੀ ਓ ਸੀ ਡੀ ਕਰੈਕਟਰ ਸੀ ਉਹਦੀ ਵਾਕ ਵੀ ਮੇਰੇ ਨਾਲੋਂ ਡਿਫਰੈਂਟ ਸੀ ਉਹ ਥੋੜ੍ਹਾ ਜ਼ਿਆਦਾ ਸਟਿਫ ਸੀ ਸਿੱਧਾ ਤੁਰਦਾ ਹਾਂ ਜ਼ਿਆਦਾ ਸਟਿਫ ਸੀਗਾ ਉਹਦਾ ਕਰੈਕਟਰ ਉਹ ਸੀ ਪਰ ਮੈਨੂੰ ਲੱਗਦਾ ਜੇ ਤੁਹਾਨੂੰ ਇਹ ਲੱਗਦਾ ਵੀ ਇਹ ਚੀਜ਼ ਸੇਮ ਲੱਗੀ ਤਾਂ ਇਹ ਤੋਂ ਬੜਾ ਕੰਪਲੀਮੈਂਟ ਹੈ ਹਾਂ ਇਸ ਤਰ੍ਹਾਂ ਲੱਗਿਆ ਜਦ ਮੈਂ ਪਰਿਵਾਰ 'ਚ ਬਹਿ ਕੇ ਲੱਗੀ ਮੈਨੂੰ ਐਂ ਲੱਗਿਆ ਵੀ ਯਾਰ ਇਉਂ ਹੀ ਹੋਣਾ ਸ਼ਾਇਦ ਪਰ ਮੈਨੂੰ ਕਦੇ ਕਦੇ ਐਂ ਲੱਗਦਾ ਵੀ ਨਹੀਂ ਯਾਰ ਸਾਡੇ ਪਿੰਡਾਂ ਵਾਲੇ ਇੰਨਾ ਮਿੱਟੀ ਤੋਂ ਇੰਨਾ ਪਰਾਂ ਨਹੀਂ ਰਹਿੰਦੇ ਆਪਾਂ ਤਾਂ ਰਹਿ ਨਹੀਂ ਸਕਦੇ ਉਹ ਕਰੈਕਟਰ ਹੈਗਾ ਅੱਛਾ ਜਦ ਤੱਕ ਮਿੱਟੀ 'ਚ ਮਾੜਾ ਲਿਟੀਏ ਨਾ ਸਵਾਦ ਨਹੀਂ ਆਉਂਦਾ ਮੋਟਰ 'ਤੇ ਜਾ ਕੇ ਜਾਂ ਪੈਰ ਜੇ ਨਾਲ ਲਿਪਣਾ ਹੈ ਨਾ ਕੱਦੂ ਦੇ ਵਿੱਚ ਵੀ ਚਾਹੇ ਕਰਦਾ ਕੋਈ ਹੋਰ ਹੋਵੇ ਕਰਦਾ ਕੋਈ ਹੋਰ ਹੋਵੇ ਵਿੱਚ ਉਹੀ ਲੱਤਾਂ ਵਿੱਚ ਪਾ ਕੇ ਤੁਸੀਂ 2 ਗੇੜੇ ਕੱਢੇ ਆਈਦੇ ਹੈ ਨਾ ਕਲਾਈਮੈਕਸ ਯਾਦ ਆਇਆ ਜਦ ਉਹ ਨਾ ਕਹਿਰ ਹੋਇਆ ਜਦ ਜਾਣੀ ਮੈਨੂੰ ਐਂ ਲੱਗਾ ਵੀ ਯਾਰ 90 ਤੋਂ 0 ਤੇ ਬੰਦਾ ਕਿਵੇਂ ਕੋਣ ਤੋਂ ਡਿੱਗਦਾ ਜਦ ਉਹ ਗੁਲਦਸਤਾ ਲੈ ਕੇ ਤੁਹਾਡੇ ਵੱਲ ਨੂੰ ਕੁੜੀ ਤੁਰੀ ਆ ਉਹ ਬੰਦਾ ਉਹਨੂੰ ਵੇਖ ਕੇ ਸੂਤ ਨਹੀਂ ਉਹਦਾ ਖਾਸਾ ਚਿਰ ਉਹ ਆ ਕੀ ਹੋ ਗਿਆ ਕਿਉਂਕਿ ਪਹਿਲਾਂ ਤਾਂ ਦਿਖਾਉਂਦੇ ਤੁਸੀਂ ਚਾਹ ਪੀ ਰਹੇ ਹੋ ਆ ਰਹੀ ਹੈ ਉਹ ਸਡਨਲੀ ਇੱਕਦਮ ਹੋ ਗਿਆ ਹਾਂ ਸਡਨਲੀ ਹੋ ਗਿਆ ਨਹੀਂ ਬਹੁਤ ਬਹੁਤ ਵਧੀਆ ਜਿਹੜੀ ਫਿਲਮ
बस हौली हौली जिवें हुण करदे हो ये जिंदगी नूं बहुत डिस्टर्ब करता है। ये जिहड़ी ना हीरो वाली लाइफ है, विलन तो तुसीं आउणा ही नहीं, हीरो च रहना। ओ ये मैनूं लगदा लीहों ला दिंदा बंदे नूं 6-7 महीने इहदे च विचे पै जाणा, मतलब सौखा नहीं है फिल्म औखा औखा जी औखा। तुसीं एक करैक्टर च जाण नूं एक करैक्टर चों निकलण नूं तुहानूं समां लगदा जे तुसीं प्रोपर उहनूं समझिया होया। हुण एक जिहड़ी फिल्म आपां करनी आ अगे आ रही है, हाँ जी ओह एक तां हुण शूट कर रहे हैं असीं, मां दा लाडला फिल्म दा नाम आ। अच्छा हैगी है, पूरी इंटरटेनिंग कहानी आ। अच्छा कॉमेडी वाली आ, पर गल उही आ जो इहदा टाइटल आ मां दा लाडला, भी मावां नूं जवाक किन्ने प्यारे हुंदे चाहे ओह कुड़ी चाहे मुंडा, ते दादियां नूं नानियां नूं जिवें कहिंदे आ मूल नाल व्याज प्यारा, उहनां नूं किन्ने प्यारे हुंदे। इह कहानी इदां दी आ ते किवें जिहड़ा उहनां दा प्यार आ उहनूं आपां देण तां नहीं दे सकदे, किवें उहनां लई आपणियां वी कोई जिम्मेवारियां ने। वाह, इह मतलब इहदा बेसिकली जो उहदा लाइन आ, थिन लाइन आ, हुण फलोर ते उह हुण फलोर ते आ। मैं इत्थों यूके शूट कर रहा सी ऑलरेडी, मैं इत्थे आया शोज़ लई, दुबारा जाऊंगा। उह तों बिना इक मूवी आ बई जी, उह तां 4-5 साल हो गए सानूं ऑलमोस्ट लग्गिआं नूं। उह हैगी आपणे पुराने समय की हिस्टरी अपनी। अच्छा अपने पंजाब की हिस्टरी है। अच्छा जदों लाहौर सारा अपना कट्ठी हुंदी सी, वह टाइम की फिल्म आ। उते लगे आ, उहदा बजट वड्डा तां करके उहदी सारी प्री प्रोडक्शन ते टाइम ला रहे आ, सैट ला रहे आ, उह तां बहुत भारी होगा। उह बाबा रखे सुख, उहदे विच करैक्टर भी तुहानूं ते उह फिल्म भी पंजाबी सिनेमे की एक अगला पड़ा होगा। स्वाद लिया था ਉਹਦੇ 'ਤੇ ਮਿਹਨਤ ਕਰ ਰਹੇ ਹਾਂ। ਉਹਦਾ ਫਿਲਮਾਂਕਣ ਬਹੁਤ ਔਖਾ, ਉਹ ਸਮਾਨ ਲੱਭਣਾ ਪੰਜਾਬ 'ਚ ਤਾਂ ਗੁੰਮ ਹੋ ਗਿਆ, ਪੁਰਾਣੇ ਕਿਲੇ ਸਾਰਾ ਇਕੱਠਾ ਕਰ ਲਿਆ ਬਾਈ ਜੀ। ਅਸੀਂ ਰਾਜਸਥਾਨ ਤੋਂ ਕਈ ਚੀਜ਼ਾਂ ਮੰਗਾਈਆਂ, ਕਈ ਖਰੀਦੀਆਂ, ਅਤੇ ਉਹ ਸਾਰੀਆਂ ਮਤਲਬ ਸਾਨੂੰ ਉਹਦਾ ਆਰਟ ਦਾ ਜਿਹੜਾ ਕੰਮ ਸੀ ਜਾਂ ਜਿਹੜੀਆਂ ਉਹਦੀ ਪ੍ਰੋਪ ਆ, ਗਲਾਸਾਂ ਤੋਂ ਲੈ ਕੇ ਉਹ ਸਰਾਹੀਆਂ, ਉਹ ਚੀਜ਼ਾਂ ਤਾਂਬੇ ਦੀਆਂ, ਉਹ ਕਿਉਂਕਿ 18ਵੀਂ ਸਦੀ ਦੀ ਫਿਲਮ ਆ, ਬਹੁਤ ਮਤਲਬ ਪਿੱਛੇ ਜਾ ਰਹੇ ਹਾਂ। 6 ਮਹੀਨੇ ਪਹਿਲਾਂ ਦੱਸਿਆ, ਫਿਰ ਵੜਿਆ ਕੇ ਦਿਖਾਊਂ ਮੈਂ ਤੁਹਾਨੂੰ ਉਹਨੂੰ। ਉਹਦੇ 'ਚ ਮੈਂ ਬਹੁਤ ਜਿਉਣਾ, ਉਹ ਮੈਨੂੰ ਸਮਾਂ ਬਹੁਤ ਵਧੀਆ ਲੱਗਦਾ, ਸਾਡਾ ਸਿਰੇ ਦਾ ਸਮਾਂ ਸੀ ਉਹ। ਉਹਦੇ 'ਤੇ ਉਹਦੀ ਤਾਂ ਸਾਰੇ ਕਾਸੇ 'ਤੇ ਉਹ ਤਾਂ ਜ਼ਿੰਮੇਵਾਰੀਆਂ ਸਾਰਿਆਂ ਦੀਆਂ ਹੀ, ਸਾਰੇ ਭਰਾਵਾਂ ਦੀਆਂ ਲਾਉਣੀਆਂ, ਕਿਉਂਕਿ ਉਹ ਇੱਦਾਂ ਦਾ ਕਨਸੈਪਟ ਆ ਬਾਈ ਜੀ। ਮੈਨੂੰ ਲੱਗਦਾ ਵੀ ਉਹ ਆਪਾਂ ਉਹਦੀ ਜਿੰਨੀ ਪ੍ਰਮੋਸ਼ਨ ਕਰ ਲਾਂਗੇ ਉਨੀ ਥੋੜ੍ਹੀ ਆ, ਸਾਡਾ ਇਤਿਹਾਸਿਕ ਦਸਤਾਵੇਜ਼। ਹਾਂਜੀ ਇਤਿਹਾਸਿਕ ਦਸਤਾਵੇਜ਼। ਹਾਂ ਹਾਂ ਬਿਲਕੁਲ ਬਿਲਕੁਲ ਬਾਈ ਜੀ, ਇਤਿਹਾਸਿਕ ਦਸਤਾਵੇਜ਼, ਅਤੇ ਤੁਸੀਂ ਇਹ ਦੇਖਿਓ ਉਹ 'ਚ ਮੋਟੀਵੇਸ਼ਨ ਕਿੰਨੀ ਆ, ਉਹ ਟਰੂ ਇਵੈਂਟਸ ਦੇ ਉੱਤੇ ਆ। ਹੁਣ ਕੱਚ ਨਾ ਰਹਿ ਜਾਵੇ, ਆਪਣੇ ਵੱਲੋਂ ਨਹੀਂ ਛੱਡਾਂਗੇ, ਮਾਲਕ ਮਿਹਰ ਰੱਖੇ ਸਾਡੇ ਵੱਲੋਂ ਨਹੀਂ ਹੋਊ, ਕਿਉਂਕਿ ਮੈਂ ਪਹਿਲੀ ਪੰਜਾਬੀ ਫਿਲਮ ਹੋਊ ਬਾਈ ਜੀ ਜਿਹਦਾ ਅਸੀਂ ਕੰਪਿਊਟਰ 'ਤੇ ਸਾਰੀ ਫਿਲਮ ਬਣਾਈ ਬੈਠੇ ਹਾਂ। ਜਿਵੇਂ ਗੋਰੇ ਸ਼ਾਰਟ ਡਿਵੀਜ਼ਨ ਕਰਦੇ ਆ, ਸ਼ਾਰਟ ਡਿਵੀਜ਼ਨ ਤੋਂ ਲੈ ਕੇ ਉਹਦੇ ਫਰੇਮ, ਉਹਦੇ ਬਲੌਕ, ਉਹਦਾ ਸੈੱਟ, ਕਿਹੜੀ ਕੰਧ ਕਿਵੇਂ ਚਾਹੀਦੀ ਆ, ਉਹ ਕੰਧ ਆਲਰੇਡੀ ਸਾਰੀ ਮਿਸਤਰੀ ਲੱਗੇ ਹੋਏ ਆ, ਮਸਤਾਨੇ, ਅਤੇ ਉਹ ਡ੍ਰੀਮ ਪ੍ਰੋਜੈਕਟ ਸੀਗਾ ਸਾਡਾ ਜਦੋਂ ਦੇ ਰੱਬ ਦਾ ਰੇਡੀਓ ਕਰਨ ਤੋਂ ਬਾਅਦ ਅਸੀਂ ਉਹਦੇ 'ਤੇ ਕੰਮ ਕਰ ਰਹੇ ਹਾਂ। ਸਵਾਦ ਲਿਆ ਵੀ ਬਾਬਾ ਮਿਹਰ ਰੱਖੇ, ਉਹ ਫਿਲਮ ਤਾਂ ਇਹ ਆ ਵੀ ਮੈਨੂੰ ਇਹ ਆ ਵੀ ਘਰ ਘਰੋਂ ਹਰੇਕ ਬੰਦਾ ਉੱਠ ਕੇ, ਅਸੀਂ ਆਪਣੀ ਜ਼ਿੰਮੇਵਾਰੀ ਦੇ ਨਾਲ ਉਹਦਾ ਸੁਨੇਹਾ ਦੇਵਾਂਗੇ ਠੋਕ ਕੇ। ਸ਼ੁਕਰੀਆ ਜੇ ਸਾਡੇ ਸੂਤ ਬਹਿ ਗਏ ਮੈਨੂੰ, ਜਿਵੇਂ ਤੁਸੀਂ ਦੱਸਿਆ, ਕਿਉਂਕਿ ਉਹ ਸਾਡਾ ਗੋਲਡਨ ਟਾਈਮ ਆ ਸਾਡੀ ਸਿੱਖ ਹਿਸਟਰੀ ਦਾ, ਬਿਲਕੁਲ 18ਵੀਂ ਸਦੀ ਆ ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਲੈ ਕੇ ਖਾਲਸਾਈ ਪਰਚਮ ਤੱਕ 1800 ਤੱਕ, ਉਹ 82 ਵਰੇ ਜਿਹੜੇ ਅਸੀਂ ਜੀਵੇ ਹਾਂ, ਬੰਦ ਸਿਰਾਂ ਦੇ ਮੁੱਲ ਪਏ ਨੇ, ਬੰਦ ਬੰਦ ਕੱਟੇ ਗਏ ਨੇ, ਉਸ ਸਮੇਂ ਦਾ ਕੋਈ ਕਰੈਕਟਰ ਹੋਊ ਬੱਲੇ ਬੱਲੇ ਆ। ਦੱਤਾ ਜੀ ਝਾਕਦੇ ਨੇ, ਕਹਿੰਦੇ ਮੇਰੇ ਸ਼ੋਅ ਦੀ ਵੀ ਗੱਲ ਕਰੋ। ਸਵਾਦ ਸਵਾਦ ਦੀ ਗੱਲ ਆ ਇਹ, ਮੈਂ ਤਾਂ ਹੀ ਸਾਦਾ ਸੀ ਯਾਰ ਪਹਿਲਾਂ ਆਇਓ, ਅਸੀਂ ਤਾਂ ਮੈਂ ਤਾਂ ਐਂ ਅਸੀਂ ਤਾਂ ਐਂ ਬਹਿਣਾ ਵੀ ਮੋਟਰ 'ਤੇ ਬੈਠੇ ਹਾਂ, ਮੰਜਾ ਹੋਵੇ। ਅੱਛਾ ਕਿਤੇ ਵਿਹਲਾ ਮੈਨੂੰ ਪਤਾ ਜਾ ਤੁਸੀਂ ਲੋਕਾਂ ਦੇ ਹੋ ਜਾਂਦੇ, ਵਿਹਲੇ ਵੁਹਲੇ ਵਾਲੀਆਂ ਗੱਲਾਂ ਰਹਿ ਜਾਂਦੀਆਂ ਨੇ, ਪਰਿਵਾਰਕ ਵਾਲੇ ਪਾਸਿਓਂ ਕਈ ਵਾਰ ਲੱਗਦਾ ਹੋਊ ਬਾਪੂ ਕਹਿੰਦਾ ਹੋ ਯਾਰ ਤੂੰ ਬਹਿੰਦਾ ਹੀ ਨਹੀਂ ਹੁਣ ਸਾਡੇ ਕੋਲ, ਹੈ ਇਹ ਕਿਤੇ? ਮੈਂ ਤਾਂ ਕਹਿੰਦਾ ਵੀ ਕਰੋਨਾ ਚੰਗਾ ਸੀ, ਹਾਂ 2 ਸਾਲ ਮੌਜਾਂ ਕੀਤੀ, ਅਤੇ ਉਹ ਟਾਈਮ ਚਲੋ ਇੰਨਾ ਕੁ ਹੋ ਗਿਆ ਵੀ ਆਪਾਂ ਸਾਰੇ ਆਪਣੇ ਪਰਿਵਾਰਾਂ ਨਾਲ ਬਹਿ ਜ਼ਰੂਰ ਲਏ, ਨਹੀਂ ਹੁਣ ਬਿਜ਼ੀ ਲਾਈਫ ਆ, ਸਮਾਂ ਬਹੁਤ, ਪਰ ਜਿਨ੍ਹਾਂ ਦੇ ਉਹ ਟਾਈਮ 'ਚ ਚਲੇ ਗਏ ਉਹਨਾਂ ਦਾ ਕਦੇ ਉਹ ਸਦਮਾ ਵੀ ਨਹੀਂ ਜਾ ਸਕਦਾ। ਉਹ ਵੀ ਬਹੁਤ ਵੱਡਾ, ਪਰ ਚਲੋ ਇਹ ਗੱਲ ਇਹ ਆ ਵੀ ਬਿਜ਼ੀ ਤਾਂ ਹੋ ਕੇ ਟਾਈਮ ਘੱਟ ਜਾਂਦਾ, ਤਾਂ ਬਹੁਤ ਘੱਟ ਜਾਂਦਾ, ਪਰ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਜਦੋਂ ਮੈਂ ਚਾਹੇ ਫਿਲਮ ਦਾ ਸ਼ੂਟ ਆ ਚਾਹੇ ਕੁਛ ਵੀ ਆ, ਜੇ ਪੰਜਾਬ ਦੇ ਵਿੱਚ ਹੈਗਾ ਤਾਂ ਮੈਂ ਚਾਹੇ ਰਾਤ ਨੂੰ ਘਰੇ ਆਉਣਾ ਤਾਂ ਮੈਨੂੰ ਐਂ ਵੀ ਘਰੇ ਆਉਣਾ ਵਾ, ਕਿਉਂਕਿ ਜਿਹੜਾ ਸਵੇਰ ਦੀ ਰੋਟੀ ਤੁਸੀਂ ਇਕੱਠੇ ਖਾ ਲੈਂਦੇ ਹੋ ਜਾਣ ਤੋਂ ਪਹਿਲਾਂ, ਉਹ ਤਾਂ ਹੈਗਾ ਹੀ ਆ, ਚਾਹ ਪੀਣੀ ਆ, 2 ਗੱਲਾਂ ਹੋ ਜਾਣੀਆਂ, ਇਹੀ ਸਮਾਂ ਜਿਹੜਾ ਉਹਨਾਂ ਨਾਲ ਚੰਗਾ ਲੰਘ ਜਾਵੇ ਹੁਣ, ਕਿਉਂਕਿ ਸਮਾਂ ਦਾ ਚੱਕਰ ਆ ਜਿਹੜਾ ਉਹ ਚੱਲ ਰਿਹਾ, ਆਪਾਂ ਦਿਨ ਬਾਈ ਦਿਨ ਛੋਟੇ ਹੀ ਹੋ ਰਹੇ ਹਾਂ, ਬਿਲਕੁਲ, ਅਤੇ ਕਈ ਵਾਰ ਬਾਅਦ 'ਚ ਫਿਰ ਆਪਾਂ ਯਾਦਾਂ ਸੋਚੀ ਜਾਂਦੇ ਹਾਂ, ਜਨਮ ਦਿਨ ਆਪਣੇ ਵੱਲੋਂ ਕੋਸ਼ਿਸ਼ ਜ਼ਰੂਰ ਕਰਦਾ ਬਾਈ, ਅਤੇ ਵੀ ਇੱਕ ਚੰਗਾ ਪੁੱਤ ਬਣ ਸਕਾਂ ਉਹਨਾਂ ਲਈ, ਅਤੇ ਬਾਕੀ ਮਹਾਰਾਜ ਮਿਹਰ ਰੱਖੇ। ਪੰਜਾਬ ਦੇ ਵਿੱਚ ਵਿਚਰਦੇ ਹੋ, ਪੰਜਾਬ ਦਾ ਕੀ ਮੁਲਾਂਕਣ ਕਰਦੇ ਹੋ, ਪੰਜਾਬ ਕਿਹੋ ਜਿਹਾ ਹੁਣ, ਕਿੱਧਰ ਨੂੰ ਜਾਏਗਾ ਪੰਜਾਬ, ਭਵਿੱਖ ਕੀ ਆ ਪੰਜਾਬ ਦਾ?
ਪੰਜਾਬ ਦਾ ਭਵਿੱਖ ਬਾਈ ਇਹ ਤਾਂ ਅਕਾਲ ਪੁਰਖ ਨੂੰ ਪਤਾ, ਪਰ ਮੈਨੂੰ ਇੰਨਾ ਪਤਾ ਵੀ ਜਿਹੜੀ ਆਪਣੀ ਧਰਤੀ ਆ, ਜੋ ਗੁਰੂਆਂ ਪੀਰਾਂ ਦੀ ਛੋਹ ਪ੍ਰਾਪਤ ਧਰਤੀ ਆ, ਜੇ ਇਹ ਮੰਨੂ ਟਾਈਮ ਨਹੀਂ ਮੁੱਕੇ, ਮੰਨੂ ਟਾਈਮ ਨਹੀਂ ਖਤਮ ਹੋਏ, ਤਾਂ ਉਹ ਤੋਂ ਬੁਰਾ ਸਮਾਂ ਤਾਂ ਆਪਣੇ 'ਤੇ ਕਦੇ ਨਾ ਆਇਆ ਨਾ ਕਦੇ ਆ ਸਕਦਾ, ਅਤੇ ਖਤਮ ਤਾਂ ਨਹੀਂ ਹੁੰਦਾ। ਪੰਜਾਬ ਤਾਂ ਚੜ੍ਹਦੀ ਕਲਾ 'ਚ ਹੀ ਰਹਿਣਾ ਪੰਜਾਬ ਨੇ, ਪਰ ਹਮੇਸ਼ਾ ਹੀ ਦਰਦ ਪੀੜਾਂ ਇਹ ਸੀਨੇ 'ਤੇ ਹੰਢਾਈਆਂ ਨੇ, ਉਹ ਹੰਢਾਊਗਾ, ਉਹ ਹੰਢਾ ਰਿਹਾ, ਅਤੇ ਉਹਨਾਂ 'ਚੋਂ ਨਿਕਲਣਾ ਵੀ ਇਹੀ ਇਹੀ ਚੜ੍ਹਦੀ ਕਲਾ ਕੀਤਾ ਆਪਾਂ, ਹਾਂ ਉਹ ਤੋਂ ਦੂਣਾ ਹੋ ਕੇ ਆਉਣਾ। ਜਿਵੇਂ ਮੰਨ ਲਓ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਸੀ ਦੂਣ ਸੁਣਾਏ ਹੋਏ, ਘੱਟਦੇ ਤਾਂ ਨਹੀਂ ਨਾ ਮੁੱਕਦੇ ਹਾਂ। ਅਤੇ ਇੱਧਰ ਬੈਠ ਕੇ ਵੀ ਹੁਣ ਤੁਸੀਂ ਇਹ ਦੇਖੋ ਵੀ ਜਿਹੜਾ ਬਾਹਰਲਿਆਂ ਨੇ, ਮੈਂ ਤਾਂ ਗੀਤ ਵੀ ਕਰਿਆ ਸੀ, ਜੇ ਸਾਂਭ ਦਾ ਵਲੈਤ ਨਾ ਪੰਜਾਬ ਨੂੰ ਕਿੱਥੇ ਬਣਨੇ ਸੀ ਰੰਗਲੇ ਚੁਬਾਰੇ। ਇਹਨਾਂ ਨੇ ਪਹਿਲੇ ਦਿਨ ਤੋਂ ਬਾਹਰਲੇ ਮੁਲਕਾਂ ਨੇ ਪੰਜਾਬ ਨੂੰ ਸਾਂਭਿਆ, ਅਤੇ ਇੱਧਰਲਿਆਂ ਨੇ ਫਿਰ ਪੰਜਾਬ ਨੂੰ ਆਪਣਾ ਜਿਹੜਾ ਮੁੱਲ ਆ, ਆਪਣੀ ਜਿਹੜੀ ਇਮਾਨਦਾਰੀ ਆ, ਉਹ ਦਿਖਾਈ ਆ। ਉਹ ਚਾਹੇ ਜਦੋਂ ਮਰਜ਼ੀ ਆਪਾਂ ਨੋਟ ਕਰ ਲਈਏ, ਹੁਣ ਵੀ ਉੱਥੇ ਬਈ ਜਿਹੜਾ ਆਪਣੇ ਬਲੱਡ ਦੇ ਵਿੱਚੋਂ ਜਿਹੜੇ ਅੰਸ਼ ਹੈਗੇ ਨੇ ਨਾ, ਇਹ ਜਾ ਨਹੀਂ ਸਕਦੇ, ਇਹ ਨਾ ਕਿਤੇ ਪਰਮਾਤਮਾ ਨੇ ਜਾਣ ਲਈ। ਘੋੜੀ ਰੱਖ ਲਈ ਫਿਰ, ਘੋੜੀ ਹੁਣ ਨਹੀਂ ਰੱਖੀ, ਸਮਾਂ ਨਹੀਂ ਲੱਗਦਾ। ਹਥਿਆਰ ਬਾਈ ਪਹਿਲੇ ਦਿਨ ਤੋਂ ਹੀ ਨੇ, ਹਥਿਆਰ ਤਾਂ ਸਾਡੇ ਬਾਪੂ ਦਾ ਵੀ ਲਸੰਸ ਸੀ, ਉਹ ਤੋਂ ਬਾਅਦ ਜਦੋਂ ਮੈਂ ਅਕਾਲ ਛੱਡਿਆ ਸੀ ਉਦੋਂ ਦਾ ਹੀ ਮੇਰਾ ਲਸੰਸ। ਸਾਫ਼ ਕਰਦੇ ਹੋ ਫਿਰ ਕਦੇ ਧੁੱਪ ਲੱਗੀ ਹੋਵੇ ਸਵਾਰ ਕੇ, ਬਿਲਕੁਲ ਉਹ ਬਾਈ ਉਹਨਾਂ ਨੂੰ ਸਵਾਦ ਸਾਫ਼ ਕਰਨ 'ਚ ਵੀ ਬੜਾ ਆਉਂਦਾ, ਖੋਲ੍ਹ ਕੇ ਬੈਠ ਜਾਈਦਾ। ਅਤੇ ਮੈਨੂੰ ਇਹ ਹੁੰਦਾ ਮੈਂ ਬਾਈ ਸ਼ੂਟਿੰਗ ਰੇਂਜ ਉੱਥੇ ਜਾਈਦਾ, ਉੱਥੇ ਵੀ ਚਾਹ ਪੂਰਾ ਕਰ ਲਈਦਾ। ਅਤੇ ਮੈਂ ਕਿਉਂਕਿ ਹੁਣ ਲੇਟਲੀ ਮੈਂ ਪ੍ਰੈਕਟਿਸ ਕਰਨ ਲੱਗਿਆ ਸੀ ਸਕੀਟ ਸ਼ੂਟਿੰਗ ਦੀ, ਉਹ ਸਮਾਂ ਹੀ ਨਹੀਂ ਲੱਗਿਆ ਬਾਈ ਜੀ, ਮੈਂ 3-4 ਵਾਰ ਜਾ ਹੋਇਆ, ਸਮਾਂ ਹੀ ਨਹੀਂ ਲੱਗਿਆ, ਕਿਉਂਕਿ ਇਹ ਸ਼ਾਸਤਰ ਤਾਂ ਬਾਈ ਆਪਾਂ ਨੂੰ ਇਹਨਾਂ ਦੇ ਅਧੀਨ ਹੈ ਰਾਜ, ਇਹਨਾਂ ਇਹਦਾ ਇਹ ਤਾਂ ਹੁਣ ਇੱਥੇ ਵੀ ਮੈਂ ਤਾਂ ਸਾਡੇ ਦੋਸਤ ਨੂੰ ਕਹਿ ਕੇ ਹਟਿਆ, ਉਹਨੂੰ ਲਾਇਸੈਂਸ ਬਣਾਇਆ, ਇੱਥੇ ਹੈਂਡਗਨਾਂ ਬੰਦ ਕਰਨ ਲੱਗੇ ਨੇ ਮੈਨੂੰ ਲੱਗਦਾ, ਮੈਂ ਕਿਹਾ ਹੁਣੇ ਲੈ ਲਾ ਗਰੇ ਲਾਏ ਪਏ ਨੇ ਗਰੇ, ਹੁਣ ਲੈ ਲਾ, ਮੈਂ ਕਿਹਾ ਫਿਰ ਮੁੜ ਕੇ ਹੈਂਡਗਨ ਬੰਦ ਹੋ ਜਾਣੇ। ਇਹ ਤਾਂ ਇੱਥੇ ਵੀ ਤੁਹਾਨੂੰ ਇਹ ਤਾਂ ਤੁਹਾਡੇ ਡਿਫੈਂਸ ਲਈ ਹਮੇਸ਼ਾ ਹੀ ਇਹ ਚੀਜ਼ਾਂ ਤੁਹਾਡੇ ਕੋਲ ਚਾਹੀਦੀਆਂ, ਸ਼ਾਸਤਰ ਤਾਂ ਜ਼ਰੂਰੀ ਆ ਤੁਹਾਡੇ ਕੋਲ ਪਿਆ ਹੋਣਾ। ਹਾਂ, ਉਹਦਾ ਮਿਸਯੂਜ਼ ਨਹੀਂ ਕਰਨਾ, ਕਿਸੇ ਮਾੜੇ ਨੂੰ ਡਰਾਉਣਾ ਨਹੀਂ, ਮਾੜੇ ਨੂੰ ਮਾਰਨਾ ਨਹੀਂ। ਭਗਵਤੀ ਸਿਮਰੀਆ ਗੁਰੂਆਂ ਨੇ ਸਭ ਤੋਂ ਪਹਿਲਾਂ ਇਹਦਾ ਮਾਣ ਦਿੱਤਾ। ਬਿਲਕੁਲ। ਅੱਛਾ, ਸ਼ੋਅ ਫਿਰ ਹੁਣ ਕੱਲ੍ਹ ਨੂੰ ਹੀ ਹੈ? ਸ਼ੋਅ ਕੱਲ੍ਹ ਨੂੰ। ਹਾਂ, ਅਤੇ ਸ਼ੋਅ ਦੇ ਵਿੱਚ ਜਿਹੜਾ ਕੁਛ ਤੁਹਾਨੂੰ ਵੇਖਦੇ ਆ, ਉਦੋਂ ਦੂਣਾ ਤੁਹਾਨੂੰ ਭਾਲਦੇ ਹਾਂ ਅਸੀਂ ਜਦ ਜਾਂਦੇ ਹਾਂ, ਕਿਉਂਕਿ ਇੱਥੇ ਤਾਂ ਤੁਸੀਂ ਰੀਟੇਕ ਕਰ ਲਿਆ, ਇੱਧਰ ਹੋ ਗਏ, ਉੱਧਰ ਜਾ ਲਾਈਵ ਗਾਉਣਾ, ਜਾਨ ਬਹੁਤ ਲੱਗਦੀ ਆ, ਜ਼ੋਰ ਬਹੁਤ ਲੱਗਦਾ ਹੈ, ਲਲਕਰੇ ਵੱਜਦੇ ਆ ਮੂਹਰਿਓਂ, ਹਾਕ ਮਾਰ ਕੇ ਕਿਸੇ ਨੇ ਕਹਿਣਾ ਜਾਨਣਾ ਨੇ ਉਹ ਇੱਧਰ ਨੂੰ ਨਹੀਂ ਆਹ ਕਰ, ਅਤੇ ਸ਼ੋਅ ਦੇ ਬਾਰੇ ਅਖੀਰ 'ਚ ਦੱਸੋ। ਸ਼ੋਅ ਜੀ ਕੱਲ੍ਹ ਨੂੰ ਆਪਣਾ ਵੈਨਕੂਵਰ, ਪਹਿਲਾਂ ਸਾਡਾ ਟੋਰਾਂਟੋ ਸੀਗਾ 23 ਨੂੰ, ਅਤੇ ਉਹ ਸਾਰਾ ਸ਼ੋਅ ਫੁੱਲ ਸੀ, ਬੜਾ ਥੈਂਕਸ ਆ ਟੋਰਾਂਟੋ ਵਾਲਿਆਂ ਦਾ। ਅਤੇ ਉਹ ਤੋਂ ਬਾਅਦ ਓਟਵਾ ਸੀਗਾ, ਓਟਵਾ ਵੀ ਮਤਲਬ ਬੜਾ ਨੱਚੇ ਅਸੀਂ, ਬਹੁਤ ਵਧੀਆ, ਕਿਉਂਕਿ ਆਪਣੀ ਕਮਿਊਨਿਟੀ ਉੱਥੇ ਵੈਸੇ ਅਜੇ ਘੱਟ ਆ, ਪਹਿਲਾਂ ਤਾਂ ਜਮ੍ਹਾਂ ਹੀ ਨਹੀਂ ਸੀ, ਪਰ ਜਿੰਨਾ ਵੀ ਸੀਗਾ ਹਾਲ ਉਹ ਸਾਰਾ ਸਾਡਾ 80% ਤੱਕ ਅਸੀਂ ਗਏ ਹੋਏ ਸੀ, ਅਤੇ ਪੂਰਾ ਅਸੀਂ ਨੱਚੇ, ਜਿੰਨੀਆਂ ਧੂਮਾਂ ਉੱਥੇ ਪਾਈਆਂ, ਬੜਾ ਮਜ਼ਾ ਆਇਆ ਕਿ ਪਰਿਵਾਰ ਵਾਂਗੂ ਲੱਗਿਆ। ਇੱਥੇ ਵੀ ਵੈਨਕੂਵਰ ਵੀ ਇੱਦਾਂ ਹੀ ਆ, ਅਤੇ ਉਹਦੇ ਲਈ ਤਿਆਰੀ ਆ ਜੀ ਪੂਰੀ, ਮਤਲਬ ਸ਼ੋਅ ਲਈ ਪੂਰੀ ਤਿਆਰੀ, ਆਪਣੇ ਵੱਲੋਂ ਨਵੀਆਂ ਚੀਜ਼ਾਂ ਲਿਖੀਆਂ। ਅੱਜ ਵੀ ਮੈਂ ਹੁੰਦਾ ਇੱਕ ਆਉਂਦਾ ਆਉਂਦਾ ਗੀਤ ਲਿਖੀ ਜਾਂਦਾ। ਅੱਛਾ। ਉਹ ਰਾਹ 'ਚ ਆ ਗਈ ਸਕਾਟ ਰੋਡ, ਹੈ ਨਾ, ਉਹ ਬੋਰਡ ਜਿਹਾ ਆ ਗਿਆ ਉਹਦਾ। ਅੱਛਾ। ਉਹ ਮੈਂ ਲਾਈਨਾਂ ਲਿਖੀ ਜਾਂਦਾ ਸੀ, ਮੈਂ ਕਿਹਾ ਵੀ ਸਕਾਟ ਰੋਡ 'ਤੇ ਕਿੰਗ ਜੋਰਜ ਦੀਆਂ ਲਾਈਨਾਂ, ਉਹ ਹੁਣ ਸ਼ੋਅ 'ਚ ਸੁਣਾਊ ਮੈਂ, ਇੱਥੇ ਹੁਣ ਅਜੇ ਸੁਣਾਉਣੀਆਂ ਨਹੀਂ। ਵੈਰੀ ਗੁੱਡ, ਲਿਖਤੀਆਂ ਲਿਖਤੀਆਂ, ਬਿਲਕੁਲ। ਅੱਛਾ, ਨਾਲ ਸਾਰਾ ਗਰੁੱਪ ਨਾਲ ਆ ਮਿਊਜ਼ੀਸ਼ਨ? ਸਾਰਾ ਬਈ ਨਾਲ, 10 ਆਪਣਾ ਮਿਊਜ਼ੀਸ਼ਨ ਦਾ ਸੈਟਅਪ ਹੈਗਾ, ਸਾਰਾ ਮੈਂ ਨਾਲ ਲੈ ਕੇ ਆਇਆ, ਕਿਉਂਕਿ ਉੱਧਰ ਵੀ ਆਪਾਂ ਸ਼ੋਅ ਜਿਹੜੇ ਲਾਉਂਦੇ ਆ ਹੁਣ ਸਾਰੇ, ਉਹ ਸਾਰਾ ਯੂਕੇ ਦੇ ਵਿੱਚ ਵੀ ਸ਼ੋਅ ਹੋ ਰਿਹਾ? ਨਹੀਂ, ਯੂਕੇ ਫਿਲਮਾਂ ਹੀ ਹੋ ਰਹੀਆਂ, ਯੂਕੇ ਫਿਲਮ ਸ਼ੂਟ ਕਰ ਰਹੇ ਹਾਂ। ਬਾਹਰ ਤੁਸੀਂ ਘੱਟ ਆਉਂਦੇ ਹੋ ਮੇਰੇ ਖਿਆਲ, ਹੈ ਨਾ, ਬਾਹਰਲੇ ਸ਼ੋਅ, ਬਾਹਰਲੇ ਟੂਰ ਘੱਟ ਲਾਏ ਨੇ? 4 ਸਾਲ ਬਾਅਦ ਆਇਆ ਜੀ। ਹਾਂ ਹਾਂ, ਇੱਕ ਵਾਰ ਗਾ ਕੇ ਪਹਿਲਾਂ ਆ ਕੇ। ਹਾਂਜੀ ਹਾਂ, 18 'ਚ ਆਇਆ ਸੀਗਾ, 18 ਤੋਂ ਬਾਅਦ ਹੁਣ ਆਇਆ, ਸਮਾਂ ਨਹੀਂ ਲੱਗਿਆ ਜੀ, ਫਿਲਮਾਂ ਨੇ ਇੰਨਾ ਕੁ ਮਤਲਬ ਬੰਨ੍ਹ ਕੇ ਰੱਖਿਆ ਸੀਗਾ ਫਿਲਮਾਂ ਦੀ ਸ਼ੂਟ ਨੇ, ਕਿਉਂਕਿ ਮੈਨੂੰ ਇਹ ਹੁੰਦਾ ਵੀ ਇੱਕ ਟਾਈਮ 'ਤੇ ਇੱਕ ਕੰਮ ਕਰੀਏ, ਤਸੱਲੀ ਨਾ ਕਰੀਏ, ਜ਼ਿਆਦਾ ਭੱਜ ਨੱਠ ਜੀ ਨਾ ਹੋਵੇ। ਮਾਇਆ ਵਾਲਾ ਨਾਲੇ ਮੁੱਕਦਾ ਨਹੀਂ, ਮਾਇਆ ਜਿਹੜੀ ਮੋਹਣੀ ਆ ਉਈਓ ਤਰੱਕੀਆਂ ਇੰਨੀਆਂ ਦੇਤੀਆਂ, ਉਹੀ ਨਹੀਂ ਮੁੱਕਦੀ, ਜੇ ਬਾਹਲੇ ਪੈਸੇ ਆ ਜਾਣ ਬੰਦਾ ਠੀਹੇ ਤੋਂ ਪਰਾਂ ਹੋ ਜਾਂਦਾ, ਪੈਸੇ ਘੱਟ ਹੀ ਚਾਹੀਦੇ। ਇਹ ਮੈਨੂੰ ਲੱਗਦਾ ਨਾ ਸਹਿੰਦੇ ਜੀ ਉਹਨੂੰ ਚਾਅ ਜਿਹਾ ਰਹਿੰਦਾ ਇੱਕ ਚੀਜ਼ ਲੈ ਕੇ, ਯਾਰ ਅਗਲੀ ਸੋਚਦੇ ਹੁਣ ਆਹ ਲਵਾਂਗੇ, ਯਾਰ ਆਹ ਸ਼ਰਟ ਲੈਣੀ ਆ, ਹਾਂ ਉਹ ਚਾਅ ਜਿਹਾ ਉਦੋਂ ਤੱਕ ਮੁੱਕਣਾ ਨਹੀਂ ਚਾਹੀਦਾ ਸਾਰੀ ਉਮਰ ਤੁਹਾਡਾ। ਮੈਨੂੰ ਲੱਗਦਾ ਸਟੈਪ ਬਾਏ ਸਟੈਪ ਹੀ ਚੀਜ਼ਾਂ ਚਾਹੀਦੀਆਂ ਵੀ ਉਹ ਫਿਰ ਸਵਾਦ ਆਉਂਦਾ ਰਹਿੰਦਾ। ਇਕੱਠਾ ਗਿਰ ਜਾਵੇ ਤਾਂ ਬੰਦਾ ਸਾਰਾ ਕੁਝ ਲੈ ਕੇ ਮੁਕਾ ਲੈਂਦਾ, ਕਹਿੰਦਾ ਵੀ ਹੁਣ ਕੀ ਕਰਨਾ, ਫਿਰ ਕੁਛ ਹੋਰ ਝਾਕਦਾ। ਬਾਪੂ ਜੀ ਉਹਨਾਂ ਨਾਲ ਫਿਰ ਜੱਸੜਾ ਲੱਗਦਾ ਗੇੜਾ ਕਦੇ ਕਦੇ ਜਾਂਦੇ? ਬਿਲਕੁਲ ਜਾਏ, ਹਾਂ ਵਧੀਆ ਪਰਿਵਾਰ ਨੇ, ਫਤਿਹ ਹੋਣੀ, ਘੋੜੇ ਬਹੁਤ, ਨੌ ਤੁਹਾਡੇ ਜਾਂਦੇ ਰਹੀਦਾ, ਕਰੀ ਜਾਈਦੀ ਥੋੜ੍ਹੀ ਬਹੁਤੀ ਹਾਰਸ ਰਾਈਡਿੰਗ। ਅਖੀਰ 'ਚ ਖੈਰ ਕੋਈ
तो फिर दस्यो तो उन्होंने वड्यावे तो कलू थोनू गाँव भी वेखते हैं बैठ के पहली बार तो गुरु कृपा करे चढ़ती कला चलाओ। बहुत धन्यवाद भाई जी, शुक्रिया सारे का, सारे स्रोत्या का थोड़ा तय दिल तो धन्यवाद। तो जरूर पहुँचो जी सारे जने शो से, हजे बहुत गल्ला रह गई साड़िया अभी शो तो करा शो तो करा आप गल्ले पावे भंगड़े पूरे। सो तरसेम जसड़ोणा ने नौ भी बहुत वधिया लिखिया, पिंड तो कनेडा का टूअर माया मिलन जिहड़ा प्रोडक्शन दत्ता जी उन्हें भी नाल ने बैठे, तो मन मेरा काफ़ी कोफत च हो गया सी भी बंदा लेट लै आंदा, चल हुण मैनूं वधिया लग्या क्योंकि पल इह आए हुंदे ने क्योंकि मुड़ मुड़ के मिलदे नहीं, सबबियों मिले ने जिंदगियां दा कुछ नहीं पता, ये माइकां दा नहीं कुछ पता, कंठां दा गलां दा नहीं पता, जिंदगी दी जिहड़ी समा हो जावे वही वधिया। सारिआं नूं निजी तौर पर मैं बेनती करदा, बहुत घट कहना हुंदा पर यह ना होवे वी शो आपां खंझा दईए, वधिया रूहां जिंदगी च घट मिलदियां जिहड़ियां धरातल ते रह के गाउंदियां, जिहड़ा सारा अपना धर्म सभ्याचार नाल लैके चलदियां। तरसेम जसड़ दी झोली च सारिआं चीज़ां पईआं ते गुरु पातशाह सरदारियां बख्शे ते चढ़दी कला च कलू शो सारे टिकटां लैके vtix.com ते vtix online ते 604-377-2650 604-782-6462। नवजोत ढिल्लोंणा ने अज आना नहीं, एक घंटा मैं अगला तुहाडी सेवा च फिर हाजिर रहना ते व्यापारक संदेशां तों बाद वापस आना। बहुत वधिया गलबात तरसेम जसर नाल होई, तुसीं पसंद कीता। सब तो वड्डी गल ये हुंदी है जब इंसान जिस तरह लगे, जब तुसी जिंदगी च उहनू मिलो तां उस तरह वो होवे। बहुत वड्डे जड़े इशू ने, शोहरत है जिहड़ी उसनू प्यार ना उहनू सांभना हर एक दे वस दी गल नहीं है, बंदा पैरों निकल जांदा है। तो बहुत तुसी क्योंकि मैं जां तुसी उन वीडियो नू वेख सकते हो, निग है तरसेम दे नाल उस दे कॉलेज दे चार पांच दोस्त जिहड़े उहदे नाल पढ़े माता गुजरी कॉलेज श्री फतेहगढ़ साहिब दे विच, नाल मुंडे आए हुए सी ते वधिया लग्या, जिहड़े पुराने यार 15-18 साल दे नाल होण फिर इहदा मतलब पूरी सही है गल। टिकटां लै के सो जिहड़ा शो है उहनू सोल्ड आउट कर दिओ, भर दिओ बिल्कुल, ते पता लगे मुंडे नू वी मैनू प्यार करन वाले इत्थे जिउंदे ने। ते शुक्रवार है, बार एतवार दीआं छुट्टियां ने, पूरा लेट हो जिओ जुमे नू गल्ले कोई नहीं, पर एक बार क्वीन एलिजाबेथ नू नासी कर दिओ नासी। अगले हिस्से दे विच अपने कोल 40 मिनट ने, अज वैसे तां अपना प्रोग्राम 1 बजे मुक जांदा पर तरसे अपने नवजोत ढिल्लोंणा ने अज आउणा नहीं, तां मैं एक विशा तुहाडे नाल छूणा चाहुंदा है, वो ये है बई व्याहां दा जिहड़ा साडा इत्थे प्रबंध चलिया होया है, इहदे तों आपां मोड़ा कोई पा सकदे आ? करना तां कम्यूनिटी नूं रल के भाईचारे नूं पैणा, इह मतलब कल्ले दे बस दी नहीं गल है। जिन्हें कल्ले निखड़ के कहा भी मैं तां 7 दिनां दी जगह 1 दिन दा ही विआह रखना है, उहनूं तां शेक दूगी भाईचारा, शेक दूगा, कहिंदे तां मलंग हो गया, तां पल्ले ही कख नहीं। लोगों के गड़दैंगड़ के छक के हुण अपने वेले इह सानू मत्तां देण लग गया। इह कम हुण आपां किवें इहदा मोड़ा पाईए? सारे मोड़े दे विच सारे 5-7 दिनां च सुण लिओ दिल दी गल, जिहड़े तां ऑर्गेनाइज करदे आ बस उहनां दी भी हुंदी आ थकदे, उह भी ने जिहड़े जांदे आ थकदे, ते बस उहनां दी भी हुंदी आ। ਉਹੀ ਟਿਪੀਕਲ ਆ, ਉਹੀ ਹਰ ਰੋਜ਼, ਕੋਈ ਨਵਾਂ ਉਹਦੇ 'ਚ ਚੀਜ਼ ਨਹੀਂ। ਉਸੇ ਤਰ੍ਹਾਂ ਸਾਡਾ ਵਿਆਹ ਦਾ ਦਿਨ ਹੈ, ਉਸੇ ਤਰ੍ਹਾਂ ਹੀ ਸਾਡਾ ਲੇਡੀ ਸੰਗੀਤ ਹੈ, ਜਾਗੋ ਹੈ, ਉਸੇ ਤਰ੍ਹਾਂ ਸੈਟਅਪ ਕੀਤਾ ਹੋਇਆ ਵੀ ਨੰਬਰ 1 ਜਿਵੇਂ ਨਾ
ਕੰਪਿਊਟਰ ਨੂੰ ਜਾਂ ਸੋਫਟਵੇਅਰ ਜਿਹੜਾ ਐਲਗੋਰਿਦਮ ਬਣਾ ਲੈਂਦੇ ਹਾਂ ਵੀ ਉਸ ਤਰ੍ਹਾਂ ਹੀ ਕਰਦਾ, ਇੱਕ ਵਈ ਇੱਕ ਮਿੰਟ 'ਤੇ ਆ, ਦੋ ਮਿੰਟ 'ਤੇ ਆ, ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ ਸਾਡੀ ਰਿਸੈਪਸ਼ਨ ਆ। ਬਹਿ ਜਾਓ, ਆ ਜਾਓ, ਖਾ ਲਓ, ਖਾਣ ਤੋਂ ਬਾਅਦ ਮੁੰਡਾ ਕੁੜੀ ਆ ਕੇ ਖੜ੍ਹੇ ਹੋ ਜਾਓ, ਮੁੰਡੇ ਕੁੜੀਆਂ ਤੋਂ ਬਾਅਦ ਮੁੰਡੇ ਦਾ ਦੋਸਤ ਇੱਕ ਕੁੜੀ ਨੂੰ ਜਾਣਨ ਵਾਲਾ, ਉਹ ਦੋਨੇ ਗੱਲਾਂ ਕਰਨਗੇ, ਵੀ ਆਰ ਫਰੈਂਡਸ ਫਰੋਮ ਲੌਂਗ ਟਾਈਮ ਬਲਾ ਬਲਾ ਬਲਾ, ਅਤੇ ਉਹਦੇ ਬਾਅਦ ਫਿਰ ਹਾਸੇ ਦੀਆਂ ਉਹਦੀਆਂ ਗੱਲਾਂ, ਕਾਲਜ ਦੀਆਂ ਗੱਲਾਂ, ਫਿਰ ਪੁੱਤ ਜਾਂ ਕੁੜੀ ਬੋਲੂਗੀ, ਉਹ ਰੋਊਗਾ, ਮਾਪੇ ਰੋਣਗੇ, ਉਹਦੇ ਬਾਅਦ ਸਲੋ ਡਾਂਸ ਹੋਊਗਾ, ਅਤੇ ਫਿਰ ਧੂਤਕੜਾ ਪਊਗਾ, ਅਤੇ ਘਰ ਨੂੰ ਆ ਜਾਓ। ਬਸ ਇਉਂ ਹੀ ਲੇਡੀ ਸੰਗੀਤ ਹੈ ਜਿਹਨੂੰ ਜਾਗੋ ਕਹਿੰਦੇ ਆ, ਆ ਜਾਓ, ਬਹਿ ਜਾਓ। ਪਹਿਲਾਂ ਤਾਂ ਟੱਬਰ ਨੂੰ ਫਾਹੇ ਟੰਗਣਾ, ਜਿਹੜਾ ਵੀ 3 ਘੰਟੇ ਉਹ ਹੱਥ ਜੋੜ ਕੇ ਖੜ੍ਹਨ, ਉਹ ਜਿਹੜਾ ਘਰੋਂ ਚੱਲ ਕੇ ਗਿਆ, ਜਿਹੜਾ ਪਿਆਰ ਕਰਨ ਵਾਲਾ ਗਿਆ ਯਾਰ, ਉਹਨੂੰ ਕੋਈ ਖਾਸ ਧੰਨਵਾਦ ਦੀ ਲੋੜ ਆ? ਦਰਾਂ ਮੂਹਰੇ ਖੜ੍ਹ ਕੇ ਹੱਥ ਜੋੜ ਕੇ ਮਾਪੇ ਖੜ੍ਹਨ, ਉਹ ਆਪਣੇ ਬੱਚੇ ਦੇ ਜਾਂ ਬੱਚੀ ਦੇ ਵਿਆਹ ਦਾ ਆਨੰਦ ਨਾ ਲਵੇ? ਉਹ ਖੜ੍ਹੇ ਨੇ ਵਿਚਾਰੇ ਇੱਕ ਲੱਤ ਦੇ ਪਾਰ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਜੀ, ਵਧਾਈਆਂ ਜੀ, ਉਹ ਕਾਰਡ ਫੜਾਉਂਦੇ ਨੇ, ਉਹ ਕਾਰਡ ਫੜਦਾ ਨਹੀਂ, ਬਸ ਪਿਆਰ ਏ ਬਹੁਤ ਆ, ਨਹੀਂ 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 ਬਾਈ ਜੀ, ਫੜੋ ਜੀ ਫੜੋ, ਫਿਰ ਉਹ ਜੇਬ ਕੋਟ ਧੂ ਕੇ ਕੋਟ ਦੀ ਅੰਦਰਲੀ ਜੇਬ 'ਚ ਪਾਉਂਦਾ ਮੇਰੇ ਵਰਗਾ, ਉਹਨਾਂ ਨੇ ਦੇਣਾ ਕਾਰਡ, ਦੇਣਾ ਕਾਰਡ, ਕਿਵੇਂ ਨਹੀਂ ਦੇਣਾ ਕਾਰਡ ਦੇਣਾ। ਅੱਛਾ, ਫਿਰ ਜਿਹੜਾ ਅੱਗੇ ਕਲਾਈਮੈਕਸ ਸ਼ੁਰੂ ਹੁੰਦਾ, ਜਦੋਂ ਅੰਦਰ ਵੜਦਾ ਫਿਰ ਉਹ ਡੈਂਬਰ ਜਾਂਦਾ, ਜਿਵੇਂ ਨਾ ਪਿੰਡ ਵਾਲਾ ਬੰਦਾ ਦਿੱਲੀ ਜਾ ਵੜੇ ਕਨਾਟ ਪਲੇਸ 'ਚ, ਫਿਰ ਉਹਨੂੰ ਐਂ ਨਹੀਂ ਪਤਾ ਲੱਗਦਾ ਵੀ ਕਿਹੜੇ ਕਿਹੜੀ ਕੁਰਸੀ 'ਤੇ ਬੈਠੇ, ਕਿਹੜੇ ਮੇਜ਼ 'ਤੇ ਬੈਠੇ, ਕਿਉਂਕਿ ਕਿਤੇ 3 ਬਹਿ ਗਏ, ਕਿਤੇ 4 ਬਹਿ ਗਏ, ਕੋਈ ਸੀਟਿੰਗ ਅਰੇਂਜਮੈਂਟ ਨਹੀਂ, ਸਾਰਿਆਂ ਨੇ ਜਿਵੇਂ ਜਿਵੇਂ ਆਈ ਗਏ ਮੇਜ਼ ਆਪਣੇ ਮੱਲੀ ਗਏ। ਇੱਥੇ ਇੱਕ ਹੋਰ ਬੜਾ ਚੱਲਿਆ ਹੋਇਆ, ਜੇ 4 ਬੰਦਿਆਂ ਕੋਲ ਜਾ ਕੇ ਬੈਠ ਕੇ ਕਹਿ ਬਹਿ ਜੀਏ ਜੀ ਨਾਲ, ਨਾ ਸਾਡੇ ਤਾਂ ਘਰਦਿਆਂ ਨੇ ਆਉਣਾ ਹਾਲੇ ਇੱਥੇ, ਮੈਨੂੰ ਇਉਂ ਇਉਂ ਲੱਗਦਾ ਜਿਵੇਂ ਟਿਕਟ ਦੇ ਕੇ ਗਏ ਹੁੰਦੇ ਆ, ਬਿਨਾਂ ਨਾ ਟਿਕਟਾਂ ਖਰੀਦੀਆਂ ਹੋਈਆਂ, ਤੂੰ ਨਹੀਂ ਇੱਥੇ ਬਹਿ ਸਕਦਾ, ਤੁਹਾਡੇ ਘਰਦਿਆਂ ਨੇ ਹਾਲੇ ਆਉਣਾ, ਅਤੇ ਜਿਹੜਾ ਪ੍ਰਾਹੁਣਾ ਉੱਥੇ ਖੜ੍ਹਾ ਉਹਨੂੰ ਤੁਸੀਂ ਬਹਿਣ ਨਹੀਂ ਦੇ ਰਹੇ। ਫਿਰ ਉਹ ਨਾਲ ਦੀ ਕੁਰਸੀ ਯਾਰ ਭਿਖਾਰੀਆਂ ਵਾਂਗੂ ਬੰਦੇ ਤੁਰੇ ਫਿਰਦੇ, ਫਿਰ ਨਾਲ ਵਾਲੇ ਜਾਂਦਾ ਇੱਥੇ ਬਹਿ ਜਾਈਏ। ਫਿਰ ਕਿਸੇ ਦੋਸਤ ਮਿੱਤਰ ਦੇ ਮਨ ਮਿਹਰ ਪੈਂਦੀ ਆ, ਉਹ ਦੂਰੋਂ ਦੇਖਾ ਬਾਈ ਜੀ ਇੱਧਰ ਆ ਜਾਓ ਇੱਧਰ, ਉਹ ਕਿਤੇ ਉਹਨੂੰ ਸੈਟਲ ਕਰਦਾ। ਬੰਦਾ ਆਪਣੀ ਘਰ ਵਾਲੀ ਜਵਾਕਾਂ ਦੇ ਨਾਲ ਇੰਨਾ ਤੰਗ ਹੁੰਦਾ ਉੱਥੇ, ਜੇ RSVP ਲਿਖਤਾ ਵੀ 2 ਹੀ ਆਏ, ਉਹ ਅਗਲਾ ਕਹਿੰਦਾ ਇਹਦੇ ਜਾਣਾ ਹੀ ਨਹੀਂ ਮਲੰਗ ਦੇ, ਉਹ ਕਹਿੰਦਾ ਕਿਉਂ, ਕਹਿੰਦਾ 2 ਜਵਾਕਾਂ ਨੂੰ ਛੱਡ ਕੇ ਕਿੱਥੇ ਚਲੇ ਜਾਈਏ, ਅਸੀਂ ਨਹੀਂ ਆਉਂਦੇ, ਬੰਨਣਗਿਰੀ ਕਰਦਾ ਸਾਨੂੰ ਸੱਦ ਕੇ। ਮਤਲਬ ਇੰਨੀ ਖਰਾਬੀ, ਅਤੇ ਸਾਰਾ ਇਹ ਜਲਸਾ $1.5-2 ਲੱਖ 'ਚ ਪੈਂਦਾ, ਅਤੇ $2 ਲੱਖ ਮਿੱਤਰਾ ਬਣਾਉਣੇ ਇਸ ਦੇਸ਼ ਇਹਨਾਂ ਦੇਸ਼ਾਂ 'ਚ 20 ਸਾਲ ਲੱਗਦੇ ਆ। ਜੇ ਤਾਂ ਜੋੜਨੇ ਹੀ ਆ, ਫਿਰ ਤਾਂ ਜੁੜ ਜਾਣਗੇ 5-10-7 ਸਾਲਾਂ 'ਚ। ਜੇ ਜੋੜਨ ਦੇ ਨਾਲ ਜ਼ਿੰਦਗੀ ਦਾ ਆਨੰਦ ਲੈਣਾ, ਦੇਸ਼ ਦਾ ਗੇੜਾ ਲਾਉਣਾ, ਕਿਤੇ ਦੁਨੀਆ 'ਚ ਘੁੰਮਣ ਜਾਣਾ, ਕੱਪੜਾ ਲੱਤਾ ਕਾਰ ਗੱਡੀ ਕੋਈ, ਅਤੇ ਕੁਛ ਆਨੰਦ ਕਰਨਾ, ਫਿਰ ਤਾਂ ਨਹੀਂ ਜੁੜਨੇ। ਇਹਨੂੰ ਮੋੜਾਂਗੇ ਕਿਵੇਂ? ਸਭ ਤੋਂ ਵੱਡੀ ਗੱਲ, ਸਭ ਤੋਂ ਵੱਡਾ ਦੁੱਖ ਜਿਹੜਾ ਕਾਲਜ ਨੂੰ ਚੀਰਦਾ, ਉਹ ਹੈ ਜਦ ਲਾਵਾਂ ਦੇ ਵੇਲੇ ਮੁੰਡਾ ਕੁੜੀ ਗੁਰੂ ਦੇ ਭੈ ਦੇ ਵਿੱਚ ਨਹੀਂ। ਜਿਹੜੇ ਰਹਿੰਦੇ ਆ ਉਹਨਾਂ ਨੂੰ ਮੈਂ ਸਲਿਊਟ ਕਰਦਾ, ਜਿਹੜੇ ਨਹੀਂ ਰਹਿੰਦੇ ਦੋਨੇ ਇੱਕ ਦੂਜੇ ਵੱਲ ਨੂੰ ਵੇਖ ਕੇ ਹੱਸੀ ਜਾਂਦੇ ਆ ਜਿਵੇਂ ਪਹਿਲੀ ਵਾਰ ਆਏ ਹੁੰਦੇ ਆ। ਫਿਰ 7 ਜਣੇ ਫੜਨ ਵਾਲੇ ਖੜ੍ਹ ਜਾਂਦੇ ਆ, ਉਹ ਤਾਂ 4 ਸਾਲਾਂ ਦੇ ਤੁਰੇ ਫਿਰਦੇ ਆ ਇਕੱਠੇ ਹਵਾਈ ਦੀ ਵਕੇਸ਼ਨ 'ਤੇ, ਤੁਸੀਂ ਫੜ ਕੇ ਕੀ ਕਰਨਾ ਚਾਹੁੰਦੇ ਹੋ 7 ਜਣੇ ਉੱਥੇ ਉਹਨੂੰ? ਇਹ ਤਾਂ ਉਸ ਸਮੇਂ ਦੀਆਂ ਗੱਲਾਂ ਨੇ ਜਦ ਚੱਕ ਕੇ ਘੁੰਡ ਕੱਢਿਆ ਹੁੰਦਾ ਸੀ, ਘੱਗਰੇ ਪਾਏ ਹੁੰਦੇ, ਚੱਕ ਕੇ ਗੇੜੇ ਭਾਈ ਦੇ ਦਿੰਦੇ ਹੁੰਦੇ ਸੀ ਨਾਲ, ਜਾਂ ਘੁੰਡ ਇੰਨਾ ਸੀ ਤਾਂ ਉਹਨੂੰ ਫੜ ਕੇ ਅੱਗੇ ਦੇਖਣਾ ਪੈਂਦਾ ਸੀਗਾ, ਅੱਗੇ ਆਲੇ ਦੁਆਲੇ ਦਿਖਦਾ ਕੁਛ ਨਹੀਂ ਸੀ। 7 ਬਹਿ ਜਾਂਦੇ ਨੇ, ਉਹ ਪ੍ਰੈਕਟਿਸ ਕਰਦੇ ਨੇ, ਕਦੇ ਖੜ੍ਹਦੇ ਨੇ, ਕਦੇ ਬਹਿੰਦੇ ਨੇ, ਫਿਰ ਉਹ ਕੁੜੀ ਭਾਈਆਂ ਕੋਲ ਜਾ ਕੇ ਹੱਸਦੀ ਆ ਸਮਾਈਲ, ਕੈਮਰੇ ਵਾਲੇ ਲਟਾ ਪੀਂਘ ਹੋਏ ਨੇ, ਉਹ ਕਹਿੰਦੇ ਹੌਲੀ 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 ਚੱਲ, ਹੌਲੀ ਚੱਲੋ ਮੂਹਰਿਓਂ, 5 ਜਣੇ ਉਹ ਫਿਰਦੇ ਨੇ ਸਿਰ ਢੱਕੀ, ਕੋਈ ਖੱਬੇ ਨੂੰ ਲੰਘ ਗਿਆ, ਕੋਈ ਸੱਜੇ ਨੂੰ ਲੰਘ ਗਿਆ, ਜੇ ਕੋਈ ਮੇਰੇ ਵਰਗਾ ਪ੍ਰਚਾਰਕ ਮੇਰੇ ਵਰਗੇ ਦੇ ਸੂਤ ਆ ਗਿਆ ਬਾਜਾ, ਮੈਂ 2 ਘੰਟੇ ਊਂ ਨਹੀਂ ਸਾਹ ਲੈਣ ਦੇਣਾ, ਮੈਂ ਮੱਤਾਂ ਦੇਣੀਆਂ ਨੇ ਉਹਨਾਂ ਨੂੰ, ਆ ਕਰੋ ਜੇ ਕਰੋ, ਉਹ ਤਾਂ ਕਰੀ ਫਿਰਦੇ ਆ 4 ਸਾਲਾਂ ਦੇ ਤੁਰੇ ਫਿਰਦੇ ਆ। ਉਹ ਤਾਂ ਇੱਕ ਤੁਹਾਡੀ ਜਿਹੜੀ ਹੈ ਇੱਕ ਉਹ ਮਤਲਬ ਇਹ ਉਹਨਾਂ ਨੂੰ ਇਹ ਆ ਵੀ ਇੱਥੇ ਆਉਣਾ ਪੈਣਾ ਸਾਨੂੰ ਇਹ ਵਿਆਹ ਨੂੰ ਲਜਿੱਟ ਕਰਨ ਲਈ। ਬਸ ਸਤਿਕਾਰ ਦੀ ਉੱਥੇ ਕਮੀ ਹੈ, ਕੋਈ ਹੱਸਦਾ, ਆਊਟਫਿੱਟ ਇਹੋ ਜਿਹੇ ਬੱਚਿਆਂ ਦੇ ਪਾਈ ਆ, ਨਾ ਬਹਿ ਹੁੰਦਾ ਨਾ ਖੜ੍ਹ ਹੁੰਦਾ ਉਹਨਾਂ 'ਤੇ। ਯਾਰ ਕਰਨ ਕੀ ਲੱਗ ਗਏ ਅਸੀਂ, ਕਿੱਧਰ ਨੂੰ ਅਸੀਂ ਤੁਰੇ ਜਾਂਦੇ ਹਾਂ? ਦੇਖੋ ਰੇਖ, ਦੇਖੋ ਰੇਖ,
ਕੀ ਕਰਾਂਗੇ ਅਸੀਂ, ਕੀ ਅਸੀਂ ਗੁਰੂ ਆਸ਼ੇ ਦੇ ਰਾਹੀਂ ਕਿ ਅਸੀਂ ਵਧੀਆ ਕੁਛ ਨੋਰਮਲ ਕੁੜਤੇ ਪਜਾਮੇ ਜਾਂ ਸੂਟ ਪਾ ਕੇ ਅਸੀਂ ਆਨੰਦ ਕਾਰਜ ਨਹੀਂ ਸਾਡੇ ਹੋ ਸਕਦੇ? ਇਹ ਕਿਉਂ ਸੈਟਅਪ ਗੱਲ ਬਣ ਗਈ ਵੀ ਰਿਸੈਪਸ਼ਨ ਇੰਨੇ ਬੰਦੇ ਮਾਪੇ ਖੜਨਗੇ, ਫਿਰ ਸਾਰਾ ਜਵਾਕ ਜਦ ਆਉਣਗੇ ਸਾਰੇ ਖੜ੍ਹੇ ਹੋਣਗੇ, ਫਿਰ ਉਹ ਕਹੂ ਮੈਂ ਵਧੀਆ ਪਾਲਿਆ, ਉਹ ਕਹੂ ਡੈਡ ਯੂ ਡਿਡ ਲੋਟ ਫੋਰ ਅਸ। ਸਾਰੇ ਕਰਦੇ ਆ, ਜਿਨ੍ਹਾਂ ਦੇ ਨਹੀਂ ਵਿਆਹੇ ਕਿਤੇ ਉਹ ਕਰਦੇ ਨਹੀਂ। ਸਭ ਤੋਂ ਮੈਂ ਚੱਲ ਗੱਲ ਮੰਨ, ਸਭ ਤੋਂ ਵੱਡੀ ਗੱਲ ਜਿਹੜੀ ਗੁਰੂ ਘਰ ਦੇ ਵਿੱਚ ਸਤਿਕਾਰ ਹੈ ਜਿਹੜਾ, ਪਹਿਲੀ ਗੱਲ ਰਾਤ ਦੇ ਟੁੱਟੇ ਹੋਏ ਨੇ, ਪਹਿਲਾਂ ਤਾਂ 60% ਕੰਧਾਂ ਨੂੰ ਪਾਲਦੇ ਆ, ਫਿਰ ਉਹ ਲੱਤਾਂ ਜਿਹੜੀ ਨਸਾਲਦੇ ਆ, ਫਿਰ ਉਹ ਉਡੀਕਦੇ ਆ ਵਿਆਹ ਹੋਇਆ ਮੇਰੇ ਬਾਬਲੇ ਵਾਲੀ ਗੱਲ ਜਦ ਹੋਣੀ ਹੈ, ਜਦ ਫਿਰ ਦਮੜੇ ਦੇਣੇ ਨੇ ਜਾ ਕੇ ਗਿਆਨੀ ਸਾਹਿਬ ਨੂੰ, ਫਿਰ ਉਹ ਲਤੜਦੇ ਜਾਂਦੇ ਆ, ਕਿਸੇ ਦਾ ਕੋਟ ਪਿਆ ਉਹਦੇ ਉੱਪਰ ਦੀ ਲੰਘਣਗੇ, ਫਿਰ ਮੁੰਡੇ ਕੁੜੀ ਦੇ ਮਾਪਿਆਂ ਨੂੰ ਹੱਥ ਮਿਲਾਉਣਗੇ, ਵਧਾਈਆਂ ਦੇਣਗੇ, ਗੁਰੂ ਸਾਹਿਬ ਵੱਲ ਪਿੱਠ ਹੋ ਜਾਵੇ, ਸਿੱਧ ਹੋ ਜਾਵੇ, ਸਾਰਾ ਮਾਹੌਲ ਉਹਨਾਂ ਨੇ ਐਂ ਕਹਿਣਾ ਜਿਵੇਂ ਮਤਲਬ ਵਿਹੜੇ 'ਚ ਸਾਨ ਵੜ ਗਿਆ ਹੁੰਦਾ ਆ ਕੇ। ਕੀ ਕਰਨ ਲੱਗੇ ਹੋਏ ਆ ਯਾਰ ਅਸੀਂ? ਦੁਨੀਆ ਦੇ ਆਪਣੇ ਆਪ ਨੂੰ ਓਲੀਟ ਸਮਝਦੇ ਹਾਂ ਅਸੀਂ ਇਹ ਦੇਸ਼ 'ਚ ਆਏ ਹੋਏ, ਰੋਸ਼ਨ ਦਿਮਾਗ ਲੋਕ ਹੋ ਤੁਸੀਂ, ਖਾਨਦਾਨੀ ਲੋਕ ਹੋ ਤੁਸੀਂ, ਪੜ੍ਹੇ ਲਿਖੇ ਲੋਕ ਹੋ ਤੁਸੀਂ, ਤੁਸੀਂ ਕਿਸੇ ਪਾਸੇ ਨੂੰ ਜਿੱਦਣ ਪੰਜਾਬ ਨੂੰ ਤੁਸੀਂ ਮੱਤਾਂ ਦਿੰਦੇ ਹੋ, ਪੰਜਾਬ ਦੀ ਇਹੀ ਤਹੀ ਦੇ ਦਿੰਦੇ ਹੋ ਤੁਸੀਂ, ਪੰਜਾਬੀ ਐਂ ਨਹੀਂ ਕਰਦੇ, ਪਊਆ ਪੀ ਕੇ ਵੋਟ ਪਾਉਂਦੇ ਨੇ, ਭੁੱਕੀ ਖਾ ਕੇ ਵੋਟਾਂ ਪਾਉਂਦੇ ਨੇ, ਅਕਲ ਨਹੀਂ, ਬਾਦਲਾਂ ਨੂੰ ਚੁਣ ਲਿਆ, ਇਹਦਾ ਹੁਣ ਆਮ ਆਦਮੀ ਪਾਰਟੀ ਵਾਲਿਆਂ ਨੂੰ ਚੁਣ ਲਿਆ, ਅਮਰਿੰਦਰ ਦੀ ਪਜਾਮੀ ਹਲੇ ਸੂਤ ਨਹੀਂ ਆਈ, ਅਤੇ ਅਸੀਂ ਕੀ ਕਰਦੇ ਹਾਂ ਯਾਰ? ਕਦੇ ਤੁਸੀਂ ਸਾਰਾ ਕੁਛ ਇਕੱਠਾ ਖਰਚਾ ਵੇਖਿਆ ਵੀ ਕਿੰਨਾ? ਮੈਂ ਕਿਸੇ ਬਿਜ਼ਨਸ ਕੋਈ ਹਾਲ ਵਾਲਾ ਕੋਈ ਕੇਟਰਿੰਗ ਵਾਲਾ, ਮੈਂ ਉਹਦੇ ਖਿਲਾਫ਼ ਨਹੀਂ, ਉਹ ਤੁਹਾਡਾ ਬਿਜ਼ਨਸ ਆ ਗੁਰੂ ਮਹਾਰਾਜ ਹੋਰ ਵਧਾਵੇ, ਮੈਂ ਇੱਕ ਜਨਰਲ ਗੱਲ ਕਰ ਰਿਹਾ ਡਿਸਕਸ਼ਨ। ਕਿੱਧਰ ਨੂੰ ਜਾਵਾਂਗੇ ਅਸੀਂ? ਇੱਕ ਇੱਕ ਹਫ਼ਤਾ, ਚੌਥੇ ਦਿਨ ਤਾਂ ਘਰ ਵਾਲੀ ਅਤੇ ਘਰ ਵਾਲਾ ਲੜ ਪੈਂਦੇ ਨੇ ਕੁੜਤਾ ਕਿਹੜਾ ਪਾ ਕੇ ਜਾਣਾ, ਉਹ ਕਹਿੰਦੀ ਮੇਰੇ ਸੂਟ ਦੇ ਨਾਲ ਦੀ ਬੰਨ ਪੱਗ, ਉਹ ਕਹਿੰਦਾ ਪੱਗ ਦਾ ਰੰਗ ਹੈ ਨਹੀਂ, ਉਹ ਕਹਿੰਦੀ ਅੱਗ ਲਾਈ ਪਈ ਆ ਅੰਦਰ ਕੱਪੜਿਆਂ ਦੀ, ਪੱਗ ਦਾ ਰੰਗ ਹੈ ਨਹੀਂ ਤੇਰੇ ਕੋਲ, ਲਿਆਉਣਾ ਟੈਚੀ ਭਰ ਕੇ ਮੇਰੇ ਸੂਟ ਦੇ ਨਾਲ ਦੀ ਕਿਉਂ ਨਹੀਂ ਲੈ ਕੇ ਆਇਆ ਨਾਲ? ਲੈ ਇਹਦੇ 'ਤੇ ਧੂ ਤਕੜਾ ਪੈ ਜਾਂਦਾ 70%। ਫਿਰ ਡਾਂਸ ਦੇਖ ਲਾ, ਭੰਗੜਾ ਜਿਹੜਾ ਪੈਂਦਾ ਭੂਤ ਭੰਗੜਾ, ਉਹ ਵੀ ਆਪਾਂ ਨੂੰ ਪਤਾ ਜਿਹੜਾ ਕੁਛ ਚੱਲਦਾ ਉੱਥੇ, ਐਨ ਜਦ ਤੱਕ ਗਲ ਦੇ ਵਿੱਚ ਜੇ ਉਂਗਲ ਲਾ ਕੇ ਦੇਖੀਏ ਵੀ ਹੁਣ ਸਕੋਚ ਉਂਗਲ ਨਾਲ ਲੱਗਦੀ ਆ, ਫੇਰ ਆਉਂਦੇ ਆ, ਕਹਿੰਦਾ ਭਰਾ ਹਟ ਜਾਓ ਹੁਣ ਤੁਸੀਂ। ਫਿਰ ਜੇ ਕਿਸਮਤ ਵਾਲਾ ਕਿਸਮਤ ਵਾਲਾ ਮੁੰਡੇ ਦਾ ਕੁੜੀ ਦਾ ਪਿਓ ਜੇ ਬਚ ਗਿਆ ਬਚ ਗਿਆ, ਨਹੀਂ ਤਾਂ ਮੋਢਿਆਂ 'ਤੇ ਚੱਕਣਾ ਹੀ ਚੱਕਣਾ ਲੱਤਾਂ 'ਚੋਂ। ਮੈਂ ਉੱਦਣ ਵੀ ਕਿਹਾ ਸੀ ਕਿਸੇ ਦਾ ਦੇਖਣਾ ਨਹੀਂ ਵੀ ਯਾਰ ਕਿਸੇ ਦਾ ਗੋਡੇ ਦਾ ਕਿਸੇ ਦਾ ਲੱਕ ਦਾ ਓਪਰੇਸ਼ਨ ਹੋਇਆ ਹੋਊ, ਕੋਈ ਵਿਚਾਰਾ ਬਾਬਾ ਸੀਰ ਦਾ ਮਾਰਿਆ ਹੋਊ, ਧੂ ਹੀ ਲੈਣਾ ਫੜ ਕੇ। ਉਹ ਕਹਿੰਦਾ ਪਰਾਂ ਹਟੋ, ਪਰਾਂ ਪਰਾਂ ਹਟੋ। ਫਿਰ ਉਸ ਸਮੇਂ ਜਿਹਨੇ ਮੋਢਿਆਂ ਚੱਕਿਆ ਉਹ ਲੋਕਾਂ ਦਿਖਾਉਂਦਾ ਵੀ ਮੇਰਾ ਸਭ ਤੋਂ ਪਿਆਰਾ ਹੈ। ਖਾਸ ਵਿਆਹਾਂ 'ਤੇ ਕਾਰਡਾਂ ਦਾ ਰੌਲਾ ਪੈਂਦਾ ਕਮਿਊਨਿਟੀ 'ਚ, ਜਿੱਥੇ ਰਿਪਿਊਟਡ ਹੋਵੇ, ਅੱਛਾ ਉਹ ਨਹੀਂ ਆਇਆ, ਅੱਛਾ ਸੱਦਿਆ ਨਹੀਂ, ਸਾਨੂੰ ਸੱਦਿਆ। ਕਦੇ ਸ਼ੀਸ਼ੇ 'ਚ ਖੜ ਕੇ ਵੇਖਿਆ ਆਪਣੇ ਆਪ ਨੂੰ, ਕਹਿ ਕੇ ਲੋਕ ਕਾਰਡ ਕਹਿੰਦੇ ਸਾਨੂੰ ਕਾਰਡ ਨਹੀਂ ਦਿੱਤਾ, ਸਾਨੂੰ ਕਾਰਡ ਦੇ ਤੇਰੇ ਵਿਆਹ ਆਉਣਾ ਸੀ, ਬਾਅਦ 'ਚ ਲਾਂਭੇ, ਅੱਛਾ ਸਾਨੂੰ ਤਾਂ ਭੁੱਲੇ ਗਿਆ, ਤੈਂ ਕਾਹਨੂੰ ਯਾਦ ਰੱਖਣਾ ਸਾਨੂੰ? ਯਾਰ ਕਿਹਨੂੰ ਸੱਦੇ, ਕਿਹਨੂੰ ਰੱਖੇ ਬੰਦਾ? ਬਹੁਤ ਵੱਡੀ ਸਾਡੀ ਵਲਗਣ ਆ ਇੱਥੇ। ਪਰ ਓਵਰਆਲ ਅਸੀਂ ਵਿਆਹ ਦੇ ਵਿੱਚ ਅਸੀਂ ਤਾਂ ਤੰਗ ਹੋ ਗਏ। ਇਹ ਤੰਗੀ ਕਿਵੇਂ ਠੀਕ ਹੋ ਸਕਦੀ ਹੈ? ਇਹ ਮੋੜਾ ਕਿਵੇਂ ਪੈ ਸਕਦਾ ਹੈ? ਕੋਈ ਰਲ ਕੇ ਆਪਾਂ ਗੱਲ ਕਰ ਸਕਦੇ ਹਾਂ ਇਹਦੇ 'ਤੇ? 604-204-0600। ਸਰਦਾਰ ਕੁਲਦੀਪ ਸਿੰਘ ਲਾਈਨ ਨੰਬਰ 1। ਸਤਿ ਸ਼੍ਰੀ ਅਕਾਲ ਵੀਰੇ ਜੀ। ਸਤਿ ਸ਼੍ਰੀ ਅਕਾਲ ਜੀ ਵੀਰਾ ਜੀ, ਬਹੁਤ ਗੱਲਾਂ ਸੱਚੀਆਂ ਤੁਸੀਂ ਕੀਤੀਆਂ, ਇੱਕ ਵੀ ਗੱਲ ਇਹਦੇ ਵਿੱਚ ਝੂਠ ਨਹੀਂ। ਜਿੱਦਾਂ ਕਹਿ ਦਈਏ ਨਾ 110% ਆਪਾਂ ਕਹਿ ਦਈਏ ਰਾਈਟ ਕੀਤੀਆਂ। ਬਹੁਤ ਕੁਝ ਕਰਕੇ ਦੇਖ ਲਿਆ ਸਾਰਿਆਂ ਨੇ, ਜਿੱਦਾਂ ਵੀ ਕਾਰਡ ਵੀ ਘਰੇ ਨੀ ਦੇਣ ਜਾਂਦੇ, ਈਮੇਲਾਂ ਕਰ ਦਿੰਦੇ, ਕੋਈ ਇੱਦਾਂ ਕਰ ਦਿੰਦੇ, ਕਈ ਕੁਛ ਲੋਕ ਸਾਰਿਆਂ ਨੇ ਕੀਤਾ। ਮੈਂ ਵੀ ਗੁੱਡੀ ਦਾ ਵਿਆਹ ਕੀਤਾ ਪਿਛਲੇ ਸਾਲ ਅਗਸਤ 'ਚ, ਪਰ ਭਾਜੀ ਮੈਂ ਹਾਲ 'ਚ ਨੀ ਕੀਤਾ। ਵੈਰੀ ਗੁੱਡ। ਗੁਰੂ ਘਰ ਸੀਗਾ ਆਨੰਦਗੜ੍ਹ 'ਚ, ਕੀਤੇ ਘਰੇ ਟੈਂਟ ਲਾਇਆ, ਘਰੇ ਪਾਰਟੀ ਕੀਤੀ, ਜਿੰਨੇ ਕੁ ਯੋਗਾ ਸੀਗੇ, ਆਪਾਂ ਕੋਈ ਚੜ੍ਹ ਕੇ ਨੀ ਕਹਿ ਸਕਦੇ, ਪਰ ਫਨ ਉਦੋਂ ਜ਼ਿਆਦਾ ਹੋਇਆ। ਤਾਂ ਗੱਲਾਂ ਬਾਹਰ ਸੁਣਦੇ ਹਾਂ, ਜਦੋਂ ਹੁਣ ਆਪਾਂ ਕਿਸੇ ਦੇ ਪ੍ਰੋਗਰਾਮ ਤੇ ਹੋਰ ਜਾਂਦੇ, ਯਾਰ ਆਪਾਂ ਫਲਾਣੇ ਕੁਲਦੀਪ ਨੇ ਫਲਾਣਾ ਵਿਆਹ ਕੀਤਾ, ਉਹ ਘਰੇ ਫਨ ਜ਼ਿਆਦਾ ਕੀਤਾ ਇਹਨੋਂ ਜ਼ਿਆਦਾ। ਉਹ ਜਿਹੜਾ ਆਪਾਂ ਘਰਾਂ 'ਚ ਪਰਿਵਾਰ ਨਾ ਸੱਦ ਕੇ ਆਪਾਂ ਵਿਆਹ ਕਰਦੇ ਹਾਂ, ਉਹ ਮੈਂ ਕਹਿੰਦਾ ਇੱਕ ਤਾਂ ਖਰਚਾ ਘੱਟ ਹੈ ਤੁਹਾਡੇ, ਹੋ ਸਕਦਾ ਮੇਰੇ ਵਰਗੇ ਥੈਂ ਕਿਸੇ ਤੋਂ ਹੈਗਾ ਕਿਸੇ ਤੋਂ ਹੈ ਨੀ ਜੀ, ਤਾਰਕ ਥੋੜਾ ਥੈਂ ਹੁੰਦਾ ਜਿੱਦਾਂ, ਉੱਥੇ ਤਾਂ ਚਲੋ ਮਜ਼ਬੂਰੀ ਕਹਿ ਸਕਦੇ ਹਾਂ।
ਪਰ ਮੋਸਟਲੀ ਜੇ ਆਪਾਂ ਨਾਲ ਦੇ ਘਰਾਂ ਦੀ ਇੱਕ ਅੱਧੇ ਦੋਵਾਂ ਦੀ ਫੈਂਸ ਲਾ ਲਈਏ ਨਾ, ਬਹੁਤ ਵਧੀਆ ਪ੍ਰੋਗਰਾਮ ਬਣ ਸਕਦੇ ਆ ਇਹ ਚੀਜ਼ਾਂ ਦੀ। ਇਹ ਜਿੰਨਾ ਘੱਟ ਤੋਂ ਘੱਟ ਖਰਚਾ ਕਰਾਂ ਇਹ ਵਧੀਆ ਆ। ਬੱਚੇ ਤੁਹਾਡੇ ਕਹਿੰਦੇ ਤੁਸੀਂ ਆਪਦੇ ਲਈ ਕਰ ਰਹੇ, ਸਾਡੇ ਲਈ ਨਾ ਜੀ। ਉਹ ਕਹਿੰਦੇ ਨੇ ਕੁਲਦੀਪ ਸਿੰਘ ਜੀ, ਉਹ ਕਹਿੰਦੇ ਨੇ ਰੱਬ ਨਾ ਕਰੇ ਜੇ ਤਿੜਕ ਤਾਂ ਐਂ ਸੋਚਵੇ, ਮੇਰੇ ਵਰਗਾ ਕਹਿੰਦਾ ਉਹ ਤੇਰੇ ਲਈ 2 ਲੱਖ ਲਾਇਆ, ਉਹ ਕਹਿੰਦਾ 9,000 ਬੰਦਿਆਂ 'ਚੋਂ ਮੇਰੇ ਤਾਂ 20 ਉਹ ਸੀ, 980 ਤੇਰੇ ਸੀ ਬਾਪੂ, ਤੈਂ ਆਪਣਿਆਂ ਨੂੰ ਖਿਲਾਇਆ, ਮੇਰਾ ਕੋਈ ਮਤਲਬ ਨਹੀਂ ਇਹਦੇ 'ਚ। ਉਹ ਮੂੰਹ ਤੇ ਕਹਿੰਦੇ ਗੱਲਾਂ ਭਾਜੀ ਸਾਰੀਆਂ। ਹਾਂਜੀ ਇਹੀ ਗੱਲਾਂ ਆ, ਤੇ ਜੇ ਆਪਾਂ ਕਰ ਸਕਦੇ ਘੱਟ ਥੋੜਾ ਵਾਲਾ ਨੀ, ਜਿੰਨਾ ਕੁ ਕਹਿੰਦੇ ਉਹਦੇ ਪੰਜਾਬੀ ਆਪਣੇ ਆਪ 'ਚ ਲਾ ਕੇ ਦੇਖੋ, ਤੇ ਇਹ 'ਚ ਫਾਇਦਾ ਹੋ ਜੂ, ਆਪਾਂ ਨੂੰ ਫਾਇਦਾ ਹੋਊਗਾ ਕਿਸੇ ਨੂੰ ਨੀ। ਤੇ ਹੋਰ ਸੱਚ ਦੱਸਾਂ ਜੀ, ਮੈਨੂੰ ਆਪ ਨੂੰ ਖਾਣਾ ਨੀ ਖਾ ਹੋਇਆ, ਕੀ ਖਾਣਾ ਖਾ ਲੈਣਾ ਜੀ ਤੁਸੀਂ, ਬੰਦੇ ਸੱਦੇ ਨੇ ਘਰੇ, ਬੰਦਾ ਲਮਕ ਜਾਂਦਾ। ਮੈਂ ਸ਼ੁਗਰੇ ਗੱਲ ਦੱਸਾਂ ਤੁਹਾਨੂੰ, ਮੇਰੀ ਗੁੱਡੀ ਕਹਿੰਦੀ ਆਪਾਂ ਦੂਜੀ ਰੇਹੜੀ ਲਾਉਣੀ ਆ ਜਿਹੜੀ ਗੋਲ ਗੱਪਿਆਂ ਦੀ, ਉਹ ਬਾਅਦ 'ਚ ਮੈਨੂੰ ਪੁੱਛਿਆ ਜਿਹੜੀ ਕਿ ਗੋਲੇ ਗੱਪਿਆਂ ਦੀ ਰੇਹੜੀ ਸੀਗੀ। ਓਹੋ, ਮੈਂ ਕਿਹਾ ਮੈਨੂੰ ਤਾਂ ਆਪ ਨੀ ਬਹੁਤ ਪਤਾ, ਮੈਂ ਤਾਂ ਆਪ ਨੀ ਖਾ ਸਕਿਆ ਕੁਛ ਵੀ। ਥੈਂਕ ਯੂ। ਅੱਛਾ ਮੈਂ, ਅੱਛਾ ਇਹ ਜਿਹੜਾ ਅਸਲ ਤਾਂ ਕਾਰਡ 'ਤੇ ਲਿਖਦਾ ਸੀ ਵੀ ਇਹੋ ਜਿਹਾ ਸਮਾਂ ਮਿੱਤਰਾਂ ਦੋਸਤਾਂ ਨਾਲ ਸੋਂਹਦਾ, ਤੁਸੀਂ ਕਿੰਨਾ ਆਨੰਦ ਕਰ ਸਕਦੇ ਹੋ ਜੇ ਤੁਹਾਡੀ ਬਲਗਣ ਦੇ ਬੰਦੇ ਹੋਣ, 10 ਪਰਿਵਾਰ, 20 ਪਰਿਵਾਰ, 25 ਪਰਿਵਾਰ, 5-7 ਦੋਸਤਾਂ ਦੇ ਪਰਿਵਾਰ, ਕਿੰਨਾ ਆਨੰਦ ਕਰੋ ਤੁਸੀਂ ਵੀ 150 ਬੰਦਾ ਇਹ ਮੇਰੇ ਕਲੋਜੈਸਟ ਨੇ, ਉਹ ਨੱਚਣ ਬੈਠਣ ਉੱਠਣ, ਚਾਹੇ 20 ਦਿਨ ਰੋਟੀ ਖਿਲਾਈ ਚੱਲੋ ਉਹਨਾਂ ਨੂੰ। ਖਰਚਾ ਪਤਾ ਕਿੰਨਾ ਹੁੰਦਾ ਹੁਣ, ਜਿਹਦਾ ਕੋਈ ਵਧੀਆ ਜਿਹਾ ਹਾਲ ਹੋਵੇ ਉਹ ਕਹਿੰਦਾ 20,000 ਲਊਂ ਕਿਰਾਇਆ, 500 ਬੰਦਿਆਂ ਦੇ ਲਊਂ ਰੋਟੀ ਦੇ ਪੈਸੇ $70 ਦੇ ਹਿਸਾਬ ਨਾਲ, ਚਾਹੇ ਤੁਹਾਡਾ ਬੰਦਾ ਆਵੇ 300 ਚਾਹੇ 250, 35,000 ਉਹ ਹੋ ਗਿਆ, 20,000 ਕਿਰਾਇਆ, 55,000, 10,000 ਦੇ ਲਵਾਊਂ ਫੁੱਲ, 65,000। ਫਿਰ ਉਹ ਕਹਿੰਦਾ ਜੇ ਲੈਂਬ ਚੌਪਸ ਲੈਣੀਆਂ ਨੇ 10,000 ਹੋਰ ਲਓ। ਮੈਂ ਦੱਸ ਕਾਹਨੂੰ ਦੇਖੀਆਂ ਲੈਂਬ ਚੌਪਸ ਕਿਸੇ ਨੇ ਪਹਿਲਾਂ। ਕੋਮਲਪ੍ਰੀਤ ਕੌਰ ਸੰਧੂ ਜੀ ਲਾਈਨ ਨੰਬਰ 2। ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਟੋਰਾਂਟੋ ਤੋਂ ਬੋਲਦੀ ਹਾਂ। ਤੁਸੀਂ ਜਿਹੜਾ ਵੇਰਵਾ ਦੱਸਿਆ ਵੈਨਕੂਵਰ ਦਾ, ਇੱਥੇ ਵੀ ਇੰਨੇ ਆ, ਪਰ ਮੈਨੂੰ ਤੁਹਾਡੇ ਵਾਂਗ ਇੰਨਾ ਐਕਸਪੀਰੀਅੰਸ ਨਹੀਂ ਹੈਗਾ, ਕਿਉਂਕਿ ਮੈਂ ਜਾਂਦੀ ਨਹੀਂ ਹੈਗੀ। ਵੈਰੀ ਗੁੱਡ। ਮੈਂ ਸ਼ੁਰੂ ਤੋਂ ਹੀ ਨਹੀਂ ਜਾਂਦੀ ਹੈਗੀ, ਮੈਂ ਕਿਸੇ ਪਾਸ ਤੇ ਵੀ ਨਹੀਂ ਜਾਂਦੀ ਜਿਹੜਾ ਐਵਰੀ ਵੀਕ ਹੁੰਦਾ, ਕਿਉਂਕਿ ਮੋਸਟਲੀ ਲੋਕੀ ਕਹਿੰਦੇ ਤੇ ਕੋਈ ਇੰਨੇ ਪੈਸੇ ਕਿ ਨਹੀਂ ਹੁੰਦੇ, ਇੰਨੀਆਂ ਬੱਚਿਆਂ ਦੀ ਰੋਜ਼ ਹੀ ਬੁੱਕਸ ਲੈਂਦੀ ਫਿਰਦੀ ਆ, ਕੁਛ ਆ ਕਰਦੀ ਆ। ਆਈ ਸੈਡ ਮੈਂ $100 ਦਾ ਮੇਕਅਪ ਨਹੀਂ ਕਰਾਉਂਦੀ, ਤੇ $100 ਵਾਸਤੇ ਉੱਥੇ ਕਿਸੇ ਨੂੰ ਦੇ ਕੇ ਨਹੀਂ ਆਉਂਦੀ ਹੈਗੀ। ਇੱਕ ਇੱਕ ਦਿਨ ਚ 3-3 ਪਾਸ ਹੁੰਦੇ ਆ ਵਾਲਿਆਂ ਦਾ, ਕਿਸੇ ਦਾ, ਯੂ ਨੋ, ਵੀ ਆਰ ਨੋ ਹਾਊ ਇਟ ਗੋਜ਼। ਤੇ ਪਾਠ ਕਰੇ ਕਰ ਲਓ ਅਗਲਿਆਂ ਦੀ ਅਰਦਾਸ ਕਰੇ ਕਰ ਲਓ, ਜਦੋਂ ਤੁਸੀਂ ਸਵੇਰੇ ਜਾਂਦੇ ਜੇ ਇੱਕ ਪਾਠ ਉਹਨਾਂ ਦਾ ਕਰ ਦਿਓ। ਅੱਛਾ ਕੋਮਲਪ੍ਰੀਤ ਜੀ, ਇਉਂ ਦੱਸਿਓ ਵੀ ਕਮਿਊਨਿਟੀ ਤਾਂ ਵੈਨਕੂਵਰ ਅਤੇ ਬਰੈਂਪਟਨ ਦੀ ਇੱਕੋ ਹੀ ਆ, ਬੈਂਕਟ ਹਾਲ ਵੀ ਉਹੀ ਨੇ ਅਤੇ ਪਰਿਵਾਰ ਵੀ ਉਹੀ ਹੈ, ਅਤੇ ਤੁਸੀਂ ਫਿਰ ਇਹਨੂੰ ਆਪਣੇ ਇਸ ਸਾਰੇ ਇਕੱਠ ਤੋਂ ਪਰਾਂ ਰੱਖ ਕੇ, ਅਤੇ ਇਸ ਦੇ ਬਾਰੇ ਕੁਛ ਫਿਰ ਸੁਣਨਾ ਵੀ ਪਿਆ ਹੋਊ ਰਿਸ਼ਤੇਦਾਰਾਂ ਤੋਂ? ਪਹਿਲਾਂ ਤੇ ਮੈਂ ਰਿਸ਼ਤੇਦਾਰਾਂ ਸਾਰਿਆਂ ਤੋਂ ਦੂਰ, ਮੈਂ ਥੋੜੀ ਜਿਹੀ ਯੂ ਕੈਨ ਸੇ ਵੀ ਥੋੜੇ ਜਿਹੇ ਬ੍ਰੈਂਪਟਨ ਤੋਂ ਬਾਹਰ, ਉੱਥੇ ਜ਼ਿਆਦੀ ਸਾਡੀ ਕਮਿਊਨਿਟੀ ਨਹੀਂ ਹੈਗੀ। ਅੱਛਾ ਜੀ, ਰਹਿੰਦੇ ਹੋ? ਅੱਛਾ ਜੀ। ਹਾਂਜੀ, ਤੇ ਫਿਰ ਉਹ ਨੋ ਕੋਈ ਇੰਨੀ ਨੀ ਹਿੰਮਤ ਕਿਸੇ ਕੋਈ ਚਾਹੁੰਦੇ ਪੀਪਲ ਫੋਲੋ ਮੀ, ਬਟ ਦੇ ਸੈਡ ਇਹਦੇ ਆਪਦੇ ਹੀ ਰੂਲਸ ਆ, ਇਹ ਦੁਨੀਆ ਬਦਲਣ ਲੱਗੀ ਆ। ਆਈ ਸੈਡ ਦਿਸ ਇਜ਼ ਹਾਊ, ਜਿਹੜਾ ਮੇਰੇ ਬੱਚੇ ਦੇ ਨਾਲ ਸ਼ੁਰੂ ਤੋਂ ਉਹਦੇ ਬਰਥਡੇ ਦੇ ਆਉਂਦਾ, ਉਹਨੂੰ ਪਤਾ ਕੀ ਲਾਈਕ ਕਰਦੀ ਆ ਜਾਂ ਇਹਦੀ ਕੀ ਪ੍ਰੋਗਰੈਸ ਆ ਜਾਂ ਕੀ ਪ੍ਰੋਬਲਮਸ ਆ, ਹਾਊ ਆਈ ਰੇਜ਼ ਮਾਈ ਚਿਲਡਰਨ, ਹੈਨਾ। ਤੇ ਮੈਂ ਜ਼ਰੂਰ ਪਾਰਟੀ ਕਰਨੀ ਆ ਆਪਣੇ ਬੱਚੇ ਦੀ। ਮੈਂ ਆਪਣੇ ਬੱਚਿਆਂ ਨੂੰ ਖੁਦ ਦੱਸਿਆ ਹੋਇਆ ਆ ਕਿ ਵੈਨ ਯੂ ਗ੍ਰੈਜੂਏਟ ਫਰੋਮ ਏ ਪ੍ਰੋਫੈਸ਼ਨਲ ਸਕੂਲ, ਵੀ ਵਿਲ ਡੂ ਅ ਪਾਰਟੀ, ਵੀ ਵਿਲ ਟੈਲ ਦ ਵਰਲਡ ਦੈਟ ਦਿਸ ਇਜ਼ ਯੂਰ ਅਚੀਵਮੈਂਟ, ਯੈਸ, ਐਂਡ ਯੂ ਨੋ ਦੈਨ ਵਿਲ ਡੂ ਇਟ। ਐਵੇਂ ਮਾਂ ਪਿਓ ਦੇ ਪੈਸਿਆਂ ਤੇ ਪੜ੍ਹਾਈ ਦਾ ਉਹਨਾਂ ਨੂੰ, ਫਿਰ ਇੱਕ ਮੈਂ ਆਪਣੀ ਡਾਟਰ ਨੂੰ ਨਾ, ਸ਼ੀ ਇਜ਼ ਵੈਰੀ ਬ੍ਰਿਲੀਅੰਟ ਨਵਜੋਤ ਐਂਡ ਐਵਰੀਬਡੀ ਫਰੋਮ ਦਿਸ ਐਵਰੀਬਡੀ ਨੋਸ, ਬਟ ਫਿਰ ਜਦੋਂ ਮੈਂ ਉਹਨੂੰ ਪ੍ਰਾਈਵੇਟ ਸਕੂਲ ਪਾਉਣਾ ਸੀ ਐਂਡ ਦੈਟ ਕੋਸਟ $35,000 ਸੀ, ਤੇ ਮੈਂ ਮੇਰੇ ਹਸਬੈਂਡ ਕਹਿੰਦੇ ਤੂੰ ਅਫੋਰਡ ਕਰਦੀ ਆ, ਆਈ ਸੈਡ ਉਹ ਲੋਕ ਅਫੋਰਡ ਕਰਦੇ ਆ ਜਿਹੜੇ ਇੱਕ ਹਫਤੇ ਚ $2,00,000 ਲਾ ਦਿੰਦੇ, ਮੈਂ ਪੰਜਾਂ ਸਾਲਾਂ ਚ ਲਾਉਣਾ ਆ, ਐਂਡ ਦਿਸ ਵਿਲ ਬੀ ਹਰ ਐਜੂਕੇਸ਼ਨ, ਵੈਰੀ ਸੋ ਬ੍ਰਿਲੀਅੰਟ, ਸ਼ੀ ਨੀਡ ਦਿਸ, ਦਿਸ ਵਿਲ ਸੇਵ ਇਟ ਹਰ ਫੋਰ ਐਵਰ ਇਨ ਲਾਈਫ, ਐਜੂਕੇਸ਼ਨ ਇਜ਼ ਅ ਗਿਫਟ, ਇੱਕ ਹਫਤੇ ਚ ਆਈ ਕੈਨ ਸਪੈਂਡ ਦਿਸ ਮਚ ਮਨੀ, ਬਟ ਆਈ ਵੁੱਡ ਕਿ ਉਹਨੂੰ
ਜੇ ਉਹ ਕਿਸੇ ਅਲੀਟ ਸਕੂਲ ਚ ਜਾਂਦੇ ਆ ਉਹ ਕੱਲ ਨੂੰ ਆਪਣੀ ਕਮਿਊਨਿਟੀ ਨੂੰ ਰਿਪ੍ਰੈਜ਼ੈਂਟ ਕਰਦੇ ਆ, ਬਿਲਕੁਲ ਉੱਥੇ ਇਹ ਗੱਲਾਂ ਕਰ ਸਕਦੇ ਆ, ਐਂਡ ਦੈਨ ਵਨ ਡੇ ਵਿਲ ਚੇਂਜ ਰਾਈਟ, ਸਾਰੇ ਇਵੇਂ ਸੋਚਣਗੇ ਤੁਸੀਂ ਇਹੋ ਜਿਹੇ ਪ੍ਰੋਗਰਾਮ ਕਰੋਗੇ, ਬਟ ਕਿੰਨਾ ਹਾਰਡ ਆਪਾਂ ਸਾਰੇ ਅਰਨ ਕਰਦੇ ਆ, ਇੱਕ ਦਿਨ ਚ ਫੇਰ ਉਹ ਕਹਿੰਦੇ ਅਸੀਂ ਆ ਸੂਟ ਦੁਬਾਰਾ ਪਾਉਣਾ, ਅਸੀਂ ਆ ਪਾ ਲਿਆ ਸੀਗਾ, ਐਂਡ ਬ੍ਰੈਮਟਨ ਦੇ ਲੋਕ ਵੈਨਕੂਵਰ ਵਿਆਹ ਵੇਖਣ ਆਏ ਰਹਿੰਦੇ ਸਾਰੀਆਂ ਗਰਮੀਆਂ ਚ, ਵੈਨਕੂਵਰ ਵਾਲੇ ਬ੍ਰੈਮਟਨ ਆਏ ਰਹਿੰਦੇ ਆ, ਫਿਰ ਕਹਿੰਦੇ ਸਾਡੀ ਵੈਕੇਸ਼ਨ ਖਤਮ ਹੋ ਗਈ, ਅਸੀਂ ਟਾਇਰਡ ਆ। ਬਿਲਕੁਲ ਕੋਮਲਪ੍ਰੀਤ ਜੀ, ਬਹੁਤ ਆਪਣੇ ਕੋ ਵਰਕਰਸ ਤੋਂ ਬਹੁਤ ਵਧੀਆ ਤੁਸੀਂ ਗੱਲ ਕੀਤੀ, ਫਸਟ ਟਾਈਮ ਤੁਸੀਂ ਕਰ ਰਹੇ ਹੋ, ਮੇਰਾ ਸ਼ੋਅ ਇਦੋਂ ਪਹਿਲਾਂ ਹੁੰਦਾ, ਸੋਰੀ, ਤੁਸੀਂ ਨਵਜੋਤ ਉਹਨਾਂ ਦੇ ਪ੍ਰੋਗਰਾਮ 'ਚ ਪਾਰਟੀਸਪੇਟ ਕਰਦੇ ਹੋਵੋਗੇ, ਪਲੀਜ਼ ਮੇਰੇ ਵਾਲੇ ਵਿੱਚ ਵੀ ਗੱਲਬਾਤ ਕਰਿਆ ਕਰੋ, ਬਹੁਤ ਵਧੀਆ ਤੁਸੀਂ ਗੱਲਬਾਤ ਕੀਤੀ ਆ, ਆਈ ਐਮ ਸੋ ਐਡਮਾਇਰਿੰਗ। ਥੈਂਕ ਯੂ ਕੋਮਲਪ੍ਰੀਤ ਜੀ, ਥੈਂਕ ਯੂ ਸੋ ਮਚ, ਥੈਂਕ ਯੂ, ਬਾਏ। ਸ਼ਾਹ ਹਰਪਾਲ ਸਿੰਘ ਕੰਗ ਜੀ, ਲਾਈਨ ਨੰਬਰ 3। ਗਿੱਲ ਸਾਹਿਬ ਤੁਹਾਡੇ ਨਾਲ ਜੱਸੜ ਸਾਹਿਬ ਬੈਠੇ ਸੀ, ਉਹ ਤਾਂ ਫਿਲਮ ਬਣਾਉਂਦੇ, ਤੁਸੀਂ ਫਿਲਮ ਤੋਂ ਬਿਨਾਂ ਸਾਨੂੰ ਫਿਲਮ 'ਚ ਬਾੜ ਦਿੱਤਾ, ਆਹੀ ਕੁਛ ਹੁੰਦਾ, ਦੱਸ ਦੋ ਨਹੀਂ ਹੁੰਦਾ, ਸ਼ੁਰੂਆਤ ਇੱਦਾਂ ਕੀਤੀ, ਮੈਂ ਤਾਂ ਹਸਾ ਦੂਰਾ ਹੋ ਗਿਆ, ਬਿਲਕੁਲ ਇਨ ਵਿਨ, ਜਿੱਥੇ ਜਿਹੜੇ ਮਰਜ਼ੀ ਵਿਆਹ 'ਚ ਚਲ ਜਾਓ, ਇਹ ਕੁਛ ਹੀ ਹੁੰਦਾ, ਪਰ ਤੁਸੀਂ ਹੈ ਨਾ ਇਹ ਫਰਕ ਪੈ ਸਕਦਾ, ਏਦਾਂ ਮਹੀਨੇ ਬਾਅਦ ਠੂੰਗਾ ਲਾ ਦਿਆ ਕਰੋ ਥੋੜ੍ਹਾ, ਫਿਰ ਪੈ ਜੂ ਫਰਕ, ਦੇਖੋ ਕਿੱਦਾਂ ਹੈ ਨਾ, ਤਿਲ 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 ਜੋੜਦੇ ਆ ਤੇ ਮੁੜ ਕੇ ਏਦਾਂ ਢੇਰੀ ਕਰੇ ਹੋਣੇ ਇੱਕ ਥਾਂ, ਸਾਰੀ ਜ਼ਿੰਦਗੀ ਦੇ ਜੋੜੇ ਹੋਏ ਆ। ਹਾਂ, ਔਰ ਇਹਨਾਂ ਦੇ ਫਿਤਨ ਹੋਰ, ਸੋਰੀ ਟੂ ਸੇ, ਇਹਨਾਂ ਦਾ ਇਹ ਨੀ ਪਤਾ ਇਹਨਾਂ ਨੇ ਕਰਨਾ ਕੀ ਆ, ਬਈ ਮੰਨ ਲਓ 5-7 ਸਾਲ ਕਿੱਦਾਂ, ਕਈ ਵਾਰੀ ਤਾਂ ਹਨੀਮੂਨ ਤੇ ਗਏ ਹੀ ਬਾਏ ਬਾਏ ਕਰੇ ਆਉਂਦੇ ਆ, ਬਿਲਕੁਲ ਫਤਿਹ ਬੁਲਾਏ ਆਉਂਦੇ ਆ, ਉਹ ਕਹਿੰਦਾ ਵੀ ਤੇਰੇ ਸੀ 950 ਸੀ, 50 ਦੇ ਮੇਰੇ ਤੋਂ ਲੈ ਲਾ $100 ਦੇ ਹਿਸਾਬ ਨਾਲ ਪੈਸੇ, ਔਰ ਬਹੁਤ ਓਦਾਂ ਦੀ ਹਵਾ ਜੀ ਨੀ, ਮੈਂ ਗੱਲ ਸਾਡੀ ਬਹੁਤਿਆਂ ਨਾਲ ਹੋਈ ਇੱਥੇ, ਮੈਂ ਦੇਖੀ ਵੀ ਆ, ਪਰ ਗਿੱਲ ਸਾਹਿਬ ਦੇਖੋ ਘਰਾਂ 'ਚ ਜੇ ਘਰ ਕਿਸੇ ਦਾ ਛੋਟਾ ਤਾਂ ਉਹ ਛੋਟਾ ਪ੍ਰੋਗਰਾਮ ਰੱਖ ਲਵੇ, ਜਿਹੜਾ ਵੱਡਾ ਉਹ ਵੱਡਾ ਰੱਖ ਲਵੇ, ਤੇ ਚਲੋ ਖਾਣਾ ਪੀਣਾ ਵੀ ਸਾਡਾ ਸਾਰਾ ਕੁਛ ਚੱਲਣਾ, ਆ ਬਾਕੀ ਦੇਣ ਦਾ ਦੇਣ ਲੈਣ ਦੇ ਰਿਵਾਜ ਨੀ ਹਜੇ ਤਾਂ ਹਟਦੇ, ਆ ਸੂਟਾਂ ਦਾ ਚੱਕਰ ਹੀ ਨੀ ਹਟਦਾ, ਨਾਲੇ ਇੱਕ ਦੂਜੇ ਤੇ ਕੋਈ ਲੈਣੇ ਦੇਣੇ ਪਾਉਂਦਾ ਨੀਗਾ, ਪਰ ਗਿੱਲ ਸਾਹਿਬ ਦੇਖੋ ਇਹ ਚੰਗੀ ਗੱਲ ਹੀ ਆ, ਜੇ ਬੱਚਿਆਂ ਨੂੰ ਬੈਠ ਕੇ ਸਮਝਾ ਦਿਓ ਵੀ ਆ ਮੈਂ ਤੁਹਾਡੇ ਤੇ ਇੰਨੇ ਪੈਸੇ ਲਾਉਣ ਲੱਗਾ ਸਿੱਟਣ, ਤੇ ਜੇ ਤੁਸੀਂ ਆਪਣੇ ਨਾਲ ਲਵਾਉਣੇ ਤਾਂ ਨਾਲ ਲਵਾ ਲਓ, ਚੰਗੇ ਰਹੋਗੇ, ਆ 50,000 ਦੀ ਕਾਰ ਲੈ ਲਓ ਜਾਂ ਘਰ 'ਚ ਪਾ ਲਓ, ਮੇਰੇ ਖਿਆਲ ਬੱਚੇ, ਹਾਂ ਬੱਚੇ ਮੰਨ ਸਕਦੇ ਆ ਵੀ ਆਹ ਦੇਖੋ ਤੁਸੀਂ ਏਦਾਂ ਕਰਦੇ ਕਿ ਏਦਾਂ ਕਰਨੀ ਆ, ਤੇ ਬੜੇ ਸੋਹਣੇ ਮੰਨ ਜਾਂਦੇ ਆ, ਪਰ ਅਸੀਂ ਨੀ ਟਿਕਣ ਦਿੰਦੇ, ਸਾਡਾ ਰੌਲਾ ਹੈ, ਮੇਰਾ ਪੱਗ ਦਾ ਪੇਚ ਢਿੱਲਾ ਹੁੰਦਾ ਜੇ 200-500 ਬੰਦਾ ਨੀ ਆਉਂਦਾ, ਬਹੁਤ ਥੋੜਾ ਜਿਹਾ ਠੂੰਗਾ ਮਹੀਨੇ ਬਾਅਦ ਲਾ ਲਿਆ ਕਰੋ, ਗਿੱਲ ਸਾਹਿਬ ਬਹੁਤ ਮਜ਼ਾ ਆਇਆ, ਥੈਂਕ ਯੂ, ਮੁੜਨਾ ਚਾਹੀਦਾ ਜੀ, ਮੈਂ ਜੇ ਤੁਸੀਂ ਦੇਖੋ ਇਹਨੂੰ ਕੋਈ ਕਹਿਣਾ ਨਹੀਂ, ਹੁਣ ਮੈਂ ਆਪਣਾ ਪੁੱਤ ਵਿਆਹਿਆ, ਮੈਂ ਕਹਿ ਨਹੀਂ ਨਾ ਸਕਦਾ ਆਖੇ ਵੀ ਮੈਂ ਤੰਗ ਹੋ ਗਿਆ, ਮੇਰੀ ਬੇਇੱਜ਼ਤੀ ਆ ਉਹਦੇ 'ਚ, ਪਰ ਇਹ ਬਹੁਤ ਔਖਾ ਕੰਮ ਹੈ, ਬਹੁਤ ਔਖਾ, ਇਹਦੇ ਤੋਂ ਆਪਾਂ ਇਹਨੂੰ ਘਟਾਉਣ ਲੱਗੇ, ਅਸੀਂ ਤਾਂ ਇਹ ਲੈਵਲ 'ਤੇ ਆ ਗਏ, ਅਸੀਂ ਤਾਂ ਮੱਥਾ ਟੇਕਦੇ ਬੰਦੇ ਦੇ ਹੱਥ 'ਚ ਨੋਟ ਕਿਹੋ ਜਿਹਾ ਉਹ ਦੇਖਦੇ ਹਾਂ, ਇੱਕ ਭਾਈਬੰਦ ਮੈਨੂੰ ਕਹਿੰਦਾ ਵਿਆਹ 'ਤੇ, ਮੈਨੂੰ ਕਹਿੰਦਾ ਤੂੰ ਡੋਲਰ ਏ ਮੱਥਾ ਟੇਕਿਆ ਯਾਰ ਅੱਜ, ਮੈਂ ਕਿਹਾ ਡੋਲਰ ਕਿਉਂ, ਕਹਿੰਦਾ ਅਮੈਰੀਕਨ ਡੋਲਰ ਏ ਸੀ, 5 ਟੇਕਿਆ ਕਰ, ਲੋਕ ਝਾਕਦੇ ਆ ਹੁਣ 5 ਤੋਂ ਘੱਟ ਨਹੀਂ, ਉਹ ਜਿਹੜਾ ਰੱਬ ਤੁਹਾਨੂੰ ਦਿੰਦਾ ਤੁਸੀਂ ਉਹਦੇ ਨੋਟ ਗਿਣਦੇ ਸਿਰਫ ਵੀ, ਮੈਂ ਕਿਹਾ ਵੀ ਆਹ ਵੀ ਨਿਗਾਹ ਰੱਖਦੇ, ਕਹਿੰਦਾ ਹੋਰ ਨਿਗਾਹ ਰੱਖਦੇ ਆ ਵੀ ਕਿੰਨੇ ਬੰਦਾ ਮੱਥਾ ਟੇਕ ਰਿਹਾ। ਕੁਲਵੀਰ ਸੰਘਾ ਜੀ, ਲਾਈਨ ਨੰਬਰ 4। ਸੰਘਾ ਜੀ, ਹੈਲੋ, ਸਤਿ ਸ਼੍ਰੀ ਅਕਾਲ ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ ਬਾਈ ਜੀ, ਹਾਂਜੀ ਕੀ ਹਾਲ ਜੀ? ਜੀ ਠੀਕ ਠਾਕ, ਤੁਸੀਂ ਸੁਣਾਓ? ਵਧੀਆ ਵਧੀਆ ਗਿੱਲ ਸਾਹਿਬ, ਤੁਸੀਂ ਮੇਰੇ ਮਨ ਦਾ ਹੀ ਵਿਸ਼ਾ 'ਚ ਲੈ ਆਉਂਦਾ, ਤੇ ਮੈਂ ਇੱਥੇ ਟੋਰਾਂਟੋ ਰਹਿੰਦਾ, ਮੈਂ ਵੀ ਕਰਨਾ ਸੀ ਇੱਧਰ ਵੀ ਕਾਲ ਕੂਲ ਕਰਦਾ ਸੀ, ਪਰ ਮੇਰਾ ਕਿਸੇ ਪਾਸੇ ਸੂਤ ਨਹੀਂ ਆਇਆ ਅੱਜ, ਤੇ ਦੇਖੋ ਮਹਾਰਾਜ ਆਪਣੇ ਬ੍ਰੈਮਟਨ ਵੀ ਇੱਥੇ ਵਿਆਹ ਸਰੀ ਇੱਕੋ ਹੀ ਹੁਣ ਤੁਹਾਡੇ ਕਹਿਣ ਵਾਂਗੂ ਬਣਿਆ ਪਿਆ, ਤੇ ਪਰ ਜਿਹੜਾ ਅਸੀਂ ਉਲਟਾ ਰਿਵਾਜ ਆ ਚਲਾਇਆ, ਟਰੈਕਟਰ ਟਰਾਲੀਆਂ ਗਲੀਆਂ ਤੇ ਲਿਆ ਕੇ ਸਟਰੀਟਾਂ ਦੇ ਆਪਣੇ, ਮਤਲਬ ਅਸੀਂ ਪਤਾ ਨੀ ਕੀ ਸਾਬਤ ਕਰਨਾ ਚਾਹੁੰਦੇ ਆ, ਤੁਸੀਂ ਇੱਥੇ ਵੀ ਦੇਖਦੇ ਹੋਵੋਗੇ, ਪਰ ਟਰਾਲੀ ਜੋੜਦੇ ਆ, ਟਰਾਲੀ ਦੇਖੋ ਜੋੜ ਕੇ, ਪਰ ਅਸੀਂ ਗਿੱਲ ਸਾਹਿਬ ਕੀ ਅਸੀਂ ਚੀਜ਼ਾਂ ਅਸੀਂ ਇੰਡੀਆ ਤਾਂ ਇਹ ਤੋਂ ਭੱਜਦੇ ਹੁੰਦੇ ਕਦੇ ਚਲਾਈਆਂ ਨੀ ਇਹ ਚੀਜ਼ਾਂ, ਤੇ ਹੁਣ ਇੱਥੇ ਅਸੀਂ ਸ਼ੋਅ ਕਰਨਾ ਚਾਹੁੰਦੇ, ਇੱਥੇ ਵੀ ਤੁਹਾਡੇ ਵੀ ਹੈਗੇ ਲੋਕੀ ਬਹੁਤ ਟਰੈਕਟਰ ਅਸੀਂ ਲੈ ਕੇ ਆਉਂਦੇ, ਉਹ ਲੈ ਕੇ ਆਉਂਦਾ, ਪਰ ਹੁਣ ਇੱਥੇ ਗੋਰੇ ਜੇ ਫਾਰਮ ਕਿਉਂ ਆਪਣੇ ਲਏ, ਹੁਣ ਸਟਰੀਟ ਤੇ ਤਾਂ ਦੱਸੋ ਬਣੂਗਾ ਕੀ, ਬਹੁਤ ਜੀ ਗਲਤ ਪਾਸੇ ਨੂੰ, ਤੇ ਅਸੀਂ ਮੈਂ ਕੱਲ ਇਹ ਕਹਿ ਵੀ ਥੋੜਾ ਜਿਹਾ ਤੁਸੀਂ ਤਾਂ ਤੁਸੀਂ ਜਦੋਂ ਕਿਸੇ ਨੂੰ ਲੈ ਕੇ ਆਓ ਵੀ ਇਹਦੀ ਕੋਈ ਮਤਲਬ ਕੋਈ ਫਾਈਨ ਦਾ ਨਹੀਂ, ਕੋਈ ਫਾਈਨ ਹੋ ਸਕਦਾ, ਤੇ ਅਸੀਂ ਹੈਗੇ ਡੰਡੇ ਦੇ ਪੀਰ, ਅਸੀਂ ਉਹ ਤੋਂ ਪਿੱਛੋਂ ਆਏ ਤਾਂ ਡੰਡੇ ਨਾਲ ਸੂਤ ਆਉਣ ਵਾਲੇ ਆ, ਅਸੀਂ ਸਾਨੂੰ ਪੰਜਾਬ ਪੁਲਿਸ ਅਸੀਂ ਗੁੱਸਾ ਤਾਂ ਕੱਢਦੇ ਕੁੱਟਦੀ ਆ, ਅਸੀਂ ਉੱਥੇ ਸੂਤ ਵੀ ਉੱਥੇ ਆ ਜਾਂਦੇ, ਇੱਥੇ ਅਸੀਂ ਆਉਂਦੇ ਨੀ, ਕਿਉਂਕਿ ਅਸੀਂ ਪੁਲਿਸ ਵਾਲੇ ਨੂੰ ਬ੍ਰੈਮਟਨ ਕਾਲ ਕਰਦੇ, ਆਪਣਾ ਹੀ ਬੰਦਾ ਆਉਂਦਾ, ਉਹਨੂੰ ਫਿਰ ਟਿਕਟਾਂ ਤੋਂ ਫਿਰ ਵੀ ਹੁਣ ਫਿਰ ਆਪਣੇ ਬੰਦੇ ਆ ਪੁਲਿਸ ਵਿੱਚ ਵੀ,
ਬਿਲਕੁਲ ਸਿੰਘਾ ਸਾਹਿਬ, ਦੇਖੋ ਮੈਂ ਸ਼ੌਕ ਪੂਰਾ ਕਰ ਲਿਆ, ਮੈਂ ਟਰੈਕਟਰ ਲਾਇਆ ਵਾਂ, ਮੈਂ ਮੋਟਰਸਾਈਕਲ ਲਾਇਆ ਵਾਂ, ਮੇਰੇ ਲਈ ਆ, ਪਰ ਮੈਂ ਮੋਟਰਸਾਈਕਲ ਆਪਣਾ ਕਿਸੇ ਵਿਆਹ ਦੇ ਜਾ ਕੇ ਬਾਹਰ ਖੜਾ ਦੇਵਾਂ, ਉਹਦੇ ਨਾਲ ਉਹਨਾਂ ਨੂੰ ਕੀ ਕੀ ਮਿਲੂਗਾ? ਮੈਨੂੰ ਨਹੀਂ ਇਹ ਸਮਝ ਲੱਗਦੀ ਵੀ ਕੀ ਇਹ ਕਹਾਣੀ ਹੈ। ਹਾਂ, ਮੇਰਾ ਘਰ ਹੈ, ਮੇਰਾ ਹੀ ਟਰੈਕਟਰ ਹੈ, ਮੈਂ ਬਾਹਰ ਖੜਾ ਦੇਵਾਂ। ਆਪਾਂ ਟਰੈਕਟਰ ਵਾਲੇ ਪਾਸੇ ਨੂੰ ਨਹੀਂ ਲੈ ਕੇ ਜਾਣੀ ਗੱਲ, ਫੇਰ ਪਲੀਜ਼ ਬਹੁਤ ਪਿਆਰ ਕਰਨ ਵਾਲਿਆਂ ਨੂੰ ਹਰਟ ਨਾ ਹੋਵੇ ਕਿਸੇ ਨੂੰ, ਪਰ ਬੇਸਿਕਲੀ ਪਹਿਲਾਂ ਆ 5-7 ਦਿਨਾਂ ਨੂੰ ਇਕੱਠਿਆਂ ਕਰਕੇ ਇੱਕ ਫੰਕਸ਼ਨ ਤੁਹਾਡਾ ਹੋ ਜਾਵੇ, ਚਲੋ ਜਾਗੋ ਮੈਂ ਮੰਨਦਾ, ਇੱਕ ਉਹ ਹੋ ਜਾਵੇ ਅਤੇ ਉਹਦੇ ਬਾਅਦ ਤੁਹਾਡੀ ਰਿਸੈਪਸ਼ਨ ਹੋ ਜਾਵੇ। ਇਹ ਕੀ ਗੱਲ ਯਾਰ, ਤੁਹਾਡੀ ਚੁੰਨੀ ਚੜ੍ਹਾਉਣੀ, ਅੱਜ ਅਸੀਂ ਰਿੰਗ ਸੈਰੇਮਨੀ ਕਰਨੀ, ਲੈ ਮਾਈਆਂ ਲਾਉਣਾ, ਮੈਨੂੰ ਦੱਸ ਜਿਹੜਾ $1,000 ਬਿਊਟੀ ਪਾਰਲਰ ਦੇ ਜਾ ਕੇ ਆ ਉਹਦਾ ਮਾਈਆਂ ਰਹਿ ਗਿਆ ਹਾਲੇ? ਉਹ ਜਵਾਕ ਨੂੰ ਬਿਠਾ ਦਿੰਦੇ ਹੋ, ਉਹਦੇ ਪਾਈ ਹੋਈ ਆ ਪਜਾਮੀ, ਨਾ ਉਹ 'ਤੇ ਬਹਿ ਹੁੰਦਾ, ਮੇਰੇ ਵਰਗਾ ਹੱਸ ਕੇ ਚੱਕਦਾ ਅੰਦਰੋਂ ਪੀਲਾ ਜਿਹਾ, ਉਹ ਪਤਾ ਨਹੀਂ ਕੀ ਰਲਾਇਆ ਹੁੰਦਾ, ਨੱਕ 'ਤੇ ਲਾਉਂਦਾ ਉਹਦੇ। ਫਿਰ ਮੁੰਡਾ ਉੱਠਦਾ, ਫਿਰ ਉਹ ਨਹਾ ਕੇ ਆਉਂਦਾ, ਨਹਾ ਕੇ ਜਦ ਆਉਂਦਾ ਉਹਦਾ ਚਿਹਰਾ ਮੂਹਰੇ ਬਦਲਿਆ ਹੁੰਦਾ ਸਾਰਾ ਕੁਛ। ਇਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ, ਜਿਵੇਂ ਅਸੀਂ ਟਵਿਸਟ ਕਰਦੇ ਹਾਂ ਉਹ ਕਰੀ ਜਾਂਦੇ ਆ। ਇਹ ਤਾਂ ਸਿੱਧੇ ਨੇ, ਉਹ ਕਹਿੰਦੇ ਯੂ ਨੋ ਮਾਈਆ ਵੀ ਹੈਵ ਟੂ ਸਿੱਟ ਫਾਰ 3 hours ਔਰ 2 hours, ਯੂ ਨੋ ਦੇ ਆਰ ਕਮਿੰਗ ਐਂਡ ਪੁਟਿੰਗ ਸਮ ਸਟਾਫ ਔਨ ਯੂਅਰ ਫੇਸ, ਦੈਟ ਕਾਲ ਮਾਈਆ। ਗੁਰਦੁਆਰਾ ਸਾਹਿਬ ਨਹੀਂ ਜਾ ਕੇ ਕਹਿੰਦੇ ਹੇ ਯੂ ਵਾਂਟ ਮੱਥਾ ਟੇਕੋ ਲੰਗਰ ਸ਼ੱਕ? ਇਹਨਾਂ ਨੂੰ ਸੈੱਟ ਕਰਤਾ ਵੀ ਮੱਥਾ ਟੇਕ ਉੱਥੇ ਆ, ਲੰਗਰ ਸ਼ੱਕ ਇੱਥੇ ਆ, ਯੂ ਵਾਂਟ ਮੱਥਾ ਟੇਕੋ ਲੰਗਰ ਸ਼ੱਕ? ਉਹ ਕਹਿਣ ਲੱਗਾ ਨਾ ਉਹਨੂੰ, ਫਸਟ ਗੋ ਫਾਰ ਲੰਗਰ ਸ਼ੱਕ, ਆਈ ਐਮ ਹੰਗਰੀ, ਦੈਨ ਵਿਲ ਗੋ ਫਾਰ ਮੱਥਾ ਟੇਕ। ਉਹ ਕਹਿੰਦਾ ਇਜ਼ ਨੋਟ ਦੈਟ ਵੀ ਹੈਵ ਟੂ ਡੂ ਮੱਥਾ ਟੇਕ ਫਸਟ? ਕਹਿੰਦਾ ਨੋ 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 ਨੋ, ਇਟਸ ਨੋਟ ਲਾਈਕ ਦੈਟ, ਗੋ ਲੰਗਰ ਸ਼ੱਕ ਫਸਟ ਦੈਨ ਮੱਥਾ ਟੇਕ। ਰਣਜੀਤ ਕੌਰ ਜੀ, ਲਾਈਨ ਨੰਬਰ 5, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਬਸ ਰੰਗ ਹੀ ਬਣਦਾ। ਦੇਖੋ ਪਹਿਲਾਂ ਆਪਣੇ ਵਿਆਹ ਹੁੰਦੇ ਸੀ, ਸਾਰਾ ਪਿੰਡ ਖਿਲਾਉਂਦੇ ਸੀ, ਫਿਰ ਪੱਤੀ ਖਿਲਾਉਣ ਲੱਗ ਗਏ, ਫਿਰ ਸਰੀਕੇ ਨੂੰ ਚੁੱਲ੍ਹੇ ਨਿਉਂ ਦਾ ਬਹੁਤਾ ਨਹੀਂ ਸੀ ਕਰਦੇ ਹੁੰਦੇ, ਕਿੰਨੀ ਖੁਸ਼ੀ ਖੁਸ਼ੀ ਸਾਰੇ ਵਿਆਹ ਹੁੰਦੇ ਸੀ, ਸਾਦਗੀ ਚ ਮੰਗਦੇ ਉਦੋਂ ਵੀ ਸੀ ਸਾਰਾ ਕੁਛ। ਪਰ ਹੌਲੀ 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 ਲੋਕੀ ਜਿਹੜਾ ਇੰਨੇ ਭਾਰੇ ਪਰਿਵਾਰ ਹੁੰਦੇ ਸੀ ਤੇ ਉਹ ਛੱਡ ਕੇ ਸ਼ਹਿਰ ਚ ਚਲੇ ਗਏ ਵੀ ਅਸੀਂ ਇਹਨਾਂ ਨਾਲ ਕਿਵੇਂ ਵਰਤੀਏ, ਲਗਾ ਲਗਾ ਹੋ ਗਏ, ਘੱਟ ਗਏ ਰਿਵਾਜ ਇੱਥੇ। ਹੁਣ ਜਿਹਨੇ ਜਿਹਦੀ ਪਹੁੰਚ ਹੈ ਨਾ, ਉਹ ਪਹੁੰਚ ਤੋਂ ਉੱਤੇ ਕਰਦੇ ਆ, ਪਿੱਛੋਂ ਉਹ ਲੜਾਈ ਘਰੇ ਪੈਂਦੀ, ਔਖੇ ਹੁੰਦੇ ਹੈਗੇ ਨੇ। ਵੀ ਜਦੋਂ ਅਸੀਂ ਤਾਂ ਇਹ ਕਰਦੇ ਹੁੰਦੇ ਆ ਵੀ ਜਿੰਨਾ ਵੀ ਥੋੜੇ ਜਿਹੇ ਸੱਦੋ, ਥੋੜੇ ਫੰਕਸ਼ਨ ਕਰੋ, ਜਿੰਨਾ ਵੀ ਸਰਦਾ ਕਰੋ, ਕੋਈ ਕਿਸੇ ਨੂੰ ਕਹਿੰਦਾ ਵੀ ਇਹ ਕੰਜੂਸ ਆ ਜਾਂ ਗਰੀਬ ਆ, ਕਹਿੰਦਾ ਕਹੀ ਜਾਵੇ, ਆਪਣਾ ਕੀ ਹੁੰਦਾ। ਤੇ ਬਾਕੀ ਬੱਚੇ ਨੂੰ ਘਰ ਲੈ ਦੋ, ਲੈ ਦਿੰਦੇ ਆ ਘਰ, ਲੈ ਤਾ ਉਹਦੇ ਚ ਮਦਦ ਕਰਤੀ, ਬਾਕੀ ਹੋਰ ਚੀਜ਼ਾਂ ਦਾ ਹੋਰ ਵਾਧੂ ਦਾ ਕੋਈ ਫਾਇਦਾ ਹੀ ਨਹੀਂ ਹੈਗਾ। ਹੌਲੀ ਹੌਲੀ ਜੇ ਇੱਕ ਕਰੂਗਾ ਨਾ, ਇੱਕ ਜਾਣਾ ਰੀਤ ਇਹ ਪਿਰਥਾ ਚਲਾਊਗਾ। ਨਹੀਂ ਜੀ, ਤੋਰਨਾ ਪੈਣਾ ਭੈਣ ਜੀ, ਇਹ ਗੱਲ ਤੋਰਨੀ ਪੈਣੀ ਹੈ ਜੀ, ਇਹ ਤੋਰਨੀ ਪੈਣੀ ਹੈ, ਕੱਢ ਕੇ ਦਿਲ ਕੱਢ ਕੇ ਇੱਕ ਜਾਣਾ ਉਹ ਇਹ ਚਲਾਊਗਾ ਰੀਤ, ਫਿਰ ਦੂਜਾ ਕਹੂਗਾ ਮੈਂ ਵੀ ਐਂ ਕਰਦਾ, ਇਹ ਤਾਂ ਸੌਖਾ ਹੀ ਬੜਾ, ਨਾਲੇ ਥੱਕਦੇ ਨਹੀਂ ਅਸੀਂ, ਛੇ ਬੱਚਿਆਂ ਦੇ ਬਰਾਈਡ ਗਰੂਮ ਇੱਕੋ ਜਿਹੇ ਕੱਪੜੇ। ਅੱਛਾ, ਇੱਕ ਹੋਰ ਚੱਲਿਆ, ਮੈਂ ਮਾਫ਼ੀ ਮੰਗਦਾ, ਆਖਰੀ ਲਾਮ 'ਤੇ ਮੁੰਡੇ ਦੀ ਮਾਂ ਜਾ ਕੇ ਕੁੜੀ ਨੂੰ ਫੜਦੀ ਹੈ ਜਾ ਕੇ, ਪਹਿਲਾਂ ਕੁੜੀ ਦੀ ਮਾਂ ਜਾਂਦੀ ਹੈ, ਉਹ ਕੁੜੀ ਦੀ ਮਾਂ ਫਿਰ ਕੁੜੀ ਨੂੰ ਮੁੰਡੇ ਦੀ ਮਾਂ ਨੂੰ ਫੜਾਉਂਦੀ ਹੈ। ਇਹ ਕੀ ਕਰਦੇ ਹੋ ਤੁਸੀਂ? ਗੁਰੂ ਦੇ ਦੁਆਰ ਦੇ ਵਿੱਚ ਉਹ ਸਾਹਿਬ ਦੁਨਿਆਵੀ ਦੁਨੀਆ ਨੂੰ ਪਰਮਾਤਮਾ ਦੇ ਮੇਲ ਦਾ ਸਮਝਾ ਰਹੇ ਨੇ। ਉਹ ਅੱਧ ਤੋਂ ਜਾ ਕੇ ਸਰਦਾਰਨੀਆਂ ਉੱਠਦੀਆਂ ਨੇ, ਇੱਕ ਫੜ ਕੇ ਲਿਆਉਂਦੀ ਆ ਪਹਿਲਾਂ, ਫਿਰ ਦੂਜੀਆਂ ਨੂੰ ਫੜਦੀ ਹੈ, ਹੈਂਡ ਓਵਰ ਕਰਦੇ ਹਾਂ ਅਸੀਂ ਕੁਛ। ਅਤੇ ਉਹ ਕੁੜੀ ਪਹਿਲਾਂ ਆ ਰਹੀ ਆ ਘਰੇ 4-3 ਸਾਲਾਂ ਦੀ, ਮਿਲਣ ਜਾਂਦੇ ਨੇ, ਮੁੰਡਾ ਘਰੇ ਕੁੜੀ ਦੇ ਜਾਂਦਾ, ਕੁੜੀ ਤੁਹਾਡੇ ਘਰੇ ਆਉਂਦੀ ਹੈ, ਅਤੇ ਉੱਦਣ ਤੁਸੀਂ ਉੱਥੇ ਕੀ ਕਰਨ ਲੱਗੇ ਹੁੰਦੇ ਹੋ ਵੀ ਅੱਜ ਫਸਟ ਟਾਈਮ ਉਹਨੂੰ ਕੁੜੀ ਨੂੰ ਮਿਲਿਓ ਤੁਸੀਂ? ਯਾਰ ਘਰ ਨੂੰ ਮੁੜਨਾ ਚਾਹੀਦਾ, ਕਿੱਧਰ ਨੂੰ ਅਸੀਂ ਤੁਰ ਰਹੇ ਹਾਂ, ਕੀ ਕਰਾਂਗੇ ਅਸੀਂ? ਪਰਮ, ਲਾਈਨ ਨੰਬਰ 6, ਜੀ ਸਤਿ ਸ਼੍ਰੀ ਅਕਾਲ। ਹਾਂਜੀ, ਇੱਥੇ ਤਾਂ ਸਾਡੇ ਮੈਰਿਜ ਤੇ ਉਹਨਾਂ ਨੇ ਜਦੋਂ ਮੁੰਡਾ ਕੁੜੀ ਚਲੋ ਸਾਰਾ ਦੇਖ ਦਹੀਆ ਹੋ ਗਿਆ ਹਨਾ, ਉਹ ਮੁੰਡਾ ਥੋੜਾ ਜਿਹਾ ਸੂਲਣ ਬੰਦਾ ਸੀਗਾ, ਥੋੜਾ ਜਿਹਾ ਇੰਡੀਆ ਤੋਂ ਆਇਆ ਸੀਗਾ, ਉਹ ਕੁੜੀ ਵਾਲੇ ਕਹਿੰਦੇ ਅਸੀਂ $1,00,000 ਲਾਉਣਾ ਵਿਆਹ ਤੇ, ਤੇ ਉਹ ਜਿਹੜਾ ਮੁੰਡਾ ਸੀ ਸੂਲਣ ਸੀ, ਗਿੱਲ ਸਾਹਿਬ ਹਾਰ ਕੇ ਵੀ $8,000 ਚ ਵਿਆਹ ਹੋ ਗਿਆ। ਆਏ ਹਾਏ, ਤੇ ਉਹ ਕਹਿੰਦਾ 92,000 ਫੜਾਓ ਮੈਨੂੰ। ਨਹੀਂ ਨਹੀਂ, 92,000 ਕੀ ਫੜਾਓ, ਉਹ ਕਹਿੰਦਾ ਵੀ ਮੈਂ ਇਹ ਗੱਲਾਂ ਚ ਵਿਸ਼ਵਾਸ ਨਹੀਂ ਰੱਖਦਾ,
गल आ यार 25 सेंट गैलन दुध की है, मैं तो तुरया फिरदा सारी सरी च, 30 सेंट मैनू गैस सस्ती मिलती है, मैं बॉर्डर टपदा 2 घंटे लाइन च सड़दा लाइन च खड़ा, तो जिदन आ कम वो पर प्लेट है तो मेरे अर्गे किनू देसी नू पता भी दोबारा प्लेट यूज करने तो $60 होर पैंदे, वो 2 रख के गुलाब अपना छड़ दिंदा है दूजी चक लैंदा, जिवें भुखा जिहड़ा अमरीकन बच्चा अपने पिंडां दे विच ना टांडे जिहड़े ने मक्की दे कड़ब टांडे उन्हां नू जैड़ जैड़ वरदा है, उत्थे खाण पीण दा आपां देखिया वेस्टेज कदे, मतलब रिसैप्शन तो बाद जो बैंकट हाल के बिचों रिसैप्शन तो बाद बंदे कढ के सारी वीडियो कदे बनाई जावे देख सकते हैं भी साडा हाल की हुंदा, घरे दाल कौली नू लगी जावे घर वाली कहिंदी आ दाल लगी रह गई इहदे ते पैसे नहीं लगते, वह कहा लिया माड़ी जी उंगल फेर देन दे फिर बिच उत्थे, वह कहा ना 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 ए ऐं रहन दे, दूजा पेक पा के लिया, कहिंदा क्यों, कहिंदा बिहा हो गया ये अद्धे घंटे का पाया है बै भर जांदी है इहदे च कौली करके सड़दे इहनू, ओ छड यार ते गए हो तुसीं अपने दे जिहड़ा तुहाडा अपना है ते उहनू तुसीं सेव करना है सांभना है कि उहदी तुसीं लत्त चुकाउणी है, उत्थे शो ऑफ गड्डियां भेडियां कुर्ते पजामे ते अचकना अचकन जिहड़ी है वो अचकन हुण मेरे अर्गे दे ढिड ते फसदी नहीं, वह अचकन दे बटन खुल जांदे कोई बहिंदा है कोई खड़ा हुंदा है, वो सिंथैटिक कपड़े ने गर्मी का दिन बीबिया बेचारियां मेकअप करके आउंदियां गर्मी के दिनों च वो पिघल जांदा फिर वो पछाण च नहीं आउंदियां घंटे बाद भी ये कौन है तो पहला देखी नहीं, कहिंदे नहीं ये हैगी सी पहला मेकअप हुण मेल्ट हो गया, यू नो असी किधर नूं तुरे हो, असी किधर नूं तुरे हो, शुक्र आ बीबिया ने भी अज फोन किया बई नो ये स्टॉप करनी चाहिए। नेक लाइन नंबर 1 ਹਾਂਜੀ ਗਿੱਲ ਸਾਹਿਬ ਇਹ ਤੁਹਾਡੇ ਵਿਕਟੋਰੀਆ ਵੀ ਇਉਂ ਹੀ ਆ ਜੀ, ਮੈਨੂੰ ਨਹੀਂ ਜੀ ਪਤਾ ਮੈਂ ਕਦੀ ਜਾਂਦਾ ਨਹੀਂ, ਵਧੀਆ ਵਧੀਆ ਬਸ ਹਾਂਜੀ ਮੈਂ ਤਾਂ ਸਿਰਫ ਨਾ ਇੱਕ ਗੱਲ ਤਾਂ ਦੱਸਣੀ ਸੀ, ਮੈਨੂੰ ਨਾ ਉਂਝ ਆਦਤ ਨਹੀਂ ਹੈਗੀ ਮੈਨੂੰ ਬਾਈ ਨੇਚਰ ਮੂੰਹ ਤੇ ਤਾਰੀਫ ਕਰਨ ਦੀ, ਪਰ ਅੱਜ ਮੈਨੂੰ ਨਾ ਤੁਹਾਡੀਆਂ ਗੱਲਾਂ ਸੁਣ ਕੇ ਨਾ ਕਹਾਣੀ ਸੁਣ ਕੇ ਕਹਾਣੀ ਤੁਹਾਡੀ ਯਾਦ ਆ ਗਈ, ਮੇਰਾ 1.5 ਕੇ 2 ਮਹੀਨੇ ਦੀ ਗੱਲ ਵਾ, ਤੁਸੀਂ ਕੋਈ ਕਹਾਣੀ ਸੁਣਾਉਂਦੇ ਪਏ ਸੀਗੇ ਜਰਮਨੀ ਦੀ ਕੋਈ ਵੀ ਜਰਮਨੀ ਦੇ ਰਿਸ਼ਤੇਦਾਰ ਦੇ ਸਾਡੇ ਮਾਮੀ ਜੀ ਮਾਮੇ ਨੇ ਆਪਣੇ ਰਿਸ਼ਤੇਦਾਰ ਨੇ, ਫਿਰ ਮੈਂ ਬਾਅਦ ਸੋਚਿਆ ਮੈਂ ਗਿੱਲ ਸਾਹਿਬ ਰੋਜ਼ ਕਹਾਣੀ ਸੁਣਾਉਂਦੇ ਆ ਕੋਈ ਨਾ ਕੋਈ ਨਵੀਂ, ਤੇ ਮੈਂ ਕਿਹਾ ਜੀ ਕਿਤੇ ਕਹਾਣੀ ਜੇ, ਮੈਂ ਕਿਹਾ ਜੇ ਤੇ ਕਹਾਣੀ ਆ ਤੇ ਮੈਂ ਕਿਹਾ ਬੜੀ ਸ਼ਾਨਦਾਰ ਕਹਾਣੀ ਸੁਣਾਈ ਹੈ ਤੁਸੀਂ। ना जी ना ना मैं मामा जी ने मेरे च उत्थे अद्धा परिवार अपना जर्मनी हैनोवर रहिंदा है, अद्धा लाणा पायलट है साडा रेस्टोरेंट ने उन्हां दे, वो माता जी दे मासी जी दे पुत ने मामे ने मेरे आके गए ने, मामियां इटालियन ने गोरियां चिट्टे दुध अर्गियां मेरियां मामियां, वह जद मतलब आके उस समय इमीग्रेशन का चक्कर सी इटालीयन वैल्यू साडियां नाल रलदियां ने, तो वह एडे खुश ने मामी आके गई है पिछे जे सरदारी नूं कहिंदी परां हट लिया मैं लाला के दवां तैनूं रोटी अज पता लग्या मैं क्यों देख मामी किड्डी सूत है। अमरिंदर धालीवाल जी लाइन नंबर 2 जी सत श्री अकाल, बहुत वधिया विशा है तुहानूं 4 साल पहलां दी गल दस्सदा असीं अपने ब्रदर इन लॉ नूं ब्याह के लै गए 50,000 रुपये च, वाह वेल सेटल मुंडा जी न्यूजीलैंड दे विच ਮੈਂ ਉਦੋਂ ਯੂਰਪ ਚ ਸੀ ਤੇ ਜਦੋਂ ਮੈਂ ਗਿਆ ਤੇ ਉਦੋਂ ਮੈਨੂੰ ਇੰਨਾ ਪਤਾ ਸੀ ਕਿ ਇੰਡੀਆ ਅਸਲ ਚ ਨਾ ਖਰਚਿਆਂ ਦਾ ਜਿਹੜਾ ਸਿਸਟਮ ਹੈ ਇਹ ਕਿਤੇ ਨਾ ਕਿਤੇ ਲੋਕ ਦਿਖਾਵੇ ਕਰਕੇ ਵੀ ਹੋ ਜਾਂਦਾ, ਕਿਉਂਕਿ ਜਿਹੜਾ ਬੰਦਾ ਬਾਹਰੋਂ ਹੁੰਦਾ ਤੇ ਉਹ ਲੋਕ ਛੱਡਦੇ ਨੀ ਉਹਨੂੰ, ਜਦੋਂ ਏਦਾਂ ਦੀਆਂ ਵਿਆਹ ਦੇ ਵਿੱਚ ਕੋਈ ਖਰਚਾ ਘੱਟ ਹੋ ਜਾਂਦਾ ਤੇ ਉਹਦੀਆਂ ਖੋਟਾ ਕੱਢਣੀਆਂ ਸ਼ੁਰੂ ਕਰ ਦਿੰਦੇ ਆ। ਮੈਂ ਸਕੀਮ ਲਈ ਮੈਂ ਨਾਲ ਦੀ ਨੂੰ ਆ ਗਿਆ ਵੀ ਦੇਖ ਖਰਚਾ ਤੇ ਆਪਾਂ ਨੂੰ ਕਰਨਾ ਪੈਣਾ ਤੇ ਏਦਾਂ ਕਰਦੇ ਆ ਵੀ ਇੱਕ ਬੰਦੇ ਨੂੰ ਬਚਾ ਲਈਏ, ਠੀਕ ਆ ਵੀ ਆਪਾਂ ਜਿਹੜੇ ਜਾਗੋ ਕੱਢਣੀ ਦੂਜਾ ਤੀਜਾ ਤੁਹਾਡੇ ਉੱਥੇ ਬਰਾਤ ਲੈ ਕੇ ਜਾਵਾਂਗੇ ਉੱਥੇ ਵੀ ਮਤਲਬ ਕਿ
ਬੰਦੇ ਖੜਾਂਗੇ 100-50 ਤੇ ਇਹਨਾਂ ਨਾਲੋਂ ਚੰਗਾ ਵੀ ਤੁਸੀਂ ਉਧਰਲੇ ਬੰਨੇ ਆਪਣਾ ਸਿਰਫ ਆਨੰਦ ਕਾਰਜ ਦਾ ਪ੍ਰੋਗਰਾਮ ਰੱਖੋ ਤੇ ਮੈਂ ਸ਼ਗਨ ਲਾਉਣ ਤੁਸੀਂ ਇੱਧਰ ਨੀ ਆਉਣਾ, ਇੱਕੋ ਦਿਨ ਹੀ ਆਪਾਂ ਉੱਥੇ ਬਹਿ ਕੇ ਸ਼ਗਨ ਵੀ ਲਾ ਲੈਣਾ, ਨਾਲੇ ਹੀ ਲਾਵਾਂ ਕਰਨੀ ਆ ਤੇ ਆ ਕੇ ਘਰੇ ਬਾਅਦ ਚ ਪਾਰਟੀ ਰਿਸੈਪਸ਼ਨ ਮੇਰੇ ਵਾਲੇ ਕਰ ਲਾਂਗੇ। ਵਾਹ, ਜਾਣੀ ਕਿ ਮੈਂ ਵੀ ਤੁਹਾਡਾ ਖਰਚਾ ਬਚ ਜੂਗਾ, ਮੇਰੇ ਵੀ ਉੱਪਰਲੇ ਤਰਲੇ ਬਚ ਜਾਣਗੇ ਤੇ ਰਿਸੈਪਸ਼ਨ ਤੇ ਸਾਰੇ ਸੱਦ ਲਾਂਗੇ ਆਪਾਂ। ਆਪਾਂ ਵੀ ਜਿੱਦਾਂ ਵੀ ਇੱਕ ਰਿਸੈਪਸ਼ਨ ਕੀਤੀ ਉੱਥੇ ਸੱਦ ਲਏ, ਉੱਥੇ ਘੱਟ 500-600 ਬੰਦੇ ਦਾ ਸੀ। ਤੇ ਸੁਖਦੇਵ ਕਿਹੜਾ ਇਲਾਕਾ ਤੁਹਾਡਾ ਕਿਹੜਾ ਹੈ? ਬਾਕੀ ਬਾਅਦ ਐਂਡ ਤੇ ਪਤਾ ਲੱਗਾ ਵੀ ਟੇਸਟੀ ਲੱਗੀ ਨੀ ਅੰਦਰ, ਯਾਨੀ ਕਿ ਬੈਰ ਜਿਹੜੀ ਪਰ ਸਾਰੇ ਲੱਗ ਗਏ। ਮੈਂ ਇੱਕ ਕਹਾਣੀ 'ਚ ਨਹੀਂ ਹੈ ਜੱਗੀ, ਕਿਸੇ ਦੀ ਕਹਾਣੀ ਆ, ਮਿਲ ਜਾਇਆ ਕਰੀ ਧੀਏ, ਉਹ 'ਚ ਫੁੱਫੜ ਭੂਸਰ ਗਿਆ। ਉਹ ਕਹਿੰਦਾ ਭੈਣੇ ਨਾ ਮਾਮਾ, ਕਹਿੰਦਾ ਸਾਨੂੰ ਵੀ ਉਹੀ ਮੁੰਦਰੀ ਸੋ ਅਤੇ ਦੂਜਿਆਂ ਨੂੰ ਵੀ ਉਹੀ ਮੁੰਦਰੀ ਪਾਈ ਜਾਓ। ਰੌਲਾ ਪਾ ਲਿਆ ਪ੍ਰਾਹੁਣੇ ਨੇ, ਫਿਰ ਰੌਲਾ ਪਾਇਆ, ਉਹ ਕਹਿੰਦਾ ਤੇਰਾ ਨਹੀਂ ਹੱਕ ਮੁੰਦਰੀ ਦਾ। ਕਹਿੰਦਾ ਮੁੰਦਰੀ ਸ਼ੁੰਦਰੀ ਪਾਈ ਨਹੀਂ ਉਹ ਕੋਈ। ਮਨਵੀਰ ਗਰੇਵਾਲ ਲਾਈਨ ਨੰਬਰ 4, ਤੁਸੀਂ ਤਾਂ ਮੈਨੂੰ ਲੱਗਦਾ ਖਰਚਾ ਵਾਲਾ ਨਹੀਂ ਕੀਤਾ ਮਨਵੀਰ। ਮੈਂ ਜੀ ਵਿਕਟੇ ਮੈਂ ਦਾ ਓਕੇ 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 ਤੇ ਮੈਂ ਆਪਣੇ ਤੇ ਵੀ ਦੇਖਿਆ ਤੇ ਹੋਰਾਂ ਤੇ ਵੀ ਦੇਖਿਆ। ਮੇਨ ਜੇ ਮੰਨ ਲਓ ਹਰਜੀਤ ਸਿੰਘ ਗਿੱਲ ਸ਼ੋਅ ਦੇ ਵਿੱਚ ਹਰਜੀਤ ਸਿੰਘ ਗਿੱਲ ਕੱਢ ਦਈਏ, ਵਿੱਚ ਸ਼ੋਅ 'ਚ ਕੀ ਰਹਿ ਗਿਆ? ਕੁਛ ਵੀ ਨਹੀਂ ਹੈ ਨਾ। ਉਹੀ ਗੱਲ ਜੇ ਵਿਆਹ ਦੇ ਵਿੱਚੋਂ ਲਾਵਾਂ ਕੱਢ ਦਈਏ, ਵਿਆਹ ਤੋਂ ਵਿੱਚੋਂ ਕੁਛ ਨਹੀਂ ਰਹਿ ਜਾਂਦਾ, ਕਿਉਂਕਿ ਵਿਆਹ ਇਜ਼ ਆਲ ਅਬਾਊਟ ਲਾਵਾਂ, ਹਨਾ। ਆਪਾਂ ਨੋਰਮਲੀ ਦੇਖਦੇ ਹਾਂ ਇੱਥੋਂ ਵਾਲੇ, ਖਾਸ ਕਰ ਵਿਆਹ ਦੇ ਵਿੱਚ ਵੀ ਪਰਫੋਰਮੈਂਸਾਂ ਤਿਆਰ ਹੋ ਰਹੀਆਂ ਨੇ ਦੋ ਦੋ ਹਫ਼ਤੇ ਪਹਿਲਾਂ। ਮਾਤਾ ਵੀ ਘੜੀ ਸੀ ਫਿਰ ਜਿਹੜੀ ਵਿਚਾਰੀ ਨੂੰ ਪਹਿਲਾਂ ਖੜੀ ਕਰਦੇ ਨੇ ਆਪ ਦੋ ਜਣੇ ਚੱਕ ਕੇ ਵੀ ਮਾਤਾ ਤੂੰ ਹੱਥ ਲਾਉਣੇ ਨੇ ਉੱਥੇ ਜਾ ਕੇ, ਹਨਾ, ਤੂੰ ਨਾਲ ਆਪਣੇ ਬਾਪੂ ਦੇ ਨਾਲ ਨੱਚਣਾ, ਹਨਾ, ਤੇ ਦੇਖੋ ਉਹ ਕਰਨਾ। ਪਰ ਇੱਕ ਪ੍ਰੈਪਰੇਸ਼ਨ ਨੀ ਹੁੰਦੀ ਉੱਥੇ, ਉਹਦੇ ਵਾਸਤੇ ਲਾਵਾਂ ਵਾਸਤੇ ਕੋਈ ਪ੍ਰੈਪਰੇਸ਼ਨ ਨੀ। ਉੱਥੇ ਜਾ ਕੇ ਬੰਦਾ ਉਂਗਲੀ ਲਾਉਂਦਾ ਵੀ ਖੜਾ ਹੋ ਜਾ ਤੂੰ। ਉਹ ਜਦ ਉਹ ਦੇਖੋ ਵੀ ਜਦੋਂ ਲਾਵਾਂ ਨੇ, ਲਾਵਾਂ ਸੁਣਨ ਨੂੰ ਨੇ ਵੀ ਤੁਸੀਂ ਦੋਨਾਂ ਨੂੰ ਕੋਈ ਸਿੱਖਿਆ ਦੇ ਰਿਹਾ ਗੁਰੂ ਵੀ ਉਹ ਸੁਣੋ। ਅਸੀਂ ਵਿਆਹ ਕਰਾਇਆ ਸੀ, ਸਾਡੀ ਇੰਨੀ ਸੀਗੀ ਵੀ ਸਾਨੂੰ ਕਿਸੇ ਨੇ ਦੱਸਿਆ ਨੀ ਵੀ ਕਦੋਂ ਉੱਠਣਾ, ਤੁਸੀਂ ਆਪਣੇ ਆਪ ਉੱਠਦੇ ਸੀ ਨਾ। ਮੈਂ ਕਦੇ ਪਹਿਲਾਂ ਕਦੇ ਬਹੁਤੀਆਂ ਲਾਵਾਂ ਤੇ ਬੈਠਾ ਸੀ, ਕਦੇ ਕਦੇ ਵਿਆਹ ਤੇ ਜਾਂ ਕੁਛ ਹੋਰ, ਵੀ ਇੰਨਾ ਸੀ ਪਤਾ ਲੱਗ ਜਾਂਦਾ ਆਟੋਮੈਟਿਕਲੀ ਵੀ ਇਹਦੀ ਪ੍ਰੈਪਰੇਸ਼ਨ ਤਾਂ ਘੱਟੋ ਘੱਟ ਕਰੋ। ਵੀ ਇੱਧਰਲੇ ਜਵਾਬ ਪੰਜਾਬੀ ਸਮਝ ਆਉਂਦੀ ਤਾਂ ਉਹਨੂੰ ਦੱਸੋ ਵੀ ਹਾਂ ਵੀ ਜਦ ਬੋਲਦਾ ਵੀ ਜਦ ਨਾਨਕ ਬੋਲੇ ਪਹਿਲੀ ਲਾਮ ਹੈ ਦੂਜੀ ਲਾਮ ਵੀ ਉਦੋਂ ਉੱਠਣਾ, ਹਨਾ। ਉਦੋਂ ਆ ਕੇ ਕੋਈ ਬੰਦਾ ਉੱਠ ਕੇ ਆ ਕੇ, ਕੋਈ ਜਿਹਦੀ ਉੱਠਣ ਦੀ ਜ਼ਿੰਮੇਵਾਰੀ ਆ ਉਹ ਉੱਠੇ, ਕੋਈ ਬੰਦਾ ਨਹੀਂ ਹੁਣ ਕੋਈ ਕੋਈ ਭਾਰਾ ਆਉਂਦਾ ਜੇ ਨਹੀਂ ਬੈਠ ਸਕਦਾ ਉਹਨੂੰ ਖੜੇ ਹੋ ਕੇ ਲਾਮਾ ਦਵਾ ਦਿਓ। ਮਜ਼ਬੂਰੀ 'ਚ ਚਾਹੀਦੇ ਨੇ ਆਪਾਂ, ਉੱਥੇ ਔਖੇ ਕਰਦੇ ਹਾਂ ਤੇ ਹੋਰ ਬੰਦਾ ਉੱਠ ਕੇ ਆਉਂਦਾ, ਉਹਦੇ ਬਣਦਾ ਹੀ ਨਹੀਂ ਉੱਠਣਾ। ਦੂਜੀ ਗੱਲ ਆਪਾਂ ਹੋਰ ਵੀ ਵਿਆਹ ਦੇਖਦੇ ਹਾਂ, ਵਿਆਹ ਹੁੰਦਾ ਖੁਸ਼ੀ ਨਾਮੇ, ਖੁਸ਼ੀ ਨਾਮੇ ਵਿਆਹ ਕਰਦੇ ਹੁੰਦਾ, ਚਲੋ ਕਰਨਾ ਮਰਜ਼ੀ ਨਾਲ ਕੀਤਾ, ਕਿਹੜਾ ਕਿਸੇ ਨੇ ਧੱਕੇ ਨਾਲ ਕਰਾਇਆ। ਫਿਰ ਉਹ ਤੋਂ ਬਾਅਦ ਖਰਚਾ ਕਰਨ ਵਾਲੇ ਵੀ ਜਿਹੜੇ ਅਟੈਂਟਿਵ ਵੀ ਸੀਗੇ, ਮੂੰਹ ਤੇ ਉਤਰੇ ਹੁੰਦੇ ਨੇ ਵੀ ਸਾਨੂੰ ਰਾਤ ਜੀ ਮੱਛੀ ਦੇ ਪਕੌੜੇ ਨੀ ਮਿਲੇ, ਵੀ ਬਾਕੀ ਸਾਰਾ ਕੁਛ ਸੀ ਉਹ ਫਲਾਂ ਸੀ, ਨਹੀਂ ਪਰ ਉਹ ਨੀ ਚੀਜ਼ ਮਿਲੀ ਜਿਹੜੀ ਹੈਗੀ। ਸਾਰਿਆਂ ਦੇ ਮੂੰਹ ਉਤਰੇ, ਕਈ ਵਾਰ ਆਪ ਹੀ ਬਿਆਨ ਜਾ ਕੇ ਸਾਡੇ ਘਰ ਦੇ ਵੀ ਕਾਹਦਾ ਜੀ ਉਹ ਫਲਾਣੀ ਚੀਜ਼, ਉਹ ਅਸੀਂ ਜਦ ਗਏ ਉੱਥੇ ਮੁੱਕ ਗਈ, ਮੈਂ ਕਿਹਾ ਬਾਕੀ ਖਾ ਲੈਂਦੇ ਕੁਛ ਵੀ ਉਹ ਚੀਜ਼ ਕਮਾ ਕੇ ਫਿਰ ਉੱਥੇ ਆਉਣਾ ਹੁੰਦਾ ਵਿਆਹ ਤੇ। ਮੇਰੇ ਹਿਸਾਬ ਨਾਲ ਮੈਨੂੰ ਨੀ ਲੱਗਦਾ ਵੀ ਆਪਣੇ ਵਿਆਹ ਤੇ ਕੋਈ ਖੁਸ਼ੀ ਨਾ ਮੈਂ ਥੋੜੀ ਨਾ ਜੀ ਫਸੇ ਨੇ, ਫਸੀ ਕਹਾਣੀ ਕਰਦੇ ਨੇ, ਆਨੰਦ ਨਹੀਂ ਨਾ ਜੀ ਕਰਦੇ, ਲੰਬਾ ਬਹੁਤ ਕਰ ਜਾਂਦੇ ਆ। ਪਲਿੰਦਰ ਪਾਲ ਪ੍ਰਿੰਸ ਰੋਪਰਟ, ਇੱਥੇ ਹੁੰਦੇ ਨੇ ਵਿਆਹ ਸਾਡੇ ਵਾਂਗੂ? ਨਹੀਂ ਇੱਥੇ ਤਾਂ ਵਿਆਹ ਤਾਂ ਕਾਹਨੂੰ ਹੁੰਦੇ ਜੀ, ਇੱਥੇ ਹੈ ਨੀ ਗਾ ਪ੍ਰਬੰਧ, ਹੈ ਨੀ ਗਾ ਤਾਂ ਹੀ ਖਰਚਾ ਬਚਿਆ ਹੋਇਆ, ਸਰੀ ਨਹੀਂ ਆਉਂਦੇ ਸਾਰੇ। ਵਾਹ ਜੀ ਵਾਹ, ਉਹ ਫਿਰ ਚਲੋ ਲਿਮਿਟਡ ਆ। ਮੈਂ ਜਿਹੜੀ ਗੱਲ, ਮੈਂ ਜਿਵੇਂ ਗੱਲਾਂ ਗੱਲਾਂ 'ਚ ਵੀ ਗੱਲ ਆਈ ਦਿਮਾਗ 'ਚ ਆਈ ਤੇ ਬਈ ਪੈਸੇ ਚਾਹੇ ਵੱਧ ਲਾ ਲਓ ਚਾਹੇ ਘੱਟ ਲਾ ਲਓ, ਤੁਸੀਂ ਕਹਿ ਰਹੇ ਹੋ ਵੀ ਤੁਸੀਂ ਬੱਚਿਆਂ ਲਈ ਪੈਸੇ ਖਰਚ ਰਹੇ ਹੋ, ਨਹੀਂ ਤੁਸੀਂ ਉਹ ਪੈਸੇ ਖਰਚ ਰਹੇ ਹੋ ਜਿਹੜਾ 100-150-200 ਆਉਣਾ ਤੁਹਾਡੇ, ਨਾ ਉਹ ਤੁਸੀਂ ਆਪਦੇ ਲਈ ਖਰਚ ਰਹੇ ਹੋ ਨਾ ਉਹ ਤੁਹਾਡੇ ਬੱਚਿਆਂ ਦੇ ਕਿਸੇ ਕੰਮ ਆ ਰਹੇ ਆ। ਤੁਸੀਂ ਉਹ ਡੈਕੋਰੇਸ਼ਨ ਕਰਾ ਰਹੇ ਹੋ, 10-10 ਬੰਦੇ ਖੜਾ ਰਹੇ ਹੋ, ਵੈਡਿੰਗ ਪਲਾਨ ਕਰ ਰਹੇ ਹੋ, ਜੋ ਵੀ ਆ ਮਹਿੰਗਾ ਕੈਮਰਾ, ਉਹ ਸਿਰਫ ਲੋਕਾਂ ਨੂੰ ਦਿਖਾਉਣ ਲਈ ਵੀ, ਲੋਕ ਜਿਹਨਾਂ ਨੇ ਆਉਣਾ ਵਾ ਉਹਨਾਂ ਨੂੰ ਵਧੀਆ ਲੱਗੇ। ਵਿਆਹ ਭਾਵੇਂ ਛੋਟਾ ਹੋਵੇ ਵੱਡਾ ਹੋਵੇ, ਉਹਦੇ ਵਿੱਚ ਨਾ ਤਾਂ ਮੁੰਡਾ ਕੁੜੀ ਨੂੰ ਨਾ ਉਹਦੇ ਪੇਰੈਂਟਸ ਨੂੰ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਵੀ ਕੀ ਹੋਈ ਜਾਂਦਾ, ਕਿੱਥੇ ਕੀ ਹੋ ਗਿਆ, ਨਹੀਂ ਪਤਾ ਲੱਗਦਾ। ਜਿਵੇਂ ਉਹਨਾਂ ਨੇ ਗੋਲਗੱਪੇ ਵਾਲੀ ਰੇਹੜੀ ਦਾ ਕਿਹਾ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ। ਤੇ ਰਹੀ ਗੱਲ ਇਹ ਆ ਵੀ ਵਿਆਹ ਚਾਹੇ ਮਹਿੰਗਾ ਹੋਵੇ ਚਾਹੇ ਹੋਵੇ ਸਸਤਾ, ਨਾਨਕਿਆਂ ਨੂੰ ਨਾਨਕਿਆਂ ਵਾਲੀ ਇੱਜ਼ਤ ਦੇਵੋ,
ਦਾਦਕਿਆਂ ਨੂੰ ਦਾਦਕਿਆਂ ਦੀ ਇੱਜ਼ਤ ਦੇਵੋ। ਹਰ ਬੰਦਾ ਜਿਹੜਾ ਚੱਲ ਕੇ ਆਉਂਦਾ ਜਦ ਜੇ ਤੁਸੀਂ ਉਹਦੀ ਇੱਜ਼ਤ ਨਹੀਂ ਕਰਦੇ, ਜੇ ਪਹਿਲਾਂ ਹੀ ਪਲੈਨਿੰਗ ਕਰ ਲੈਂਦੇ ਵੀ ਆਪਾਂ ਨਾਨਕਿਆਂ ਨੂੰ ਐਂ ਦੱਬਣਾ, ਆਪਾਂ ਨਾਨ ਦਾਦਕਿਆਂ ਨੂੰ ਐਂ ਦੱਬਣਾ, ਆਹ ਪ੍ਰੋਗਰਾਮ ਆ ਇੱਥੇ ਆਪਾਂ ਆਏ ਲੱਤ ਉੱਪਰ ਰੱਖਣੀ ਆ, ਉਹ ਵਿਆਹ ਸਫਲ ਹੀ ਨਹੀਂ ਹੁੰਦਾ ਜੀ। ਉਹ ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਓ, ਇਕੱਠ ਘੱਟ ਕਰ ਲਓ, ਵੱਧ ਕਰ ਲਓ, ਜਦ ਤੱਕ ਉਹ ਪਿਆਰ ਇੱਜ਼ਤ ਮਾਣ ਇਹੀ ਇੱਕ ਟਾਈਮ ਹੁੰਦਾ ਜੇ ਤੁਸੀਂ ਇਕੱਠ ਕਰਦੇ ਹੋ, ਸਿਰਫ ਮਾਣ ਸਤਿਕਾਰ ਬਰਕਰਾਰ ਰੱਖਣ ਲਈ ਤੁਸੀਂ ਇਕੱਠ ਕਰਦੇ ਹੋ, ਜਾਂ ਤੁਸੀਂ ਰਿਸ਼ਤੇਦਾਰਾਂ ਨੂੰ ਸੱਦਣਾ, ਦੇਣਾ ਲੈਣਾ ਪੁਰਾਣੀ ਪ੍ਰਥਾ ਚੱਲੀ ਆਉਂਦੀ ਆ, ਚਲੋ ਕਈ ਵੱਧ ਦਿੰਦੇ ਆ ਕਈ ਘੱਟ ਦਿੰਦੇ ਆ, ਪਰ ਇੱਕ ਮਾਣ ਸਤਿਕਾਰ ਹੁੰਦਾ, ਉਹ ਮਾਣ ਸਤਿਕਾਰ ਜਦ ਤੱਕ ਨਹੀਂ ਕਾਇਮ ਹੁੰਦਾ, ਉਹ ਭਾਵੇਂ ਰੋਹੀ ਆ ਵੀ ਚਾਹੇ ਦਸ ਦਿਨ ਕਰ ਲਓ ਚਾਹੇ ਇੱਕ ਦਿਨ ਕਰ ਲਓ, ਜੇ ਉਹ ਕਾਮਯਾਬ ਨਹੀਂ ਹੈਗਾ ਫਿਰ ਤੁਹਾਡਾ ਵਿਆਹ ਉਹ ਕਿਸੇ ਲੇਖੇ ਨਹੀਂ ਆਉਂਦਾ ਹੈਗਾ ਜੀ, ਇੱਜ਼ਤ ਨਹੀਂ ਦਿੰਦੇ ਜੀ। ਨਿਰਮਲ ਕੌਰ ਜੀ ਲਾਈਨ ਨੰਬਰ 6। ਹੈਲੋ ਜੀ, ਮਿਸਟਰ ਗੱਲ ਜੀ, ਕੁਛ ਸਾਲਾਂ ਦੀ ਗੱਲ ਵਾ, ਕੁੜੀ ਮੁੰਡੇ ਨੇ ਜਿੱਦਾਂ ਵਿਆਹ ਕਰਾਉਣਾ ਸੀ ਜੀ, ਉਹਨਾਂ ਨੂੰ ਪਤਾ ਸੀ ਵੀ ਸਾਡੇ ਮਾਂ ਪਿਓ ਨੇ ਖਰਚ ਕਰਨਾ, ਉਹਨੇ ਦੋਹਾਂ ਨੇ ਆਪਣੇ ਮਾਂ ਪਿਓ ਨੂੰ ਪੁੱਛਿਆ ਵੀ ਤੁਸੀਂ ਕਿੰਨਾ ਕੁ ਖਰਚ ਕਰਨਾ ਸਾਡੇ ਵਿਆਹ ਤੇ, ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਨਾ, ਉਹ ਕਹਿੰਦੇ ਵੀ ਅਸੀਂ ਕਰਾਉਣਾ ਸਿੰਪਲ ਵਿਆਹ, ਵਿਆਹ ਹੋਊਗਾ ਗੁਰਦੁਆਰੇ, ਉੱਥੇ ਹੋਊਗਾ ਵੈਜੀਟੇਰੀਅਨ ਡਿਲੀਸ਼ਸ ਫੂਡ, ਤੇ ਘਰ ਚ ਜਿਹੜਾ ਮਾਈਆਂ ਜਾਂ ਜੋ ਵੀ ਤੁਸੀਂ ਇਕੱਠ ਕਰਨਾ ਘਰ ਕਰਨਾ, ਤੇ ਅਸੀਂ ਰਿਸੈਪਸ਼ਨ ਪਾਰਟੀ ਨਹੀਂ ਕਰਨੀ, ਬੜੇ ਪੈਸੇ ਜਿੱਦਾਂ ਵੀ ਸਾਨੂੰ ਤੁਸੀਂ ਦੇਣੇ ਚਾਹੁੰਦੇ ਆ ਉਹ ਦੇ ਦਿਓ। ਉਹਨੇ ਉਹ ਪੈਸਿਆਂ ਦੀ ਮੋਰਗੇਜ ਦੇ ਕੇ ਤਾਂ ਘਰ ਲੈ ਲਿਆ। ਮੈਂ ਉਸ ਵਿਆਹ ਤੇ ਇੰਨਾ ਖੁਸ਼ ਹੋਈ ਨਾ, ਤੁਸੀਂ ਕਹਿ ਨਹੀਂ ਸਕਦੇ। ਬਿਲਕੁਲ ਬਿਲਕੁਲ ਏਦਾਂ ਕਰਨੇ ਚਾਹੀਦੇ ਆ। ਬਿਲਕੁਲ ਭੈਣ ਜੀ, ਥੈਂਕ ਯੂ। ਲਓ ਜੀ, ਮੈਂ ਸਾਰਿਆਂ ਨਾਲ ਗੱਲ ਕਰਾਂਗਾ ਪਰ ਸਮਾਂ ਨਾ ਹੁਣ ਬਾਹਲਾ ਲਿਓ ਕਿਉਂਕਿ ਅੜੀਕ ਰਹੇ ਹੋ 12-13 ਮਿੰਟਾਂ ਤੋਂ। ਸੁਰਿੰਦਰ ਜੀ ਲਾਈਨ ਨੰਬਰ 2। ਹਾਂਜੀ, ਸੁਰਿੰਦਰ ਬੋਲ ਰਿਹਾ ਜੀ। ਜੀ ਹਾਂ, ਗੱਲ ਸਤਿ ਸ਼੍ਰੀ ਅਕਾਲ। ਮੈਨੂੰ ਐਂ ਲੱਗਦਾ ਜਾਂ ਵੱਡੇ ਵਿਆਹ ਵਾਲੇ ਅੱਜ ਸਾਰੇ ਸੌਂ ਗਏ ਆ, ਜਾਂ ਪਾਰਟਿਸਪੇਟ ਨਹੀਂ ਕਰ ਰਹੇ, ਜਾਂ ਉਹ ਸ਼ਰਮ ਆਉਂਦੀ ਹੋਣੀ ਆ। ਮੈਂ ਵੀ ਐਕਚੁਲੀ ਹੈਪਨ ਟੂ ਵੀ ਪਿੱਛੇ ਕੋਵਿਡ ਨੇ ਹੈਲਪ ਕੀਤੀ, ਕੱਲ ਬੇਟੀ ਦਾ ਵਿਆਹ ਕੀਤਾ, ਮੇਰਾ ਕੋਈ ਖਰਚ ਨਹੀਂ ਹੋਇਆ, 15 ਤੋਂ ਲੈ ਕੇ 20,000 ਦੇ ਵਿੱਚ ਸਰ ਗਿਆ ਜੀ। ਤੇ ਨਹੀਂ ਤਾਂ ਮੈਂ ਤਾਂ ਸਾਰਿਆਂ ਨੂੰ ਇਹੀ ਕਹਿੰਦਾ ਹੁੰਦਾ ਵੀ ਸਾਰੀ ਉਮਰ ਲਾ ਦਿੰਦੇ ਆਪਾਂ ਕਮਾਉਣ ਨੂੰ, ਸਿਰਫ 7 ਦਿਨਾਂ ਦੇ ਵਿੱਚ ਗੁਆ ਦਿੰਦੇ ਹਾਂ, ਉਹ ਚਾਹੇ ਮੁੰਡੇ ਦਾ ਵਿਆਹ ਚਾਹੇ ਕੁੜੀ ਦਾ ਵਿਆਹ। ਤੇ ਸਮਾਜ ਦੇ ਵਿੱਚ ਜਿਹੜੀ ਵੀ ਕੋਈ ਪੋਜ਼ਿਟਿਵ ਫੀਡ ਆਪਾਂ ਨੂੰ ਮਿਲਦੀ ਆਪਾਂ ਨੂੰ ਕਰਨੀ ਚਾਹੀਦੀ ਆ। ਇੱਕ ਇਹ ਹੋਇਆ ਤੇ ਇੱਕ ਮੈਂ ਆਪਦੇ ਘਰ ਤੋਂ ਇਹ ਸ਼ੁਰੂ ਕੀਤਾ ਵੀ ਮੈਂ ਅੱਜ ਤੋਂ ਬਾਅਦ ਲੈਣਾ ਦੇਣਾ ਕਿਸੇ ਨੂੰ, ਕੋਈ ਗਿਫਟ ਨਹੀਂ, ਕੋਈ ਅੱਜ ਤੋਂ ਬਾਅਦ ਜਿਵੇਂ ਪੈਸੇ ਪਾਉਣੇ ਨੀ ਨਾ ਪਾਉਣੇ ਆ। ਮੁਸ਼ਕਿਲ ਮੈਨੂੰ ਹੁਣ ਇਹ ਆ ਰਹੀ ਹੈ ਜਦੋਂ ਵਿਆਹਾਂ ਤੇ ਜਾਈਦਾ ਨਾ, ਫੋਟੋ ਖਿਚਾਉਣ ਨੂੰ ਸਾਰੇ ਕਹਿ ਦਿੰਦੇ ਆ, ਸ਼ਰਮ ਜੀ ਆਉਂਦੀ ਯਾਰ, ਪਾਇਆ ਨੀ ਕੁਛ। ਨਹੀਂ ਬਾਈ ਜੀ, ਤੁਸੀਂ ਸ਼ੁਰੂ ਕਰਤਾ, ਬਹੁਤ ਵਧੀਆ। ਅੱਛਾ ਇੱਕ ਦੱਸਾਂ ਵੀ ਮੀਰੀ ਪੀਰੀ ਨਗਰ ਕੀਰਤਨ ਵਾਲੇ ਦਿਨ ਸ਼ੇਰੇ ਪੰਜਾਬ ਦੀ ਸਾਰੀ ਟੀਮ ਉੱਥੇ ਹੋਏਗੀ 10 ਤੋਂ 3 ਵਜੇ ਤੱਕ, ਮੀਰੀ ਪੀਰੀ ਦਿਵਸ 'ਤੇ ਸਟਾਲ ਸਾਡਾ ਲੱਗਣਾ, ਅਤੇ ਉਸ ਦਿਨ ਤੁਹਾਨੂੰ ਇੱਕ ਪੋਰਟੇਬਲ ਏਅਰ ਕੰਡੀਸ਼ਨ ਅਸੀਂ ਕੱਢਣਾ, ਸੋ ਡਰਾ 'ਚ ਆਪਣਾ ਨਾਂ ਪਾਇਓ, ਇੱਕ ਪੋਰਟੇਬਲ ਏ ਸੀ ਤੁਹਾਨੂੰ ਉਸ ਦਿਨ ਕੱਢਾਂਗੇ। ਸਾਰੇ ਉੱਥੇ ਪਹੁੰਚਿਓ, ਨਿਮੀ ਡੌਲਾ ਜੀ ਉੱਥੇ ਟੀਮ ਦੇ ਇੰਚਾਰਜ ਸਾਡੀ ਦੇ ਸਾਰੀ ਟੀਮ ਨਾਲ ਹੋਏਗੀ, ਮੈਂ ਵੀ ਤੁਹਾਡੀ ਸੇਵਾ 'ਚ ਉੱਥੇ ਹਾਜ਼ਰ ਹੋਵਾਂਗਾ। ਸ਼ਰਨ ਜੀ ਲਾਈਨ ਨੰਬਰ 3। ਹੈਲੋ, ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ। ਹਾਂਜੀ, ਵਿਆਹ ਜੀ, ਮੈਂ ਆਪਣੇ ਵਿਆਹ ਦੀ ਗੱਲ ਦੱਸ ਲਾਂਗਾ, 4 ਸਾਲ ਪਹਿਲਾਂ ਦੀ। 2 ਦਿਨਾਂ ਦੇ ਵਿੱਚ ਅਸੀਂ ਵਿਆਹ ਕੀਤਾ, ਪਹਿਲਾਂ ਤੇ 2 ਦਿਨਾਂ ਦੇ ਵਿੱਚ ਮੁੰਡੇ ਨੇ ਤੇ ਕੁੜੀ ਨੇ, ਮੈਂ ਤੇ ਮੇਰੀ ਵਾਈਫ ਨੇ, ਦੋਵਾਂ ਨੇ ਸਹਿਜ ਪਾਠ ਵਾਸਤੇ ਗਏ, ਉਹ ਤੋਂ 15 ਜਣੇ ਇੱਧਰ ਠੀਕ ਆ ਜੀ। ਸ਼ਰਨ ਜੀ, ਮੈਂ ਗੱਲ ਤੁਹਾਡੀ ਕੱਟੀ ਜਾ ਰਹੀ ਹੈ। ਸਿਮਰਨਜੀਤ ਜੀ ਲਾਈਨ ਨੰਬਰ 4, ਆਖਰੀ ਕਾਲਰ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਸੁਣਦੇ ਰਹੀਦਾ ਪਰ ਸਾਨੂੰ ਮੌਕਾ ਘੱਟ ਮਿਲਦਾ ਕਾਲ ਕਰਨ ਦਾ। ਕੋਈ ਨਾ ਬਾਈ, ਅੱਜ ਤਾਂ ਜਮਾਂ ਵਿਆਹ ਜਮਾਂ ਮੂਰੇ ਅੱਖਾਂ ਨੇ ਗੜਾ ਦਾ। ਮੈਂ ਆਪਦੇ ਵਿਆਹ ਦੀ ਵੀ ਗੱਲ ਕਰ ਲੈਂਦਾ, ਥੋੜੇ ਸਾਲ ਪਹਿਲਾਂ ਹੀ ਕੀਤਾ ਤੇ 11,000-15,000 ਡਾਲਰ ਦੇ ਵਿੱਚ ਸਾਰਾ ਨਿਬੜ ਗਿਆ। ਕੋਈ ਸ਼ੋਸ਼ੇਬਾਜ਼ੀ, ਕੋਈ ਕੁਛ ਨੀ, ਰਿਐਲਿਟੀ ਚ ਰਹੋ ਤਾਂ ਸਭ ਕੁਛ ਠੀਕ ਆ। ਰੀਅਲ ਚ ਰਹੋ, ਕਿਸੇ ਜਿਹਦੇ ਕੋਲ ਹੈਗੇ ਆ ਉਹ ਕਰ ਲੈਣ, ਪਰ ਕਿਸੇ ਨੀ ਦੇਖ ਕੇ ਆਪਾਂ ਆਪਦਾ ਕਰਜ਼ਾ ਚੜਾ ਲਈਏ, ਉਹ ਔਖਾ ਵਾ। ਜਿਵੇਂ ਬਾਈ ਜੀ ਪਿਛਲੇ ਕਹਿ ਗਏ, ਮੈਂ ਵੀ ਐਂ ਸੋਚਦਾ ਨਾ ਵੀ ਨਾ ਕਿਸੇ ਤੋਂ ਦਵਾਂ ਨਾ ਲਵਾਂ, ਪਰ ਹਜੇ ਘਰ ਦੇ ਥੋੜਾ ਜਿਹਾ ਅੜੀ ਕਰਦੇ ਆ, ਪਰ ਹੌਲੀ ਹੌਲੀ ਜਦੋਂ ਆਪ ਹੋ ਗਏ ਥੋੜਾ ਮੁੱਢਲੇ ਮੇਨ ਚ ਤੇ ਫੇਰ ਕਰ ਲਿਆ ਕਰਾਂਗੇ। ਹਜੇ ਇੱਧਰ ਨੂੰ ਪੈਡ ਪੱਟੀ ਆ ਇੱਦਾਂ ਜੀ। ਧੰਨਵਾਦ ਜੀ। ਨਹੀਂ, ਜਿਹਦੇ ਕੋਲ ਪੈਸਾ ਵੀ ਆ ਉਹ ਵੀ ਟੌਕਸਿਕ ਮਾਹੌਲ ਜਿਹੜਾ ਪੈਸਾ ਜਿਹੜਾ ਹੁੰਦਾ, ਕਾਰਾਂ ਵੀ ਮੈਂ ਕਹਿੰਦਾ ਉਹਨਾਂ 7-8 ਲੱਖ ਦੀਆਂ ਦਿਖਾ ਕੇ ਤੁਸੀਂ ਕਿਸੇ ਦਾ ਜਿਹੜਾ ਨੋਰਮਲ ਲਾਈਫ ਨੂੰ ਡਿਸਟਰਬ ਕਰਦੇ ਹੋ, ਕਮਿਊਨਿਟੀ 'ਚ ਰਹਿੰਦੇ ਹੋ, ਜ਼ਿਆਦਾ ਤੁਸੀਂ ਕਮਿਊਨਿਟੀ ਦਾ ਹਿੱਸਾ ਨਾ ਹੋਵੋ, ਅਤੇ ਇਹਦੇ 'ਚ ਹੈ ਨਹੀਂ ਕੁਛ ਕੱਢਣ ਪਾਉਣ ਨੂੰ, ਤੁਸੀਂ ਕਰੋ ਪਰ ਉਹਦੇ 'ਚ ਪਿਆਰ ਹੋਵੇ, ਸਤਿਕਾਰ ਹੋਵੇ, ਵਧੀਆ ਬੰਦਾ। ਸਭ ਤੋਂ ਵੱਡੀ ਗੱਲ ਸਾਹਿਬ ਦੀ, ਗੁਰੂ ਸਾਹਿਬ ਦੇ ਆਸ਼ੀਰਵਾਦ ਲਓ,
ਜਿਨ੍ਹਾਂ ਨੇ ਸਿਰ 'ਤੇ ਓਟ ਆਸਰਾ ਦੇ ਕੇ ਉਹ ਗ੍ਰਸਤ ਦਾ ਜੀਵਨ ਜਿਹੜਾ ਨਗਾਉਣਾ। ਉੱਥੇ ਤਾਂ ਸਾਡੀ ਐਂ ਹੁੰਦਾ ਵੀ ਇੱਥੇ ਫਸੇ ਮਾਰ ਖਾਂਦੇ ਹਾਂ, ਕਹਿੰਦੇ ਨਵੇੜ ਪਿੱਛੇ ਬੈਠੇ ਪਤਾ ਕੀ ਕਹਿੰਦੇ ਨੇ, ਉਹ ਬਾਬਿਆ ਨਵੇੜ ਯਾਰ, ਹੁਣ ਇਹਨੂੰ ਕਹਿ ਇਹਨੂੰ ਨਵੇੜੇ ਨਵੇੜਾ ਕਹਿੰਦੇ ਨੇ ਨਵੇੜਾ, ਕਿਉਂਕਿ ਕਈਆਂ ਦਾ ਰਾਤ ਦੀ ਵੱਧ ਹੋਈ ਹੁੰਦੀ ਆ, ਉਹਨਾਂ ਨੂੰ ਪਾਣੀ ਦੀ ਪਿਆਸ ਆ, ਕਈਆਂ ਨੇ ਉੱਠ ਕੇ ਘੁੱਟ ਲਾਉਣੀ ਹੁੰਦੀ ਆ, ਬੜਾ ਬਹੁਤ ਪੰਗਾ, ਕਈਆਂ ਦਾ ਢਿੱਡ ਬੈਲਟ 'ਚ ਨਹੀਂ ਸਮਾਉਂਦਾ, ਬਹੁਤ ਬਹੁਤ ਪੰਗੇ ਨੇ, ਸੂਟ ਮਹਿੰਗੇ ਟੇਢੇ ਪਾਏ ਨੇ ਗੁਰੂ ਦੀ ਹਜ਼ੂਰੀ 'ਚ ਬੈਠ ਕੇ। ਅੱਛਾ, ਇੱਕ ਮੈਂ ਵਿਆਹ 'ਚ ਗਿਆ ਅਤੇ ਉਹਨੇ ਥੱਲੇ ਕਿਤੇ ਰਹਿ ਗਿਆ, ਉਹਦੇ ਤੋਂ ਪ੍ਰੋਪਰ ਵੀਡੀਓਗ੍ਰਾਫਰ ਤੋਂ ਬਣੀ ਨਾ ਲਾਵਾਂ ਦੀ, ਉਹਨੇ ਸਾਰੇ ਥੱਲੇ ਲੰਗਰ ਛੱਡਦੇ ਮੁੰਡਾ ਕੁੜੀ ਨੂੰ ਫੇਰ ਲੈ ਗਿਆ ਚਾੜ ਕੇ ਉਹ ਗੁਰੂ ਸਾਹਿਬ ਦੇ ਹਜ਼ੂਰੀ, ਇੱਕ ਦੁਆਰਾ ਫੇਰ ਆਲੇ ਦੁਆਲੇ ਘੁਮਾਏ, ਫੇਰ ਵੀਡੀਓ ਉਹਨਾਂ ਨੇ ਬਣਾਈ। ਕੀ ਕਰਨ ਲੱਗੇ ਹੋਏ ਆ ਉਹ, ਖੁਸ਼ੀਆਂ ਸਾਹਿਬ ਕਿਵੇਂ ਦੇਣਗੇ ਤੁਹਾਨੂੰ ਜਦ ਜਿਹਦਾ ਸਤਿਕਾਰ ਹੈ ਨਹੀਂ। ਅੱਛਾ, ਕਰਦੇ ਸਾਰੇ ਹੀ ਨੇ, ਰੱਬ ਨੂੰ ਮੰਨੋ ਨਾ ਮੰਨੋ, ਉਹ ਉਹਨਾਂ ਨੂੰ ਪਤਾ ਵੀ ਇਹ ਸਾਨੂੰ ਕਰਨਾ ਪੈਣਾ। ਸੋ ਇਹ ਅੱਜ ਦਾ ਪ੍ਰੋਗਰਾਮ ਸੀ ਜੀ, ਤੁਹਾਡੇ ਲਈ ਇੱਕ ਘੰਟਾ ਹੋਰ ਮੈਂ ਜਿਹੜਾ ਨਵਜੋਤ ਉਹਨਾਂ ਦਾ ਲਾਇਆ, ਮੇਰੇ ਤੋਂ ਬਾਅਦ ਮਨਦੀਪ ਹੋਣੀ, ਸ਼ਾਇਦ ਬੈਨੀਪਾਲ ਹੋਣੀ ਸੇਵਾ 'ਚ ਤੁਹਾਡੀ 'ਚ ਹਾਜ਼ਰ ਹੋਣਗੇ। ਘੰਟਾ ਉੱਪਰ ਲੈ ਲਿਆ, ਫੇਰ ਵੀ ਹਲੇ ਕੰਮ ਨਹੀਂ ਮੇਰਾ ਮੁੱਕਿਆ, ਅਤੇ ਕੱਲ੍ਹ ਨੂੰ ਸ਼ੁੱਕਰਵਾਰ ਨੂੰ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਵਾਂਗਾ। ਫੇਰ ਮੈਂ ਕੁਛ ਸਮਾਜ ਦੇ ਵਿੱਚ ਆਪਾਂ ਚੇਂਜ, ਕੁਛ ਬਦਲਾਅ ਲਿਆਉਣ ਦੀ ਮੇਰੀ ਕੋਸ਼ਿਸ਼ ਹੈ, ਅਤੇ ਜੇ ਕਿਸੇ ਨੂੰ ਇਹ ਲੱਗਿਆ ਵੀ ਉਹਨਾਂ ਦੀ ਸ਼ਾਨ ਦੇ ਖਿਲਾਫ ਆ, ਉਹਨਾਂ ਨੇ ਤਾਂ 5 ਲੱਖ ਘਰ 'ਤੇ ਲਾਉਣਾ, ਉਹਨਾਂ ਤੋਂ ਮਾਫ਼ੀ ਹੱਥ ਜੋੜ ਕੇ। ਰੱਬ ਰਾਖਾ ਅਤੇ ਚੜ੍ਹਦੀ ਕਲਾ।